ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ TV 84 ਦੀ ਟੀਮ ਸੈਨ ਫਰਾਂਸਿਸਕੋ 2nd ਸਟਰੀਟ ਪਹੁੰਚੀ ਹੈ। ਅੱਜ ਬੜੇ ਹੀ ਜਾਓ ਜਲਾਲ ਦੇ ਵਿੱਚ ਫਰੀडम ਮਾਰਚ ਜਿਹੜਾ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ, 11ਵਾਂ ਫਰੀडम ਮਾਰਚ ਸੈਨ ਫਰਾਂਸਿਸਕੋ ਵਿਖੇ, ਜਿਹੜਾ ਇੱਕ ਇਤਿਹਾਸਕ ਸ਼ਹਿਰ ਹੈ। ਜਦੋਂ ਅਮਰੀਕਾ ਦੀ ਗੱਲ ਹੁੰਦੀ ਹੈ ਤੇ ਬਹੁਤ ਵਾਰ ਜਿਨ੍ਹਾਂ ਲੋਕਾਂ ਨੂੰ 100 ਸਾਲ ਪਹਿਲਾਂ ਦਾ ਵੀ ਇਤਿਹਾਸ ਦੇਖਣਾ ਹੋਏ ਤੇ ਫਿਰ ਸੈਨ ਫਰਾਂਸਿਸਕੋ ਜਿੱਥੇ 1905 ਦੇ ਵਿੱਚ ਇੱਕ ਖਤਰਨਾਕ ਭੂਚਾਲ ਨੇ ਸਾਰੇ ਸ਼ਹਿਰ ਨੂੰ ਤਬਾਹ ਕਰ ਦਿੱਤਾ ਸੀ। ਇਹ ਨਵੀਂ ਬਣਤਰ ਦਾ ਸ਼ਹਿਰ ਹੈ, ਕੈਲੀਫੋਰਨੀਆ ਦੀ ਹੱਬ ਹੈ ਬਿਜ਼ਨਸ ਦੀ ਵੀ, ਲੇਕਿਨ ਇਸ ਦੇ ਨਾਲ ਨਾਲ ਇੰਟਰਨੈਸ਼ਨਲ ਕਾਨਫਰੰਸਿਸ ਕਿਸੇ ਜ਼ਮਾਨੇ 'ਚ ਅਮਰੀਕਾ ਦੇ ਵਿੱਚ ਦੋ ਹੀ ਸ਼ਹਿਰ ਸ਼ਿਕਾਗੋ ਔਰ ਸੈਨ ਫਰਾਂਸਿਸਕੋ ਇਸ ਦੇ ਵਿੱਚ ਹੀ ਹੋਇਆ ਕਰਦੀਆਂ ਸੀ। ਸਿੱਖ ਆਬਾਦੀ ਬੜੀ ਤੇਜ਼ੀ ਦੇ ਨਾਲ ਇੱਥੇ ਵਧੀ ਹੈ। ਇਹ ਕੈਲੀਫੋਰਨੀਆ ਦੀ ਧਰਤੀ ਹੈ ਜਿੱਥੇ ਕਿ 19ਵੀਂ ਸਦੀ ਦੇ ਅਖੀਰ ਜਦੋਂ ਕਿ ਸਿੱਖ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਏ, ਉੱਥੋਂ ਪੋਰਟਲੈਂਡ ਸੀਐਟਲ ਦੇ ਨੇੜੇ, ਔਰ ਉਸ ਤੋਂ ਬਾਅਦ ਸੈਂਟਰਲ ਵੈਲੀ ਜਿਹੜੀ ਇੱਥੋਂ ਫਰੈਜ਼ਨੋ ਤੋਂ ਲੈ ਕੇ LA ਤੱਕ ਜਿਹੜਾ ਸਾਰਾ ਏਰੀਆ, ਇਹੀ ਉਹ ਧਰਤੀ ਹੈ ਜਿੱਥੇ ਕਦੇ ਸਾਡਾ ਯੋਧਾ, ਅਣਖੀ ਯੋਧਾ ਕਰਤਾਰ ਸਿੰਘ ਸਰਾਭਾ, ਸਾਡੇ ਗਦਰੀ ਬਾਬੇ ਬਾਬਾ ਸੋਹਣ ਸਿੰਘ ਭਕਨਾ, ਭਾਈ ਗੁਰਮੁਖ ਸਿੰਘ ਲਲਤੋਂ ਔਰ ਇਹ ਸਾਰੇ ਵੀਰ, ਔਰ ਸੰਤ ਤੇਜਾ ਸਿੰਘ ਜਿਨ੍ਹਾਂ ਨੇ ਇਸ ਏਰੀਆ ਦੇ ਵਿੱਚ ਹੀ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਜਿਹੜਾ ਪੈਸੀਫਿਕ ਕੋਸਟ ਖਾਲਸਾ ਦੀਵਾਨ ਸੁਸਾਇਟੀ ਸਟਾਕਟਨ ਹੈ 1913 ਦੇ ਵਿੱਚ ਹੋਂਦ ਦੇ ਵਿੱਚ ਆਇਆ ਸੀ। ਸੋ ਇਸ ਧਰਤੀ ਦੇ ਉੱਤੇ ਬੜੀ ਤੇਜ਼ੀ ਨਾਲ ਸਿੱਖ ਪਾਪੂਲੇਸ਼ਨ ਵਧੀ ਹੈ। ਅੱਜ LA ਤੋਂ ਲੈ ਕੇ ਇਸ ਸੈਂਟਰਲ ਵੈਲੀ ਹੁੰਦਿਆਂ ਹੋਇਆਂ ਬੇ ਏਰੀਏ ਤੱਕ, ਔਰ ਅੱਜ ਦਾ ਇਹ 11ਵਾਂ ਫਰੀडम ਮਾਰਚ ਉਸ ਜਾਓ ਜਲਾਲ ਨੂੰ ਪ੍ਰਗਟ ਕਰੇਗਾ। ਅੱਡ-ਅੱਡ ਗੁਰਦੁਆਰਾ ਸਾਹਿਬਾਨ ਤੋਂ ਪ੍ਰਬੰਧਕਾਂ ਨੇ ਬੱਸਾਂ ਦਾ ਪ੍ਰਬੰਧ ਕੀਤਾ ਹੋਇਆ ਹੈ ਔਰ ਮੈਸੇਜ ਬੜਾ ਕਲੀਅਰ ਹੈ। 41 ਸਾਲ ਪਹਿਲਾਂ ਜਦੋਂ ਭਾਰਤੀ ਹਕੂਮਤ ਨੇ ਟੈਂਕਾਂ ਤੋਪਾਂ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ 37 ਹੋਰ ਇਤਿਹਾਸਕ ਗੁਰਦੁਆਰਿਆਂ ਤੇ ਧਾਵਾ ਬੋਲਿਆ ਤਾਂ ਉਹਨਾਂ ਨੇ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਨ ਨੂੰ ਹੀ ਚੁਣਿਆ। ਹਕੂਮਤ ਇਹ ਸਮਝਦੀ ਸੀ ਕਿ ਸਿੱਖਾਂ ਦੇ ਅੰਦਰ ਜਿਹੜਾ ਸ਼ਹੀਦੀ ਦਾ ਜਜ਼ਬਾ ਹੈ, ਉਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦੇ ਨਾਲ ਸ਼ੁਰੂ ਹੋਇਆ, ਔਰ ਜਦੋਂ ਉਹਨਾਂ ਨੇ ਹਮਲਾ ਕਰਕੇ ਪੂਰੀ ਤਬਾਹੀ ਮਚਾਈ ਇੱਕ ਹਫ਼ਤਾ, ਤੇ ਦਿੱਲੀ ਦੇ ਪਾਰਲੀਮੈਂਟ ਦੇ ਗਲਿਆਰਿਆਂ ਦੇ ਵਿੱਚ ਇਹ ਗੱਲ ਕਹੀ ਜਾਂਦੀ ਸੀ ਕਿ ਸਿੱਖ ਪੜ੍ਹਦੇ ਹੁੰਦੇ ਸੀ ਰਾਜ ਕਰੇਗਾ ਖਾਲਸਾ, ਇਹਨਾਂ ਨੂੰ ਐਸੀ ਮਾਰ ਮਾਰੀ ਹੈ ਕਿ ਯਾਦ ਕਰੇਗਾ ਖਾਲਸਾ। ਪਰ ਅੱਜ 41 ਸਾਲਾਂ ਬਾਅਦ ਜਿੱਥੇ ਅਕਾਲ ਤਖਤ ਸਾਹਿਬ ਵਿਖੇ 6 ਜੂਨ ਨੂੰ ਅਰਦਾਸ ਹੁੰਦੀ ਹੈ ਔਰ ਸਿੱਖ ਹੋਮਲੈਂਡ ਪੰਜਾਬ ਦੀ ਗੱਲ ਹੁੰਦੀ ਹੈ, ਇਸੇ ਤਰ੍ਹਾਂ ਕੱਲ US ਕਾਂਗਰਸ ਦੇ ਵਿੱਚ ਹਾਊਸ ਦੇ ਵਿੱਚ ਸਿੱਖ ਅਰਦਾਸ ਜਿਹੜੀ ਪ੍ਰਣਾਮ ਸ਼ਹੀਦਾਂ ਨੂੰ ਲਫ਼ਜ਼ ਦੇ ਨਾਲ ਭਾਈ ਸਾਹਿਬ ਨੇ ਕਨਕਲੂਡ ਕੀਤੀ, ਉਹ ਅਰਦਾਸ ਵੀ ਹੋਈ। ਔਰ ਕਾਂਗਰੈਸ਼ਨਲ ਸਿੱਖ ਕਾਕਸ ਵੱਲੋਂ ਇੱਕ ਵਿਸ਼ੇਸ਼ ਪ੍ਰੋਗਰਾਮ ਜਿਹੜਾ 2 ਘੰਟੇ ਚੱਲਿਆ, ਜਿਹਦੇ 'ਚ 2 ਦਰਜਨ ਦੇ ਲਗਭਗ ਕਾਂਗਰਸਮੈਨਾਂ ਨੇ ਆ ਕੇ ਜੂਨ 84 ਦੇ ਸ਼ਹੀਦਾਂ ਦੀ ਯਾਦ ਨੂੰ ਜਿਹੜਾ ਉਹ ਸ਼ਰਧਾਂਜਲੀ ਦਿੱਤੀ। ਔਰ ਇਹ ਵੀ ਇੱਕ ਬੜੇ ਸਾਡੇ ਲਈ ਬੇਸ਼ੱਕ ਇੱਕ ਟ੍ਰੈਜੇਡੀ ਸੀ ਜਦੋਂ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ 6 ਮਈ 2023 ਨੂੰ ਲਾਹੌਰ 'ਚ ਹੁੰਦੀ ਹੈ। 15 ਜੂਨ 2023 ਨੂੰ ਬਰਮਿੰਗਮ UK ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਦਾ ਕੋਲਡ ਬਲੱਡਡ ਮਰਡਰ ਕੀਤਾ ਜਾਂਦਾ ਹੈ, ਔਰ 18 ਜੂਨ 2023 ਨੂੰ ਭਾਈ ਹਰਦੀਪ ਸਿੰਘ ਨਿੱਜਰ ਉਹਨਾਂ ਦਾ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਦੇ ਵਿੱਚ ਮਰਡਰ ਕੀਤਾ ਜਾਂਦਾ ਹੈ। ਪਰ ਇਹਨਾਂ ਸ਼ਹੀਦਾਂ ਦੀ ਕੁਰਬਾਨੀ ਰੰਗ ਲਿਆਈ। ਅੱਜ ਇੰਡੀਆ ਐਜ਼ ਏ ਰੋਗ ਸਟੇਟ ਦੁਨੀਆ ਦੇ ਸਾਹਮਣੇ ਨੰਗਾ ਹੋਇਆ ਹੈ, ਔਰ ਦੂਸਰੇ ਪਾਸੇ ਖਾਲਿਸਤਾਨ ਦਾ ਮੁੱਦਾ ਜਿਹੜਾ ਉਹ ਰਡਾਰ ਸਕਰੀਨ ਤੇ ਹੈ। 7 ਮਈ ਤੋਂ 10 ਮਈ ਤੱਕ ਜਿਹੜੀ ਭਾਰਤ ਔਰ ਪਾਕਿਸਤਾਨ ਦੇ ਵਿਚਾਲੇ ਡਰੋਨਸ ਔਰ ਮਿਸਾਈਲਸ ਦੀ ਜੰਗ ਚੱਲੀ, ਇਸ ਦੌਰਾਨ ਵੀ ਸਿੱਖ ਕੌਮ ਤੀਸਰੇ ਫੈਕਟਰ ਦੇ ਤੌਰ ਤੇ ਉੱਭਰ ਕੇ ਆਈ। ਸਿੱਖਾਂ ਨੇ ਕਿਹਾ ਇਹ ਜੰਗ ਸਾਡੀ ਨਹੀਂ ਹੈ, ਅਸੀਂ ਭਾਰਤ ਦੇ ਨਾਲ ਬਿਲਕੁਲ ਨਹੀਂ ਖੜੇ। ਅੱਜ ਸਾਡਾ ਮੁੱਦਾ ਇੰਟਰਨੈਸ਼ਨਲ ਰਡਾਰ ਸਕਰੀਨ ਤੇ ਹੈ, ਔਰ ਸੈਨ ਫਰਾਂਸਿਸਕੋ ਇੱਕ ਹਿਸਟੋਰੀਕਲ ਸ਼ਹਿਰ ਹੋਣ ਦੇ ਨਾਤੇ ਇਸ ਫਰੀडम ਮਾਰਚ ਦੀ ਆਪਣੀ ਅਹਿਮੀਅਤ ਹੈ। ਸੋ ਅਸੀਂ TV 84 ਦੇ ਦਰਸ਼ਕਾਂ ਤੱਕ ਅੱਜ ਦਾ ਸਮੁੱਚਾ ਪ੍ਰੋਗਰਾਮ ਵੀ, ਔਰ ਜਿੱਥੇ ਜਾ ਕੇ ਸਿਵਿਕ ਸੈਂਟਰ, ਜਿਸ ਸਿਵਿਕ ਸੈਂਟਰ 'ਚੋਂ ਇਹ ਕਦੇ ਜਦੋਂ ਅਸੀਂ 10 ਦਸੰਬਰ 1948 ਦਾ UN ਚਾਰਟਰ ਦੀ ਗੱਲ ਕਰਦੇ ਹਾਂ, ਇਸੇ ਹੀ ਸੈਨ ਫਰਾਂਸਿਸਕੋ ਦੀ ਧਰਤੀ ਦੇ ਉੱਤੇ ਇਹ UN ਚਾਰਟਰ ਜਿਸ ਦੇ ਵਿੱਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਮੰਨਿਆ ਗਿਆ ਹੈ। ਸੋ ਸਿਵਿਕ ਸੈਂਟਰ ਵਿਖੇ ਜਾ ਕੇ ਨਗਰ ਕੀਰਤਨ ਰੈਲੀ ਦਾ ਰੂਪ ਧਾਰਨ ਕਰੇਗਾ, ਔਰ ਉੱਥੇ ਅੱਡ-ਅੱਡ ਬੁਲਾਰੇ, ਔਰ ਜਿੱਥੇ ਸਾਡਾ ਮਾਰਸ਼ਲ ਆਰਟ ਗੱਤਕਾ ਉਸ ਦੇ ਜੌਹਰ ਵੀ ਸਾਡੇ ਨੌਜਵਾਨ ਸਿੰਘ ਸਿੰਘਣੀਆਂ ਦਿਖਾਣਗੇ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਇਸ ਦੇ ਨਾਲ ਹੌਲੀ-ਹੌਲੀ ਜਿਉਂ-ਜਿਉਂ ਪੈਰੇਡ ਤੁਰੇਗੀ, ਕੁਛ ਦੇਰ ਤੱਕ ਤਿਆਰੀ ਤੋਂ ਬਾਅਦ ਅਸੀਂ ਮਾਰਚ ਕਰਾਂਗੇ। ਅਸੀਂ ਤੁਹਾਨੂੰ ਜਿਹੜਾ ਇਸ ਦੇ ਲਾਈਵ ਝਲਕੀਆਂ ਨਾਲ ਦੀ ਨਾਲ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ ਨਾਲ ਭਾਈ ਕੁਲਦੀਪ ਸਿੰਘ ਜੀ ਹੁਣ ਸਾਡੇ ਨਾਲ ਭਾਈ ਕੁਲਦੀਪ ਸਿੰਘ ਜੀ ਮੌਜੂਦ ਨੇ। 41 ਵਰੇ ਪਹਿਲਾਂ ਜਦੋਂ ਘੱਲੂਘਾਰਾ 84 ਵਾਪਰਿਆ, ਇਹ ਦਰਬਾਰ ਸਾਹਿਬ ਦੇ ਅੰਦਰ ਸਨ। ਇਹਨਾਂ ਦੇ ਭਰਾਤਾ ਉੱਥੇ ਸ਼ਹੀਦ ਹੋਏ ਔਰ ਉਹ ਅੱਜ ਅਮਰੀਕਾ ਦੀ ਧਰਤੀ ਤੇ ਜਿਹੜਾ ਕੌਮ ਦੇ ਨਾਮ ਮੈਸੇਜ ਦੇਣਗੇ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਮੈਂ ਇਹੋ ਕਹਿਣਾ ਚਾਹੁੰਦਾ ਵੀ ਜਿਹੜੀ ਸਿੱਖ ਕੌਮ ਸਾਡੀ ਗੁਲਾਮ ਆ। ਸਾਡਾ ਹਿੰਦੁਸਤਾਨ ਦੀ ਗੌਰਮੈਂਟ ਸਾਨੂੰ ਗੁਲਾਮਾਂ ਵਾਲਾ ਸਾਡੇ ਨਾਲ ਸਲੂਕ ਕਰਦੀ ਆ ਤੇ ਸਾਨੂੰ ਜਾਗਰੂਕ ਹੋਣਾ ਚਾਹੀਦਾ ਆਪਣੇ ਹੱਕਾਂ ਪ੍ਰਤੀ, ਕਿਉਂਕਿ ਸਾਡੀ ਜਿਹੜੀ ਵੱਖਰੀ ਇੱਕ ਕੁਆਲਿਟੀ ਆ ਸਿੱਖ ਕੌਮ ਦੀ, ਉਹ ਸਾਡੀ ਬਹਾਲ ਹੋਣੀ ਚਾਹੀਦੀ ਆ। ਸਾਡਾ ਆਪਣਾ ਰਾਜ ਭਾਗ ਹੋਣਾ ਚਾਹੀਦਾ। ਇਸ ਵਾਸਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਆਪਣੇ ਜਿਹੜਾ ਸਾਡਾ ਖਾਲਸਾ ਦਾ ਪ੍ਰੋਗਰਾਮ ਆ, ਜਿਹੜਾ ਸਾਡਾ ਖਾਲਸੇ ਦਾ ਖਾਸ ਪ੍ਰੋਗਰਾਮ ਸਾਡਾ ਜਿਹੜਾ ਆਜ਼ਾਦੀ ਦਾ, ਉਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ। ਇੱਦਾਂ ਸੰਗਤਾਂ ਅੱਜ ਆਈਆਂ, ਬਹੁਤ ਖੁਸ਼ੀ ਹੋਈ ਆ ਵੀ ਸਾਰੀਆਂ ਸੰਗਤਾਂ ਬੜੇ ਚਾਅ ਦੇ ਨਾਲ, ਬੜੇ ਮਲਹਾਰ ਦੇ ਨਾਲ ਆਈਆਂ। ਜਦੋਂ ਬਲੂ ਸਟਾਰ ਹੋਇਆ ਸੀ ਉਦੋਂ ਵੀ ਦਾਸ ਅੰਦਰ ਸੀ ਜੀ। ਤੇ ਕੋਈ ਆਪਣਾ ਤਜਰਬਾ ਦੱਸੋਗੇ, ਤੁਸੀਂ ਕੀ ਦੇਖਿਆ, ਕਿਵੇਂ ਉਹ ਸਾਰੇ ਚੋਂ ਗੁਜ਼ਰੇ? ਬਹੁਤ ਭਿਆਨਕ ਤੇ ਬਹੁਤ ਭਿਆਨਕ ਹਮਲਾ ਸੀ ਉਹ, ਬਹੁਤ ਭਿਆਨਕ ਵਰਤਾਰਾ ਵੀ ਬਹੁਤ ਭਿਆਨਕ ਸੀ। ਕਿਸੇ ਨੂੰ ਬਖਸ਼ਦਾ ਹੀ ਨਹੀਂ ਸੀ। ਜਿਹੜਾ ਵੀ ਉਹਨਾਂ ਦੇ ਕਾਬੂ ਆਉਂਦਾ ਸੀ ਉਹਨੂੰ ਗੋਲੀ ਮਾਰ ਦਿੰਦੇ ਸੀ। ਔਰ 3 ਦਿਨ ਜਿਹੜਾ ਤਾਂਡਵ ਉਹਨਾਂ ਰਚਾਇਆ ਉੱਥੇ, ਉਹ ਹਿੰਦੁਸਤਾਨ ਦੇ ਪਾਕਿਸਤਾਨ ਦੇ ਬਾਰਡਰ 'ਤੇ ਵੀ ਕਦੇ ਨਹੀਂ ਹੋਇਆ। ਜਿੰਨਾ ਉੱਥੇ ਮਿਸ਼ਨ ਚੱਲਿਆ, ਜਿੰਨਾ ਉੱਥੇ ਯੁੱਧ ਹੋਇਆ, ਤੇ ਸਿੰਘਾਂ ਨੇ ਵੀ ਡਟ ਕੇ ਮੁਕਾਬਲਾ ਕੀਤਾ ਉਹਨਾਂ ਦਾ। ਜੀ। ਔਰ ਬਿਲਕੁਲ ਜਿਵੇਂ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ, ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ ਔਰ ਉਹਨਾਂ ਦੇ ਦਰਜਨਾਂ ਸਾਥੀ ਸਿੰਘਾਂ ਨੇ ਦੁਸ਼ਮਣ ਨੂੰ ਲੋਹੇ ਦੇ ਚਣੇ ਚਬਾਏ, ਪਰ ਨਾਲ ਹੀ ਇਹ ਮੈਸੇਜ ਵੀ ਸੀ ਸੰਤ ਪਿੰਡਰਾਂ ਵਾਲਿਆਂ ਦਾ ਕਿ ਜਿਸ ਦਿਨ ਭਾਰਤੀ ਫੌਜ ਦੇ ਪੈਰ ਦਰਬਾਰ ਸਾਹਿਬ ਦੀ ਹਦੂਦ ਵਿੱਚ ਪਏ, ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਬਿਲਕੁਲ ਸਹੀ ਕਿਹਾ ਉਹਨਾਂ ਨੇ। ਜਦੋਂ ਸਾਡੇ ਤੇ ਹਮਲਾ ਹੀ ਹੋ ਗਿਆ ਤੇ ਜਦੋਂ ਇੱਕ ਸਾਨੂੰ ਦੁਸ਼ਮਣਾਂ ਵਾਲਾ ਸਾਡੇ ਨਾਲ ਸਲੂਕ ਕੀਤਾ, ਕਿਉਂਕਿ 99% ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਨੂੰ। ਇਸ ਵਾਸਤੇ ਥੋੜ੍ਹਾ ਦਿੱਤੀਆਂ ਸੀ ਵੀ ਸਾਡੇ ਤੇ ਟੈਂਕਾਂ ਨਾਲ, ਤੋਪਾਂ ਨਾਲ ਸਾਡੇ ਹਮਲਾ ਕਰਕੇ ਸਾਡਾ ਦਰਬਾਰ ਸਾਹਿਬ, ਅਕਾਲ ਤਖ਼ਤ ਸਾਹਿਬ ਢਹਿ ਕਰ ਦੇਣ ਔਰ ਲੱਖਾਂ ਸਿੰਘ ਜਿਹੜੇ ਆ ਬੇਦੋਸ਼ੇ ਸਿੰਘ ਸ਼ਹੀਦ ਕਰਤੇ। ਔਰ ਪੰਜਾਬ ਦੇ ਵਿੱਚ ਸਾਰੇ ਹੀ ਗੁਰਦੁਆਰਿਆਂ ਦੇ ਵਿੱਚ ਇਹਨਾਂ ਹਮਲਾ ਕਰਕੇ ਸਾਰੇ ਗੁਰਦੁਆਰਿਆਂ ਦੇ ਸਿੰਘ ਸਿੰਘੀਆਂ ਸ਼ਹੀਦ ਕੀਤੇ ਔਰ ਬਹੁਤ ਨਿੰਦਣਯੋਗ ਕਾਰਵਾਈ। ਹੁਣ ਇਹ ਜਿਹੜੀ ਇੰਡੀਆ ਸਟੇਟ ਆ, ਇਹ ਸਾਡੇ ਮਾਪਕ ਨਹੀਂ ਰਹਿਣੀ, ਨਾ ਇਹਨਾਂ ਦੇ ਨਾਲ ਹੀ ਰਹਿਣਾ। ਅਸੀਂ ਤਾਂ ਗੁਰੂ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਕਲਗੀਆਂ ਵਾਲਾ ਪਾਤਸ਼ਾਹ ਕਿਰਪਾ ਕਰ, ਇਹਨਾਂ ਦੁਸ਼ਟਾਂ ਕੋਲ ਸਾਡਾ ਛੁਟਕਾਰਾ ਹੋ ਜਾਵੇ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਨਾਲ ਡਾਕਟਰ ਪ੍ਰਿਤਪਾਲ ਸਿੰਘ, ਕੋਆਰਡੀਨੇਟਰ ਅਮਰੀਕਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਅਮਰੀਕਨ ਸਿੱਖ ਕਾਂਗਰੈਸ਼ਨਲ ਕਾਕਸ। ਕੱਲ ਵਾਸ਼ਿੰਗਟਨ DC ਦੇ ਵਿੱਚ ਜਿੱਥੇ ਹਾਊਸ ਦੇ ਫਲੋਰ ਦੇ ਉੱਤੇ ਜੂਨ 84 ਦੇ ਘੱਲੂਘਾਰੇ ਦੇ ਸ਼ਹੀਦਾਂ ਨੂੰ ਸਮਰਪਿਤ ਪ੍ਰਣਾਮ ਸ਼ਹੀਦਾਂ ਨੂੰ ਅਰਦਾਸ ਕੀਤੀ ਗਈ, ਉੱਥੇ ਕਾਂਗਰੈਸ਼ਨਲ ਕਾਕਸ ਦੇ ਸਮਾਗਮ ਦੇ ਵਿੱਚ 1.5 ਦਰਜਨ ਤੋਂ ਜ਼ਿਆਦਾ ਕਾਂਗਰਸਮੈਨਾਂ ਨੇ ਵੀ ਹਿੱਸਾ ਲਿਆ। ਡਾਕਟਰ ਸਾਹਿਬ ਦਾ ਐਫਰਟ ਜਿੱਥੇ ਕਾਕਸ ਦੇ ਵਿੱਚ ਹੈ, ਉੱਥੇ ਪਾਕਿਸਤਾਨ ਦੇ ਗੁਰਧਾਮਾਂ ਦੀ ਸੇਵਾ ਸੰਭਾਲ ਦੇ ਵਿੱਚ ਵੀ ਵੱਡਾ ਰੋਲ ਅਦਾ ਕੀਤਾ। ਹੁਣ ਅਸੀਂ ਉਹਨਾਂ ਤੋਂ ਜਾਣਨਾ ਚਾਹੁੰਦੇ ਕਿ ਇਹ ਜਿਹੜਾ 11ਵਾਂ ਫਰੀडम ਮਾਰਚ ਹੈ ਇਹ ਸੈਨ ਫਰਾਂਸਿਸਕੋ ਦੀ ਧਰਤੀ ਤੇ ਚਾਹੁੰਦੇ ਨੇ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਤੇ ਤੁਹਾਡੇ ਅਦਾਰੇ ਦਾ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਹਰ ਜਗ੍ਹਾ ਹੀ ਪਹੁੰਚ ਕੇ ਸੰਗਤਾਂ ਨੂੰ ਜਿੱਥੇ ਜਾਣਕਾਰੀ ਵੀ ਦਿੰਦੇ ਹੋ, ਸੰਗਤਾਂ ਦੇ ਰੂਬਰੂ ਹੁੰਦੇ ਹੋ, ਸੰਗਤਾਂ ਨੂੰ ਵਿਸ਼ੇਸ਼ ਰੂਪ ਵਿੱਚ ਪੇਸ਼ ਹੋ ਕੇ ਜਿਹੜੀ ਜਾਣਕਾਰੀ ਦਿੰਦੇ ਹੋ। ਜਿਹੜਾ ਤੁਹਾਡਾ ਸਵਾਲ ਹੈ ਅੱਜ ਦਾ ਭਈ ਜਿਹੜਾ ਨਗਰ ਕੀਰਤਨ ਹੈ ਜਾਂ ਪਾਤਸ਼ਾਹੀ ਰੈਲੀ ਜਾਂ ਫਰੀडम ਮਾਰਚ, ਇਹ ਪਿਛਲੇ ਲੰਬੇ ਸਮੇਂ ਤੋਂ 10-11 ਸਾਲ ਤੋਂ ਇਸ ਏਰੀਏ ਦੀਆਂ ਜਿਹੜੀਆਂ ਸੰਗਤਾਂ ਨੇ, ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਾਰੀਆਂ ਪੰਥਕ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਉਦਮ ਉਪਰਾਲੇ ਕਰ ਰਹੀਆਂ ਨੇ। ਤੇ ਪਿਛਲੇ ਸਾਲਾਂ ਦੇ ਵਿੱਚ ਜਦੋਂ ਕੋਵਿਡ ਕਰਕੇ ਥੋੜ੍ਹਾ ਇਹ ਮੱਠਾ ਪਿਆ ਸੀ, ਪਰ ਅੱਜ ਹੁਣ ਫਿਰ ਕਾਫੀ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੋਣ ਦੀ ਸੰਭਾਵਨਾ ਹੈ। ਤੇ ਆਸ ਹੈ ਕਿ ਜਿੱਥੇ ਅਸੀਂ ਆਪਣਾ ਜਿਹੜਾ ਇੱਕ ਸਟਰੈਂਥ ਸ਼ੋਅ ਕਰਦੇ ਹਾਂ, ਆਪਣੀ ਕਮਿਊਨਿਟੀ ਨੂੰ ਵੀ ਅਸੀਂ ਦੱਸਦੇ ਹਾਂ
ਕਿ ਸਾਡੇ ਇਸ਼ੂਜ਼ ਕੀ ਨੇ, ਉਹਨਾਂ ਨੂੰ ਟੈਕਲ ਕਿੱਦਾਂ ਕਰਨਾ, ਜਾਂ ਕੋਈ ਵੀ ਪ੍ਰੋਗਰਾਮ ਜਿਹੜੇ ਅਸੀਂ ਕੀਤੇ ਹੁੰਦੇ ਆ ਉਹ ਸੰਗਤਾਂ ਦੇ ਨਾਲ ਅਸੀਂ ਸਾਂਝੇ ਕਰਦੇ ਹਾਂ। ਤੇ ਇੱਥੋਂ ਦੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ ਇਹ ਬਹੁਤ ਵੱਡਾ ਉਦਮ ਤੇ ਉਪਰਾਲਾ ਆ। ਤੇ ਖਾਸ ਤੌਰ ਤੇ ਮੀਡੀਆ ਦਾ ਯੁੱਗ ਹੈ। ਜੇ ਤੁਸੀਂ ਇਹ ਗੱਲ ਅੱਗੇ ਨਹੀਂ ਪਹੁੰਚਦੀ ਜਾਂ ਤੁਸੀਂ ਪ੍ਰੋਪਰਲੀ ਇਹਨੂੰ ਲੈ ਕੇ ਨਹੀਂ ਜਾਂਦੇ ਤਾਂ ਫਿਰ ਸੰਗਤਾਂ ਨੂੰ ਇਨਫੋਰਮੇਸ਼ਨ ਵੀ ਨਹੀਂ ਹੁੰਦੀ। ਸੋ ਤੁਹਾਡਾ ਵੀ, ਤੁਹਾਡੇ ਅਦਾਰੇ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੈਨ ਫਰਾਂਸਿਸਕੋ ਦੀ ਧਰਤੀ ਤੇ ਸਿੱਖਾਂ ਦਾ ਇਹ ਹਜੂਮ 1984 ਦੇ ਘੱਲੂਘਾਰੇ ਨੂੰ ਮਨਾਉਣ ਵਾਸਤੇ, ਦੁਨੀਆ ਨੂੰ ਦੱਸਣ ਵਾਸਤੇ ਇੱਥੇ ਇਕੱਤਰ ਹੋਇਆ ਕਿ ਸਿੱਖਾਂ ਨਾਲ ਭਾਰਤ ਦੀ ਸਰਕਾਰ ਨੇ ਜਿਸ ਤਰ੍ਹਾਂ ਜ਼ੁਲਮ ਕੀਤਾ, ਸਿੱਖਾਂ ਦੇ ਉੱਤੇ ਟੈਂਕ ਤੋਪ ਲੈ ਕੇ ਹਮਲਾ ਕਰਨਾ, ਇਸ ਤਰ੍ਹਾਂ ਹਮਲਾ ਕਰਨਾ ਜਿੱਦਾਂ ਇੱਕ ਦੇਸ਼ ਦੂਜੇ ਦੇਸ਼ ਤੇ ਹਮਲਾ ਕਰਦਾ, ਸਿੱਖਾਂ ਦੀ ਨਸਲਕੁਸ਼ੀ ਕਰਨੀ ਤੇ ਸਿੱਖਾਂ ਨੂੰ ਮਾਰਨਾ। ਇਹ ਭਾਰਤ ਸਰਕਾਰ ਨੇ 1984 ਸਿੱਖਾਂ ਦੇ ਨਾਲ ਕੀਤਾ। ਕੱਲਾ 1984 ਨੂੰ 1 ਤਰੀਕ ਨੂੰ ਨਹੀਂ ਕੀਤਾ, ਵੀ 6 ਦਸੰਬਰ ਨੂੰ ਹੀ ਕੀਤਾ। ਪੂਰੇ 10 ਸਾਲ ਸਿੱਖਾਂ ਦੇ ਨੌਜਵਾਨ ਬੱਚਿਆਂ ਨੂੰ ਚੱਕ ਕੇ ਜੇਲ੍ਹਾਂ 'ਚ ਬੰਦ ਕਰਨਾ, ਉਮਰ ਕੈਦ ਦੀ ਸਜ਼ਾ ਦੇਣੀਆਂ, ਕਤਲ ਕਰਨੇ, ਫੇਕ ਐਨਕਾਊਂਟਰ ਕਰਨੇ, ਤੇ ਲੱਖਾਂ ਹੀ ਸਾਡੇ ਜਿਹੜੇ ਭਰਾ ਨੇ ਉਹ ਮਾਰਤੇ ਗਏ। ਇਸ ਨਸਲਕੁਸ਼ੀ ਨੂੰ ਅੱਜ ਅਸੀਂ ਇੱਥੇ ਸੈਨ ਫਰਾਂਸਿਸਕੋ ਦੀ ਧਰਤੀ ਤੇ ਖੜ ਕੇ ਤੇ ਦੁਨੀਆ ਤੱਕ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਜਿਹੜਾ ਧੱਕਾ ਹੋਇਆ ਹੈ, ਇਸ ਧੱਕੇ ਦੀ ਵਜ੍ਹਾ ਅਸੀਂ ਆਪਣਾ ਰਾਜ, ਜਿਹੜਾ ਕਿਸੇ ਟਾਈਮ ਤੇ ਸਿੱਖ ਰਾਜ ਦੇ ਨਾਂ ਤੋਂ ਜਾਣਿਆ ਜਾਂਦਾ ਸੀ, ਜਿਹਨੂੰ ਗੋਰਿਆਂ ਨੇ ਕਬਜ਼ਾ ਕਰਕੇ ਤੇ ਅੱਜ ਭਾਰਤ ਦੇ ਹੱਥਾਂ 'ਚ ਦੇ ਦਿੱਤਾ, ਅਸੀਂ ਇਹਨੂੰ ਆਜ਼ਾਦ ਕਰਾ ਸਕੀਏ। ਸੋ ਮੇਰਾ ਇਹੀ ਸੰਦੇਸ਼ ਹੈ ਕਿ ਹਰ ਇੱਕ ਸਿੱਖ ਨੂੰ ਆਪਣੇ ਇਹ ਦਿਨ ਭੁੱਲਣੇ ਨਹੀਂ ਚਾਹੀਦੇ। ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਕਿ ਸਾਡੇ ਇੱਕ ਮਹੀਨੇ ਦੇ ਬੱਚੇ ਨੂੰ ਵੀ ਅਗਲਿਆਂ ਸਟੋਵ ਤੇ ਪਾ ਕੇ ਸਾੜਤਾ। ਸਾਨੂੰ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਕਿ ਸਾਡੇ ਉੱਤੇ ਹੋਏ ਹਮਲੇ ਤੇ ਉਹਨਾਂ ਨੇ ਖੁਸ਼ੀਆਂ ਮਨਾਈਆਂ, ਲੱਡੂ ਵੰਡੇ, ਤੇ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਆ ਕੇ ਸਪੈਸ਼ਲ ਆ ਕੇ ਉਹਨਾਂ ਨੇ ਜਿਹੜਾ ਛੋਲੇ ਤੇ ਹਲਵੇ ਦੇ ਪ੍ਰਸ਼ਾਦ ਬਣਾ ਕੇ ਉਹਨਾਂ ਨੇ ਵੰਡੇ। ਬਈ ਫੌਜਾਂ ਖਾ ਕੇ ਜਿਹੜੀਆਂ ਨੇ ਹਮਲਾ ਕੀਤਾ ਤੇ ਸਾਡੇ ਤੇ ਤਿਰੰਗਾ ਲਾਇਆ, ਤੇ ਉਹ ਇੱਦਾਂ ਖੁਸ਼ੀਆਂ ਮਨਾਈਆਂ। ਤੇ ਅਸੀਂ ਇਹਨਾਂ ਨੂੰ ਮੰਨੀਏ ਕਿ ਸਾਡੇ ਤੇ ਕੀਤਾ ਜਿਹੜਾ ਜੁਰਮ ਹੈ, ਅਸੀਂ ਆਜ਼ਾਦੀ ਲਿੱਤੇ ਬਗੈਰ ਇਹਦਾ ਹੱਲ ਨਹੀਂ ਹੋਣਾ। ਸੋ ਆਜ਼ਾਦੀ ਵੱਲ ਨੂੰ ਤੁਰੀਏ, ਖਾਲਿਸਤਾਨ ਦੀ ਗੱਲ ਕਰੀਏ, ਖਾਲਿਸਤਾਨ ਦੇ ਪੱਖ 'ਚ ਜਿਹੜਾ ਵੀ ਖੜਾ ਹੈ ਉਹਦੇ ਨਾਲ ਖੜ ਕੇ ਤੇ ਉਹਦੇ ਨਾਲ ਮੋਢਾ ਜੋੜ ਕੇ ਅਸੀਂ ਤੁਰਿਆ ਕਰੀਏ, ਆਪਸ ਵਿੱਚ ਏਕਾ ਵਿਖਾਈਏ। ਸੋ ਇੰਨਾ ਕਿ ਕਹਿੰਦਾ ਹੋਇਆ ਹੀ ਸ਼ਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈਗਾ ਜੀ। ਸਾਡੇ ਜੂਨ 1984 ਦੇ ਵਿੱਚ ਜਿੰਨੇ ਵੀ ਸਿੰਘ ਸਿੰਘਣੀਆਂ ਭੁਜੰਗੇ ਸਿੰਘ ਸ਼ਹੀਦ ਹੋਏ ਆ, ਉਹਨਾਂ ਸਾਰਿਆਂ ਨੂੰ ਅਸੀਂ ਸਭ ਤੋਂ ਪਹਿਲਾਂ ਤਾਂ ਨਮਸਕਾਰ ਕਰਦੇ ਹਾਂ। ਤੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਦੇ ਸਬੰਧ ਵਿੱਚ ਅੱਜ ਗੁਰਦੁਆਰਾ ਫਰੀਮਾਉਂਟ ਸਾਹਿਬ ਦੀ ਸੰਗਤ ਵੱਲੋਂ ਤੇ ਆਲੇ ਦਾਲੇ ਦੀਆਂ ਸਾਰੀਆਂ ਸੰਸਥਾਵਾਂ ਵੱਲੋਂ ਮਿਲ ਕੇ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਸਾਰੀਆਂ ਸੰਗਤਾਂ ਬੜੇ ਹੁਮ ਹਮਾ ਕੇ ਪਹੁੰਚ ਰਹੀਆਂ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਇਕੱਠੀਆਂ ਹੋ ਰਹੀਆਂ ਹਨ ਤੇ ਤਕਰੀਬਨ ਨਗਰ ਕੀਰਤਨ ਦੀ ਤਿਆਰੀ ਹੋ ਗਈ ਆ, ਸੰਗਤਾਂ ਸੱਜ ਰਹੀਆਂ ਆ। ਤੇ ਗੱਤਕਾ ਅਖਾੜਾ ਗੁਰਦੁਆਰਾ ਫਰੀਮਾਉਂਟ ਸਾਹਿਬ ਦੇ ਬੱਚੇ, ਭੁਜੰਗੀ ਸਿੰਘ, ਹੋਰ ਸੰਗਤਾਂ ਆਲੇ ਦੁਆਲੇ ਤੋਂ ਅਖਾੜੇ ਦੇ ਸਿੰਘ ਸਿੰਘਣੀਆਂ ਸਾਰੇ ਇੱਥੇ ਹਾਜ਼ਰ ਹੋਏ ਆ। ਅਸੀਂ ਸਾਰਿਆਂ ਨੂੰ ਗੁਰਦੁਆਰਾ ਫਰੀਮਾਉਂਟ ਸਾਹਿਬ ਵੱਲੋਂ ਤੇ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਵੱਡੀ ਗਿਣਤੀ ਵਿੱਚ ਪਹੁੰਚ ਕੇ ਇੰਨਾ ਲੰਬਾ ਹੁੰਗਾਰਾ ਸਾਨੂੰ ਦਿੱਤਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ
ਤੇ ਆਪਣੇ ਉਹਨਾਂ ਮਹਾਨ ਸ਼ਹੀਦ ਯੋਧਿਆਂ ਨੂੰ ਯਾਦ ਕਰਦੇ ਹੋਏ, ਨਤਮਸਤਕ ਹੁੰਦੇ ਹੋਏ ਉਹਨਾਂ ਨੂੰ ਫਤਿਹ ਦੀ ਵੀ ਸਾਂਝ ਕਰਦੇ ਹਾਂ। ਤੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਰਲ ਮਿਲ ਕੇ ਸਾਰਿਆਂ ਨੇ ਨਗਰ ਕੀਰਤਨ ਵਿੱਚ ਹੌਸਲੇ ਨਾਲ ਸਾਰਿਆਂ ਨੇ ਤੁਰਨਾ ਆ ਤੇ ਸਾਰੀਆਂ ਸੰਗਤਾਂ ਵੱਧ ਚੜ ਕੇ ਇਹਦੇ ਵਿੱਚ ਹਿੱਸਾ ਲਓ। ਅੱਜ ਇਹ ਬਹੁਤ ਹੀ ਭਾਗਾਂ ਵਾਲਾ ਦਿਨ ਆ, ਕਿਉਂਕਿ ਅਸੀਂ 1984 ਦੇ ਸਾਰੇ ਜਿੰਨੇ ਵੀ ਸਾਡੇ ਸ਼ਹੀਦ ਸਿੰਘ ਆ, ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਹੋਰ ਸਾਰੇ ਮਹਾਨ ਸਿੰਘ, ਸਾਰਿਆਂ ਨੂੰ ਯਾਦ ਕਰਦੇ ਹੋਏ ਉਸੇ ਦੇ ਸੰਬੰਧ ਵਿੱਚ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਇਹ ਨਗਰ ਕੀਰਤਨ ਆਯੋਜਿਤ ਕੀਤਾ ਗਿਆ ਆ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਦਿਲੋਂ ਤੇ ਗੁਰਦੁਆਰਾ ਫਰੀਮੌਂਟ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਜੋ ਸੈਨ ਫਰਾਂਸਿਸਕੋ ਵਿਖੇ ਇਕੱਠ ਹੋਇਆ ਹੈ, ਠਾਠਾ ਮਾਰਦਾ ਇਕੱਠ, ਹਿੰਦੁਸਤਾਨੀ ਸਰਕਾਰ ਨੂੰ ਇਹ ਵਿਖਾਉਣਾ ਚਾਹੁੰਦਾ ਹੈ ਕਿ ਜਿਸ ਸਰਕਾਰ ਨੇ ਜੂਨ 84 ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕਰਨ ਦਾ ਬਹੁਤ ਵੱਡਾ ਇੱਕ ਉਪਰਾਲਾ ਕੀਤੀ ਵੀ ਬਹੁਤ ਜ਼ਿਆਦਾ, ਪਰ ਜਿਵੇਂ ਕਿਹਾ ਹੈ ਕਿ ਮਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ, ਜਿਉਂ-ਜਿਉਂ ਮਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਖਾਲਸਾ ਅੱਜ ਦੁਨੀਆ ਦੇ ਵਿੱਚ ਜੋ ਵਿਚਰ ਰਿਹਾ ਹੈ ਤੇ ਆਪਣੀ ਮਿਹਨਤ ਦੇ ਕਰਕੇ, ਆਪਣੇ ਆਚਰਣ ਦੇ ਕਰਕੇ, ਉਸ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਕਰਕੇ ਹਰ ਥਾਂ ਤੇ ਜੋ ਹੈ ਪ੍ਰਫੁੱਲਤ ਹੋਇਆ ਹੈ। ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ ਦੁਨੀਆ ਦੇ ਵਿੱਚ ਪੰਥ ਖਾਲਸੇ ਦੇ ਝੰਡੇ ਝੁੱਲ ਰਹੇ ਹਨ। ਉਹ ਦਿਨ ਦੂਰ ਨਹੀਂ ਜਦੋਂ ਇਸ ਪੰਥ ਦਾ, ਇਸ ਖਾਲਸੇ ਦਾ ਆਪਣਾ ਘਰ, ਆਪਣਾ ਵਤਨ ਤੇ ਆਪਣਾ ਜੋ ਖਾਲਿਸਤਾਨ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਅਸੀਂ ਸੈਨ ਫਰਾਂਸਿਸਕੋ ਵਿੱਚ ਇਕੱਤਰ ਹੋਏ ਹਾਂ 84 ਦੇ ਜੂਨ 1984 ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਸਮਰਪਿਤ ਕਰਨ, ਉਹਨਾਂ ਦੇ ਯਾਦ ਵਿੱਚ ਦ੍ਰਿੜਤਾ ਨਾਲ ਸੰਕਲਪ ਲੈਣ ਲਈ, ਉਹਨਾਂ ਨੂੰ ਯਾਦ ਕਰਨ ਵਾਸਤੇ ਅੱਜ ਸਿੱਖ ਸੋਵਰਨਿਟੀ ਰੈਲੀ ਜਿਹੜੀ ਸੈਨ ਫਰਾਂਸਿਸਕੋ 2nd ਸਟਰੀਟ ਤੇ ਮਾਰਕੀਟ ਸਟਰੀਟ ਤੋਂ ਸ਼ੁਰੂ ਹੋ ਰਹੀ ਆ। ਸੰਗਤਾਂ ਬਹੁਤ ਉਤਸ਼ਾਹ ਨਾਲ ਜੁੜ ਚੁੱਕੀਆਂ ਆ। ਢਾਡੀ ਦਰਬਾਰ ਜਿਹੜਾ ਹੈਗਾ 2nd ਸਟਰੀਟ ਦੇ ਉੱਤੇ ਲੱਗਿਆ ਹੋਇਆ ਸੈਨ ਫਰਾਂਸਿਸਕੋ ਸ਼ਹਿਰ। ਸੈਨ ਫਰਾਂਸਿਸਕੋ ਸ਼ਹਿਰ ਦੀ ਆਪਣੀ ਇੱਕ ਬਹੁਤ ਮਹੱਤਤਾ ਹੈ। ਇੱਥੇ ਜਿਹੜਾ 1984 ਦਾ ਦਰਦ ਸੰਗਤ ਨੇ ਗੁਰੂ ਘਰਾਂ ਤੋਂ ਬਾਹਰ ਹੁਣ ਨਿਕਲ ਕੇ ਵੱਡੇ ਸ਼ਹਿਰਾਂ ਦੀਆਂ ਗਲੀਆਂ ਦੇ ਵਿੱਚ, ਵੱਡੇ ਸ਼ਹਿਰਾਂ ਦੀਆਂ ਸਟੇਜਾਂ ਦੇ ਉੱਤੇ ਲੈ ਕੇ ਆਂਦਾ। ਸਾਡੇ ਨਾਲ ਜੁੜਿਆ ਯੂਬਾ ਸਿਟੀ, ਜੋ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਨਗਰ ਕੀਰਤਨ ਵਾਸਤੇ ਜਾਣਿਆ ਜਾਂਦਾ, ਜਿੱਥੇ ਸਾਡੇ ਬਜ਼ੁਰਗ ਬਹੁਤ ਦੇਰ ਪਹਿਲਾਂ ਆਏ। ਉੱਥੋਂ ਦੇ ਸਾਡੇ ਸਿੱਖ ਆਗੂ ਜਿਹੜੇ ਸਿੱਖ ਯੂਥ ਅਮਰੀਕਾ ਨਾਲ ਲੰਮੇ ਸਮੇਂ ਤੋਂ ਜੁੜੇ, ਪਰਮਿੰਦਰ ਸਿੰਘ ਜੀ ਗਰੇਵਾਲ, ਉਹ ਅੱਜ ਦੱਸਣਗੇ ਸਾਨੂੰ ਕੀ ਉਹ ਫੀਲ ਕਰ ਰਿਹਾ, ਕੀ ਮਹਿਸੂਸ ਕਰ ਰਿਹਾ ਇੱਥੇ ਅੱਜ ਦੀ ਇਸ ਸੋਵਰਨਿਟੀ ਰੈਲੀ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਨਾਨਕ ਨਾਮ ਲੇਵਾ ਗੁਰਸਿੱਖੋ, ਜਿੱਥੇ ਵੀ ਬੈਠੇ ਹੋ, ਸਾਰੇ ਦੇ ਸਾਰੇ ਅੱਜ ਦਾ ਦਿਨ ਕਿਸੇ ਨਾ ਕਿਸੇ ਢੰਗ ਨਾਲ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹੋ। ਉਸੇ ਹੀ ਤਰ੍ਹਾਂ ਅਸੀਂ ਹਰ ਸਾਲ ਸੈਨ ਫਰਾਂਸਿਸਕੋ, ਜਿਹੜੀ ਇੱਥੇ ਫਾਈਨੈਂਸ਼ੀਅਲ ਰਾਜਧਾਨੀ ਹੈ ਕੈਲੀਫੋਰਨੀਆ ਦੀ, ਅਸੀਂ ਉੱਥੇ ਹਰ ਸਾਲ ਇਕੱਠੇ ਹੁੰਦੇ ਹਾਂ ਤੇ ਇਹਨਾਂ ਨੂੰ, ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ। ਵੀ ਇਹ ਜਿਹੜੀ ਯਾਦ ਆ, ਭਾਵੇਂ ਸਾਨੂੰ ਇਸ ਤਰ੍ਹਾਂ ਲੱਗਦੀ ਹੈ ਕਿ 41 ਸਾਲ ਹੋ ਗਏ, ਪਰ ਇਹ ਸਾਡੇ ਅੰਦਰ ਹਜੇ ਵੀ ਤਾਜ਼ਾ, ਸਾਡੇ ਵਿੱਚ, ਸਾਡੇ ਬਜ਼ੁਰਗਾਂ 'ਚ, ਈਵਨ ਸਾਡੀ ਤੀਜੀ ਪੀੜ੍ਹੀ ਦੇ ਵਿੱਚ ਵੀ ਇਹ ਜਿਹੜੀ ਯਾਦ ਆ ਹਮੇਸ਼ਾ ਸਾਡੇ ਚੇਤੇ 'ਚ ਰਹੂਗੀ। ਜਿੰਨਾ ਕੁਛ ਉਹ ਇਸ ਘੱਲੂਘਾਰੇ 'ਚ ਸਾਡੀ ਕੌਮ ਦੇ ਨਾਲ ਹੋਇਆ, ਉਹ ਹਰ ਇੱਕ ਬੰਦੇ ਨੂੰ, ਹੁਣ ਸਾਨੂੰ ਤਕਰੀਬਨ ਸਾਰਿਆਂ ਨੂੰ ਪਤਾ, ਕਿਉਂਕਿ ਸਾਡੇ ਕੋਲ ਬਹੁਤ ਸਾਰੀਆਂ ਇਸ ਘੱਲੂਘਾਰੇ ਦੇ ਬੇਸਿਸ 'ਤੇ ਕਿਤਾਬਾਂ ਲਿਖੀਆਂ ਗਈਆਂ, ਜਿਹੜੀਆਂ ਪ੍ਰੋ ਖਾਲਸਾ ਵੀ ਨੇ ਤੇ ਐਂਟੀ ਖਾਲਸਾ ਵੀ ਨੇ, ਪਰ ਸੱਚ ਸਾਰਿਆਂ ਦੇ ਵਿੱਚ ਝਲਕਦਾ ਕਿ ਉਹ ਜਿਹੜੀ ਭਾਰਤੀ ਸਟੇਟ ਹੈ, ਭਾਰਤੀ ਸਟੇਟ ਦਾ ਕਿਸੇ ਨਾ ਕਿਤੇ ਸਾਡੇ ਨਾਲ ਜਿਹੜਾ ਗਰਜ ਸੀਗਾ, ਤੇ ਉਹ ਸਾਨੂੰ ਹਮੇਸ਼ਾ ਇਹ ਜਿਹੜਾ ਦਰਦ ਬਣ ਕੇ ਸਾਡੇ ਅੰਦਰ ਛਲਕਦਾ ਰਹੂਗਾ।
ਪਰ ਨਾਲ ਹੀ ਜਿਹੜੀ ਇਹ ਹੈ ਵੀ ਇੱਕ ਸਾਡੀ ਇੱਕ ਬੜੀ ਵੱਡੀ ਪ੍ਰਾਪਤੀ ਵੀ ਸੀ ਕਿ ਯੋਧਿਆਂ ਨੇ ਜਿਹੜੇ 2 ਜਾਂ 250 ਯੋਧਾ ਉਸ ਕੰਪਲੈਕਸ ਦੇ ਵਿੱਚ ਸੀਗਾ, ਉਹਨਾਂ ਨੇ ਜੋ ਵੀ ਆਪਣੀ ਸ਼ੋਅ ਕੀਤਾ ਉਹ ਕਿਸੇ ਵੀ ਚਮਕੌਰ ਦੀ ਗੜੀ ਜਾਂ ਖਦਰਾਣੇ ਦੀ ਢਾਬ ਤੋਂ ਘੱਟ ਨਹੀਂ ਸੀ। ਸਾਨੂੰ ਸਾਰਿਆਂ ਨੂੰ ਮੁੜ ਕੇ ਸਾਡਾ ਇਤਿਹਾਸ ਦੁਹਰਾ ਦਿੱਤਾ। ਤੇ ਇਹੀ ਜਿਹੜੇ ਕਾਰਨ ਆ ਵੀ ਅਸੀਂ ਹਮੇਸ਼ਾ ਇੱਕ ਸਿੱਖ ਚੜ੍ਹਦੀ ਕਲਾ 'ਚ ਰਹੇਗਾ। ਤੇ ਅੱਜ ਵੀ ਅਸੀਂ ਬੜੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਆਪਣੇ ਸੂਰਬੀਰਾਂ ਨੂੰ ਯਾਦ ਕਰਦੇ ਹਾਂ। ਤੇ ਜਿਹੜਾ ਸਾਡੇ ਤੇ ਜ਼ੁਲਮ ਹੋਇਆ, ਜਿਹੜਾ ਸਾਡੇ ਤੇ ਤਸ਼ੱਦਦ ਹੋਇਆ, ਸਾਡੀ ਨਸਲਕੁਸ਼ੀ ਹੋਈ ਹੈ, ਉਹ ਸਾਡੀ ਭਾਵੇਂ ਪਹਿਲੀ ਵਾਰ ਨਹੀਂ ਸੀ, ਪਰ ਫਿਰ ਵੀ ਸਾਡੀ ਉਹ ਨਸਲਕੁਸ਼ੀ ਹਮੇਸ਼ਾ ਸਾਡੇ ਅੰਦਰ ਇੱਕ ਘਰ ਕਰ ਚੁੱਕੀ ਹੈ। ਅਸੀਂ ਜਦੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਫੈਸਲੇ ਲਵਾਂਗੇ, ਅਸੀਂ ਇਸ ਚੇਤੇ ਦੇ ਵਿੱਚੋਂ ਲਵਾਂਗੇ। ਸੋ ਅੱਜ ਇਸ ਸ਼ਹਿਰ ਦੇ ਵਿੱਚ ਸਾਡਾ ਸਮੂਹ ਸੰਗਤ ਦਾ ਠਾਠਾ ਮਾਰਦਾ ਇਕੱਠ ਇਹ ਦੱਸਦਾ ਹੈ ਕਿ ਕੌਮ ਦਾ ਦਰਦ ਹਰੇਕ ਇਨਸਾਨ ਦੇ ਸੀਨੇ ਵਿੱਚ ਹੈ। ਤੇ ਇਸ ਦਰਦ ਦੇ ਲਈ ਅਸੀਂ ਜਿੰਨਾ ਵੀ ਕੁਝ ਹੋ ਸਕਦਾ ਵੱਧ ਤੋਂ ਵੱਧ ਆਪਦੀ ਕੋਸ਼ਿਸ਼ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਇਹੋ ਜਿਹੀਆਂ ਚੀਜ਼ਾਂ ਨਾ ਵਾਪਰਨ ਤੇ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਇਸ ਤੋਂ ਇੰਨੀ ਕੁ ਜਾਗਰੂਕ ਹੋ ਜਾਵੇ ਤੇ ਉਹਨਾਂ ਨੂੰ ਇਹ ਪਤਾ ਲੱਗੇ ਕਿ ਜਦੋਂ ਵੀ ਜੇ ਬੰਦਿਆਂ ਕੋਲ ਆਪਣਾ ਥਾਂ ਜਾਂ ਆਪਣਾ ਘਰ ਨਹੀਂ ਹੁੰਦਾ ਤਾਂ ਉਹਨਾਂ ਕੌਮਾਂ ਨਾਲ ਇਹੋ ਜਿਹਾ ਕੁਛ ਹੀ ਹੁੰਦਾ। ਸੋ ਇਸ ਦੇ ਨਾਲ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਭਾਈ ਵੱਧ ਚੜ੍ਹ ਕੇ ਇਹੋ ਜਿਹੇ ਸਮਾਗਮਾਂ 'ਚ ਹਿੱਸਾ ਲਿਆ ਕਰੋ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨ ਸਰਦਾਰ ਪਰਮਿੰਦਰ ਸਿੰਘ ਜੀ। ਹੁਣ ਸਾਡੇ ਨਾਲ ਨੇ ਭਾਈ ਬਲਵਿੰਦਰਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਇਸ ਜੋ 30 ਸਾਲ ਦੇ ਜਦੋਂ ਘੱਲੂਘਾਰਾ ਦੇ ਪੂਰੇ ਹੋਏ, ਇਹਨਾਂ ਨੇ ਸ਼ੁਰੂਆਤ ਕੀਤੀ। ਉਹਨਾਂ ਸ਼ੁਰੂਆਤ ਸਾਲ ਦੇ ਵਿੱਚ ਜਿਹੜੇ 30 ਸਾਲ ਜਦੋਂ ਪੂਰੇ ਹੋਏ ਆ, ਉਸ ਦਿਨ ਭਾਈ ਬਲਵਿੰਦਰਪਾਲ ਸਿੰਘ ਖਾਲਸਾ ਤੇ ਹੋਰ ਸਾਡੇ ਗੁਰਦੁਆਰਾ ਸਾਹਿਬ ਫਰੀਮੌਂਟ ਤੋਂ ਸਿੰਘਾਂ ਨੇ ਮਿਲ ਕੇ ਇਹ ਸੰਕਲਪ ਕੀਤਾ ਸੀ ਕਿ ਇਹਨਾਂ ਨੂੰ ਅਸੀਂ ਸਿੰਘਾਂ ਦੀ ਯਾਦ ਹੁਣ ਵੱਡੇ ਸ਼ਹਿਰਾਂ 'ਚ ਮਨਾਵਾਂਗੇ ਔਰ ਸਿੱਖ ਸੌਵਰੈਨਿਟੀ ਰੈਲੀ ਦੇ ਰੂਪ ਦੇ ਵਿੱਚ ਮਨਾਵਾਂਗੇ। ਉਹਨਾਂ ਦਾ ਸੁਪਨਾ ਜਿਹੜਾ ਖਾਲਿਸਤਾਨ ਦਾ, ਉਹਦੇ ਸਮਰਪਿਤ ਕਰਾਂਗੇ ਜੀ। ਭਾਈ ਸਾਹਿਬ, ਤੁਸੀਂ ਕੀ ਫੀਲ ਕਰਦੇ ਹੋ ਇੱਥੇ ਹੁਣ ਅੱਜ 11 ਸਾਲ ਬਾਅਦ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 11 ਸਾਲ ਹੋ ਗਏ ਇਸ ਨਗਰ ਕੀਰਤਨ ਸੌਵਰੈਨਟੀ ਰੈਲੀ ਆਜ਼ਾਦੀ ਮਾਰਚ ਨੂੰ, ਤੇ ਇਹ ਗੁਰੂ ਅਰਜਨ ਪਾਤਸ਼ਾਹ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ, ਜੂਨ 84 ਦੇ ਸ਼ਹੀਦਾਂ ਨੂੰ ਸਮਰਪਿਤ। ਕਿਉਂਕਿ ਜਿਸ ਦਿਨ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਨ ਸੀ, ਉਸ ਦਿਨ ਭਾਰਤ ਦੀ ਸਰਕਾਰ ਨੇ ਦਰਬਾਰ ਸਾਹਿਬ ਦੇ ਵਿੱਚ ਸੰਗਤਾਂ ਨੂੰ ਅੰਦਰ ਡੱਕ ਕੇ ਉਹਨਾਂ ਉੱਤੇ ਜ਼ੁਲਮ ਕੀਤਾ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਦਰਬਾਰ ਸਾਹਿਬ 'ਚ ਸ਼ਹੀਦ ਕੀਤੀਆਂ। ਤੇ ਅਸੀਂ ਚਾਹੁੰਦੇ ਸੀ, ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਪੰਥਕ ਜਥੇਬੰਦੀਆਂ ਮਿਲ ਕੇ ਚਾਹੁੰਦੇ ਸੀ ਵੀ ਸੈਨ ਫਰਾਂਸਿਸਕੋ ਵਰਗੇ ਇੰਟਰਨੈਸ਼ਨਲ ਸ਼ਹਿਰ ਜੋ ਕਿ ਇੱਕ ਅੰਤਰਰਾਸ਼ਟਰੀ ਮੰਚ ਹੈ, ਇੱਥੇ ਸਾਰੀ ਦੁਨੀਆ ਦੇ ਸ਼ਹਿਰੀ, ਸਾਰੀ ਦੁਨੀਆ ਦੇ ਵਿਜ਼ਿਟਰ ਤੇ ਸਾਰੀ ਦੁਨੀਆ ਦੀਆਂ ਲਗਭਗ ਕਾਫੀ ਸਾਰੀਆਂ ਦੇਸ਼ਾਂ ਦੀਆਂ ਐਮਬੈਸੀਆਂ ਇੱਥੇ ਹਾਜ਼ਰ ਹੁੰਦੀਆਂ ਹਨ। ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੋਈ ਗੱਲਬਾਤ ਹੋਣੀ ਚਾਹੀਦੀ ਹੈ। ਨਗਰ ਕੀਰਤਨ ਤੇ ਸਾਡੇ ਸੌਵਰੈਨਟੀ ਮਾਰਚ ਜਿਹੜੇ ਤਾਂ ਵੀ ਹੁੰਦੇ ਨੇ, ਪਰ ਸੈਨ ਫਰਾਂਸਿਸਕੋ ਦੀ ਇੱਕ ਆਪਣੀ ਮਹੱਤਤਾ ਹੈ। ਇੱਥੇ ਅਸੀਂ ਆਪਣੀ ਹੋਂਦ ਤੇ ਆਪਣੀ ਹਸਤੀ ਦੀ ਵੱਡੇ ਰੂਪ ਦੇ ਵਿੱਚ ਗੱਲ ਕਰ ਸਕਦੇ ਹਾਂ, ਉਸ ਦੇ ਬਾਰੇ ਚਰਚਾ ਕਰ ਸਕਦੇ ਹਾਂ, ਉਸ ਦੇ ਬਾਰੇ ਸਾਰੇ ਸੰਸਾਰ ਨੂੰ ਦੱਸ ਸਕਦੇ ਹਾਂ ਵੀ ਸਿੱਖ ਕੌਮ ਹੈ ਤੇ ਇਹ ਹਿੰਦੁਸਤਾਨ ਦੀ ਸਰਕਾਰ ਨੇ ਨਾਲ ਜ਼ੁਲਮ ਦੇ ਨਾਲ ਉੱਤੇ ਗੁਲਾਮ ਬਣਾਈ ਹੋਈ ਹੈ। ਗੁਲਾਮੀ ਅਸਾਂ ਕੱਟਣੀ ਹੈ ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਇਹ ਜੋ 11ਵਾਂ ਨਗਰ ਕੀਰਤਨ ਸੌਵਰੈਨਟੀ ਮਾਰਚ ਸੈਨ ਫਰਾਂਸਿਸਕੋ ਵਿੱਚ ਅੱਜ 2025 ਵਿੱਚ ਅਸੀਂ ਮਨਾ ਰਹੇ ਹਾਂ। ਇਹ ਖਾਲਸਾ ਪੰਥ ਦੇ ਸਹਿਯੋਗ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਸਾਰੀਆਂ ਪੰਥਕ ਜਥੇਬੰਦੀਆਂ ਦੇ ਸਹਿਯੋਗ ਤੇ ਉਦਮ ਨਾਲ ਮਨਾਇਆ ਜਾਂਦਾ ਹੈ। ਤੇ ਅਗਾਮੀ ਗੁਰੂ ਮਹਾਰਾਜ ਦੀ ਕਿਰਪਾ ਹੋਵੇਗੀ, ਇਹ ਜਿਹੜਾ ਸਮਾਗਮ ਹੈ, ਇਹ ਜੋ ਨਗਰ ਕੀਰਤਨ ਹੈ, ਇਹ ਜੋ ਸੌਵਰੈਨਟੀ ਰੈਲੀ ਹੈ, ਇਹ ਮਨਾਉਂਦੀ ਜਾਇਆ ਕਰੇਗੀ। ਸੋ ਸਾਨੂੰ ਉਮੀਦ ਹੈ ਕਿ ਗੁਰੂ ਮਹਾਰਾਜ ਛੇਤੀ ਤੋਂ ਛੇਤੀ ਬਖਸ਼ਿਸ਼ ਕਰਨਗੇ, ਤੁਰਟ ਕੇ ਸਾਨੂੰ ਖਾਲਿਸਤਾਨ ਦੀ ਬਖਸ਼ਿਸ਼ ਸਾਡੀ ਝੋਲੀ ਵਿੱਚ ਪਾਉਣਗੇ। ਖਾਲਿਸਤਾਨ ਜ਼ਿੰਦਾਬਾਦ।
ਅਗਵਾਈ ਹੇਠ ਖਾਲਿਸਤਾਨ ਦਾ ਐਲਾਨਨਾਮਾ ਹੋਇਆ ਸੀ। ਅੱਜ ਬੇਸ਼ੱਕ ਭਾਵੇਂ ਇਹ ਸਾਰੀ ਚਿੱਟੀ ਦਾੜੀ ਨਾਲ ਬਜ਼ੁਰਗ ਹੋ ਗਏ, ਅੱਜ ਵੀ ਖਾਲਿਸਤਾਨ ਨੂੰ ਸਮਰਪਿਤ ਹਨ ਤੇ ਖਾਲਿਸਤਾਨ ਦੇ ਸ਼ਹੀਦਾਂ ਨੂੰ ਸਮਰਪਿਤ ਹਨ। ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਆਪਣੇ ਸੰਘਰਸ਼ ਨੂੰ ਆਪਣੇ ਪਿੰਡੇ 'ਚ ਹੰਡਾਇਆ। ਅਸੀਂ ਭਾਈ ਧੰਨਾ ਸਿੰਘ ਦੀ ਜ਼ੁਬਾਨੀ ਜਾਣਨਾ ਚਾਹੁੰਦੇ ਹਾਂ, ਅੱਜ ਇੱਥੇ ਪਹੁੰਚ ਕੇ ਉਹ ਕੀ ਮਹਿਸੂਸ ਕਰ ਰਹੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਿੱਖ ਕੌਮ ਨੂੰ ਦਾਸ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੋ ਆਪਾਂ ਬੰਦਾ ਸਿੰਘ ਬਹਾਦਰ ਨੇ ਰਾਜ ਕਾਇਮ ਕੀਤਾ ਗੁਰੂ ਕਲਗੀਧਰ ਦੇ ਸੱਚੇ ਪਾਤਸ਼ਾਹ ਦੇ ਬਚਨਾਂ, ਉਸ ਤੋਂ ਅੱਗੇ ਆਪਾਂ 163 ਸਾਲ ਜੰਗਲਾਂ ਵਿੱਚ ਰਹੇ, ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਡਾ ਰਾਜ ਰਿਹਾ। ਉਹ ਰਾਜ ਅੰਗਰੇਜ਼ਾਂ ਨੇ ਦੱਬਿਆ। ਅਸੀਂ ਅੰਗਰੇਜ਼ਾਂ ਤੋਂ ਮੁਕਤੀ ਲਈ ਹਿੰਦੁਸਤਾਨ ਤੇ ਅਸੀਂ ਵਿਸ਼ਵਾਸ ਕੀਤਾ ਅਤੇ ਉਹਨਾਂ ਵੀ ਸਾਡੇ ਨਾਲ ਧੋਖਾ ਕੀਤਾ। ਉਸ ਰਾਜ ਨੂੰ, ਸਿੱਖ ਰਾਜ ਨੂੰ, ਜਿਹੜਾ ਸਮੁੱਚੀ ਕੌਮ ਦੀ ਸਲਾਹ ਦੇ ਨਾਲ ਇਹਦਾ ਨਾਂ ਰੱਖਿਆ ਖਾਲਿਸਤਾਨ। ਘਰ ਘਰ, ਬੱਚਾ ਬੱਚਾ, ਬੀਬੀ ਬੀਬੀ, ਮੈਂ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ, ਜਿੰਨਾ ਚਿਰ ਸਾਡਾ ਦੇਸ਼ ਆਜ਼ਾਦ ਨਹੀਂ ਹੁੰਦਾ, ਸਾਡਾ ਖਾਲਿਸਤਾਨ ਨਹੀਂ, ਸਾਡਾ ਇੱਕ ਇੱਕ ਸ਼ਹੀਦ, ਸਾਡੀ ਭੈਣ, ਵੀਰ, ਬਜ਼ੁਰਗ ਸਾਰੇ ਇਹ ਸਮੁੱਚੇ ਖਾਲਿਸਤਾਨ ਦੇ ਸ਼ਹੀਦ ਹਨ। ਅਤੇ ਹਰ ਭੈਣ, ਮਾਈ, ਵੀਰ ਇੱਕ ਵਾਰੀ ਵਾਹਿਗੁਰੂ ਕਿਹਾ ਕਰੋ ਸੱਚੇ ਪਾਤਸ਼ਾਹ ਇਸ ਮੂਵਮੈਂਟ ਨੂੰ ਦਿਨੋਂ ਦਿਨ ਰੰਗ ਚਾੜ ਹੋਰ ਚਾੜ। ਮੈਂ ਸਮੁੱਚੇ ਕੈਮਰਾਮੈਨਾਂ ਦਾ ਜਿੱਥੇ ਵੀ ਕੋਈ ਸਿੱਖ ਸੰਗਤ ਸੇਵਾ ਕਰ ਰਹੀ ਆ, ਖਾਲਿਸਤਾਨ ਲਈ ਅੱਗੇ ਵਧੋ, ਇੱਕ ਇੱਕ ਕਦਮ ਅੱਗੇ ਵਧੋ, ਇੱਕ ਮੁੱਠ ਹੋਵੋ, ਹਰ ਤਰੀਕੇ ਦੇ ਝਗੜੇ ਛੱਡ ਕੇ ਇਸ ਪ੍ਰਾਪਤੀ ਲਈ ਆਪਾਂ ਹਰ ਯੋਗਦਾਨ ਪਾਈਏ। ਮੇਰੀ ਇੰਨੀ ਬੇਨਤੀ ਸਿੱਖ ਪੂਰੇ ਖਾਲਿਸਤਾਨ ਦੇ ਵਾਸਤੇ ਸੰਘਰਸ਼ ਉਸ ਟਾਈਮ 16.5 ਸਾਲਾਂ ਦੇ ਸੀ, ਅੱਜ ਅਸੀਂ 65 ਦੇ ਹੋ ਗਏ ਹਾਂ। ਕੋਈ ਗੱਲ ਨਹੀਂ, ਸਤਿਗੁਰ ਫੇਰ ਵੀ ਭੇਜ ਦੇਣ ਜਿੰਨਾ ਚਿਰ ਸਾਨੂੰ ਆਜ਼ਾਦੀ ਨਹੀਂ ਮਿਲਦੀ। ਕਿਉਂ? ਪੁੱਤਰਾਂ ਦੇ ਦਾਨੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ 36 ਜੀ ਪਰਿਵਾਰ ਦੇ ਸਾਨੂੰ ਇਹ ਸਰਦਾਰੀਆਂ ਦੇਣ ਲਈ ਮਤਲਬ ਇਹ ਆਪਣਾ ਲੇਖੀ ਚ ਲਾਤੇ। ਜੇ ਇਹ ਮਿੱਟੀ ਦੀਆਂ ਮੁੱਠਾਂ ਕਿਸੇ ਤਰੀਕੇ ਨਾਲ ਵੀ ਇਹ ਪੰਥ ਦੇ ਲੇਖੇ ਲੱਗ ਜਾਣ, ਅਸੀਂ ਵਡਭਾਗੇ ਹਾਂ। ਸਮੁੱਚੇ ਸਿੱਖ ਜਗਤ ਨੂੰ ਮੇਰੀ ਬੇਨਤੀ ਆ, ਖੁਸ਼ੀਆਂ ਖੇੜਿਆਂ ਵਿੱਚ ਰਹੋ, ਤਗੜੇ ਹੋ ਕੇ ਰਹੋ, ਨਿਤਨੇਮੀ ਹੋ, ਬਾਣੀ ਪੜ੍ਹੋ, ਪਰ ਏਕਤਾ ਇਤਫਾਕ ਵਿੱਚ ਅਤੇ ਖਾਲਿਸਤਾਨ ਦੀ ਹਮਾਇਤ ਵਿੱਚ ਰਹੋ। ਇਹ ਮੇਰੀ ਹੱਥ ਜੋੜ ਕੇ ਸਮੁੱਚੇ ਕੌਮ ਨੂੰ, ਸਮੁੱਚੇ ਸ਼ਹੀਦਾਂ ਨੂੰ ਮੇਰੇ ਪ੍ਰਣਾਮ ਆ। ਅੱਗੇ ਨੌਜਵਾਨ ਜਿਹੜੇ ਤੁਰਦੇ ਉਹਨਾਂ ਨੂੰ ਵਧਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਸਾਡੇ ਆਗੂ ਸਿੱਖ ਫੋਰ ਜਸਟਿਸ ਤੋਂ ਲੈ ਕੇ ਹਰ ਜਥੇਬੰਦੀ ਨਾਲ ਕੰਮ ਕਰਨ ਵਾਲੇ ਸਿੰਘ, ਇਹ ਹੁਣ ਤੁਹਾਨੂੰ ਆਪਣੇ ਅੱਜ ਦੱਸਣ ਵਿਚਾਰ ਵੀ ਅੱਜ ਜਿਹੜੀ ਆਪਣਾ ਭਾਈ ਸਾਹਿਬ ਸ਼ੁਰੂ ਕੀਤੀ ਇਹ ਸਿੱਖ ਸੋਵਰੈਨਿਟੀ ਰੈਲੀ, ਸਿੱਖਾਂ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ ਆਪਣਾ ਮਾਰਚ ਜਿਹੜਾ ਅਸੀਂ ਸੈਨ ਫਰਾਂਸਿਸਕੋ ਸ਼ਹਿਰ ਦੇ ਮਕਾਮ ਤੋਂ ਸ਼ੁਰੂ ਕੀਤਾ ਸੀ, ਅੱਜ 11 ਸਾਲਾਂ ਬਾਅਦ ਤੁਸੀਂ ਇਹਦੇ ਬਾਰੇ ਦੱਸੋ ਕੀ ਸੋਚਦੇ? ਸਮੂਹ ਸਿੱਖ ਜਗਤ ਨੂੰ ਅੱਜ 7 ਜੂਨ ਦੇ ਜਿਹੜਾ ਕਿ ਅੱਜ ਦੇ ਦਿਨਾਂ 'ਚ ਘੱਲੂ ਘਰਾ ਚੱਲ ਰਿਹਾ ਸਟਿਲ ਅਜੇ 1984 ਵਿੱਚ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੇ ਦੱਸਿਆ ਕਿ ਸਵਰੈਂਟੀ ਰੈਲੀ ਤਕਰੀਬਨ 10 ਸਾਲ ਤੋਂ ਹੋ ਗਿਆ, 11ਵੀਂ ਵਾਰ ਅੱਜ 11ਵਾਂ ਸਾਲ ਕਰ ਮਨਾ ਰਹੇ ਹਾਂ। ਇਹ ਸਵਰੈਂਟੀ ਰੈਲੀ ਜਿਹੜੀ ਆ ਇੱਕ ਸਾਵਰਨ ਸਟੇਟ ਨੂੰ ਮੁੱਖ ਰੱਖ ਕੇ ਸ਼ੁਰੂ ਕੀਤੀ ਗਈ ਸਮੂਹ ਸੰਗਤਾਂ ਵੱਲੋਂ। ਅਤੇ ਜਿਹੜਾ ਅੱਜ ਦਾ ਘੱਲੂ ਘਰਾ ਚੱਲ ਰਿਹਾ, ਜਿਹੜਾ ਸ਼ਹੀਦਾਂ ਦੀ ਯਾਦ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਸਮੇਤ 1984 ਦੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਆ। ਕਿ ਜੋ ਅੱਜ ਦੇ ਦਿਨਾਂ ਵਿੱਚ ਵਾਪਰਿਆ, ਭਾਰਤ ਸਰਕਾਰ ਵੱਲੋਂ ਹਮਲਾ ਕਰਕੇ ਦਰਬਾਰ ਸਾਹਿਬ 'ਤੇ ਜੋ ਕੁਝ ਕੀਤਾ ਜ਼ੁਲਮ, ਉਹਦੀ ਪ੍ਰਥਾ ਇਹ ਪੈਦਾ ਹੋਇਆ। ਖਾਲਸੇ ਨੇ ਇੱਕ ਅਕੀਦਾ ਕਰ ਲਿਆ ਕਿ ਆਪਣੀ ਸਾਵਰਨ ਸਟੇਟ ਲੈਣੀ ਆ, ਜਿਹਦੇ ਸੰਦਰਭ ਦੇ ਵਿੱਚ ਅੱਜ ਜਿਹੜੀ ਆ ਰੈਲੀ ਜਿਹੜੀ ਆ ਉਹ ਅਸੀਂ ਅੱਜ ਪਹੁੰਚੇ ਹੋਏ ਹਾਂ। ਮੈਂ ਸਮੂਹ ਸੰਗਤਾਂ ਨੂੰ, ਸਮੂਹ ਸਿੱਖ ਜਗਤ ਨੂੰ ਤੇ ਸਮੂਹ ਪੰਜਾਬੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ 7-8 ਦਿਨ ਜੋ ਘੱਲੂ ਘਰਾ ਵਾਪਰਿਆ, ਦਰਬਾਰ ਸਾਹਿਬ ਦੇ ਹੱਥ ਦੇ ਅੰਦਰ ਅਕਾਲ ਤਖਤ ਦਾ ਜੋ ਕੁਝ ਹਾਲ ਕੀਤਾ ਤੇ ਜੋ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਤਲੇਆਮ ਕੀਤਾ ਗਿਆ, ਅੱਜ ਅਸੀਂ ਉਹਨੂੰ ਵਿਚਾਰ ਕੇ ਤੇ ਆਪਣੇ ਮਨ ਨੂੰ ਪਰਪੱਕ ਕਰਨਾ ਕਿ ਜੋ ਉਦੋਂ ਸੰਤ ਬਾਬਾ ਜਰਨੈਲ ਸਿੰਘ ਹੁਣਾਂ ਨੇ ਸ਼ਬਦ ਬੋਲੇ ਸੀ ਕਿ ਜਿਸ ਦਿਨ ਭਾਰਤੀ ਸਰਕਾਰ ਵੱਲੋਂ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਜਾਊਗਾ, ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਤੇ ਅਸੀਂ ਅੱਜ ਵਿਚਾਰ ਕਰਕੇ ਜਾਣਾ ਇੱਥੇ ਇਸ ਰੈਲੀ ਵਿੱਚ ਵੀ ਕੀ ਅਸੀਂ ਆਪਣੀ ਸਾਵਰਨ ਸਟੇਟ ਖਾਲਿਸਤਾਨ ਨੂੰ ਪ੍ਰਾਪਤ ਕਰਨ ਵਾਸਤੇ ਕੀ ਕੁਝ ਕੀਤਾ ਤੇ ਕੀ ਕੁਝ ਹੋਰ ਕਰਨਾ ਤੇ ਕਿਸ ਤਰੀਕੇ ਨਾਲ ਕਰਨਾ, ਆਪਾਂ ਤਨ ਮਨ ਧਨ ਦੇ ਨਾਲ ਕੀ ਸੇਵਾ ਕਰ ਸਕਦੇ ਹਾਂ ਤਾਂ ਕਿ ਅਸੀਂ ਗੁਰੂ ਦੇ ਸਨਮੁਖ ਹੋ ਕੇ, ਅਕਾਲ ਤਖਤ ਦੇ ਸਨਮੁਖ ਹੋ ਕੇ
ਇਹ ਘੱਟੋ ਘੱਟ ਅਸੀਂ ਆਪਣੇ ਆਪ ਨੂੰ ਸਿੱਖ ਤੇ ਸਨਮੁਖ ਹੋ ਸਕੀਏ ਕਿ ਅਸੀਂ ਆਪਣਾ ਰਾਜ ਪ੍ਰਾਪਤ ਕਰਨ ਤੱਕ ਜੰਗ ਜਾਰੀ ਹੈ, ਜੰਗ ਜਾਰੀ ਰਹੂਗੀ ਤੇ ਇਹ ਜੰਗ ਕਾਨੂੰਨੀ ਵੀ ਤੇ ਹਰ ਤਰੀਕੇ ਲੜੀ ਜਾਊਗੀ ਤੇ ਉਹਦੇ ਵਾਸਤੇ ਜਿਹੜੀ ਬਹੁਤ ਜਲਦ ਜਿਹੜਾ ਖਾਲਿਸਤਾਨ ਦੀ ਪ੍ਰਾਪਤੀ ਹੋ ਰਹੀ ਆ। ਬਹੁਤ ਬਹੁਤ ਧੰਨਵਾਦ ਆ। ਬੇਨਤੀ ਪ੍ਰਵਾਨ ਕਰਿਓ, ਜ਼ਰੂਰ ਕੁਝ ਸਿੱਖ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਥੇ ਸੰਗਤ ਜਿਹੜੀ ਆ ਉਹ ਪੂਰੇ ਉਤਸ਼ਾਹ ਨਾਲ ਗੁਰੂ ਘਰ ਦੇ ਵੱਲੋਂ ਅਲੱਗ-ਅਲੱਗ ਗੁਰੂ ਘਰਾਂ ਨੂੰ ਇਸ ਸਮਾਗਮ ਦੇ ਵਿੱਚ ਸ਼ਮੂਲੀਅਤ ਕਰ ਰਿਹਾ। ਉੱਥੇ ਸੰਗਤ ਜਿਹੜੇ ਸੇਵਾਦਾਰ ਆ ਉਹਨਾਂ ਨੇ ਵੀ ਆਪਣੀ ਬਹੁਤ ਦ੍ਰਿੜਤਾ ਨਾਲ ਇਸ ਸੰਗਤ ਨੂੰ ਸੇਵਾ ਨੂੰ ਨਿਭਾ ਰਹੇ ਆ ਤੇ ਤੁਸੀਂ ਦੇਖ ਸਕਦੇ ਹੋ ਸੰਗਤ ਦੇ ਪਹੁੰਚਣ ਤੋਂ ਪਹਿਲਾਂ ਸਾਰਾ ਕੁਝ ਜਿਹੜਾ ਉਹਨਾਂ ਨੇ ਇੱਥੇ ਤਿਆਰ ਕੀਤਾ ਹੋਇਆ, ਪਕੌੜੇ ਵੀ ਆ, ਹੋਰ ਵੀ ਚੀਜ਼ਾਂ ਦੇ ਆ। ਭਾਵੇਂ ਕਿ ਸਾਡੇ ਲਈ ਇਹ ਦਿਨ ਜਿਹੜੇ ਆ ਬਹੁਤ ਜ਼ਿਆਦਾ ਦੁਖਦਾਈ ਵੀ ਆ, ਮਾਣ ਵਾਲੇ ਵੀ ਹਨ, ਪਰ ਫਿਰ ਵੀ ਸੰਗਤ ਦੀ ਸੇਵਾ ਵਾਸਤੇ ਕਿਸੇ ਤਰ੍ਹਾਂ ਦਾ ਵੀ ਕੋਈ ਨਹੀਂ ਘਾਟ ਰਹਿਣ ਦਿੰਦੀ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਆ ਔਰ ਤੁਸੀਂ ਦੇਖ ਵੀ ਸਕਦੇ ਹੋ ਬਹੁਤ ਸਾਰਾ ਉਤਸ਼ਾਹ ਆ ਸੰਗਤ। ਹਾਂਜੀ, ਨੌਜਵਾਨਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ ਆਪਣੇ ਸ਼ਹੀਦਾਂ ਪ੍ਰਤੀ। ਇਹ ਆਪਣੇ ਸਿੰਘ ਹੈਗੇ ਆ, ਸਾਡੇ ਪਰਿਵਾਰਕ ਹੀ ਆ। ਇਹਨਾਂ ਦਾ ਨਾਂ ਕੇਡੀ ਸਿੰਘ ਰਾਣੂ ਆ। ਇਹ ਆਪਣਾ ਦੱਸਣਗੇ ਕੀ ਆਪਣਾ ਤੁਸੀਂ ਫੀਲ ਕਰਦੇ ਰਾਣੂ ਸਾਹਿਬ। ਬਾਬਾ ਜੀ ਪਹਿਲਾਂ ਤਾਂ ਸਾਰੇ ਜਾਣੇ ਰਲ ਕੇ ਫਤਿਹ ਬੁਲਾਈਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਇੱਦਾਂ ਮਹਿਸੂਸ ਹੋ ਰਿਹਾ ਆ ਕਿ ਜਿੰਨਾ ਵੀ ਖਾਲਸਾ ਪੰਥ ਇੱਥੇ ਵੈਸਟ ਕੋਸਟ ਕੈਲੀਫੋਰਨੀਆ ਦੇ ਵਿੱਚ ਹੈਗਾ ਆ, ਸਾਰੇ ਜਾਣੇ ਰਲ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਨੂੰ, ਸ਼ਹੀਦਾਂ ਦੇ ਸਰਤਾਜ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਸਮਰਪਿਤ ਅਤੇ 84 ਦੇ ਘੱਲੂਘਾਰੇ ਨੂੰ ਸਮਰਪਿਤ ਜੋ ਇਹ ਨਗਰ ਕੀਰਤਨ ਤੇ ਫਰੀडम ਰੈਲੀ ਹੋ ਰਹੀ ਆ, ਇਸ ਵਿੱਚ ਵੈਸਟ ਕੋਸਟ ਦੇ ਕਾਫੀ ਸਿੰਘ ਸਿੰਘਣੀਆਂ, ਬਜ਼ੁਰਗ, ਭੁਚੰਗੀ ਭੁਚੰਗਣਾ ਹਿੱਸਾ ਲੈ ਰਹੇ ਆ ਤੇ ਇੱਥੋਂ ਇਹ ਮਹਿਸੂਸ ਹੋ ਰਿਹਾ ਕਿ ਜੀ ਪੰਥ ਹਜੇ ਤੱਕ ਭੁੱਲਿਆ ਨਹੀਂ 1984 ਨੂੰ, ਨਾ ਕਦੇ ਭੁੱਲ ਸਕਦਾ ਹੈ, ਨਾ ਕਦੇ ਇਹ ਭੁੱਲਾਂਗੇ। ਤੇ ਗੁਰੂ ਮਹਾਰਾਜ ਕਿਰਪਾ ਕਰਨ ਅਸੀਂ ਆਪਣੇ ਸ਼ਹੀਦਾਂ ਦੇ ਪਾਏ ਹੋਏ ਪੂਰਨੇ ਤੇ ਤੁਰੀਏ ਤੇ ਮਹਾਰਾਜ ਕਿਰਪਾ ਕਰਨ ਛੇਤੀ ਤੋਂ ਛੇਤੀ ਪੰਥ ਨੂੰ ਆਪਣਾ ਘਰ ਮਿਲੇ ਤੇ ਆਪਾਂ ਇੱਦਾਂ ਹੀ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਰਹੀਏ। ਤੇ ਜੋ ਆਪਣੇ ਸਿੰਘ ਹੈਗੇ ਜੀ ਹੋਰ ਵੀ ਆ, ਤੁਸੀਂ ਇਹਨਾਂ ਨੂੰ ਵੀ ਸਵਾਲ ਪੁੱਛੋ। ਸ਼ਹੀਦਾਂ ਨੂੰ ਯਾਦ ਕਰਦਿਆਂ ਤੁਸੀਂ ਕੀ ਕਹਿਣਾ ਚਾਹੁੰਦੇ? ਅਸੀਂ ਜੀ ਬੜਾ ਭਾਗਾਂ ਵਾਲੇ ਆ ਜੋ ਸਾਨੂੰ ਇੰਨਾ ਸੁਭਾਗ ਪ੍ਰਾਪਤ ਹੋਇਆ ਇੰਨੀ ਸੰਗਤ ਦੇ ਦਰਸ਼ਨ ਕਰਨ ਦਾ ਤੇ ਮਹਾਰਾਜ ਅੱਗੇ ਤੇ ਆਪਾਂ ਅਰਦਾਸ ਕਰਦੇ ਹਾਂ ਸਾਨੂੰ ਸਿੱਖੀ ਤੇ ਸੰਘਰਸ਼ ਨਾਲ ਜੋੜ ਕੇ ਰੱਖੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦਾ। ਇਹ ਗੱਲ ਦੀ ਗਵਾਹੀ ਭਰਦੀ ਆ ਸੰਗਤ ਦਾ ਠਾਠਾ ਮਾਰਦਾ ਇਕੱਠ ਜਿਹੜਾ ਆ ਕਿ ਸਿੱਖ ਕੌਮ ਨੂੰ ਹਾਲੇ ਪੂਰਾ ਯਾਦ ਆ। ਯਾਦ ਨਹੀਂ ਪਈ ਸਾਡੀ ਨਸਲਕੁਸ਼ੀ ਪੁਰਾਣੀ ਨਹੀਂ ਹੈਗੀ, ਸਾਡੀ ਨਸਲਕੁਸ਼ੀ ਹਾਲੇ ਚੱਲ ਰਹੀ ਆ ਤੇ ਇਸ ਸੰਗਤ ਨੇ ਇੱਥੇ ਆ ਕੇ ਇਹ ਕਬੂਲ ਕਰ ਦਿੱਤਾ, ਇਹ ਫੈਸਲਾ ਤੁਹਾਡੇ ਮੋਹਰੇ ਸਾਰੇ ਸਾਹਮਣੇ ਰੱਖਤਾ ਕਿ ਸਿੱਖ ਕੌਮ ਦਾ ਨਿਸ਼ਾਨਾ ਕਿਹੜਾ ਆ। ਖਾਲਿਸਤਾਨ ਦਾ ਨਿਸ਼ਾਨਾ। The next generation is not bowing down from it. The next generation is moving towards it. The Indian state has made many, many efforts to erase us. And the Sikh Panth, the Sikh youth is not backing down from the challenge. We will continue to move forward. Sari Sangat da, again, thank you very much for coming out. And we will continue this fight until our very last breath. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਨ ਫਰਾਂਸਿਸਕੋ ਦੀ ਧਰਤੀ ਦੇ ਉੱਤੇ ਸ਼ਹੀਦਾਂ ਦੀ ਯਾਦ ਵਿੱਚ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਇਹ ਜੋ ਨਗਰ ਕੀਰਤਨ ਪਾਤਸ਼ਾਹੀ ਰੈਲੀ ਇਸ ਸਾਲ 11ਵੀਂ ਵਾਰੀ ਕੱਢੀ ਜਾ ਰਹੀ ਆ, ਉਸ ਵਿੱਚ ਸਮੂਹ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਜਿਨ੍ਹਾਂ ਨੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਪਾ ਰਹੇ ਨੇ ਤੇ ਸੰਗਤਾਂ ਬੱਸਾਂ ਦੇ ਵਿੱਚ ਪਹੁੰਚ ਰਹੀਆਂ। ਫਲੋਟ ਸਾਡੇ ਰੈਡੀ ਨੇ ਗੁਰੂ ਮਹਾਰਾਜ ਦੇ ਸਰੂਪ। ਹੋਰ ਅੱਧੇ ਘੰਟੇ ਦੇ ਵਿੱਚ ਜੋ ਇਹ ਰੈਲੀ ਨਗਰ ਕੀਰਤਨ ਸਟਾਰਟ ਹੋਵੇਗਾ, ਉਸ ਤੋਂ ਬਾਅਦ ਸਿਵਿਕ ਸੈਂਟਰ ਤੇ ਜਾ ਕੇ ਸਾਰੇ ਬੁਲਾਰਿਆਂ ਨੇ ਆਪਣੇ ਵਿਚਾਰ ਦੇਣੇ ਨੇ, ਪੰਥਕ ਬੁਲਾਰਿਆਂ ਨੇ, ਤੇ ਸਾਡੀ ਦਿਸ਼ਾ ਤੇ ਦਸ਼ਾ ਬਾਰੇ ਜ਼ਿਕਰ ਕਰਨਾ ਹੈ।
ਅਜੇ ਵੀ ਜਿਹੜੇ ਵੀ ਸੰਗਤ ਘਰ ਦੇ ਵਿੱਚ ਬੈਠੀ ਸੁਣ ਰਹੀ ਆ, ਬੇਨਤੀ ਹੈ ਕਿ ਜੇ ਤੁਹਾਡੇ ਕੋਲ ਅਜੇ ਵੀ ਟਾਈਮ ਹੈ ਤੇ ਸੈਨ ਫਰਾਂਸਿਸਕੋ 4:30 ਵਜੇ ਦੀ ਪ੍ਰੋਗਰਾਮ ਚੱਲਣਾ ਹੈ, ਤੁਸੀਂ ਸਿਵਿਕ ਸੈਂਟਰ ਪਹੁੰਚੋ। ਨਗਰ ਕੀਰਤਨ 88 ਸੈਕੰਡ ਸਟਰੀਟ ਤੇ ਸ਼ੁਰੂ ਹੋਣਾ ਹੈ। ਸਾਰੇ ਪੰਥ ਨੂੰ ਬੇਨਤੀ ਹੈ, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਸਭ ਦਾ ਸਾਂਝਾ ਪ੍ਰੋਗਰਾਮ ਹੈ, ਸਾਰੇ ਇਸ ਵਿੱਚ ਹਿੱਸਾ ਪਾਉਂਦੇ ਨੇ ਤੇ ਆਪ ਜੀ ਨੂੰ ਬੇਨਤੀ ਆਪ ਵੀ ਵੱਧ ਤੋਂ ਵੱਧ ਇੱਥੇ ਸ਼ਹੀਦਾਂ ਦੀ ਯਾਦ ਦੇ ਵਿੱਚ ਇਕੱਠੇ ਹੋ ਕੇ, ਅਸੀਂ ਕੁਝ ਦੇਣ ਨਹੀਂ ਆਏ ਇੱਥੇ, ਅਸੀਂ ਸਿਰਫ ਉਹਨਾਂ ਦੀ ਯਾਦ ਵਿੱਚੋਂ ਸਤਿਗੁਰ ਸੱਚੇ ਪਾਤਸ਼ਾਹ ਦਾ ਉਹ ਆਸ਼ੀਰਵਾਦ ਲੈਣਾ ਹੈ ਕਿ ਅਸੀਂ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ 41 ਇਅਰਸ ਹੋ ਗਏ ਨੇ, ਪਰ ਤੁਸੀਂ ਦੇਖ ਸਕਦੇ ਹੋ ਸੈਨ ਫਰਾਂਸਿਸਕੋ ਸਾਰੀ ਸੰਗਤ ਇਕੱਠੀ ਹੋ ਕੇ ਹੁਣ ਵੀ ਯਾਦ ਕਰਦੀ ਹੈ ਤੇ ਖਾਲਸਾ ਇੱਕ ਜੱਟ ਹੈ, ਇੱਕ ਇਕੱਠ ਹੈ ਤੇ ਇਕੱਠਾ ਸਾਰਿਆਂ ਨਾਲ। ਤੇ ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਅੱਜ ਸੈਨ ਫਰਾਂਸਿਸਕੋ ਦੀ ਧਰਤੀ ਤੇ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ 84 ਦੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਨਗਰ ਕੀਰਤਨ ਕਰ ਰਹੇ ਹਾਂ, ਉਹ ਹੁਣ ਥੋੜ੍ਹੀ ਦੇਰ ਦੇ ਵਿੱਚ ਇੱਥੋਂ ਸਟਾਰਟ ਹੋਣ ਲੱਗਿਆ ਵਾ। ਜੋ ਸਟਾਰਟ ਹੁੰਦਾ ਹੋਇਆ ਸੈਕੰਡ ਸਟਰੀਟ ਤੋਂ ਸਿਵਿਕ ਸੈਂਟਰ ਪਹੁੰਚੇਗਾ। ਸੋ ਆਪ ਸਭ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਇਹਨਾਂ ਸਮੂਹ ਸ਼ਹੀਦਾਂ ਦੇ ਪ੍ਰੋਗਰਾਮਾਂ ਵਿੱਚ ਆਪ ਦੀ ਸ਼ਮੂਲੀਅਤ ਬਹੁਤ ਜ਼ਰੂਰੀ ਆ। ਕੁਝ ਸੰਗਤਾਂ ਇੱਥੇ ਆ ਚੁੱਕੀਆਂ ਨੇ, ਜੋ ਵੀ ਆਵਾਜ਼ ਸੁਣਦੇ ਹੋਣ ਸਭ ਇੱਥੇ ਸੈਕੰਡ ਸਟਰੀਟ ਤੇ ਜਲਦੀ ਪਹੁੰਚੋ, ਜੋ ਆਪਾਂ ਇਸ ਸ਼ਹੀਦਾਂ ਨੂੰ ਇੱਥੇ ਆ ਕੇ ਇੱਕ ਸੱਚੀ ਸ਼ਰਧਾਂਜਲੀ ਭੇਂਟ ਕਰ ਸਕੀਏ। ਇਹ ਜੋ ਆਪਾਂ ਸਾਲਾਨਾ ਸੈਨ ਫਰਾਂਸਿਸਕੋ ਦੀ ਧਰਤੀ ਤੇ ਨਗਰ ਕੀਰਤਨ ਕਰਦੇ ਹਾਂ, ਇਹ ਸਾਡੇ ਨਾਰਥਨ ਕੈਲੀਫੋਰਨੀਆ ਤੇ ਸਾਰੇ ਗੁਰੂ ਘਰਾਂ ਵੱਲੋਂ ਕੀਤਾ ਜਾਂਦਾ ਵਾ, ਜਿਹਦੇ ਵਿੱਚ ਸਾਰੇ ਗੁਰੂ ਘਰ ਇਨਵੋਲਵ ਹੁੰਦੇ ਨੇ। ਉਹ ਫਿਰ ਬੇਨਤੀ ਕਰਦੇ ਹਾਂ ਕਿ ਇਹਨਾਂ ਪ੍ਰੋਗਰਾਮਾਂ ਵਿੱਚ ਆਪ ਵੱਧ ਚੜ੍ਹ ਕੇ ਹਾਜ਼ਰੀਆਂ ਭਰੋ ਤੇ ਜੋ ਆਪਾਂ ਸ਼ਹੀਦਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਭੇਂਟ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜੋ ਸੈਨ ਫਰਾਂਸਿਸਕੋ ਵਿਖੇ ਇਹ ਠਾਠਾਂ ਮਾਰਦਾ ਇਕੱਠ, ਉਹਨਾਂ ਸ਼ਹੀਦ ਜਿਨ੍ਹਾਂ ਨੇ 1984 ਵਿੱਚ ਭਾਰਤ ਦੀ ਸਰਕਾਰ ਔਰ ਭਾਰਤ ਦੀਆਂ ਫੌਜਾਂ ਦਾ ਡਟ ਕੇ ਮੁਕਾਬਲਾ ਕੀਤਾ ਔਰ ਮੂੰਹ ਤੋੜ ਜਵਾਬ ਦਿੱਤਾ, ਜਿਨ੍ਹਾਂ ਨੇ ਸਾਡੇ ਅਕਾਲ ਤਖਤ ਸਾਹਿਬ ਵੱਲੇ ਮੂੰਹ ਕੀਤਾ। ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਦੀ ਅਗਵਾਈ ਵਿੱਚ ਉਹਨਾਂ ਨੇ ਉਹ ਜਿੱਤ ਹਾਸਲ ਕੀਤੀ ਤੇ ਭਾਰਤ ਸਰਕਾਰ ਨੂੰ ਮੂੰਹ ਦੀ ਖਾਣੀ ਪਈ। ਸੋ ਅੱਜ ਉਹਨਾਂ ਨੂੰ ਯਾਦ ਕਰਦਿਆਂ ਇੱਥੇ ਸੈਨ ਫਰਾਂਸਿਸਕੋ ਵਿਖੇ ਸੰਗਤ ਬੜੀ ਹੀ ਸ਼ਰਧਾ ਨਾਲ ਇੱਥੇ ਆ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਨ। ਅਸੀਂ ਆਈਆਂ ਸੰਗਤਾਂ ਦਾ ਔਰ ਜੋ ਵੀ ਸੰਗਤ ਇਹ ਪ੍ਰੋਗਰਾਮ ਵੇਖ ਰਹੀ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਇਹ ਬੇਨਤੀ ਸਮੁੱਚੇ ਪੰਥ ਨੂੰ ਕਰਦੇ ਹਾਂ, ਖਾਸ ਕਰਕੇ ਕੈਲੀਫੋਰਨੀਆ ਦੀ ਸੰਗਤ ਨੂੰ, ਕਿ ਇਸ ਪ੍ਰੋਗਰਾਮ ਤੇ ਹਰ ਸਾਲ ਆਪਣਾ ਕਾਰੋਬਾਰ ਸੰਕੋਚ ਕੇ ਜ਼ਰੂਰ ਪਹੁੰਚਿਆ ਕਰਨ। ਸੋ ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੈਨ ਫਰਾਂਸਿਸਕੋ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਪੰਜਵੇਂ ਪਾਤਸ਼ਾਹ ਤੇ ਜੂਨ 1984 ਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਕੱਢਿਆ ਜਾ ਰਿਹਾ ਨਗਰ ਕੀਰਤਨ। ਜਿਹੜੇ ਕਹਿੰਦੇ ਜੀ ਕਿ ਸਿੱਖ 84 ਭੁੱਲ ਜਾਣ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਕਿ ਸਿੱਖ ਕਦੀ ਵੀ 84 ਨਹੀਂ ਭੁੱਲ ਸਕਦਾ। ਉਹਨਾਂ ਸ਼ਹੀਦਾਂ ਦੀ ਯਾਦ ਹਮੇਸ਼ਾ ਹੀ ਦਿਲ ਵਿੱਚ ਰਹੇਗੀ। ਅੱਜ ਉਹਨਾਂ ਦੀ ਯਾਦ ਵਿੱਚ ਨਿਕਲ ਜਾ ਰਿਹਾ ਨਗਰ ਕੀਰਤਨ ਠਾਠਾ ਮਾਰਦਾ ਇਕੱਠ, ਜੋ ਕਿ ਕੈਲੀਫੋਰਨੀਆ ਦੇ ਵੱਖਰੇ ਸ਼ਹਿਰਾਂ ਤੋਂ ਇੱਥੇ ਪਹੁੰਚਾ ਆ। ਸਾਰਿਆਂ ਨੂੰ ਜੀ ਆਇਆਂ ਜੀ। ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ 1984 ਦੇ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਇੱਥੇ ਇਕੱਤਰ ਹੋਏ ਹਨ ਤੇ ਨਾਲ ਹੀ ਗੁਰੂ ਅਰਜਨ ਦੇਵ ਮਹਾਰਾਜ ਦਾ ਜੋ ਸ਼ਹੀਦੀ ਦਿਹਾੜਾ ਉਹ ਮਨਾਉਣ ਵਾਸਤੇ ਇੱਥੇ ਇਕੱਤਰ ਹੋਏ ਹਨ। ਨਾਲ ਦੀ ਨਾਲ ਮੈਂ ਪ੍ਰਬੰਧਕ ਵੀਰਾਂ ਦਾ, ਜਿਨ੍ਹਾਂ ਨੇ ਇਹੋ ਜਿਹੇ ਮੌਕੇ ਸਾਨੂੰ ਇਕੱਠੇ ਹੋਣ ਦੇ ਸ਼ਾਮਲ ਹੋਣ ਲਈ ਦਿੱਤੇ ਤਾਂ ਜੋ ਅਸੀਂ ਆਪਣੇ ਸਿੰਘਾਂ ਨੂੰ ਯਾਦ ਕਰ ਸਕੀਏ। ਇਹ ਸਾਡਾ ਆਪਣਾ ਫਰਜ਼ ਬਣਦਾ ਹੈ। ਜਿਨ੍ਹਾਂ ਨੇ ਸਾਡੀ ਖਾਤਰ ਆਪਣੀਆਂ ਜਿੰਦਾਂ ਕੁਰਬਾਨ ਕੀਤੀਆਂ, ਅਸੀਂ ਉਹਨਾਂ ਨੂੰ ਯਾਦ ਕਰਨ ਦੇ ਲਈ ਇੱਥੇ ਇਕੱਤਰ ਹੋਈਏ।
ਮੈਂ ਹੋਰ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਜਿਹੜੀਆਂ ਇੱਥੇ ਕੁਝ ਕਾਰਨਾਂ ਕਰਕੇ ਨਹੀਂ ਪਹੁੰਚ ਸਕੀਆਂ, ਉਹ ਅਗਲੇ ਸਾਲ ਜ਼ਰੂਰ ਇਸ ਦਿਨ ਦੇ ਉੱਪਰ ਜ਼ਰੂਰ ਇੱਥੇ ਪਹੁੰਚਣ, ਤਾਂ ਜੋ ਅਸੀਂ ਆਪਣੇ ਸਿੰਘਾਂ ਨੂੰ ਸ਼ਰਧਾਂਜਲੀ ਦੇ ਸਕੀਏ। ਤੇ ਨਾਲ ਦੀ ਨਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਬਹੁਤ ਸਾਰੇ ਸਿੰਘ ਜਿਹੜੇ 1984 ਦੇ ਵਿੱਚ ਜਾਂ ਉਸ ਤੋਂ ਬਾਅਦ ਸ਼ਹੀਦ ਹੋਏ ਹਨ, ਉਹਨਾਂ ਨਾਲ ਕੌਮ ਨੇ ਕੋਈ ਬਾਹਲਾ ਜੇ ਕਹੀਏ ਉਹਨਾਂ ਦਾ ਹੱਥ ਫੜਿਆ, ਉਹ ਸਾਨੂੰ ਚਾਹੀਦਾ ਆਪਣੇ ਤੌਰ ਤੇ ਵੀ ਚਾਹੀਦਾ ਵੀ ਅਸੀਂ ਆਪ ਵੀ ਕੁਝ ਕਰੀਏ, ਉਹਨਾਂ ਸਿੰਘਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਪਰਿਵਾਰਾਂ ਦੀ ਸਾਂਭ ਸੰਭਾਲ ਕਰੀਏ, ਤਾਂ ਜੋ ਇਹ ਉਹਨਾਂ ਨੂੰ ਇਹ ਨਾ ਲੱਗੇ ਵੀ ਅਸੀਂ ਜਿਹੜੇ ਸਿੰਘ ਸਾਡੇ, ਚਲੋ ਸਿੰਘਾਂ ਦੀ ਜਿਹੜੀ ਸ਼ਹੀਦੀ ਦਾ ਮੁੱਲ ਤਾਂ ਨਹੀਂ ਹੁੰਦਾ, ਪਰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਨਾਲ ਖੜੀਏ। ਸੋ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਜੀ ਇਸ ਵੇਲੇ ਕੈਲੀਫੋਰਨੀਆ ਦੀ ਸੈਨ ਫਰਾਂਸਿਸਕੋ ਦੀ ਧਰਤੀ ਦੇ ਉੱਤੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਨੂੰ ਸਮਰਪਿਤ ਅਤੇ ਨਾਲ ਹੀ 1984 ਦੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਜੋ ਨਗਰ ਕੀਰਤਨ ਆਰੰਭ ਹੋਣ ਜਾ ਰਿਹਾ ਹੈ, ਜੋ ਇਸ ਵੇਲੇ ਆਪ ਜੀ ਦੇਖ ਸਕਦੇ ਹੋ ਕਿ ਮਹਾਰਾਜ ਜੀ ਪਾਲਕੀ ਦੇ ਉੱਤੇ ਬਿਰਾਜਮਾਨ ਹਨ, ਗੱਤਕੇ ਦੇ ਅਖਾੜੇ ਸਜੇ ਹੋਏ ਹਨ ਤੇ ਸਮੂਹ ਸਿੱਖ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਹਨ। ਆਪ ਸੰਗਤਾਂ ਨੂੰ ਇਸ ਨਗਰ ਕੀਰਤਨ ਵਿੱਚ ਪਹੁੰਚਣ ਲਈ ਹਮ-ਹਮਾ ਕੇ ਅਸੀਂ ਬੇਨਤੀ ਕਰਦੇ ਹਾਂ, ਜੋ ਸਿਵਿਕ ਸੈਂਟਰ ਦੇ ਉੱਤੇ ਤਕਰੀਬਨ 12 ਕੁ ਵਜੇ ਪਹੁੰਚੇਗਾ ਤੇ ਜਿਸ ਦੇ ਵਿੱਚ ਪੰਥਕ ਬੁਲਾਰੇ ਬੋਲਣਗੇ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਪਹੁੰਚੋ ਜੀ। ਜੋ ਸ਼ਹੀਦਾਂ ਦੀ ਪ੍ਰਥਾਏ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਇਸ ਨਗਰ ਕੀਰਤਨ ਦੇ ਵਿੱਚ ਪਹੁੰਚ ਕੇ, ਇਸ ਪਾਤਸ਼ਾਹੀ ਰੈਲੀ ਦੇ ਵਿੱਚ ਪਹੁੰਚ ਕੇ ਆਪਾਂ ਜੋ ਸ਼ਹੀਦਾਂ ਨੂੰ ਸ਼ਰਧਾਂਜਲੀ ਸਮਰਪਿਤ ਕਰਨੀ ਹੈ, ਉਸ ਦੇ ਵਿੱਚ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਲਵਾਈਏ ਜੀ। ਫਿਰ ਇੱਕ ਵਾਰੀ ਆਪ ਸਾਰੀਆਂ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਨਗਰ ਕੀਰਤਨ ਦੇ ਵਿੱਚ ਪਹੁੰਚੋ ਤੇ 1984 ਦੇ ਸ਼ਹੀਦਾਂ ਨੂੰ ਜੋ ਸਮਰਪਿਤ ਪਾਤਸ਼ਾਹੀ ਰੈਲੀ ਹੋਣ ਜਾ ਰਹੀ ਹੈ, ਉਸ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਓ ਜੀ। ਨਾਲ ਹੀ TV 84 ਦੀ ਜੋ ਸਮੁੱਚੀ ਟੀਮ ਇੱਥੇ ਪਹੁੰਚੀ ਹੈ, ਉਹਨਾਂ ਨੂੰ ਜਿਉਂ ਆਇਆਂ ਆਖਦੇ ਹਾਂ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਜਿਹੜੇ ਵਿਊਅਰਸ ਹੈਗੇ TV 84 ਦੇ, ਆਪ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਫਿਰ ਨਗਰ ਕੀਰਤਨ ਜਿਹੜਾ ਕਿ ਸੈਨ ਫਰਾਂਸਿਸਕੋ ਬੇ ਏਰੀਆ ਕੈਲੀਫੋਰਨੀਆ 'ਚ ਹੋ ਰਿਹਾ ਹੈ, ਇਹ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਜਿਹੜੇ ਕਿ ਘੱਲੂਘਾਰੇ 'ਚ ਵੀ ਸ਼ਹੀਦ ਹੋ ਗਏ ਨੇ, ਜਿਹੜੇ ਕਿ ਇੰਡੀਅਨ ਗਵਰਨਮੈਂਟ ਨੇ ਇਹਨਾਂ 'ਤੇ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਹੋਰ ਕਈ ਗੁਰਦੁਆਰਿਆਂ 'ਤੇ ਅਟੈਕ ਕਰਕੇ ਸਿੱਖਾਂ ਨੂੰ ਸ਼ਹੀਦ ਕੀਤਾ ਹੈ। ਪਰ ਅੱਜ ਸਾਧ ਸੰਗਤ ਸਾਰੇ ਦੁਨੀਆ 'ਚ ਕਦੀ ਨਹੀਂ ਭੁੱਲੂਗੀ ਜੋ ਕੁਛ ਹੋਇਆ। ਸੋ ਆਪ ਤੁਹਾਡੇ TV 84 ਤੇ ਆਲ ਟਾਈਮ ਟੂ ਟਾਈਮ ਤੁਸੀਂ ਦੇਖਦੇ ਰਹਿੰਦੇ ਪ੍ਰੋਗਰਾਮ ਡਾਕਟਰ ਅਮਰਜੀਤ ਸਿੰਘ ਦਾ ਤੇ ਹੋਰਨਾਂ ਦਾ। ਉਸ ਤੋਂ ਇਲਾਵਾ ਅਮਰੀਕਨ ਸਿੱਖ ਕਾਕਸ ਕਮੇਟੀ ਵੱਲੋਂ ਜਿਹੜੇ ਕਿ ਅਮਰੀਕਨ ਸਿੱਖ ਕੰਗਰੈਸ਼ਨਲ ਕਾਕਸ ਬਣਾਇਆ ਗਿਆ, ਉਹਨਾਂ ਵੱਲੋਂ ਵੀ ਸਦਾ ਦੀ ਆਵਾਜ਼ ਉਠਾਈ ਜਾਊਗੀ। ਜਿਸ ਤਰ੍ਹਾਂ ਕਿ ਆਪ ਦੇ ਚੈਨਲ ਨੇ ਕੱਲ ਪਰਸੋਂ ਦੇਖਿਆ ਗਿਆ ਸੀ ਵਾਸ਼ਿੰਗਟਨ DC 'ਚ ਫਿਰ ਅਰਦਾਸ ਸ਼ੁਰੂ ਕੀਤੀ ਗਈ ਅਤੇ ਉਸ ਤੋਂ ਇਲਾਵਾ ਜੋ ਵੀ ਖਬਰਾਂ ਹੈਗੀਆਂ ਤੇ ਉਸ ਤੋਂ ਬਾਅਦ ਜਿਹੜੇ ਫੋਰਮ ਹੋਇਆ ਉਹਦੇ ਵਿੱਚ ਖਾਲਿਸਤਾਨ ਤੇ ਇਲਾਵਾ ਸਾਵਰਨਟੀ ਦੀ ਗੱਲ ਕੀਤੀ ਗਈ ਹੈ। ਸੋ ਸਿੱਖ ਪੰਥ ਸਦਾ ਹੀ ਇਹ ਯਾਦ ਰੱਖੂਗਾ ਜੋ ਹੋਇਆ ਤੇ ਸਦਾ ਲਈ ਕਦੇ ਭੁੱਲੂਗਾ ਨਹੀਂ। ਤੇ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੈਨ ਫਰਾਂਸਿਸਕੋ ਵਿਖੇ 1984 ਜੂਨ ਦੇ ਵਿੱਚ ਜਿਨ੍ਹਾਂ ਸਿੰਘਾਂ ਨੇ ਆਪਣੀ ਕੌਮ ਦੀ ਅਣਖ ਦੀ ਖਾਤਰ ਹਿਸਟਰੀ ਨੂੰ ਦੁਹਰਾਉਣ ਲਈ ਆਪਣੀਆਂ ਜਾਨਾਂ ਨਿਛਾਵਰ ਕੀਤੀਆਂ ਹਨ, ਅਸੀਂ ਉਹਨਾਂ ਸਾਰਿਆਂ ਨੂੰ ਸਜਦਾ ਕਰਨ ਲਈ ਇਕੱਠੇ ਹੋਏ ਹਾਂ। ਤੇ ਉਸ ਦਿਨ ਸਾਡੀ ਖਾਲਿਸਤਾਨ ਦੀ ਨੀਂਹ ਰੱਖੀ ਗਈ ਸੀ, ਜਿਸ ਤੇ ਪਿਛਲੇ 41 ਸਾਲਾਂ ਤੋਂ ਨਿਰੰਤਰ ਕੰਮ ਹੋ ਰਿਹਾ ਹੈ। ਹੁਣ ਉਹ ਸਾਡੀ ਖਾਲਿਸਤਾਨ ਦੀ ਨੀਂਹ ਤੋਂ ਬਿਲਡਿੰਗ ਕਾਫੀ ਉੱਚੀ ਹੋ ਗਈ ਹੈ ਤੇ ਲਗਭਗ ਛੱਤ ਪੈਣ ਹੀ ਵਾਲੀ ਹੈ ਤੇ ਆਪਣਾ ਸਿੱਖਾਂ ਦਾ ਆਪਣਾ ਦੇਸ਼ ਖਾਲਿਸਤਾਨ ਬਣਨ ਜਾ ਰਿਹਾ ਹੈ। ਤੇ ਦੂਸਰਾ, ਮੈਂ ਸਿੱਖ ਫਾਰ ਜਸਟਿਸ ਵੱਲੋਂ ਜੋ ਵਾਸ਼ਿੰਗਟਨ DC ਵਿਖੇ 17 ਅਗਸਤ ਨੂੰ ਰੈਫਰੈਂਡਮ ਕਰਾਇਆ ਜਾ ਰਿਹਾ ਹੈ, ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਇਹ ਕਿਸੇ ਜਥੇਬੰਦੀ ਦਾ ਕੰਮ ਨਹੀਂ, ਇਹ ਕਿਸੇ ਵੀ ਆਪਣੇ ਭੈਣ ਭਾਈ ਦਾ ਕੰਮ ਨਹੀਂ, ਇਹ ਕੌਮ ਦਾ ਕੰਮ ਹੈ। 17 ਅਗਸਤ ਨੂੰ ਵਾਸ਼ਿੰਗਟਨ DC ਪਹੁੰਚ ਕੇ ਆਪਣਾ ਬਣਦਾ ਯੋਗਦਾਨ ਪਾਓ, ਰੈਫਰੈਂਡਮ ਦੀਆਂ ਵੱਧ ਤੋਂ ਵੱਧ ਵੋਟਾਂ ਪਾਓ, ਤਾਂ ਕਿ ਵਰਲਡ ਨੂੰ ਅਸੀਂ ਕਾਇਲ ਕਰ ਸਕੀਏ ਕਿ ਸਾਨੂੰ ਸਾਡਾ ਵੱਖਰਾ ਦੇਸ਼ ਖਾਲਿਸਤਾਨ ਜਲਦੀ ਤੋਂ ਜਲਦੀ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੈਨ ਫਰਾਂਸਿਸਕੋ ਵਿਖੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦੇ
ਸ਼ਹੀਦੀ ਪੁਰਬ ਅਤੇ ਸਾਕਾ ਨੀਲਾ ਤਾਰਾ ਜੋ ਸਿੱਖਾਂ ਦੇ ਨਾਲ ਅਨਿਆਏ ਹੋਇਆ, ਜੂਨ 84 ਦੇ ਵਿੱਚ ਸਿੱਖ ਜੈਨੋਸਾਈਡ ਹੋਇਆ, ਉਸ ਦੇ ਵਾਸਤੇ ਅੱਜ ਇੱਥੇ ਆਪਾਂ ਰੈਲੀ ਕਰ ਰਹੇ ਹਾਂ, ਪਰੇਡ ਕੱਢ ਰਹੇ ਹਾਂ। ਸੋ ਜਿਹੜੀਆਂ ਵੀ ਸੰਗਤਾਂ ਪਹੁੰਚੀਆਂ, ਜਿਹੜਾ 1984 ਦੇ ਵਿੱਚ ਆਪਾਂ ਨੂੰ ਕਦੀ ਵੀ ਨਹੀਂ ਭੁੱਲਣਾ ਚਾਹੀਦਾ ਤੇ ਨਾ ਭੁੱਲ ਸਕਦਾ ਆ। ਸੋ ਜਿਹੜੀ ਵੀ ਇਸ ਦੇ ਵਿੱਚੋਂ ਅਨਿਆਏ ਹੋਇਆ ਉਸ ਦੇ ਖਿਲਾਫ ਆਪਾਂ ਨੂੰ ਹਮੇਸ਼ਾ ਹੀ ਲੜਨਾ ਚਾਹੀਦਾ ਹੈ। ਸਿੱਖ ਦੇ ਤੌਰ ਤੇ ਇਹ ਆਪਾਂ ਜਿੱਦਾਂ ਕਹਿੰਦੇ ਵੀ ਆਪਾਂ ਸੰਤ ਸਿਪਾਹੀ ਹਾਂ, ਸਿੱਖ ਆਪਾਂ ਅਕਾਲ ਪੁਰਖ ਦੀ ਫੌਜ ਹੈ। ਸੋ ਜਿੱਥੇ ਵੀ ਕੋਈ ਅਨਿਆਏ ਹੁੰਦਾ ਉਹਦੇ ਖਿਲਾਫ ਆਪਾਂ ਨੂੰ ਖੜੀਦਾ ਹੈ ਤੇ ਅੱਗੇ ਤੋਂ ਵੀ ਖੜਾਂਗੇ। ਤੇ ਇਸੇ ਦੇ ਤੌਰ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਜਿਹੜੇ ਤੁਸੀਂ ਪਹੁੰਚੇ ਸਾਰਿਆਂ ਦਾ ਧੰਨਵਾਦ। ਤੇ ਬਹੁਤ ਹੀ ਵਧੀਆ ਅੱਜ ਪ੍ਰੋਗਰਾਮ ਇੱਥੇ ਲਿਖਿਆ ਗਿਆ ਹੈ। ਇਸ ਦੇ ਵਿੱਚ ਆਪਾਂ ਉਹ ਸ਼ਹੀਦਾਂ ਨੂੰ ਯਾਦ ਕਰਨਾ ਤੇ ਜੋ ਮੁਹਿੰਮ ਚੱਲ ਰਹੀ ਹੈ ਖਾਲਿਸਤਾਨ ਦੀ, ਉਸ ਦੇ ਵਿੱਚ ਵੀ ਸਾਰਿਆਂ ਨੇ ਹਿੱਸਾ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਸਾਹਮਣੇ ਵੀਰ ਗੁਰਮੁਖ ਸਿੰਘ ਰਮਦਾਸ ਬੰਦਾ ਕੋਈ ਖੇਡਦਾ ਹੁੰਦਾ ਉੱਪਰ ਚੜ ਕੇ ਬੈਠ ਗਏ, ਉਹ ਖੜ ਜਾਓ ਭਾਈ, ਹੁਣ ਤੁਸੀਂ ਦੱਸ ਦਿਓ ਪਿੱਛੇ ਨੂੰ। ਚਾਹ ਦਿਲ ਵਿੱਚ ਰਹਿਣ ਅਧੂਰੇ ਨਾ, ਸਮਝਿਓ ਨਾ ਕੀਤੇ ਪੂਰੇ ਨਾ। ਪੈਦਰਨ ਵਿੱਚ ਹੰਕਾਰ ਤੁਸੀਂ ਸੁੱਟ ਕੇ ਤੇ ਹਥਿਆਰ, ਸਭ ਆਪੇ ਆ ਜਾ ਬਾਹਰ। ਤੁਹਾਨੂੰ ਹਾਲੇ ਵੀ ਸਮਝਾਉਂਦੇ ਹਾਂ, ਸਮਝਿਓ ਨਾ ਕਿਤੇ ਡਰਾਉਂਦੇ ਹਾਂ। ਅੰਤਾਂ ਨੇ ਕਿਹਾ ਸੁਣਾ ਕੇ, ਤੁਸੀਂ ਵੇਖ ਲਵੋ ਢਿੱਲ ਲਾ ਕੇ, ਅੱਜ ਆਪਣਾ ਜ਼ੋਰ ਜਮਾ ਕੇ। ਚਾਹ ਦਿਲ ਵਿੱਚ ਰਹਿਣ ਅਧੂਰੇ ਨਾ, ਸਮਝਿਓ ਨਾ ਕੀਤੇ ਪੂਰੇ ਨਾ। ਤੋਪਾਂ ਦੇ ਟੈਂਕ ਹਮਾਰੇ ਸਭ ਖੜੇ ਨੇ ਕਰੀ ਤਿਆਰ, ਦੱਸੋ ਕੀ ਕੋਲ ਤੁਮਾਰੇ, ਗੋਲੀ ਦਾ ਮੀਂਹ ਬਰਸਾ ਦਿਆਂਗੇ, ਇੱਕ ਪਲ ਵਿੱਚ ਕੰਮ ਮੁਕਾ ਦਿਆਂਗੇ। ਇਸ ਅੱਗੇ ਕਦਮ ਵਧਾਇਆ, ਜੋ ਵਿੱਚ ਹਰ ਮੰਦਰ ਆਇਆ, ਉਸ ਦਾ ਹੋ ਜਾਊ ਸਫਾਇਆ, ਫਿਰ ਪਤਾ ਤੁਹਾਨੂੰ ਲੱਗੂਗਾ, ਨਾ ਕੋਈ ਕਮਾਂਡੋ ਲੱਭੂਗਾ। ਜੰਗ ਦੇ ਬਾਲੇ ਮਾਰ, ਅਸੀਂ ਜੰਗ ਦੇ ਬਾਲੇ ਮਾਰ, ਸਾਥੋਂ ਬੜੇ ਬੜੇ ਹਥਿਆਰ, ਤੁਸੀਂ ਆਪੇ ਆ ਜਾਓ ਬਾਹਰ। ਜੇ ਚਾਹੁੰਦੇ ਜਾਨ ਬਚਾਉਣੀ ਆ, ਕਿਉਂ ਐਵੇਂ ਜਿੰਦ ਗਵਾਉਣੀ ਆ। ਤੁਹਾਨੂੰ ਫੌਜਾਂ ਦਾ ਹੰਕਾਰ ਅਤੇ ਵੱਡੇ ਵੱਡੇ ਹਥਿਆਰ, ਤੁਸੀਂ ਭਾਵੇਂ ਜੰਗ ਦੇ ਮਾਰ, ਤੁਹਾਨੂੰ ਐਸੇ ਹੱਥ ਵਿਖਾ ਦਿਆਂਗੇ, ਤੁਹਾਡੇ ਕੰਨੀ ਹੱਥ ਲਵਾ ਦਿਆਂਗੇ। ਅਸੀਂ ਕਰ ਲਈ ਫੁੱਲ ਤਿਆਰੀ, ਹੁਣ ਚੱਲਣੀ ਨਹੀਂ ਹੁਸ਼ਿਆਰੀ, ਗੱਲ ਸੁਣ ਲੋ ਅੰਤਲੀ ਵਾਰੀ, ਹੁਣ ਇੱਕ ਦੀ ਇੱਕ ਮੁਕਾ ਦੇਂਗੇ, ਤੋਪਾਂ ਨਾਲ ਟੈਂਕੀ ਉਡਾ ਦੇਂਗੇ। ਅਸੀਂ ਮੌਤ ਤੋਂ ਨਹੀਂ ਡਰਦੇ, ਸਿੰਘ ਸੀਸ ਤਲੀ ਤੇ ਧਰਦੇ, ਜੋ ਸਿੰਘ ਸੂਰਮਿਆਂ ਜੋ ਮਰਦੇ, ਹੱਸ ਹੱਸ ਕੇ ਮੌਤ ਬਿਆਨਾਂਗੇ, ਸੱਚਖੰਡ ਦੇ ਅੰਦਰ ਜਾਵਾਂਗੇ। ਹਿੰਦੀ ਹੈ ਬਾਤ ਹਮਾਰੀ, ਹਿੰਦੀ ਜਾ ਆਖ ਰਿਹਾ, ਗਿਣਤੀ ਹੈ ਬਹੁਤ ਹਮਾਰੀ, ਨਹੀਂ ਚੱਲਣੀ ਪੇਸ਼ ਤੁਮਾਰੀ।
ਬਸ ਸ਼ਹੀਦੀ ਪੌੜੀ ਇਹ ਲਾੜੀ ਮੌਤ ਵਿਆੜੀ ਜਿੰਦ ਧਰਮ ਹੇਤ ਹੈ ਲੋੜੀ ਨਲਵੀਰ ਸਿੰਘਾਂ ਛੱਕ ਕੱਢ ਦਿੱਤੇ ਸਿੰਘਾਂ ਚਕਾਰੇ ਛੱਡ ਦਿੱਤੇ। ਜਦੋਂ ਬਰਾੜ ਨੇ ਲਲਕਾਰਿਆ ਤੇ ਸੰਤਾਂ ਨੇ ਆਖਿਆ ਕਿਤੇ ਭੁੱਲਾ ਨਾ ਫਿਰੀ। ਜਦੋਂ ਸਮਾਂ ਬਣਿਆ ਪਤਾ ਲੱਗ ਜਾਏਗਾ ਬਾਵਾ ਖੜੀਆਂ ਹੁੰਦੀਆਂ ਕਿਹਦੀਆਂ ਤੇ ਖੜੀਆਂ ਕਰਾਉਂਦਾ ਕੌਣ ਹੈ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੈ ਪਰ ਬਰਾੜ ਜਦੋਂ ਖਾਲਸੇ ਦੇ ਹੱਥ ਵੇਖੇਗਾ ਤੈਨੂੰ ਪਤਾ ਲੱਗ ਜਾਏਗਾ ਕਿੰਨੇ ਕਰਾੜੇ ਹੈ। ਜਦੋਂ ਖਾਲਸੇ ਨਾਲ ਲੋਹਾ ਲਏਗਾ ਤੈਨੂੰ ਪਤਾ ਲੱਗ ਜਾਏਗਾ ਕਿਵੇਂ ਇੱਕੀਆਂ ਦੇ 51 ਪਾ ਕੇ ਮੋੜਦੇ ਹੈ। ਕਿਸੇ ਭੁਲੇਖੇ ਵਿੱਚ ਨਾ ਰਹੀ ਜੇ ਤੂੰ ਆਪਣੇ ਪ੍ਰਬੰਧ ਕਰਕੇ ਆਇਆ ਹੈ। ਅਸੀਂ ਵੀ ਆਪਣੇ ਪ੍ਰਬੰਧ ਪੂਰੇ ਕੀਤੇ ਆ, ਅਸੀਂ ਵੀ ਆਪਣੀਆਂ ਤਿਆਰੀਆਂ ਪੂਰੀਆਂ ਕਰਕੇ ਬੈਠੇ ਆ। ਅਸੀਂ ਵੀ ਕਿਤੇ ਢਿੱਲੇ ਹੱਥੀ ਨਹੀਂ ਬੈਠੇ ਹੋਏ। ਮੈਂ ਬੇਨਤੀ ਕਰਾਂ, ਪਹਿਲਾਂ ਵੀ ਬੇਨਤੀਆਂ ਕੀਤੀਆਂ ਨੇ, ਪ੍ਰਬੰਧਕਾਂ ਵੱਲੋਂ ਵੀ ਬਾਰ-ਬਾਰ ਬੇਨਤੀ ਆ ਰਹੀ ਹੈ ਬਈ ਜਿਨ੍ਹਾਂ ਨੇ ਜਿਹੜੀਆਂ ਸੰਗਤਾਂ ਨੇ ਜਲ ਪਾਣੀ ਛਕ ਲਿਆ ਹੈ ਆਪ ਜੀ ਪੰਡਾਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਦੀਵਾਨ ਹਾਲ ਵਿੱਚ ਸੱਜਣ ਦੀ ਕਿਰਪਾਲਤਾ ਕਰੋ। ਨਗਰ ਕੀਰਤਨ ਵੀ ਪਹੁੰਚ ਚੁੱਕਿਆ ਹੈ, ਜਿਹੜੀਆਂ ਸੰਗਤਾਂ ਨਗਰ ਕੀਰਤਨ ਦੇ ਨਾਲ ਆ ਰਹੀਆਂ ਉਹਨਾਂ ਨੇ ਵੀ ਜਲ ਪਾਣੀ ਛਕਣਾ ਹੈ। ਜੇ ਆਪ ਜੀ ਦੀਵਾਨ ਹਾਲ ਵਿੱਚ ਸੱਜਦੇ ਹੋ ਤੇ ਰਸ਼ ਘਟ ਜਾਏਗਾ, ਸੰਗਤਾਂ ਜਲ ਪਾਣੀ ਆਸਾਨੀ ਨਾਲ ਛਕ ਲੈਣਗੀਆਂ। ਦੂਜੇ ਪਾਸੇ ਬੇਨਤੀ ਹੈ, ਸਾਹਮਣੇ ਐਗਜੀਬਿਸ਼ਨ ਲੱਗਿਆ ਹੋਇਆ ਹੈ, ਉਹ ਸੂਰਬੀਰ ਬਹਾਦਰ ਯੋਧੇ ਜਿਨ੍ਹਾਂ ਧਰਮ ਵਾਸਤੇ ਕਰਨੀਆਂ ਕੁਰਬਾਨੀਆਂ ਕੀਤੀਆਂ ਉਹਨਾਂ ਦੀਆਂ ਯਾਦਾਂ ਨੇ। ਤੁਸੀਂ ਇੱਥੇ ਵੀ ਦਰਸ਼ਨ ਦਿਦਾਰੇ ਜ਼ਰੂਰ ਕਰੋ। ਐਗਜੀਬਿਸ਼ਨ ਦੇ ਨਾਲ ਹੀ ਬੁੱਕ ਸਟਾਲ ਲੱਗਿਆ। ਜੇ ਬੁੱਕ ਸਟਾਲ ਦੀ ਗੱਲ ਕਰਾਂ, ਸਾਡੇ ਵਾਸਤੇ ਬੜਾ ਔਖਾ ਹੋ ਗਿਆ ਕਿਉਂਕਿ ਸਾਨੂੰ ਅੱਜ ਕੱਲ ਫੇਸਬੁੱਕ, ਇੰਸਟਾਗ੍ਰਾਮ, ਟਿਕਟੌਕ ਤੇ WhatsApp ਤੋਂ ਹੀ ਟਾਈਮ ਨਹੀਂ ਮਿਲਦਾ। ਉਧਰ ਬਹਿ ਜਾਈਏ ਤੇ ਸਾਰੀ ਰਾਤ ਹੀ ਬੈਠੇ ਰਹੀਏ, ਮਸਾਲਾ ਮੁੱਕਦਾ ਨਹੀਂ, ਕਿਸੇ ਦਾ ਕੁਝ, ਕਿਸੇ ਦਾ ਕੁਝ, ਕਿਸੇ ਦਾ ਕੁਝ। ਪਰ ਯਾਦ ਰੱਖਿਓ ਸਾਰਾ ਹੀ ਕੂੜ ਹੈ। ਕੰਮ ਦੀ ਗੱਲ, ਗਿਆਨ ਦੀ ਗੱਲ ਕਿਤੇ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਹੈਬਿਟ ਬਣਾਓ, ਇਹ ਆਦਤ ਬਣਾਓ। ਆਪਣੇ ਸ਼ਾਨਾਮਤੇ ਇਤਿਹਾਸ ਦੀਆਂ ਕਿਤਾਬਾਂ, ਬੁੱਕਸ ਆਪ ਜੀ ਖਰੀਦ ਕੇ ਜਿੰਨਾ ਵੀ ਸਮਾਂ ਹੋਵੇ 15-20 ਮਿੰਟ, ਅੱਧਾ ਘੰਟਾ ਆਪ ਵੀ ਪੜ੍ਹਿਆ ਕਰੋ ਤੇ ਇਹ ਚੇਤਕ ਆਪਣੇ ਬੱਚਿਆਂ ਨੂੰ ਵੀ ਲਾਓ। ਜੇ ਪੜ੍ਹ ਜਾਣਗੇ ਕਮ ਸੋ ਕਮ ਸਾਡਾ ਇਤਿਹਾਸ, ਸਾਡਾ ਵਿਰਸਾ ਇਸ ਧਰਤੀ ਤੇ ਰਹਿੰਦਿਆਂ ਵੀ ਜਿਉਂਦਾ ਹੀ ਰਹੇਗਾ। ਮੈਂ ਤੇ ਹੈਰਾਨ ਹੁੰਦਾ ਔਰ ਕਿਸੇ ਵੇਲੇ ਮਾਵਾਂ ਬੱਚਿਆਂ ਨੂੰ ਇੰਗਲਿਸ਼ ਬੋਲਣ ਤੇ ਹੀ ਇਸ ਕੰਟਰੀ ਵਿੱਚ ਆ ਕੇ ਵੀ ਜ਼ੋਰ ਦੇਈ ਜਾਂਦੀਆਂ ਇੰਗਲਿਸ਼ ਬੋਲ ਲੈ। ਉਹ ਹੈਰਾਨਗੀ ਦੀ ਗੱਲ ਹੈ। ਇੱਥੇ ਇੰਗਲਿਸ਼ ਤੇ ਇਹਨਾਂ ਦੀ ਹਵਾ ਵਿੱਚ ਹੈ, ਇੰਗਲਿਸ਼ ਤੇ ਇਹਨਾਂ ਦੇ ਵਾਤਾਵਰਣ ਵਿੱਚ ਹੈ, ਇੰਗਲਿਸ਼ ਤੇ ਬੱਚਿਆਂ ਦੇ ਸਾਹਾਂ ਵਿੱਚ ਹੈ। ਇਹਨਾਂ ਨੂੰ ਇੰਗਲਿਸ਼ ਸਿਖਾਉਣ ਦੀ ਲੋੜ ਨਹੀਂ। ਬੱਚਿਆਂ ਦਾ ਇੱਥੇ ਖਿਆਲ ਰੱਖਣ ਦੀ ਜ਼ਰੂਰਤ ਹੈ, ਕਿਤੇ ਊੜੇ ਆੜੇ ਇਹਨਾਂ ਨੂੰ ਨਾ ਟੁੱਟ ਜਾਣ। ਇਹਨਾਂ ਦਾ ਖਿਆਲ ਰੱਖਣ ਦੀ ਲੋੜ ਹੈ। ਇਹ ਆਪਣੀ ਟੰਗ ਲੈਂਗੁਏਜ, ਆਪਣੀ ਮਾਤ ਭਾਸ਼ਾ ਨਾਲੋਂ ਨਾ ਟੁੱਟ ਜਾਣ। ਇਹਨਾਂ ਦਾ ਖਿਆਲ ਰੱਖਣ ਦੀ ਜ਼ਰੂਰਤ ਹੈ। ਇਹਨਾਂ ਨੂੰ ਊੜਾ ਆੜਾ ਨਾ ਭੁੱਲ ਜਾਏ। ABC ਤੇ ਇਹਨਾਂ ਦੇ ਖੱਤੇ ਪੈ ਹੀ ਗਈ ਆ, ਉਹ ਤੇ ਇਹਨਾਂ ਨੂੰ ਆ ਹੀ ਜਾਣੀ ਹੈ। ਇੰਗਲਿਸ਼ ਤੇ ਇਹਨਾਂ ਨੇ ਬੋਲ ਹੀ ਲੈਣੀ ਹੈ। ਪਰ ਜਿਹੜਾ ਖਿਆਲ ਰੱਖਣ ਦੀ ਜ਼ਰੂਰਤ ਹੈ ਉੱਥੇ ਖਿਆਲ ਰੱਖੋ। ਜੇ ਬੱਚੇ ਆਪਣੀ ਪੰਜਾਬੀ ਭਾਸ਼ਾ ਛੁੱਟ ਗਈ, ਗੁਰਬਾਣੀ ਛੁੱਟ ਜਾਏਗੀ। ਜੇ ਉਹਨਾਂ ਕੋਲੋਂ ਪੰਜਾਬੀ ਛੁੱਟ ਗਈ, ਇਤਿਹਾਸ ਛੁੱਟ ਜਾਏਗਾ, ਇਤਿਹਾਸ ਦੇ ਤੱਥ ਛੁੱਟ ਜਾਣਗੇ। ਇਸ ਲਈ ਖਿਆਲ ਰੱਖੋ। ਆਪ ਵੀ ਥੋੜਾ ਬਹੁਤਾ ਸਮਾਂ ਬੁੱਕਸ ਲੈ ਕੇ, ਪੰਜਾਬੀ ਦੀਆਂ ਬੁੱਕਸ, ਕਿਤਾਬਾਂ ਲੈ ਕੇ, ਇਤਿਹਾਸ ਦੀਆਂ ਕਿਤਾਬਾਂ ਲੈ ਕੇ ਖੁਦ ਵੀ ਪੜ੍ਹਿਆ ਕਰੋ ਤੇ ਬੱਚਿਆਂ ਨੂੰ ਵੀ ਇਹ ਚੇਤਕ ਲਾਓ। ਬੱਚਿਆਂ ਨੂੰ ਵੀ ਕੋਸ਼ਿਸ਼ ਕਰਿਆ ਕਰੋ ਆਪਣੇ, ਬੇਸ਼ੱਕ ਉਹਨਾਂ ਦੇ ਸਕੂਲਾਂ ਕਾਲਜਾਂ ਦੇ ਵੱਡੇ ਕੰਮ ਹੁੰਦੇ ਨੇ, ਵੱਡੇ ਹੋਮਵਰਕਸ ਹੁੰਦੇ ਨੇ, ਪਰ ਫਿਰ ਵੀ ਉਹ ਥੋੜਾ ਬਹੁਤਾ ਸਮਾਂ ਬਹਿ ਕੇ ਇਹ ਆਪਣੇ ਇਤਿਹਾਸ ਦੀਆਂ ਕਿਤਾਬਾਂ ਆਪਣੀ ਭਾਸ਼ਾ ਵਿੱਚ, ਪੰਜਾਬੀ ਭਾਸ਼ਾ ਵਿੱਚ ਪੜ੍ਹਨ, ਆਪਣੇ ਇਤਿਹਾਸ ਦੇ ਨਾਲ, ਆਪਣੇ ਵਿਰਸੇ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਜੁੜਨ। ਭਾਈ ਹਰਦੀਪ ਸਿੰਘ ਚੀਮਾ, ਜਿਨ੍ਹਾਂ ਤੇ ਵੀਰ ਸਕੱਤਰ ਸਿੰਘ ਜੀ, ਵੀਰ ਗੁਰਦੇਵ ਸਿੰਘ ਜੀ, ਬੜੀ ਚੜ੍ਹਦੀ ਕਲਾ ਵਾਲਾ ਕਵੀਸ਼ਰ ਜਥਾ, ਮੇਰੇ ਵੱਡੇ ਭਰਾ ਨੇ। ਗੁਰੂ ਸਾਹਿਬ ਦੀ ਇਹਨਾਂ ਤੇ ਬੜੀ ਕਿਰਪਾ ਹੈ ਔਰ ਬੜੇ ਲੰਮੇ ਸਮੇਂ ਤੋਂ ਲਗਾਤਾਰ ਇਹ ਕਵੀਸ਼ਰੀ ਦੁਆਰਾ ਕੌਮ ਦੀ ਸੇਵਾ ਕਰ ਰਹੇ ਹੈ। ਮੈਂ
ਸਾਰੇ ਵੀਰਾਂ ਦੀ ਚੜ੍ਹਦੀ ਕਲਾ ਤੰਦਰੁਸਤੀ ਵਾਸਤੇ ਗੁਰੂ ਬਾਬੇ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਾਂ। ਆਪ ਪੰਜਾਬੀ ਰੇਡੀਓ ਵਾਲੇ ਵੀਰ ਵੀ ਆਪਣੀਆਂ ਸੇਵਾਵਾਂ ਨਿਭਾ ਰਹੇ ਹੈ। ਜੈਕਾਰਾ ਮੂਵਮੈਂਟ ਵਾਲੇ ਵੀ ਆਪੋ ਆਪਣੀਆਂ ਸੇਵਾਵਾਂ ਵਿੱਚ ਲੱਗੇ ਹੋਏ ਹੈ। ਏਕ ਨੂਰ ਸੇਵਾ ਸੁਸਾਇਟੀ ਉਹ ਵੀ ਆਪਣੀ ਸੇਵਾ ਵਿੱਚ ਲੱਗੇ ਹੈ। ਜਿੱਥੇ ਜਿੱਥੇ ਜਿਹੜੀਆਂ ਸੰਗਤਾਂ ਜਿਹੜੀਆਂ ਜਥੇਬੰਦੀਆਂ ਸੇਵਾਵਾਂ ਨਿਭਾ ਰਹੀਆਂ ਉਹਨਾਂ ਨੂੰ ਮੁਬਾਰਕ, ਉਹਨਾਂ ਨੂੰ ਜੀਓ ਆਇਆ। ਪਰ ਜਿਹੜੀਆਂ ਸੰਗਤਾਂ ਜਲ ਪਾਣੀ ਛਕ ਕੇ ਵੀ ਅਜੇ ਬਾਰ-ਬਾਰ ਵੇਖੀ ਜਾਂਦੀਆਂ, ਆ ਵੀ ਸਟਾਲ ਵੇਖ ਲਈਏ, ਆ ਵੀ ਵੇਖ ਲਈਏ, ਇਹਨਾਂ ਨੇ ਕੀ ਬਣਾਇਆ ਤੇ ਇਹਨਾਂ ਨੇ ਕੀ ਲਾਇਆ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਬਈ ਜਿਨ੍ਹਾਂ ਨੇ ਜਲ ਪਾਣੀ ਛਕ ਲਿਆ ਆਪ ਜੀ ਕਿਰਪਾ ਕਰੋ। ਨਗਰ ਕੀਰਤਨ ਵਾਲੀਆਂ ਸੰਗਤਾਂ ਵੀ ਆ ਗਈਆਂ, ਤੁਸੀਂ ਪੰਡਾਲ ਵਿੱਚ ਸੱਜਣ ਦੀ ਕਿਰਪਾਲਤਾ ਕਰੋ ਤੇ ਨਗਰ ਕੀਰਤਨ ਵਾਲੀਆਂ ਸੰਗਤਾਂ ਵੀ ਜਲ ਪਾਣੀ ਛਕ ਕੇ ਪੰਡਾਲ ਵਿੱਚ ਸੱਜਣ। ਫਿਰ ਸਾਡੇ ਜਿਹੜੇ ਵਿਦਵਾਨ ਸੱਜਣ ਆਏ ਨੇ ਜਿਨ੍ਹਾਂ ਨੇ ਆਪ ਜੀ ਨਾਲ ਵਿਚਾਰਾਂ ਕਰਨੀਆਂ, ਇਤਿਹਾਸਕ ਵਿਚਾਰਾਂ ਸਾਂਝੀਆਂ ਕਰਨੀਆਂ, ਉਹਨਾਂ ਨੇ ਆਪੋ ਆਪਣੇ ਪੱਖ, ਆਪੋ ਆਪਣੇ ਜਜ਼ਬਾਤ, ਆਪੋ ਆਪਣੇ ਤਜਰਬੇ, ਆਪੋ ਆਪਣੀ ਖੋਜ ਤੁਹਾਡੇ ਨਾਲ ਸਾਂਝੀ ਕਰਕੇ ਸਾਨੂੰ ਇਤਿਹਾਸ ਤੋਂ ਜਾਣੂ ਕਰਾਉਣਾ, ਉਹ ਸੁਣਨਾ ਬੜਾ ਜ਼ਰੂਰੀ ਹੈ। ਸੋ ਆਪ ਸਾਰੀਆਂ ਸੰਗਤਾਂ ਕਿਰਪਾਲ ਵਿੱਚ ਪੰਡਾਲ ਵਿੱਚ ਸੱਜ ਕੇ ਦੀਵਾਨ ਹਾਲ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਅਸੀਸਾਂ ਲੈਣ ਦਾ ਯਤਨ ਕਰੋ। ਆਓ ਤੱਕੋ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਕਹਿ ਰਹੇ, ਓ ਬਰਾੜ ਤੂੰ ਕਹਿੰਦਾ ਬਾਵਾ ਖੜੀਆਂ ਕਰਕੇ ਬਾਹਰ ਆ ਜਾਈਏ, ਗੁਰੂ ਕਾ ਖਾਲਸਾ ਅਸੀਂ ਸਿਰ ਦੇਣਾ ਪ੍ਰਵਾਨ ਕਰਦੇ ਹਾਂ, ਸਿਰ ਦੇਣਾ ਪ੍ਰਵਾਨ ਨਹੀਂ ਕਰਦੇ। ਓਏ ਅਸੀਂ ਸਿਰ ਦੇਣਾ ਪ੍ਰਵਾਨ ਕਰਨੇ ਆ, ਨਿਯਮ ਛੱਡਣੇ ਪ੍ਰਵਾਨ ਨਹੀਂ ਕਰਦੇ। ਜਦੋਂ ਤੇਰੇ ਖਾਲਸੇ ਨਾਲ ਦੋ ਦੋ ਹੱਥ ਹੋਣਗੇ, ਜਦੋਂ ਤੇਰਾ ਵਾਹ ਪਏਗਾ ਫਿਰ ਪਤਾ ਲੱਗੇਗਾ ਬਾਵਾ ਖੜੀਆਂ ਕਰਦਾ ਕੌਣ ਹੈ ਤੇ ਕਰਾਉਂਦਾ ਕੌਣ ਹੈ। ਅਸਲ ਵਿੱਚ ਅਜੇ ਤੈਨੂੰ ਖਾਲਸੇ ਦੇ ਹੱਥ ਨਹੀਂ ਲੱਗੇ, ਇਸ ਕਰਕੇ ਵੱਡੀਆਂ ਵੱਡੀਆਂ ਗੱਲਾਂ ਕਰਦਾ, ਇਸ ਕਰਕੇ ਤੂੰ ਵੱਡੀਆਂ ਵੱਡੀਆਂ ਫੜਾ ਮਾਰ ਰਿਹਾ। ਜਦੋਂ ਤੇਰਾ ਖਾਲਸੇ ਨਾਲ ਆਮੋ ਸਾਹਮਣਾ ਹੋਏਗਾ ਫਿਰ ਤੈਨੂੰ ਪਤਾ ਲੱਗ ਜਾਏਗਾ ਕੀ ਭਾਵ ਵੇਖਦੀ ਹੈ। ਆਓ ਤੱਕੋ ਜਰਨਲ ਬਰਾੜ ਨੂੰ ਨਗਰ ਕੀਰਤਨ ਪੰਜ ਪਿਆਰੇ ਸਿੰਘ ਸਾਹਿਬਾਨ ਜੀ ਦੀ ਅਗਵਾਈ ਹੇਠ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਪਹੁੰਚ ਚੁੱਕਿਆ ਹੈ। ਆਓ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ, ਪੰਜ ਪਿਆਰੇ ਸਿੰਘ ਸਾਹਿਬਾਨ ਜੀ ਨੂੰ ਤੇ ਸਾਰੀਆਂ ਸੰਗਤਾਂ ਨੂੰ ਜੀਓ ਆਇਆ ਕਹਿਣ ਵਾਸਤੇ ਜੈਕਾਰੇ ਦੀ ਗੂੰਜ ਅੰਦਰ ਉਹਨਾਂ ਨੂੰ ਜੀਓ ਆਇਆ ਆਖੀਏ। ਬੋਲੇ ਸੋ ਨਿਹਾਲ ਸ੍ਰੀ ਅਕਾਲ। ਗੁਰਦੁਆਰਾ ਸਾਹਿਬ ਐਲ ਸਬਰੈਂਟੇ ਤੋਂ ਮੇਰੇ ਵੱਡੇ ਭਾਈ ਵੀਰ ਚਰਨਜੀਤ ਸਿੰਘ ਸਮਰਾ, ਜਿਨ੍ਹਾਂ ਤੇ ਗੁਰੂ ਸਾਹਿਬ ਜੀ ਦੀ ਬੜੀ ਵੱਡੀ ਬਖਸ਼ਿਸ਼ ਹੈ ਤੇ ਬੜੀਆਂ ਵੱਡੀਆਂ ਸੇਵਾਵਾਂ ਵੀ ਨੇ ਇਹਨਾਂ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਦਰ। ਉਵੇਂ ਵੀ ਇਹਨਾਂ ਨੂੰ ਕਮੇਟੀ ਨਾਲ ਕੋਈ ਬਹੁਤਾ ਵਾਹ ਵਾਸਤਾ ਨਹੀਂ ਹੁੰਦਾ, ਸੇਵਾ ਨਾਲ ਮਤਲਬ ਹੁੰਦਾ ਹੈ। ਕਮੇਟੀ ਵਿੱਚ ਹੋਣ ਤਾਂ ਵੀ ਨਾ ਹੋਣ ਤਾਂ ਵੀ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ। ਗੁਰੂ ਬਾਬਾ ਜੀ ਦੇ ਚਰਨਾਂ ਵਿੱਚ ਪਰਿਵਾਰ ਦੀ ਚੜ੍ਹਦੀ ਕਲਾ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਕਰਦਾ ਹੈ। ਇਹ ਐਲ ਸਬਰੈਂਟੇ ਦੀਆਂ ਸਾਰੀਆਂ ਸੰਗਤਾਂ, ਆਪ ਜੀ ਵੀ ਸਾਰੇ ਸਮੂਲੀਅਤ ਕਰਨ ਵਾਸਤੇ ਆਏ ਹੋ, ਸਾਰੇ ਪ੍ਰਬੰਧਕ ਵੀ ਆਏ ਨੇ। ਅਸਲ ਵਿੱਚ ਸਾਰਿਆਂ ਦਾ ਫਰਜ਼ ਬਣਦਾ, ਚਾਹੇ ਅਸੀਂ ਪ੍ਰਬੰਧ ਵਿੱਚ ਆ ਚਾਹੇ ਨਹੀਂ, ਅਸੀਂ ਸੰਗਤ ਵਿੱਚ ਆ, ਅਸੀਂ ਪੰਜਾਬ ਤੇ ਪੰਜਾਬੀਅਤ ਨਾਲ ਸੰਬੰਧ ਰੱਖਦੇ ਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਇਖਲਾਕੀ ਫਰਜ਼ ਹੈ ਇਸ ਜੋੜ ਮੇਲੇ ਵਿੱਚ ਨਗਰ ਕੀਰਤਨ ਵਿੱਚ ਹਾਜ਼ਰੀ ਭਰ ਕੇ ਆਪਣੇ ਵਡੇਰਿਆਂ, ਆਪਣੇ ਪੂਰਵਜਾਂ ਸ਼ਹੀਦਾਂ ਸਿੰਘਾਂ ਨੂੰ ਸ਼ਰਧਾਂਜਲੀ ਭੇਟ ਕਰੀਏ। ਯਾਦ ਰੱਖਣਾ, ਅਸੀਂ ਸਾਡੀ ਹੋਂਦ ਤਾਂ ਹੀ ਹੈ ਜੇ ਅਸੀਂ ਆਪਣੇ ਵਡੇਰਿਆਂ ਨੂੰ, ਆਪਣੇ ਪੂਰਵਜਾਂ ਨੂੰ, ਆਪਣੇ ਪੁਰਖਾਂ ਨੂੰ ਯਾਦ ਰੱਖਦੇ ਹਾਂ, ਉਹਨਾਂ ਨੂੰ ਸ਼ਹਾਦਤਾਂ ਨੂੰ, ਉਹਨਾਂ ਦੀਆਂ ਸ਼ਹਾਦਤਾਂ, ਉਹਨਾਂ ਦੀਆਂ ਸ਼ਹੀਦੀਆਂ ਨੂੰ ਯਾਦ ਰੱਖਦੇ ਹਾਂ। ਜਾਂ ਐਵੇਂ ਕਹਿ ਲਓ ਸਾਡੇ ਵਿੱਚੋਂ ਬਹੁਤੇ ਤੇ ਇਸੇ ਕਰਕੇ ਹੀ ਇਸ ਧਰਤੀ ਤੇ ਬੈਠੇ ਨੇ ਕਿਉਂਕਿ ਸਾਡੇ ਪਰਿਵਾਰ ਦੇ, ਸਾਡੀ ਕੌਮ ਦੇ ਸਰਦਾਰਾਂ ਨੇ, ਸਿੰਘਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ। ਉਹਨਾਂ ਦਾ ਨਾਂ ਲੈ ਕੇ, ਉਹਨਾਂ ਦੇ ਜੀਵਨ ਦੀਆਂ ਗੱਲਾਂ ਕਰਕੇ, ਉਹਨਾਂ ਦੀਆਂ ਸ਼ਹਾਦਤ ਦੀਆਂ ਗੱਲਾਂ ਕਰਕੇ, ਆਪਣੇ ਪਰਿਵਾਰ ਦੇ ਦੁੱਖੜਿਆਂ ਕਰਕੇ ਅਸੀਂ ਇੱਥੇ ਬੈਠੇ ਆ। ਸਾਡਾ ਫਰਜ਼ ਬਣਦਾ ਹੈ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸਾਰੇ ਕਾਰੋਬਾਰ, ਸਾਰੇ ਕੰਮਕਾਰ ਛੱਡ ਕੇ ਅਸੀਂ ਇੱਕ ਸਾਥ ਹੇਠ ਇਕੱਠੇ ਹੋਈਏ। ਸਾਰੇ ਇਕੱਠੇ ਹੋ ਕੇ ਆਪਣੇ ਸ਼ਹੀਦਾਂ ਸਿੰਘਾਂ ਦੀ, ਉਹਨਾਂ ਦੀ ਯਾਦ ਅੰਦਰ ਜੁੜ ਕਰਕੇ ਸ਼ਰਧਾਂਜਲੀਆਂ ਦਈਏ, ਆਪਣੀਆਂ ਹਾਜ਼ਰੀਆਂ ਲਵਾਈਏ। ਆਓ ਤੱਕੋ ਜਰਨਲ ਬਰਾੜ ਨੂੰ ਸੰਤਾਂ ਨੇ ਮੋੜਵਾ ਜਵਾਬ ਦਿੱਤਾ, ਘਬਰਾ ਗਿਆ,
ਕਹਿਣ ਲੱਗਾ ਜਿਹਦੀਆਂ ਗੱਲਾਂ ਦੇ ਵਿੱਚ ਇੰਨੀ ਤਾਕਤ ਹੈ, ਜਿਹਦਾ ਮੋੜਵਾ ਜਵਾਬ ਇੰਨੇ ਬਲ ਵਾਲਾ ਹੈ, ਜਦੋਂ ਕਦੇ ਹੱਲਾ ਕਰਵਾਏਗਾ, ਜਦੋਂ ਕਦੇ ਆਮੋ ਸਾਹਮਣਾ ਹੋਏਗਾ ਉਦੋਂ ਕੀ ਬਣੇਗਾ। ਫਿਰ ਵੀ ਜਰਨਲ ਸੀ, ਉਹਨੂੰ ਆਪਣੀ ਤਾਕਤ ਤੇ, ਆਪਣੀ ਯੁੱਧ ਦੀ ਨੀਤੀ ਤੇ, ਆਪਣੇ ਮਾਰੂ ਹਥਿਆਰਾਂ ਤੇ, ਆਪਣੀਆਂ ਜਵਾਨਾਂ ਤੇ, ਆਪਣੀਆਂ ਮਾਰੂ ਤੋਪਾਂ ਤੇ, ਬਖਤਰਬੰਦ ਗੱਡੀਆਂ ਤੇ ਬੜਾ ਮਾਣ ਸੀ। ਸੋਚਦਾ ਸੀ ਗੱਲ ਕਿਹੜੀ ਹੈ, ਥੋੜੇ ਜਿਹੇ ਸਮੇਂ ਵਿੱਚ ਹੀ ਮੈਂ ਸਾਰਾ ਮੋਰਚਾ ਫਤਿਹ ਕਰ ਲੈਣਾ। ਇਤਿਹਾਸ ਕਹਿੰਦਾ ਜਦੋਂ ਇਹਨਾਂ ਨੇ ਅਟੈਕ ਕਰਨ ਵਾਸਤੇ ਤਿਆਰੀਆਂ ਕੀਤੀਆਂ ਤੇ ਸਮੇਂ ਦੀ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ ਕਹਿੰਦੀ ਹੈ, ਬਰਾੜ ਕਿੰਨਾ ਕੁ ਸਮਾਂ ਲੱਗੇਗਾ, ਕਿੰਨੇ ਕੁ ਸਮੇਂ ਵਿੱਚ ਫੜ ਲੇਗਾ ਭਿੰਡਰਾਂ ਵਾਲੇ ਨੂੰ। ਕਹਿਣ ਲੱਗਾ ਜੀ ਹਾਫ ਐਂਡ ਆਰ, ਮੈਨੂੰ 30 ਮਿੰਟ ਲੱਗਣੇ ਆ, ਅੱਧਾ ਘੰਟਾ ਲੱਗਣਾ, ਅੱਧੇ ਘੰਟੇ 'ਚ ਮੈਂ ਫੜ ਲੈਣੇ ਤੇ ਉਹਦੇ ਤੋਂ ਬਾਅਦ ਹਵਾਈ ਹੈਲੀਕਾਪਟਰ ਰਾਹੀਂ 1.5 ਘੰਟੇ 'ਚ ਤੁਹਾਡੇ ਕੋਲ ਪੇਸ਼ ਕਰ ਦੇਣਾ। ਗੁਰੂ ਕੇ ਖਾਲਸੇ, ਪੰਜ ਪਿਆਰੇ ਸਿੰਘ ਸਾਹਿਬਾਨ ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਗਰ ਦਾ ਹੋਲਾ ਖੇਡਦੇ, ਮੁਹੱਲਾ ਖੇਡਦੇ ਹੋਏ ਆ ਸੰਪੂਰਨਤਾਈ ਦੇ ਅਸਥਾਨ ਤੇ ਪਹੁੰਚੇ ਆ। ਆਓ ਜੀ ਹੋਇਆ ਕਹਿਣ ਵਾਸਤੇ ਜੈਕਾਰਿਆਂ ਨਾਲ, 5 ਜੈਕਾਰੇ ਲਾ ਕੇ ਆਪਾਂ ਜੀ ਹੋਇਆ ਕਹੀਏ ਪੰਜ ਪਿਆਰੇ ਸਿੰਘ ਸਾਹਿਬਾਨ ਨੂੰ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। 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 ਆਓ ਸਾਰੇ ਵਡਭਾਗੇ ਹੋ ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੇ ਦਰਸ਼ਨ ਕਰ ਰਹੇ ਹੋ। ਆਓ ਸੰਪੂਰਨਤਾਈ ਦੀ ਅਰਦਾਸ ਕਰਨ ਵਾਸਤੇ ਆਨੰਦ ਸਾਹਿਬ ਜੀ ਦੇ ਪਾਠ ਆਰੰਭ ਹੋਏ ਆ। ਸਾਰੀਆਂ ਸੰਗਤਾਂ ਸਰਵਣ ਕਰੋ। ਤੂੰ ਠਾਕਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ। तुम मात पिता हम बारिक तेरे, तुमरी कृपा में। तुम ठा कर तुम पै अरदास, जियो पिंड सब तेरी। तुम मात पिता हम बारिक तेरे, तुमरी कृपा में। तुम ठा कर तुम पै अरदास, जियो पिंड सब तेरी। तुम मात पिता हम बारिक तेरे, तुमरी कृपा में। तुम ठा कर तुम पै अरदास, जियो पिंड सब तेरी। तुम मात पिता हम बारिक तेरे, तुमरी कृपा में। तुम ठा कर तुम पै अरदास, जियो पिंड सब तेरी। तुम मात पिता हम बारिक तेरे, तुमरी कृपा में। तुम ठा कर तुम पै अरदास, जियो पिंड सब तेरी। तुम मात पिता हम बारिक तेरे, तुमरी कृपा में। तुम ठा कर तुम पै अरदास, जियो पिंड सब तेरी। तुम मात पिता हम बारिक तेरे, तुमरी कृपा में। तुम ठा कर तुम पै अरदास, जियो पिंड सब तेरी। तुम मात पिता हम बारिक तेरे, तुमरी कृपा में। तुम ठा कर तुम पै अरदास, जियो पिंड सब तेरी। तुम मात पिता हम बारिक तेरे, तुमरी कृपा में। तुम ठा कर तुम पै अरदास, जियो पिंड सब ते
कोई न जाने तुमरा अंत उचित ऊर। सगल समगरी तुमरे सूत्र तारी तुम ते होए सो। तुमरी गत मित तुम ही जानी नानक दास। बोलो जी वाहिगुरु। अरदास एक ओंकार श्री वाहिगुरु जी की फतेह। श्री भगवती जी सहाय। वाह श्री भगवती जी की पातशाही दसवीं। प्रथम भगवती सिमर कै गुरु नानक लई ध्याए। फिर अंगद गुर ते अमरदास रामदास होए सहाय। अर्जन हर गोबिंद नाम सिमरो श्री हर राय। श्री हर कृष्ण ध्याईऐ जिस डिठे सब दुख जाए। तेग बहादुर सिमरिया कर नौन दियावै धाए। सब थाई होए सहाय। दसवें पातशाह साहिब श्री गुरु गोबिंद सिंह जी महाराज सब थाई होए सहाय। दसां पातशाहियां दे आत्मक स्वरूप धन धन साहिब श्री गुरु ग्रंथ ਸਾਹਿਬ महाराज जी दे पाठ दर्शन दीदार दा ध्यान तरके खालसा जी साहिब। बोलो जी आप जी दे पंज प्यारे चार साहिबजादे 40 मुक्ते हठियां जपियां तपियां जिन्ना नाम जपिया वंड के छकिया। देख चलाई ते गवाही देख सुन के अंडिठ कीता। तिन्हां प्यारियां सचियारियां दी कमाई दा ध्यान तरके खालसा जी साहिब। बोलो जी जिन्हां ਸਿੰਘਾਂ ਸਿੰਘਣੀਆਂ ने धर्म हे सीस दिते बंद बंद कटवाए खोपड़ियां लोहाइयां ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਰਵਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਵਾਹੀ। ਤਿਨਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ। ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ। ਬੋਲੋ ਜੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਛਿਆ ਰਿਆਏ। ਦੇਖ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ ਖਾਲਸੇ ਜੀ ਕੇ ਬੋਲ ਬਾਲੇ। ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਸਾਹ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੇ ਅਟਲ। ਧਰਮ ਕਾ ਜੈਕਾਰ ਖਾਲਸਾ ਜੀ ਸਾਹਿਬ। ਬੋਲੋ ਜੀ ਸਿੱਖਾਂ ਦਾ ਮਾਨੀ ਮਾਂ ਮਾਤੇ ਉੱਚੀ ਮੱਤ ਪਾਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਜੀ। ਏ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਇਹ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਸੱਚੇ ਪਿਤਾ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਓ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ। ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਐਸੇ ਦੀਨ ਦਿਆਲ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਓ। ਆਪ ਜੀ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਔਰ 6 ਜੂਨ 1984 ਦੇ ਸਮੂਹ ਸ਼ਹੀਦਾਂ ਸਿੰਘਾਂ ਦੀ ਕੁਰਬਾਨੀ ਨੂੰ ਯਾਦ ਕਰਦਿਆਂ ਹੋਇਆਂ ਸੈਨ ਫਰਾਂਸਿਸਕੋ ਵਿਖੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਇਸ ਵਕਤ ਸਿਵਿਕ ਸੈਂਟਰ ਵਿਖੇ ਪਹੁੰਚੇ ਹਨ। ਪਾਤਸ਼ਾਹ ਜੀਓ ਕਿਰਪਾ ਕਰੋ ਪ੍ਰਕਾਸ਼ਮਾਨ ਹੋ ਕੇ ਖੁੱਲੇ ਦਰਸ਼ਨ ਦੀਦਾਰੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ ਕਰੋ ਜੀ ਔਰ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰੋ। ਪਾਤਸ਼ਾਹ ਜੀ ਆਪ ਜੀ ਦੇ ਹਜ਼ੂਰ ਨਗਰ ਕੀਰਤਨ ਵਿੱਚ ਪਰਿਕਰਮਾ ਕਰਦਿਆਂ ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਦੋਹਰਾ ਆਗਿਆ ਪਈ ਅਕਾਲ ਕੀ ਤਵੇ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ।
गुरु ग्रंथ जी मान्यो प्रगट गुरां की, जो प्रभ को मिले ओच है खोज शब्द में, राज करेगा खालसा आकी रहे न, ख्वार होए सब मिलेंगे बचे शरण जो, वाहिगुरु नाम जहाज है चढ़े सो तरे, जो शरदा कर सेव दे गुर पारे उतारन, खंडा जा कै हाथ में कलगी सो है, सो हमारी रश्या करे गुर कलगी तार जग, सो हमारी रश्या करे गुर कलगी तार जग, बोले सो निहाल। वाहिगुरु जी का खालसा वाहिगुरु जी की फतेह। वाहिगुरु जी का खालसा गुर प्रसाद किने मिलने जाते, सुनो बिनो प्रभ मेरे मीता, चरण कमल वसे मेरे चीता, लायो किथे नानक एक करे अरदास, विसर नाही पूरन गुणतास, नानक एक करे अरदास, विसर नाही पूरन गुणतास, धन सो वेला जित दर्शन करना, हों बलिहारी सतगुर चरना, जी के दाते प्रीतम प्रभ मेरे, मन जीवे प्रभ नाम चितेरे, सच मंत्र तुम्हारा अमृत बाणी, शीतल पुरख दृष्ट सुजानी, सच हुक्म तुम्हारा तख्त निवासी, आए न जावे मेरा प्रभ अविनाशी, तुम मेहरबान दास हम दीना, नानक साहिब भरपुर लीना, तुम मेहरबान दास हम दीना, नानक साहिब भरपुर लीना, तू चाओ सज्जन मैडिया देई सस उतार, नैन महिंजे तरस दे कद पसी दीदार, सो कहो टल गुर सेवियै, अहनस सहज सुभाए, दर्शन परसै गुरु कै, जन्म मरण दुख जाए, होवे सिफत खसम दी, ਨੂਰ ਅਰਸ਼ੋਂ ਕੁਰਸੋਂ ਝੱਟੀ ਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀ ਐ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀ ਐ, सबना दा वेसाह, सज्जन सच्चा पातशाह, सिर शाह दे शाह, जिस पास बैठिया सोही है,
ਸਭਨਾਂ ਦਾ ਵੇਸਾਹੋ ਸਤਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਪ੍ਰਭ ਆਰਾਧੀਐ, ਮਿਲ ਸਾਧ ਸਮਾਗੈ। ਉਚਰਤ ਗੁਣ ਗੋਪਾਲ ਜਸ, ਦੂਰ ਤੇ ਜਮ ਭਾਗੈ। ਮਨ ਆਰਾਧੀਐ, ਮਿਲ ਸਾਧ ਸਮਾਗੈ। ਉਚਰਤ ਗੁਣ ਗੋਪਾਲ ਜਸ, ਜਮ ਭਾਗੈ। ਜੋ ਜਨ ਜਪੈ, ਅਨ ਦਿਨ ਸਦ ਜਾਗੈ। ਤੰਤ ਮੰਤ ਨਹਿ ਜੋ ਹਈ, ਤਿਤ ਚਾਖ ਨਾ ਲਾਗੈ। ਰਹਾਉ ਕਾਮ ਕ੍ਰੋਧ ਮਦ ਮਾਨ ਮੋਹ, ਬਿਨ ਸੇ ਅਨਰਾਗੈ। ਆਨੰਦ ਮੰਗਲ ਰਸ ਰਾਮ ਰੰਗ, ਨਾਨਕ ਸਰਨਾਗੈ। ਕਾਮ ਕ੍ਰੋਧ ਮਦ ਮਾਨ ਮੋਹ, ਬਿਨ ਸਹਿ ਅਨਰਾਗੈ। ਆਨੰਦ ਮਗਨ ਰਸ ਰਾਮ ਰੰਗ, ਨਾਨਕ ਸ਼ਰਨਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जुगो जुग अटल चवर छतर तखत दे मालक धन धन साहब श्री गुरु ग्रंथ साहब पातशाह महाराज जी की निੱਘੀ गोद में जुड़ बैठी इकत्तर हुई साध संगत जी, सतगुरु जी की बख्शी फतेह की सांझ पाओ। सब तो पहला सारे गज बज के बोलो जी, वाहिगुरु जी का खालसा, वाहिगुरु जी की फतेह। सब तो पहला कलगीधर पातशाह महाराज जी का जो जकारा आप जी ने बुलाया है, गुरु प्यारेओ, अज आपां सतगुरु गुरु अर्जन देव महाराज जी की शहादत नूं सजदा करन वास्ते जिन्हां बाबत भट्ट साहबाना दे बचन हन। कहंदे जदों सतगुरु गुरु अर्जन देव पातशाह महाराज जी की शहादत तत्ती तवी ते बैठ के हुई, गुरु प्यारेओ बिना किसी वजह के सतगुरां दा जिहड़ा वो शहीदी जिहड़ी उन्हां दी हुई है, मैं सब तो पहला जिन्नियां भी संगतां ये राइट पासे खड़ियां हैं जां बैठियां हैं, उन्होंने चरणों में सनिमर हाथ जोड़ के बेनती करना कि देखो इधर सतगुरु जी का अदब सत्कार जिहड़ा कायम रखते हुए मत्था टेको और इधरले पासे आके सजन की जिहड़ी कृपालता करो। जिन्ने भी मेरे वीर भैन भरा सारे खड़े हैं, इधर मेरिया मातावां खड़ियां ने, उन्होंने बेनती है कि सतगुरु जी के चरणों में इधर सामने आके बैठन की कृपालता करो। जिन्ने भी वीर पिछे खड़े हैं उन्होंने भी चरणों में हाथ जोड़ के बेनती है कि भाई इधरले पासे अगे जो है आके सजन की कृपालता करो। गुरु प्यारेओ अज दा ये महान इकट्ठ जो सतगुरु गुरु अर्जन देव पातशाह महाराज जी की शहादत और 1984 के उन्हां महान शहीदां
ਜਿਨ੍ਹਾਂ ਦੀ ਯਾਦ ਵਿੱਚ ਆਪਾਂ ਅੱਜ ਇਕੱਤਰ ਹੋਏ ਆ, ਉਹਨਾਂ ਨੂੰ ਸਜਦਾ ਕਰਨ ਲਈ, ਉਹਨਾਂ ਦੀ ਕੁਰਬਾਨੀ ਨੂੰ ਧੰਨ ਧੰਨ ਕਹਿਣ ਲਈ ਆਪਾਂ ਸਨ ਫਰਾਂਸਿਸਕੋ ਇੰਟਰਨੈਸ਼ਨਲ ਸਿਟੀ ਦੇ ਵਿੱਚ ਅੱਜ ਇੱਥੇ ਸਿਟੀ ਹਾਲ ਦੇ ਅੱਗੇ ਜੋ ਵੱਡੇ ਇਕੱਠ ਵਿੱਚ ਆਪਾਂ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਸਾਡਾ ਜੋ ਮਾਰਸ਼ਲ ਆਰਟ ਹੈ ਗੱਤਕੇ ਦਾ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਭਾਈ ਰਣਜੀਤ ਸਿੰਘ ਜੀ ਆਪਣੇ ਜਿਹੜੇ ਕੌਤਕ ਹੈ ਗੱਤਕੇ ਦੇ ਉਹ ਜਲਦੀ ਤੋਂ ਜਲਦੀ ਜਿਹੜੇ ਸ਼ੁਰੂ ਕਰੋ, ਕਿਉਂਕਿ ਟਾਈਮ ਜਿਹੜਾ ਹੈ ਬਹੁਤ ਘੱਟ ਹੈ। ਅੱਜ ਆਪਾਂ ਉਸ ਮਹਾਨ ਬਾਬੇ, ਉਸ ਕਹਿਣੀ ਔਰ ਕਰਨੀ ਦੇ ਪੂਰੇ ਬਚਨ ਕੇ ਬਲੀ ਸੂਰੇ ਦੇ ਜੋ ਉਹਦੀ ਰਹਿਨਮਾਈ ਦੇ ਹੇਠ ਜੋ ਸੰਘਰਸ਼ ਲੜਿਆ ਗਿਆ ਔਰ ਅੱਜ ਵੀ ਅਸੀਂ ਲੜ ਰਹੇ ਹਾਂ, ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਾ, ਜੋ ਮਰਦੇ ਮਜਾਹਦ ਜਿਨ੍ਹਾਂ ਨੇ ਜੋ ਜੋ ਕਹਿਆ ਉਹ ਬਚਨ ਉਹਨਾਂ ਨੇ ਉੱਥੇ ਪਗਾਏ। ਉਹ ਕਹਿੰਦੇ ਹੁੰਦੇ ਸੀ ਕਿ ਮੈਨੂੰ ਮਤ ਜਾਣੋ ਕਿ ਇਸ ਧਰਤੀ ਦੇ ਉੱਤੋਂ ਕੋਈ ਚੱਕ ਕੇ ਲੈ ਜਾਏਗਾ। ਜਦੋਂ ਇਹ ਚੜ ਕੇ ਆਉਣਗੇ ਇਹਨਾਂ ਦੇ ਜਿਹੜੇ ਟਰੱਕ ਭੇਜ ਕੇ ਇੱਥੋਂ ਮੈਂ ਬਾਹਰ ਨੂੰ ਦੇਖਿਓ ਕਿੱਦਾਂ ਭੇਜਦਾ, ਉਸ ਬਚਨ ਕੇ ਬਲੀ ਸੂਰੇ ਨੇ ਜੋ ਬਚਨ ਕਹੇ ਸਨ ਉਹ ਪਗਾਏ ਔਰ ਆਪਣੇ ਖੂਨ ਦਾ ਆਖਰੀ ਤਬਕਾ ਤੱਕ ਉਹਨੇ ਜਿਹੜਾ ਹੈ ਉੱਥੇ ਗੁਰੂ ਪਿਆਰਿਓ ਡੋਲਿਆ। ਸਤਿਗੁਰੂ ਜੀ ਨੇ ਉਹਨਾਂ ਨੂੰ ਮਹਾਨ ਜਿਹੜੀ ਹੈ ਉਹ ਸ਼ਹੀਦੀ ਦੀ ਦਾਤ ਜਿਹੜੀ ਪ੍ਰਾਪਤ ਕੀਤੀ। ਮੈਂ ਗੱਤਕੇ ਵਾਲਿਆਂ ਨੂੰ, ਵੀਰਾਂ ਨੂੰ ਬੇਨਤੀ ਕਰਾਂਗਾ ਕਿ ਜਲਦੀ ਤੋਂ ਜਲਦੀ ਜਿਹੜਾ ਹੈ ਗੱਤਕੇ ਦਾ ਅਖਾੜਾ ਜਿਹੜਾ ਉਹ ਸ਼ੁਰੂ ਕੀਤਾ ਜਾਵੇ, ਕਿਉਂਕਿ ਟਾਈਮ ਬਹੁਤ ਥੋੜਾ ਹੈ। ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਸ਼ੁਰੂ ਕਰੋ। ਰਣਜੀਤ ਸਿੰਘ ਜੀ। वाहिगुरु जी का खालसा, वाहिगुरु जी की फतेह। शहीदों की सता में कभी रोया नहीं करते, वो तो सदा अमर है, कभी मोया नहीं करते। जे दुनिया वालों मेरे मुंह से काफन पार डालो, मर्द वो मुंह कभी लुकोया नहीं करते। मैं कैलिफोर्निया गदगा दल दे बच्चे बच्चियों ਨੂੰ ਸਿੰਘਾਂ ਸਿੰਘਣੀਆਂ ਨੂੰ ਬੇਨਤੀ ਕਰਦਾ ਕਿ ਅਖਾੜਾ ਆਰੰਭ ਹੋਣ ਲੱਗਾ। ਆਪ ਜੀ ਨੂੰ ਬੇਨਤੀ ਆ, ਆਪ ਜੀ ਲਾਗੇ ਆ ਜਾਓ। ਆ ਟਰੱਕ 'ਚ ਪ੍ਰਸ਼ਾਦੇ ਆ ਜਗਦੀਸ਼ ਸਿੰਘ ਜੀ, ਛੇਤੀ ਖੋਲਣ ਟਰੱਕ। ਸੋ ਇੱਕ ਟਰੱਕ ਜਿਹੜਾ ਆ ਮੈਂ ਸ਼ਾਹੀ ਸਾਹਿਬ ਨੂੰ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਦੇ ਜਿਸ ਟਰੱਕ ਵਿੱਚ ਹਨ ਭਾਈ ਜਗਦੀਸ਼ ਸਿੰਘ ਜੀ, ਜਲਦੀ ਤੋਂ ਜਲਦੀ ਟਰੱਕ ਖੋਲਣ। 00779P3 ਟਰੱਕ ਨੰਬਰ ਈਸੂਜ਼ੂ। ਭਾਈ ਜਗਜੀਤ ਸਿੰਘ ਜੀ ਛੇਤੀ ਪਹੁੰਚੋ ਤੇ ਟਰੱਕ ਨੂੰ ਖੋਲੋ ਤਾਂ ਕਿ ਪ੍ਰਸ਼ਾਦੇ ਵਰਤਾਏ ਜਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਤਕੇ ਦਲਾਂ ਨੂੰ ਬੇਨਤੀ ਆ, ਛੇਤੀ ਲਾਗੇ ਆ ਜਾਓ, ਅਖਾੜਾ ਆਰੰਭ ਹੋਣ ਲੱਗਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਮਹਾਨ ਨਗਰ ਕੀਰਤਨ। ਮੈਂ ਭਾਈ ਪਰਮਜੀਤ ਸਿੰਘ ਪੰਮਾ ਨੂੰ ਬੇਨਤੀ ਕਰਦਾ, ਸ਼੍ਰੀਮਾਨ ਬਾਬਾ ਦਰਸ਼ਨ ਸਿੰਘ ਨੂੰ ਬੇਨਤੀ ਕਰਦਾ। ਆਓ ਇੱਧਰ ਸ਼੍ਰੀਮਾਨ ਬਾਪੂ ਪਾਲ ਸਿੰਘ ਜੀ, ਬਾਬਾ ਜਸਪ੍ਰੀਤ ਸਿੰਘ ਜੀ ਲਵੜਾ, ਬਾਬਾ ਬਲਜੀਤ ਸਿੰਘ ਜੀ ਫਿਸਨੋ। ਇਸ ਵੇਲੇ ਜਿੱਤੇ ਸ਼ਸਤਰ ਨਾਮੰਗ ਨਮਸਕਾਰ ਤਾਮੰਗ, ਜਿੱਤੇ ਅਸਤਰ ਪਯੰਗ ਨਮਸਕਾਰ ਤੇਯੰਗ, तीरो तफंगो बड़ो राम जंगो तमकतर अनियर कमंद कोलडा पंच शस्त्र प्रमाण। सुनो नंदलाल दे साज, प्रगट करूंगा अपना राज, चार वर्ण वर्ण कराऊं, वाहिगुरु सिंह को नाम जपाऊं, चढ़े सिंह ते समुक्त कराऊं, झूलन ने जे हस्ती साजे, द्वार द्वार फुन नावत बाजे, 1.25 लाख जब तुखै पलीता तवै खालसा उदे अस्त्रो जीता। खालसा जी अज आपां श्री गुरु अर्जन देव जी महाराज साहब जी दा शहीदी दिहाड़ा, जिस वेले जून 1983 ਨੂੰ शहीदां दे सरताज बाणी दे सोमे दोहिता गुरबाणी का बोहता महाराज साहब का शहीदी दिहाड़ा मनाउण वास्ते संगतां डिठे सभे थाम नहीं तुद जेहिया श्री गुरु रामदास दी पवित्र नगरी। उस नगरी विच महाराज दे दरबार च पहुंचियां ते हिंदुस्तान दी जालम सरकार ने टैंकां तोपां नाल हमला कीता। श्री गुरु ग्रंथ साहब दे स्वरूप दे विच गोलियां मार के महाराज साहब दे स्वरूप जख्म कीते। खालसा दी श्री अकाल तख्त साहब ते तोपां टैंकां नाल हमला कीता। बीबी इंदिरा कहती मैनूं पिंडरां वाला चाहिदा, तुसीं लियावो फड़ के। भाई साहब भाई जसप्रीत सिंह जी इस वेले जिते शस्त्र नामंग नमस्कार तामंग, शास्त्र नमस्कार करियो। कहंदा हुण ना जुल्म जरियो, मरना ते मर्दां दी मौत मरियो। कह गया 84 विच शेर बुक के अगे अपना ख्याल रखियो, आने वाले समय का भरोसा कोई नहीं, घर घर विच हथियार रखियो। ओ खालसा दी संत जरनैल सिंह जी महापुरुषां दी अगवाई विच भाई साहब भाई अमरीक सिंह, जनरल सुरेख सिंह, बाबा ठारा सिंह, भाई साहब भाई महंगा सिंह, ओ भाई मोहर सिंह जी, ओ मर्जी बड़े खालसा जी। जब आपकी ओद निदान बने आत ही रन में तब जूझ मरो। उधर भाई
ਆਪਣੇ ਅਜੇਪਾਲ ਸਿੰਘ ਜੀ, ਭਾਈ ਮਤਾਬ ਸਿੰਘ ਜੀ, ਉਹ ਖਾਲਸਾ ਜੀ, ਨਿੱਕੇ ਨਿੱਕੇ ਬੱਚੇ ਬੱਚੀਆਂ, ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪਾਂ ਬਹਿ ਜਾਈਏ ਤਾਂ ਕਰਕੇ ਸੰਗਤਾਂ ਲਾਹਾ ਲੈ ਸਕਣ। ਸੋ ਬੇਨਤੀ ਆ ਵੱਧ ਚੜ ਕੇ। ਸੋ ਇੱਕ ਤਾਂ ਆਪਾਂ ਜੋੜੇ ਮੋੜੇ ਨਹੀਂ ਲੈ ਕੇ ਆਉਣੇ, ਜੋੜੇ ਆਪਾਂ ਪਿੱਛੇ ਲਾ ਕੇ ਆਉਣੇ ਆ। ਜਿਨ ਪਿਆ ਤਵਨਾ ਬਾਣੀ ਧਾਰਾ ਜਾਨੋ ਸੋ ਸਿੱਖ ਨਾਹੇ ਹਮਾਰਾ ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਦਾ ਚਿਹਰਾ। ਸਾਡੀ ਅਣਖ ਨੂੰ ਜ਼ਾਲਮ ਬੰਗਾਰਦੇ ਨੇ, ਆਏ ਚੜ ਕੇ ਹਰਮੰਦਰ ਨੂੰ ਢਾਉਣ ਬੈਰੀ, ਸਿਰ ਧੜਾਂ ਦੀਆਂ ਲਾ ਦਿਓ ਧੜਾਂ ਸਿੰਘੋ, ਆਪਣੇ ਲਹੂ ਵਿੱਚ ਤਾਰੀਆਂ ਲਾਉਣ ਬੈਰੀ। ਸੰਤ ਜਰਨੈਲ ਸਿੰਘ ਜੋਸ਼ ਦੇ ਨਾਲ ਗਰਜੇ ਨਾ ਬਚ ਕੇ ਬੈਰੀ ਹਰਮੰਦਰ ਤੋਂ ਜਾਣ ਸਿੰਘੋ, ਪਿੱਟਨੇ ਪਾ ਦੇ ਉਹਨਾਂ ਦੇ ਘਰਾਂ ਅੰਦਰ ਲਹੂ ਮਿੱਚ ਦਾ ਬਣਾ ਦਿਓ ਘਾਣ ਸਿੰਘੋ। ਨਿੱਕੇ ਨਿੱਕੇ ਬੱਚੇ ਬੱਚੀਆਂ, ਮੈਂ ਬੀਬੀਆਂ ਨੂੰ ਬੇਨਤੀ ਕਰਦਾ ਭੈਣਾਂ ਨੂੰ ਬਹਿ ਜਾਓ ਆਪਾਂ, ਕਿਉਂਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ। ਸੋ ਖਾਲਸਾ ਜੀ, ਇਹ 41 ਸਾਲ ਹੋ ਗਏ ਜਿਸ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਨੇ ਸੰਤ ਜਰਨੈਲ ਸਿੰਘ ਦੀ ਅਖੀਰਲੀ ਇੰਟਰਵਿਊ 3 ਜੂਨ 1983 ਨੂੰ ਪੱਤਰਕਾਰਾਂ ਨੇ ਪੁੱਛਿਆ, ਮਹਾਂਪੁਰਸ਼ੋ ਕੀ ਹਾਲਾਤ ਆ? ਮਹਾਂਪੁਰਸ਼ ਕਹਿਣ ਲੱਗੇ ਜੋ ਜ਼ੁਲਮ ਰਾਜ, ਜੋ ਮੁਗਲ ਰਾਜ ਤੇ ਅੰਗਰੇਜ਼ਾਂ ਦੇ ਰਾਜ ਨੂੰ ਮਾਤ ਪਾ ਕੇ ਇਸ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਨੇ ਘੋਰ ਬੇਅਦਬੀ ਕੀਤੀ ਆ। ਇਹ ਸਿੱਖਾਂ ਨੂੰ ਪਸੰਦ ਨਹੀਂ ਕਰਦੇ, ਇਹ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੇ ਆ। ਪਰ ਮੇਰੇ ਵੱਡ ਵਡੇਰਿਓ, ਮੇਰੇ ਮਰਜ਼ੀ ਵਡਿਓ, ਤੁਸੀਂ ਦੱਸਤਾ 41 ਸਾਲ ਬਾਅਦ ਵੀ ਤੁਸੀਂ ਸੈਨ ਫਰਾਂਸਿਸਕੋ ਦੀ ਧਰਤੀ ਤੇ ਜਬ लग खालसा रहे न्यारा तब लग तेज दियो मैं सारा, जब गए विपरन की रीत मैं ना करो इनकी प्रतीत। आज तुसी 41 साल बाद भी दसता कि सिख कौम अजे जूंदी आ, इस सिख कौम नूं कोई खत्म नहीं कर सकता। निक्के निक्के बच्चे बच्चियां आ भैणां नूं बेनती आ, बह जाओ आपां बह के वेखीए होर भी संगतां लाहा लै सकन। जिथे जिथे आप जी खड़े आप जी बह जाओ, आप पार्क दे विच आप जी बह जाओ तां करके वध चढ़ के संगतां लाहा लै सकन। सो खालसा जी आ देखो अकाली बाणे पा के, हम अकाली सबके बाली हमारा पंथ न्यारा है। आ देखो मर्जी बड़े, एक पासे बीबी इंदिरा कहंदी मैनूं भिंडरां वाला चाहिदा, कुलदीप बराड़ कहंदा बीबी 2 घंटे दे फड़ के लैके आऊंगा, बीबी कहंदी फड़ लिआऊंगा, बीबी मैं फड़ के लैके आऊंगा, मैनूं चंदू दी सौं, मैनूं गंगू दी सौं, मैनूं वड्ड वडेरियां दी सौं। ओ खालसा जी ओ जाके संतां नूं जाके ललकार मारी। दूजे पासे वा प्रगटे मर्द अगंबड़ा वरियाम अकेला, वाह वाह गोबिंद सिंह आपे गुरचेला। कहंदे बोलिया संत जरनैल सिंह विच हाल दे खड़ के, कईयां नूं नलूआ जापदा ते कईयां नूं रड़ के, वाह कड बंगार दा हथ तीर नूं फड़ के फिरदे खब्बी खान जो ना मोरे फड़ के। गुरबाणी नाल पूरा प्यार सी, उठदा भी तड़के ओ जाप जपा जापदा ना गिनती करके, ओ बोलट छाती ते टंगदा ना माला मन के, ओदियां अखां विच जलाल सी चेहरे ते झलके, मेरे को डरदा हथ ना पावदा दुश्मन भी जरके। ओने कड्डी तेग म्यान चो वाग सूरमिया खड़ के, कहंदा लोर सना दी पै गई, आ गईयां फौजां चढ़ के। भाई अमरीक सिंह ने AK-47 चुक ली, जो वाला भड़ के बब्बरा ने टैंकी साम लई, हाथ 56 फड़ के बई 300 जोधा बह गया, बिच मोर्चे बढ़ गए। हुण गदार छंद आउण लगा, हुण गदार छंद आउण लगा। एक अकाली आ भाई जसदेव सिंह, एक अकाली आ, जद बैरी चढ़ के आ गया बूहे ते गज्जे, सुनी दिहाड़ कालियां ए बाहर नूं भज्जे, सुनी दिहाड़ कालियां ए बाहर नूं, कईयां ने बाहां खड़ियां करतियां फैर लगन बज्जे, कईयां दी ततीरी छुट गई गित्ती जुत्ती गिल्ली, कई हाड़े कढ़दे पैंट हो गई ढिली। आ रामू वालिया संतां दा जो पीए खवाउंदा, कल्ले कल्ले संग दी कर सनाखत चलाउंदा। पता लगा जा संतां नूं ओ रोह विच आए, ਸਿੰਘਾਂ ਨੂੰ ਦਿੱਤਾ हौसला ओ ना घबराए। बाकी टाकी बोलदी फिर 4 चफेरे, लंगर हाल दे मोहरे आ गए जो फौजी घेरे, बई सिंह फोका फैर ना मार दे गोली कल्ली कल्ली। पता चले ना फौज नूं ए कित्थों चली, कोई टैंकियों कोई बुंगियों कोई थल्लियों चले, पहली पाटन मारती फौजी सुटे कल्ले कल्ले, चीक दिहाड़ा पै गया हरमंदर बल्ले। फौजी गुस्से दे विच आ गए, नुकसान करवा के कई भजन लगे पिछे नूं, गन पेट ते ला के जान ना दिता जो दिया, जो सिंह हथ जड़िया दस दिता अज हिंद सरकार नूं किद्दां जांदा लड़िया। मिंट मिंट दी खबर नूं इंदिरा पै लैंदी, कहे दिल ठक ठक कर वजदा, वे मेरे खो जा पैंदी, मैनूं दे दिओ खबर जरनैल दी, मैं काली पैंदी। अगे फौजी अफसर बोलदे माता औखे फस गए, ना कोई फौजी वापस आवदा, हुण तां टैंक भी तस गए। भाई मनोहर सिंह ने महान कुर्बानी कीती, जदों हरमंदर साहब ते टैंक आए, अपनी बच्चियां सतनाम ते वाहिगुरू टैंकां उत्ते सुੱਟ के। इस वेले अर्शवीर सिंह पैंतड़े बाबा जी समाप्ति कर दीए, पैंतड़े समाप्त आ, हुण गेमां शुरू कर दित्तियां जाण। खालसा जी पैंतड़े समाप्त आ, कहंदे आखण लगे समय दे मंत्री खड़े करके अपने कालर भाई साहब भाई अमरीक सिंह ते संत जरनैल सिंह जी लै लो अमेरिका दा $1 अरब ਸਿੰਘਾਂ ਨੂੰ खरीद लेना, ना सी कोई खाला जी दा बाड़ा। 20वीं सदी दा सूरमे सन भाई अमरीक सिंह ते संत पिंडरा बाड़ा। इस वेले भाई जुझार सिंह भाई जोरावर सिंह जी ओ मैदान दे विच खंडा लैके, तेरे लालां दा खून दे डोलदा ना, सिर सिੱਖੀ दे तख्त ना ताज रहिंदा, ताले टुट
ਲੁੱਟ ਦੇਣਾ ਗੁਲਾਮੀਆਂ ਦੇ ਤੇ ਦੇਸ਼ ਉਵੇਂ ਹੀ ਅੱਜ ਮਥਾਜ ਰਹਿੰਦਾ। 9ਵਾਂ ਗੁਰੂ ਜੇ ਬਲੀਦਾਨ ਨਾ ਦਿੰਦਾ, ਜੰਜੂ ਲਾਉਣ ਦਾ ਅੱਜ ਰਿਵਾਜ ਰਹਿੰਦਾ। 10ਵੇਂ ਪਿਤਾ ਸਰਬੰਸ ਦੇ ਬਾਰਦਾਨਾ ਸਿੰਘ ਅਜੇ ਵੀ ਮੁਗਲਾਂ ਦਾ ਰਾਜ ਰਹਿੰਦਾ। ਬਾਬਾ ਜਸਪ੍ਰੀਤ ਸਿੰਘ ਜੀ ਉਹ ਲੈ ਕੇ ਮੈਦਾਨ 'ਚ ਸ੍ਰੀ ਸਾਹਿਬ, ਇਹਨਾਂ ਦੇ ਕੋਲ ਜਿਹੜੀ ਸ੍ਰੀ ਸਾਹਿਬ ਆ ਇਹ ਕਾਬਲ ਕੰਧਾਰ ਤੋਂ ਲੈ ਕੇ ਆਂਦੀ ਬਾਬਾ ਜੀ ਨੇ। ਕੋਈ ਦੂਰ ਦੀ ਗੱਲ ਨਹੀਂ, ਜੱਗ ਉੱਤੇ ਕਿਤੇ ਐਸੇ ਵੀ ਹੁੰਦੀ ਸੀ ਸ਼ਸ਼ਾਨ ਵਾਲੇ ਸਾਡੇ ਸਿਰ ਤੇ ਕਲਗੀਆਂ ਸੌਂਦੀਆਂ ਸੀ, ਸਾਨੂੰ ਝੁਕਦੇ ਸੀ ਕਾਬਲ ਈਰਾਨ ਵਾਲੇ। ਅੱਜ ਪਤਾ ਨਹੀਂ ਕਿੱਧਰੋਂ ਆ ਗਏ ਲੰਡੀ ਬੁੱਝੀ ਸਾਡੇ ਤੇ ਹੁਕਮ ਚਲਾਉਣ ਵਾਲੇ। ਆ ਵੇਖੋ ਫਰੀਮੌਰ ਦੀ ਧਰਤੀ ਤੋਂ, ਇਹ ਫਰੀਮੌਰ ਦੀ ਧਰਤੀ ਤੋਂ ਡਾਂਗ ਤੇ ਡੇਰਾ, ਅਗਲਾ ਪਿੰਡ ਮੇਰਾ, ਝੂਲ ਦਾ ਨਿਸ਼ਾਨ ਆ ਸਿੱਖ ਪੰਥ ਦੀ ਸ਼ਾਨ ਆ ਖਾਲਸਾ ਦੀ। ਆ ਮਰਜੀਵੜੇ ਵੇਖੋ, ਆ ਮਰਦੇ ਮੁਜਾਹਿਦ, ਇਹ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਪੰਥ ਆ, ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਜਿਸ ਵੇਲੇ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਨੇ ਕੁਰਬਾਨੀ ਕੀਤੀ ਤੇ ਦੂਜੇ ਪਾਸੇ ਗੁਰੂ ਹਰਗੋਬਿੰਦ ਸਾਹਿਬ ਨੇ 11 ਸਾਲ ਦੀ ਉਮਰ ਵਿੱਚ 5 ਪਿਆਲੇ 5 ਪੀਰ, 6ਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਗਲ ਭਿੰਦਨ ਗੁਰ ਸੂਰਮਾ ਬੜ ਜੋਧਾ ਬਹੁ ਪਰਪਕਾਰੀ। ਮਤਾਬ ਸਿੰਘ ਜੀ, ਉਧਰ ਬਾਪੂ ਪਾਲ ਸਿੰਘ ਜੀ। ਆ ਸੰਗਤ ਜੀ ਬਹਿ ਜਾਓ, ਮੈਂ ਬੇਨਤੀ ਕਰਦਾ। ਆ ਵੇਖਿਓ ਗੁਰਮੁਖ ਬੁੱਢੇ, ਆ ਕਦੇ ਨਹੀਂ, ਆ ਮਰਜੀਵੜੇ ਆ ਖਾਲਸਾ ਦੀ ਇਹੋ ਜਿਹੇ, ਇਹ ਗੁਰੂ ਕੇ ਸਿੱਖਿਆ, ਇਹ ਨਾਮ ਖੁਆਰੀ ਨਾਨਕਾ ਚੜੀ ਰਹੇ ਦਿਨ रात। अब देखो बापू जी कहते राम राज में दूध था, कृष्ण राज में घीओ, कल युग में प्रोटीन प्यारे पानी च मिलाकर पीओ। देखो बापू जी किदा, क्यों भाई जसदेव सिंह जी उधर जंटी साहब इस वे बापू जी का सही रहन किदा। गुरमुख बुढ़े जिन्हों के अंदर खालसा नाम दी नाम भिन्नी रैनियां चमकन तारे जागे संत जहाँ मेरे राम प्यारे। इस वे फ्री मोर तो एलसो बरांटे तो मंटीके तो सो 8 मिनट का समा रह गया अपने कोल, 8 मिनट का कहते समा हो गया। ते हुण आपां सो ये साध संगत जी ये गुरु हरगोबिंद साहब जी की फौज आ, ये गुरु हरगोबिंद साहब जी की फौज आ, ये बच्चे बच्चियां ये सिंह सिंगणियां। सो बेनती आ कि दिल्ली तख्त पर बहेगी आप गुरु की फौज, छतर झुलेंगे शीश पर बड़ी करेंगे मौज। अब पिछले दिन इंडिया दे पाकिस्तान का हमला होया, हमले तो बाद इंडिया दे आर्मी दे एक अफसर ने बयान दिता, कहता पाकिस्तान वाले हरमंदर साहब ते हमला कर लगा सी, छज ते बोले छन नहीं बोले। और तुसी कीता हमला, तुसी 1984 विच श्री अकाल तख्त साहब दे टैंकां ते तोपां नाल हमला कीता, ओदा मुंह तोड़ जवाब मुट्ठी भर सिंघां ने महान कुर्बानी कीती। इधर खालसा दी भाई हरदयाल सिंह दा भजंगी सिंह इस वेले लैके श्री साहब तेरे लालां दा खून जो डुलदा ना। धन गुरु गोबिंद सिंह दे 4 साहिबजादे बाबा अजीत सिंह साहब, बाबा जुझार सिंह साहब, बाबा जोरावर सिंह साहब, बाबा फतेह सिंह साहब, भाई अजयपाल सिंह जी ते भाई अर्शवीर सिंह जी लैके फड़ी सोटी खालसा दी मैदान दे विच। सो खालसा दी गांधी बापू हिंदुआं दा सिखां दा कातल आ, जे कोई सिख नूं बापू कहंदा ओ सिख नहीं वो पागल आ। सानू मारन वाले बहुत होए, साडा सदा ही एक रखवाला आ, साडा कोई भी गंजा बाप नहीं, साडा पिता ते कलगीਆਂ बाला आ। भाई साहब भाई महल सिंह दी पंथ दे महान सो खालसा संघर्षी योधे उन्हां दे सुपुत्र उन्हां दे दर्शन होए ने। भाई मोहनवीर सिंह जी खालसा दी इत्थे शहीदां दे परिवार प्रणाम शहीदां नूं जिन्हां जान धर्म तो बारी। थावां थावां तो अज गुरु कीआं संगतां बसां लैके आईआं गुरुद्वारा गुरमत प्रकाश मंडीके तो भाई जरनैल सिंह ते होर संगतां खालसा दी फ्री मोर दे जिन्नी भी सारी सारिਆਂ ਦਾ ਸਾਂਝਾ ਪ੍ਰੋਗਰਾਮ ਆ। ਇਹ ਰੈਲੀ ਕਿਸੇ ਇੱਕ ਦੀ ਨਹੀਂ ਹੈਗੀ, ਇਹ ਰੈਲੀ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਭਾਈ ਜਸਦੇਵ ਸਿੰਘ ਦਾ ਸੁਪੁੱਤਰ ਉਧਰ ਖਾਲਸਾ ਜੀ ਮੈਦਾਨ ਦੇ ਵਿੱਚ ਅਰਜਨ ਸਿੰਘ ਉਹਨੇ ਦੀ ਸੰਤਰੀਆਂ ਜੀਓ ਜੋਧਿਆ ਇਸ ਵੇਲੇ 2 ਧਰਾ ਖੰਡਾ ਲੈ ਕੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਚੱਲ ਬਈ ਚੱਲ ਇਧਰ ਨੌਜਵਾਨ ਖਾਲਸਾ ਦੀ ਕਹਿੰਦੇ ਜਦ ਫੋਟੋ ਲੱਗੀ ਵੇਖਾਂ ਦਿਲ ਨੂੰ ਚਾਹ ਜਾ ਚੜ ਜਾਏ, ਤੀਰ ਬਾਲਾ ਉਹ ਬਾਬਾ ਮੇਰੇ ਮੋਹਰੇ ਆਖੜ ਜਾਵੇ ਜਿਵੇਂ ਖੁਦਾ ਨੂੰ ਚਾਹੁੰਦੇ ਕਾਜੀ ਮੱਕੇ ਕਾਬੇ ਦੇ। ਅਸੀਂ ਫੈਨ ਹਾਂ ਖਾਲਸਾ ਪਿੰਡਰਾਂ ਵਾਲੇ ਬਾਬੇ ਦੇ, ਅਸੀਂ ਫੈਨ ਹਾਂ ਖਾਲਸਾ ਪਿੰਡਰਾਂ ਵਾਲੇ ਬਾਬੇ ਤੇ। ਸੋ ਹੁਣ ਆਪਾਂ ਸਮਾਪਤੀ ਦੇ ਬਾਬਾ ਜੀ ਬੇਨਤੀ ਆ ਕਹਿੰਦੇ ਸਮਾਪਤੀ ਆਪਾਂ ਕਰ ਦਈਏ। 2 ਦਿਨਾਂ बाद बीबी इंदिरा ਨੂੰ फोन किया कुलदीप बराड़ ने, किसी ने लिखा हो कहते सुन के गल बराड़ दी इंदिरा हुई दलगीर उन्होंने टैलीफोन ते दसिया कहता बीबा माफ करी तकदीर जेडे काम ते मैनू तोड़िया ये मसला बड़ा गंभीर। इत्थे दमद मिंट टकसाल दा मुखी बड़ा बलवीर ओदे सिर ते पटका केसरी ते पतला जिहा शरीर ओदी हिक ते मौजर लमकदा ते हत्थ विच रखदा तीर ओ हथियार नहीं सुट्टने जानदा जिधर दिंदा खिच लकीर। कहंदा पिंडरा वाले शेर ने समरिया 10वां पीर ओदी ललकार नूं सुन के राणीए तेरी भज्जी फिरे कतीड़ ओदी फतेह यकीन राणीए हा तेरी हार अखीर। इस वेले मैदान च भाई अर्शवीर सिंह खालसा दी फ्री मौत दी धरती तो उधर खालसा दी मैदान च बड़ा सरगर्म हो गया, गह गज का मुकाबला हो रहा। मुट्ठी भर सिंघां ने किदां टिठे तख्त अकाल वाल कर खड़ियां बाहां कहंदे छेवें पातशाह सो तेरी खावां जिन्ना ढाया तेरे तख्त नूं मैं दियां सजावां मैं तड़ तड़ मारां गोलियां जमपुरी पचावां मां सुनां दा तोड़ के कुत्तियां नूं पावां बल बख्शी सच्चे पातशाह मैं चित ना
और सूरमाओं की 3 कौमें बैठी थी, और सूरमाओं की 3 कौमें बैठी थी। एक कहने लगी लड़ हटे, दूसरी कहने लगी मर हटे, तीसरी कहने लगी ना लड़ के हटे ना मर के हटे। तभी तो गुरु गोबिंद सिंह आते हैं, और इन पुत्रन के शीश पर वार दी है सुत चारे, 4 मुँह तो क्या हुआ जीवत कई हजारे, और 4 मुँह तो क्या हुआ जीवत कई हजारे। बड़े सोने हो साडा सारा इतिहास दस्तार दा है, वैरी सदा सानू ललकारदे रहे, रहन देना नहीं कोसी पग वाला, ओ हुक्म दे हुक्म चाड़दे रहे, साडे सिरां दा सदा मुੱਲ पा के झाड़ी झाड़ी अंदर सानू भालदे रहे घर साडे घोड़े काठियां ते असीं औखे तो औखा काज कीता, पिशौर बन्नू कहाड़ कश्मीर ताईं साडी इस दस्तार ने राज कीता। बोले सो निहाल, बोले सो निहाल। देख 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 पंथ की राज करेगा, राज करेगा। वाहिगुरू जी का खालसा वाहिगुरू जी की फतेह। वेखो जोधियां दे जोर कितना तेगा खड़कदियां। भाई रणजीत सिंह जी, भाई जसप्रीत सिंह जी लवला जो कैले फायरनिया गतका दल दे प्रधान ने, देखो किवें चलदी तलवार। बोले सो निहाल, बोले सो निहाल। भाई बलजीत सिंह दा भचंगी वेखो किवें खब्बे हत्थ नाल श्री साहब घुमारिया। देख देख फतेह, देख देख फतेह, देख देख फतेह। बोले सो निहाल। फतेह जीत खालसा, खालसा पंथ महाराज के, पंथ महाराज के। देखते देखते पंथ की राज करेगा, राज करेगा। शहीदों थोड़ी सोचते, शहीदों थोड़ी सोचते। श्री अकाल तख्त साहब तो आई आवाज, श्री अकाल तख्त साहब तो आई आवाज। पिंडरावाला संत सभाई, पिंडरावाला संत सभाई। खालिस्तान, खालिस्तान। बोले सो निहाल। ओ खुशियां जगह लोवे गुरकल की दादा मनु भावे न तो दे सच। ओ जकारा गया वे पंजाब प्यारे चारे साहब जरा 40 मुद्दियां हड़ियां जपियां तपियां सिंघा सिंघे मनु भावे न तो जाए सच। ओ जकारा गया वे संत बाबा जरनैल सिंह खालसा पिंडोल मनु भावे न तो जाए सच। खालिस्तान, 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 खालिस्तान। What we were, what we were, what we were. India out, India out. Bane so nihal. शहीदों हटियो, तपिया तपिया सिंघां नूं कला दिओ, जोड़ी खालिस्तान दी खैर पा दिओ। उज करा जावे सो निहाल, उज करा जावे सो निहाल। गुरवर काल चट्टियां बाजां वालिओ सतगुरो रख लिओ बिरद बने दी। सोडी सच्चे पातशाह जी आओ तेरा खालसा जपे अकालिया,
ਲਾਡਲੀਆਂ ਫੌਜਾਂ ਦੇ ਮਾਲਕ ਸਤਿਗੁਰ ਫੌਜਾਂ ਰੱਖਣੀਆਂ ਤਿਆਰ ਪਰ ਸ਼ਹੀਦਾਂ ਸਿੰਘੋ ਚਿੱਤੋ ਗੁਪਤ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਗੁਰਬਖਸ਼ ਅਕਾਲ ਦੇਖ ਤੇਗ ਫਤਿਹ ਖਾਲਸੇ ਦੀ ਹਰਮਤਨ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੰਜ ਪਿਆਰੇ ਪੰਜ ਨਿਸ਼ਾਨ ਸਮੂਹ ਸੰਗਤ ਦਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕੈਲੀਫੋਰਨੀਆ ਗੱਤਕਾ ਦਲ ਦੇ ਸਮੁੱਚੇ ਜਿਹੜੇ ਇਹ ਜੋ ਗੱਤਕਾ ਦਲ ਦੇ ਵਿੱਚ ਜਿਹਨੇ ਵੀ ਸਾਡੇ ਵੀਰਾਂ ਨੇ ਬੱਚਿਆਂ ਨੇ ਭੈਣਾਂ ਨੇ ਬਜ਼ੁਰਗਾਂ ਨੇ ਪਾਰਟਿਸਿਪੇਟ ਕੀਤਾ, ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਤੌਰ ਤੇ ਧੰਨਵਾਦ ਕਵੀਸ਼ਰ ਸੁਲੱਖਣ ਸਿੰਘ ਜੀ, ਗਿਆਨੀ ਗੁਰਮੁਖ ਸਿੰਘ ਜੀ, ਜਿਨ੍ਹਾਂ ਦਾ ਕਵੀਸ਼ਰੀ ਜਥਾ ਆਪ ਨੂੰ ਪਹਿਲਾਂ ਕਵੀਸ਼ਰੀ 12 ਰਾਹੀਂ ਨਿਹਾਲ ਕਰਦਾ ਆ ਰਿਹਾ ਹੈ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਦੀਪ ਸਿੰਘ ਜੀ ਚੀਮਾ ਠੀਕ 10 ਮਿੰਟ ਵਾਸਤੇ ਉਹ ਕਵੀਸ਼ਰੀ 12 ਰਾਹੀਂ ਜਿਹੜਾ ਹੈ ਆਪ ਜੀ ਨੂੰ ਨਿਹਾਲ ਕਰਨਗੇ। ਗੁਰੂ ਪਿਆਰਿਓ, ਅੱਜ ਦਾ ਇਹ ਇਕੱਠ ਜਿਹੜਾ ਹੈ ਉਸ ਸੰਤ ਸਿਪਾਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੀ ਬਾਬਤ ਕਿਸੇ ਕਵੀ ਨੇ ਲਿਖਿਆ ਸੀ, ਕਹਿੰਦੇ ਸਾਡੀ ਆਨ ਬਾਬਾ, ਸਾਡੀ ਸ਼ਾਨ ਬਾਬਾ, ਸਾਡੀ ਜਿੰਦ ਬਾਬਾ ਤੇ ਸਾਡੀ ਜਾਨ ਬਾਬਾ, ਜਿਹਦੀ ਗਰਜ ਤੋਂ ਕੰਬਦੀ ਅੱਜ ਵੀ ਦਿੱਲੀ, ਐਸਾ ਜਗ ਤੇ ਉਹ ਮਹਾਨ ਬਾਬਾ, ਮੌਤ ਤੋਂ ਬਾਅਦ ਡਰਾਵੇ ਤਸਵੀਰ ਜਿਸ ਦੀ, ਐਸਾ ਜਗ ਤੇ ਉਹ ਬਲਵਾਨ ਬਾਬਾ, ਜਗ ਤੇ ਮੁੜ ਕੇ ਨਹੀਂ ਤਕਰੀਰ ਮਿਲਣੀ, ਗੱਲਾਂ ਕਰ ਗਿਆ ਜੋ ਜਹਾਨ ਬਾਬਾ। ਉਸ ਬਾਬੇ ਦੇ ਪਾਏ ਹੋਏ ਪੂਰਨੇ, ਉਹਦਾ ਵਿੜਿਆ ਹੋਇਆ ਇਹ ਸੰਘਰਸ਼, ਜੋ ਉਸ ਯੋਧੇ ਨੇ ਜੋ ਬਚਨ ਕੀਤੇ ਸੀ ਕਿ ਜਿਸ ਦਿਨ ਹਿੰਦੂ ਸਰਕਾਰ ਦੀ ਫੌਜ ਦੇ ਪੈਰ ਜਿਹੜੇ ਪ੍ਰਕਰਮਾਂ ਦੇ ਵਿੱਚ ਪੈਣਗੇ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਗੁਰੂ ਪਿਆਰਿਓ, ਆਪਾਂ ਇਸ ਸਟੇਜ ਤੋਂ ਜੋ ਖਾਲਿਸਤਾਨ ਦੇ 5 ਨਾਅਰੇ ਦਾਸ ਲਾਏਗਾ, ਇਹਦੇ ਨਾਲ ਆਪਾਂ ਅੱਜ ਦੇ ਦੀਵਾਨ ਦੀ ਸ਼ੁਰੂਆਤ ਕਰਾਂਗੇ। ਸਾਰੇ ਮੇਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਚੜ੍ਹਦੀ ਕਲਾ ਦੇ ਨਾਲ ਉਸ ਮਰਦ ਮੁਜਾਹਿਦ ਦੇ ਜੋ ਕੀਤੇ ਹੋਏ ਬਚਨਾਂ ਨੂੰ ਯਾਦ ਕਰੀਏ। ਖਾਲਿਸਤਾਨ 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 ਖਾਲਿਸਤਾਨ। ਆਓ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਚੀਮਾ ਜੋ 10 ਮਿੰਟ ਵਾਸਤੇ ਕਵੀਸ਼ਰੀ 12 ਰਾਹੀਂ ਆਪ ਜੀ ਨੂੰ ਨਿਹਾਲ ਕਰਨਗੇ, ਉਪਰੰਤ ਉਹ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਰ ਵਾਰ ਵਿਰੋਧੀਆਂ ਚਾਲ ਚੱਲੀ ਤੇ ਵਾਰ ਵਾਰ ਸਿੱਖ ਕੌਮ ਤੇ ਵਾਰ ਹੋਇਆ, ਕਦੇ ਸਾਡੀ ਕਿਰਪਾਨ ਤੇ ਰੋਕ ਲੱਗੀ ਤੇ ਕਦੇ ਸਾਡੀ ਦਸਤਾਰ ਤੇ ਵਾਰ ਹੋਇਆ। ਜਿੱਥੋਂ ਲੈਂਦੀ ਸੀ ਰੋਸ਼ਨੀ ਕੁੱਲ ਦੁਨੀਆ, ਉਸ ਰੋਸ਼ਨ ਮੀਨਾਰ ਤੇ ਵਾਰ ਹੋਇਆ। ਪਰ ਅਸੀਂ ਭਾਜੀਆਂ ਮੋੜ ਨਾ ਜਾਣਦੇ ਹਾਂ, ਸੱਚ ਕਹਿੰਦੇ ਆ ਧਰਮ ਇਮਾਨ ਦੇ ਨਾਲ, ਜੇਕਰ ਜੀਏ ਤਾਂ ਜੀਵਾਂਗੇ ਅਣਖ ਬਦਲੇ, ਜੇਕਰ ਮਰੇ ਤਾਂ ਮਰਾਂਗੇ ਸ਼ਾਨ ਦੇ ਨਾਲ। ਬਣਦੇ ਕਦੇ ਇਤਿਹਾਸ ਨਾ ਇਸ ਗੱਲੇ ਕਿ ਅਸੀਂ ਰਾਜਿਆਂ ਦੇ ਬਹੁਤੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਓ ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ, ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਪੈਣਾ ਅੰਤ ਨੂੰ ਮੁੱਲ
ਕੁਰਬਾਨੀਆਂ ਦਾ ਭਾਵੇਂ ਅੱਜ ਪੈ ਜੇ ਭਾਵੇਂ ਕੱਲ ਪੈ ਜੇ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੀ ਤੇ ਸਾਡੀ ਹਾਜ਼ਰੀ ਗੁਰਚਰਨਾਂ ਵਿੱਚ ਲਾਉਣ ਵਾਸਤੇ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। 10 ਮਿੰਟ ਦਾ ਸਮਾਂ ਅਨਾਉਂਸ ਹੋਇਆ, ਬਹੁਤ ਥੋੜਾ ਸਮਾਂ ਨਹੀਂ ਹੈ, ਸਮਾਂ ਬਹੁਤ ਵਧੀਆ ਹੈ, ਬਹੁਤ ਜ਼ਿਆਦਾ। ਸਰਦਾਰ ਸੰਦੀਪ ਸਿੰਘ ਜੀ ਜੰਟੀ ਭਾਜੀ, ਬਾਕੀ ਸੰਗਤਾਂ ਵੱਲੋਂ ਇੱਕ ਬੇਨਤੀ ਹੈ ਸੰਗਤਾਂ ਦੇ ਚਰਨਾਂ ਵਿੱਚ ਕਿ ਸਾਰੀਆਂ ਸੰਗਤਾਂ ਪੰਡਾਲ ਵਿੱਚ ਸੱਜੋ, ਪੰਡਾਲ ਵਿੱਚ ਆਣ ਕੇ ਬੜੇ ਪਿਆਰ ਨਾਲ ਸੱਜ ਕੇ ਜਿਹੜੀ ਗੱਲਬਾਤ ਹੈ ਉਹ ਆਪ ਜੀ ਸੁਣੋ, ਤੁਹਾਨੂੰ ਸੁਣਨ ਦਾ ਕੋਈ ਆਨੰਦ ਆਵੇਗਾ, ਸੁਣਾਉਣ ਵਾਲੇ ਬੁਲਾਰੇ ਨੂੰ ਸੁਣਾਉਣ ਦਾ ਆਨੰਦ ਆਵੇਗਾ। ਸੋ ਟਾਈਮ 10 ਮਿੰਟ ਹੈ, ਬਹੁਤ ਸੀਮਤ ਹੈ। ਸਰਦਾਰ ਗੁਰਮੁਖ ਸਿੰਘ ਜੀ ਰਮਦਾਸ, ਉਹਨਾਂ ਨੇ ਆਪ ਜੀ ਨਾਲ ਸਾਂਝ ਪਾਈ ਹੈ ਕਿ ਕਿਸ ਤਰ੍ਹਾਂ ਜ਼ਾਲਮ ਸਰਕਾਰ ਨੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਸੰਤ ਬਾਬਾ ਜਰਨੈਲ ਸਿੰਘ ਜੀ ਨਾਲ ਬੜਾ ਵੱਡਾ ਟਾਕਰਾ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਦਿੱਲੀ ਤਖਤ ਨਾਲ ਲਿਆ ਅਤੇ ਜਿੱਤ ਪ੍ਰਾਪਤ ਕੀਤੀ ਹੈ। ਇਹ ਸਾਰਾ ਐਕਸ਼ਨ ਆਪ ਜੀ ਨੂੰ ਸਰਦਾਰ ਗੁਰਮੁਖ ਸਿੰਘ ਜੀ ਰਮਦਾਸ ਨੇ ਸੁਣਾਇਆ। ਐਕਸ਼ਨ ਤੋਂ ਬਾਅਦ ਇੱਕ ਰੀਐਕਸ਼ਨ ਹੁੰਦਾ ਹੈ, ਜਿਹੜਾ ਰੀਐਕਸ਼ਨ ਹੋਇਆ ਕੌਮ ਵਿੱਚ, ਕੌਮ ਦੇ ਮਰਦਾਂ ਨੂੰ ਦਰਬਾਰ ਸਾਹਿਬ ਉੱਤੇ 400 ਗੋਲੀ ਲੱਗੀ, ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਬੰਬਾਂ, ਤੋਪਾਂ ਤੇ ਗੰਨਾਂ ਨਾਲ ਹਮਲਾ ਕੀਤਾ ਗਿਆ। ਅਨੇਕਾਂ ਹੀ ਬੱਚੇ, ਅਨੇਕਾਂ ਬੀਬੀਆਂ, ਅਨੇਕਾਂ ਸਿੱਖ ਜੋ ਦਰਸ਼ਨ ਕਰਨ ਵਾਸਤੇ ਆਏ ਸੀ, ਉਹਨਾਂ ਨੂੰ ਬੇਦੋਸ਼ੀਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਸ ਚੀਜ਼ ਦਾ ਰੋਹ ਆਇਆ ਸਿੱਖਾਂ ਵਿੱਚ। ਸਰਦਾਰ ਬੇਅੰਤ ਸਿੰਘ ਨੇ ਵੰਗਾਰਿਆ ਸਰਦਾਰ ਸਤਵੰਤ ਸਿੰਘ ਨੂੰ ਕਿ ਪਾਪਣ ਨੂੰ ਸੋਧਣਾ ਚਾਹੀਦਾ ਹੈ। ਉਸ ਪਾਪਣ ਨੂੰ ਜਿਸ ਤਰ੍ਹਾਂ ਸੋਧਿਆ ਗਿਆ, ਮੇਰੇ ਵੀਰ ਸਰਦਾਰ ਗੁਰਦੇਵ ਸਿੰਘ ਜੀ ਸਭਰਾ ਤੇ ਸਕੱਤਰ ਸਿੰਘ ਜੀ ਖਹਿਰਾ ਸਾਹਿਬ ਕੋਲੋਂ ਆਪ ਜੀ ਇਸ ਤਰ੍ਹਾਂ ਸਰਵਣ ਕਰੋ ਜੀ। सूरा सो पहचानिए जो लड़े दीन के हेता, पुरजा पुरजा कट मरे कबू ना शादे खेता। 31 ਅਕਤੂਬਰ ਨੂੰ 9:30 ਸੁਬਾਹ ਦੇ ਵੱਜੇ, ਕੋਈ ਖਾਸ ਤਿਆਰੀ ਜੋ ਅਫਸਰ ਫਿਰਨ ਪੁਲਸੀਏ ਭੱਜੇ। ਲੈ ਜਜ਼ਬਾ ਗੈਰਤ ਦਾ ਦੋਵੇਂ ਤੁਰ ਪਏ ਮਰਦ ਸ਼ਿਕਾਰੀ। 31 ਅਕਤੂਬਰ ਨੂੰ ਇੰਦਰਾ ਮੋਦੀ ਗੱਡੀ ਚਾਰੀ। 31 ਅਕਤੂਬਰ ਦੇ 9:30 ਸੁਬਾਹ ਦੇ ਵੱਜੇ, ਕੋਈ ਖਾਸ ਤਿਆਰੀ ਜਾਂ ਅਫਸਰ ਫਿਰਨ ਦਫ਼ਤਰੀ ਭੱਜੇ। ਜਜ਼ਬਾ ਗੈਰਤ ਦਾ ਦੋਵੇਂ ਤੁਰ ਪਏ ਮਰਦ ਸ਼ਿਕਾਰੀ। 31 ਅਕਤੂਬਰ ਨੂੰ ਇੰਦਰਾ ਮੋਦੀ ਗੱਡੀ ਚਾਰੀ। ਜਦ ਨਿਕਲੀ ਕੋਠੀ ਚੋਂ ਆ ਗਈ ਰੇਂਜ ਸਿੰਘਾਂ ਦੀ ਅੰਦਰ, ਆ ਗਈ ਰੇਂਜ ਸਿੰਘਾਂ ਦੀ ਅੰਦਰ। ਦਿਲ ਲਾਂਬੂ ਮੱਚਦਾ ਸੀ ਆਉਂਦਾ ਯਾਦ ਜਦੋਂ ਹਰਮੰਦਰ। ਆਪਦਾ ਦਿਲ ਠਾਰ ਲਈ ਲਾਤੀ ਦਾ ਤੇ ਜਿੰਦ ਪਿਆਰੀ। 31 ਅਕਤੂਬਰ ਨੂੰ ਇੰਦਰਾ ਮੋਦੀ ਗੱਡੀ ਚਾਰੀ। ਸਤਵੰਤ ਸਿੰਘ ਸੂਰਮੇ ਨੇ ਪਰ ਵਿੱਚ ਵਰਤੀ ਸੀ ਹੁਸ਼ਿਆਰੀ। ਬੇਅੰਤ ਸਿੰਘ ਸੂਰਮੇ ਨੇ ਸੈਨਤ ਨਾਲ ਨਿਗਾਹ ਦੇ ਮਾਰੀ। ਫੈਰੰਗ ਕਰਕੇ ਤੇ ਪਾਪਾ ਵਾਂਗ ਦਾਣਿਆ ਰਾਰੀ। ਉਹ ਪਾਪਾ ਵਾਂਗ ਦਾਣਿਆ ਰਾਰੀ। 31 ਅਕਤੂਬਰ ਨੂੰ ਇੰਦਰਾ ਮੋਦੀ ਗੱਡੀ ਚਾਰੀ। ਦੋਸ਼ੀ ਹਰਮੰਦਰ ਦੀਆਂ ਸਿੰਘਾਂ ਫਿਲਟਰ ਵਰਗੀ ਕਰਤੀ। ਦੋਸ਼ੀ ਹਰਮੰਦਰ ਦੀ ਸਿੰਘਾਂ ਫਿਲਟਰ ਵਰਗੀ ਕਰਤੀ। ਗਾਸ਼ ਖਾ ਕੇ ਡਿੱਗੀ ਦਾ, ਗਾਸ਼ ਖਾ ਕੇ ਡਿੱਗੀ ਦਾ, ਰੰਗੀ ਗਈ ਖੂਨ ਨਾਲ ਧਰਤੀ। ਉਹ ਵਿੱਚ ਖੂਨ ਨਾਲ ਰੰਗੀ ਗਈ ਉਹਦੀ ਲਾਲ ਜ਼ੁਬਾਨੀ ਸਾਰੀ। 31 ਅਕਤੂਬਰ ਨੂੰ ਇੰਦਰਾ ਮੋਦੀ ਗੱਡੀ ਚਾਰੀ। ਇਹਦੇ ਰਾਜ ਨਸ਼ੇ ਦੇ ਜੀ ਪਾਪਣ ਕੀਤੀਆਂ ਸੀ ਮਨ ਆਈਆਂ। 21 ਦੇ 31 ਪਾ ਸਿੰਘਾਂ ਸਿਰੋਂ ਭਾਜੀਆਂ ਲਾਈਆਂ। ਡਰਦੇ
ਨੇ ਅੱਜ ਤੱਕ ਵੀ ਜਿਸ ਨੇ ਮੱਥਾ ਸਿੱਖ ਕੌਮ ਨਾਲ ਲਾਇਆ, ਪੜ੍ਹ ਲਓ ਇਤਿਹਾਸਾਂ ਨੂੰ ਬਹੁਤਾ ਚਿਰ ਜਿਉਣਾ ਨਹੀਂ ਪਾਇਆ। ਮੱਸੇ ਬਦਾਲੀ ਦੇ ਇੱਥੋਂ ਹਾਰ ਕੇ ਗਏ ਖਿਲਾੜੀ, 31 ਅਕਤੂਬਰ ਨੂੰ ਇੰਦਰਾ ਮੋਦੀ ਗੱਡੀ ਚਾੜੀ। ਸਿੰਘ ਵਾਦਾ ਕਰਦੇ ਨਹੀਂ, ਉਹ ਵਾਦਾ ਨਹੀਂ ਕਿਸੇ ਦਾ ਜਰਦੇ, ਸਿੰਘ ਵਾਦਾ ਕਰਦੇ ਨਾ ਵਾਦਾ ਨਹੀਂ ਕਿਸੇ ਦਾ ਜਰਦੇ। ਬੇਗਮਪੁਰੀਆ ਕੇ ਯੋਧੇ ਉਲਖਿਆਣ ਲਈ ਮਰਦੇ, ਸੱਚ ਦਰਗਾਪੁਰੀਆ ਕੇ ਰੱਖੀਏ ਸੋਚ ਕਦੇ ਨਾ ਮਾਰਿਓ, ਰੱਖੀਏ ਸੋਚ ਕਦੇ ਨਾ ਮਾਰੀ। 31 ਅਕਤੂਬਰ ਨੂੰ ਇੰਦਰਾ ਮੋਦੀ ਗੱਡੀ ਚਾੜੀ। ਪਾਪਣ ਆਪਣੀਆਂ ਕੀਤੀਆਂ ਦਾ ਫਲ ਪਾ ਗਈ। ਸਰਦਾਰ ਸਤਵੰਤ ਸਿੰਘ, ਸਰਦਾਰ ਬੇਅੰਤ ਸਿੰਘ, ਉਹਨਾਂ ਦੇ ਚਰਨਾਂ ਵਿੱਚ ਸਿਰ ਝੁਕਦਾ ਸਿੱਖ ਕੌਮ ਦਾ, ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਚੁੱਕ ਕੇ ਚਿਣ ਕੇ ਸਵਾਰ ਕੇ ਸਿੱਖ ਕੌਮ ਦੇ ਦੁਆਰਾ ਸੀਸ ਤੇ ਸਜਾ ਦਿੱਤੀ। ਸਿੱਖੋ, ਆਪਣੇ ਸ਼ਹੀਦਾਂ ਉੱਤੇ ਮਾਣ ਕਰਿਆ ਕਰੋ। ਕਿਸੇ ਕੌਮ ਨਾਲ ਤੁਹਾਡਾ ਕੋਈ ਕੰਪੈਰੀਜ਼ਨ ਨਹੀਂ ਹੈ। ਸਿੱਖਾਂ ਵਰਗਾ ਕੋਈ ਕੌਮ ਲੰਗਰ ਨਹੀਂ ਲਾ ਸਕੀ। ਜਿਹੜਾ ਜਲ ਜਲਾਓ ਤੁਸੀਂ ਬਣਾ ਕੇ ਬੈਠੇ ਹੋ, ਨਿਗਾਹ ਮਾਰੋ ਕੌਮ ਦੀਆਂ ਦੂਜੀਆਂ ਕੌਮਾਂ, ਸੰਸਾਰ ਦੀਆਂ ਦੂਜੀਆਂ ਕੌਮਾਂ ਵੱਲ। ਕੋਈ ਕੌਮ ਐਸਾ ਜਲ ਜਲਾਓ ਕਿਤੇ ਬਣਾ ਸਕਦੀ ਹੈ? ਇਹ ਤੁਹਾਡੇ ਹਿੱਸੇ ਆਇਆ ਹੈ। ਸੋ ਟਾਈਮ ਮੈਨੂੰ 10 ਮਿੰਟ ਮਿਲਿਆ ਸੀ, 8 ਮਿੰਟ ਸਮਾਪਤ ਹੋ ਗਏ ਨੇ। ਮੈਂ ਇਹ 2 ਮਿੰਟ ਸੈਕਟਰੀ ਸਾਹਿਬ ਨੂੰ ਛੱਡ ਕੇ ਚੱਲਿਆ। ਆਪ ਜੀ ਦਾ ਬਹੁਤ ਧੰਨਵਾਦੀ ਹਾਂ ਸਰਦਾਰ ਜਸਦੇਵ ਸਿੰਘ ਜੀ, ਆਪ ਜੀ ਨੇ ਟਾਈਮ ਦੇ ਕੇ ਸਾਨੂੰ ਨਵਾਜਿਆ। ਅੱਛਾ, ਇੱਕ ਕਵਿਤਾ ਕਹਿੰਦੇ ਹੋਰ ਲਾ ਲਓ। ਬਾਰ-ਬਾਰ ਸਾਨੂੰ ਇੱਕ ਗੱਲ ਕਹੀ ਜਾਂਦੀ ਹੈ ਕਿ 84 ਭੁੱਲ ਜਾਓ। ਸਾਡੇ ਛੋਟੇ-ਛੋਟੇ ਬੱਚੇ, 2-2 ਮਹੀਨੇ ਦੇ ਬੱਚੇ ਪੈਰਾਂ ਤੋਂ ਫੜ ਕੇ ਕੰਧਾਂ ਨਾਲ ਮਾਰ ਕੇ ਸ਼ਹੀਦ ਕੀਤੇ ਗਏ। ਕੀ ਕਸੂਰ ਸੀ ਉਹਨਾਂ ਦਾ? 16-16 ਸਾਲ ਦੇ ਬੱਚੇ ਝੋਨਿਆਂ ਨੂੰ ਪਾਣੀ ਲਾਉਣ ਗਏ, ਪੁਲਿਸ ਨੇ ਚੁੱਕ ਲਏ, ਨਹੀਂ ਬੋੜੇ। ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਭੈਣਾਂ ਅੱਜ ਵੀ ਉਹਨਾਂ ਨੂੰ ਯਾਦ ਕਰਕੇ ਨੀਰ ਵਹਾਉਂਦੀਆਂ ਨੇ। ਅਸੀਂ ਕਿਸ ਤਰ੍ਹਾਂ ਭੁੱਲ ਜਾਈਏ? ਤੋ ਸੈਕਟਰੀ ਸਾਹਿਬ ਹੁਣ ਆ ਗਏ ਨੇ। 84 ਕਿਵੇਂ ਭੁੱਲ ਜਾਈਏ? ਸਿੱਖਾਂ ਨੂੰ, ਸਾਰੀ ਕੌਮ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਬਲਹਾਰੀ ਗੁਰੂ ਆਪਣੇ ਦਿਹਾਰੀ ਸਦਵਾਰ, ਜਿਨ ਮਾਨਸ ਦੇ ਦੇਵਤ ਕੀਏ ਕਰਤ ਨਾ ਲਾਗੀ ਵਾਰ। ਹੱਥ ਕਾਲਜੇ ਧਰ ਕੇ ਸਾਖੀ ਸੱਚ ਬਿਆਨਾ ਜੀ, ਜੋ ਯਾਰ ਸਾਡੀ ਦੇ ਦੁਸ਼ਮਣ ਉਹਨਾਂ ਨਾਲ ਯਾਰਾਨਾ ਕੀ। ਜੋ ਯਾਰ ਸਾਡੀ ਦੇ ਦੁਸ਼ਮਣ ਉਹਨਾਂ ਨਾਲ ਯਾਰਾਨਾ ਕੀ। ਅਸਰ ਮਨਾ ਤੇ ਕਰਿਓ ਜੀ ਗੱਲ ਸੱਚੀ ਆਖੀ ਦਾ, ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਅੱਗ ਕੇ ਚੜ੍ਹਦੀ ਕਲਾ ਸਾਂ ਦੀ ਗੈਰ ਨਾ ਜਰਦੇ ਸੀ, ਨਿਤ ਸਾਜ਼ਿਸ਼ਾਂ ਕਰਕੇ ਕੰਨ ਇੰਦਰਾ ਦੇ ਪਰਦੇਸੀ। ਨਿਤ ਸਾਜ਼ਿਸ਼ਾਂ ਕਰਕੇ ਕੰਨ ਇੰਦਰਾ ਦੇ ਪਰਦੇਸੀ। ਉਹ ਕੰਨਾਂ ਦੀ ਕੱਚੀ ਪਾਗੀ ਫਲ ਚਲਾਕੀ ਦਾ, ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਜੈ ਗੁਰਾਂ ਨੇ ਦਰਸ਼ਨ ਨੂੰ ਗੰਨਾ ਨਾਲ ਰਾੜ ਦਿੱਤੇ, ਇੱਕ ਮਾਰੀ ਪਾਪਣ ਅੰਦਰਾ ਬੇਦੋਸ਼ੇ ਸਿੱਖ ਮਾਰ ਦਿੱਤੇ ਉਹਨਾਂ ਨੇ। ਇੱਕ ਮਾਰੀ ਪਾਪਣ ਅੰਦਰਾ ਲੱਖਾਂ ਬੇਦੋਸ਼ੇ ਸਿੰਘ ਮਾਰ ਦਿੱਤੇ। ਦਿਲ ਕੰਮਦਾ ਦਿਲ ਚੇਤਾ ਆਉਂਦਾ ਬੀਤੀ ਝਾਕੀ ਦਾ, ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ। ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ।
ਲਹੂ ਦਾ ਰੰਗ ਚੜਾ ਦਿੱਤਾ ਅੰਮ੍ਰਿਤ ਸੋਮਾ ਜਲ ਦਾ ਲਹੂ ਦਾ ਰੰਗ ਚੜਾ ਦਿੱਤਾ ਹੋ ਮੁਕਤ ਮਨਾਂ ਨੂੰ ਕਰਦਾ ਪਰਮੇਸ਼ਰ ਦੀ ਸਾਖੀ ਦਾ ਭੁੱਲ ਨਾ ਜਾਇਓ ਸਿੱਖੋ ਸਾਡਾ ਜੂਨ 84 ਦਾ ਭੁੱਲ ਨਾ ਜਾਇਓ ਸਿੱਖੋ ਸਾਡਾ ਜੂਨ 84 ਦਾ ਲੁੱਟੀਆਂ ਗਈਆਂ ਇੱਜ਼ਤਾਂ ਤੇ ਘਰ-ਬਾਰ ਵੀ ਲੁੱਟੇ ਗਏ ਤੇਗ ਦੀ ਤਾਰ ਲੰਘਾ ਕੇ ਸਿੱਖ ਗਤਰਾਂ ਵਿੱਚ ਸੁੱਟੇ ਗਏ ਤੇਗ ਦੀ ਤਾਰ ਲੰਘਾ ਕੇ ਸਿੱਖ ਗਤਰਾਂ ਵਿੱਚ ਸੁੱਟੇ ਗਏ ਹੋ ਬਚ ਗਏ ਜਿਹੜੇ ਫਿਕਰ ਪੈ ਗਿਆ ਇੱਜ਼ਤ ਦੀ ਰਾਖੀ ਦਾ ਭੁੱਲ ਨਾ ਜਾਇਓ ਸਿੱਖੋ ਸਾਡਾ ਜੂਨ 84 ਦਾ ਭੁੱਲ ਨਾ ਜਾਇਓ ਸਿੱਖੋ ਸਾਡਾ ਜੂਨ 84 ਦਾ ਜਿੱਥੇ ਜਿੱਥੇ ਸਿੱਖ ਵਸਦੇ ਜ਼ੁਲਮੀ ਬੱਦਲ ਝੁੱਲ ਗਏ ਸਭ ਸਰਕਾਰੀ ਅਫਸਰ ਆਪਣੇ ਫਰਜ਼ ਨੂੰ ਭੁੱਲ ਗਏ ਸਭ ਸਰਕਾਰੀ ਅਫਸਰ ਆਪਣੀ ਡਿਊਟੀ ਭੁੱਲ ਗਏ ਉਹ ਫਾਇਦਾ ਕਿਵੇਂ ਉਠਾਇਆ ਆਪਣੀ ਵਰਦੀ ਖਾਕੀ ਦਾ ਭੁੱਲ ਨਾ ਜਾਓ ਸਿੱਖੋ ਸਾਡਾ ਜੂਨ 84 ਦਾ ਭੁੱਲ ਨਾ ਜਾਓ ਸਿੱਖੋ ਸਾਡਾ ਜੂਨ 84 ਦਾ ਵਿਸ਼ਵ ਦੀਆਂ ਸਰਕਾਰਾਂ ਕਿਸੇ ਨੂੰ ਇੰਜ ਉਜਾੜਿਆ ਨਾ ਪਾਤਰ ਜਿਵੇਂ ਸਿੱਖ ਸਾੜੇ ਕਿਸੇ ਨੂੰ ਏਦਾਂ ਸਾੜਿਆ ਨਾ ਪਾਤਰ ਜਿਵੇਂ ਸਿੱਖ ਸਾੜੇ ਕਿਸੇ ਨੂੰ ਏਦਾਂ ਸਾੜਿਆ ਨਾ ਉਹ ਵੱਖਰਾ ਰਹਾ ਵਿਖਾਇਆ ਸਾਨੂੰ ਮੌਤ ਦੀ ਝਾਕੀ ਦਾ ਭੁੱਲ ਨਾ ਜਾਓ ਸਿੱਖੋ ਸਾਡਾ ਜੂਨ 84 ਦਾ ਭੁੱਲ ਨਾ ਜਾਓ ਸਿੱਖੋ ਸਾਡਾ ਜੂਨ 84 ਦਾ ਬੇਰਹਿਮੀ ਨਾਲ ਮਾਰੇ ਸਿੱਖ ਕੋ ਮਾਰ ਦਿੱਤੇ ਸ਼ਾਂਤ ਪੰਡੋਰੀ ਬਿਨਾ ਵਾਰਸ ਕਰ ਸੰਸਕਾਰ ਦਿੱਤੇ ਸ਼ਾਂਤ ਪੰਡੋਰੀ ਬਿਨਾ ਵਾਰਸ ਕਰ ਸੰਸਕਾਰ ਦਿੱਤੇ ਹੋ ਜ਼ਖਮ ਬਹੁਤ ਤੁਸੀਂ ਗਹਿਰਾ ਹੋ ਗਿਆ ਬੇਇਨਸਾਫੀ ਦਾ ਭੁੱਲ ਨਾ ਜਾਇਓ ਸਿੱਖੋ ਸਾਡਾ ਜੂਨ 84 ਦਾ ਭੁੱਲ ਨਾ ਜਾਇਓ ਸਿੱਖੋ ਸਾਡਾ ਜੂਨ 84 ਦਾ ਭੁੱਲ ਨਾ ਜਾਇਓ ਸਿੱਖੋ ਸਾਕਾ ਜੂਨ 84 ਦਾ ਬਹੁਤ ਧੰਨਵਾਦੀ ਹਾਂ ਸੈਕਟਰੀ ਸਾਹਿਬ ਜੀ ਦੇ ਇੰਨੀਆਂ ਬੇਨਤੀਆਂ ਕਰਦਿਆਂ ਕੁਝ ਗਲਤ ਬੋਲ ਗਿਆ ਹੋਵਾਂ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਮਾਫੀ ਚਾਹੁੰਦਾ ਹਾਂ ਜੀ ਆਪ ਜੀ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਭਾਈ ਹਰਦੀਪ ਸਿੰਘ ਜੀ ਚੀਮਾ ਤਿੰਨਾਂ ਦੇ ਸਮੁੱਚੇ ਜਥੇ ਦਾ ਗੁਰੂ ਪਿਆਰਿਓ ਜਿਹੜਾ ਟਾਈਮ ਨੂੰ ਬਚਾਉਂਦੇ ਹੋਏ ਮੈਂ ਸਿੱਧਾ ਜੋ ਬੇਨਤੀ ਕਰਾਂ ਸਾਡੀ ਬੱਚੀ ਹਰਮਨ ਕੌਰ ਜੋ ਇੱਕ ਲੇਖਿਕਾ ਹੈ ਜਿਹਨੇ 2 ਕਿਤਾਬਾਂ ਜੋ ਲਿਖੀਆਂ ਹਨ ਫੁਲਕਾਰੀ ਅਤੇ ਕਾਲਮੀ ਹੋਮ ਦੀ ਲੇਖਿਕਾ ਹੈ ਉਸ ਬੱਚੀ ਨੂੰ ਬੇਨਤੀ ਕਰਾਂਗਾ ਉਹ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੇ ਉਹ ਜੋ ਬੱਚਿਆਂ ਦੇ ਵਿੱਚ ਸਾਡੇ ਉਹ ਮੈਸੇਜ ਦੇਗੀ ਯੂਥ ਐਂਡ ਦਾ ਡੈਸਪੋਰਾ ਰਿਸਪੌਂਸਿਬਿਲਿਟੀ ਟੂ ਪੰਜਾਬ ਕਿਉਂਕਿ ਬੱਚਿਆਂ ਦੀ ਗੱਲ ਜਿਹੜੀ ਹੈ ਉਹ ਬੱਚੇ ਸਮਝਦੇ ਹਨ ਮੈਂ ਬੱਚੀ ਹਰਮਨ ਕੌਰ ਨੂੰ ਬੇਨਤੀ ਕਰਾਂ ਕਿੱਥੇ ਜਿੱਥੇ ਵੀ ਕਿਤੇ ਲਾਗੇ ਛਾਗੇ ਹੈ ਉਹ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੇ ਜੇ ਬੱਚੀ ਹਜੇ ਲੇਟ ਹੈ ਤਾਂ ਮੈਂ ਬੇਨਤੀ ਕਰਾਂ ਫਿਰ ਉਹ ਤੋਂ ਅਗਲੇ ਬੁਲਾਰੇ ਲਈ ਅੱਜ ਇਹਨਾਂ ਬੱਚਿਆਂ ਨੇ ਜੋ ਆਪਣੇ ਜੀਵਨ ਦੇ ਵਿੱਚ ਇਹ ਬੱਚੀ ਬ੍ਰਿਟਿਸ਼ ਕੋਲੰਬੀਆ ਤੋਂ ਹੈ ਉੱਥੇ ਦੀ ਜੰਪਲ ਔਰ ਬਹੁਤ ਹੀ ਤਰੀਕੇ ਦੇ ਨਾਲ ਇਹਨੇ 2 ਬੁੱਕਾਂ ਜਿਹੜੀਆਂ ਲਿਖ ਕੇ ਆਪਣਾ ਮੈਸੇਜ ਜਿਹੜਾ ਹੈ ਉਹ ਯੂਥ ਵਿੱਚ ਕਨਵੇ ਕੀਤਾ ਮੈਂ ਬੱਚੀ ਹਰਮਨ ਕੌਰ ਨੂੰ ਬੇਨਤੀ ਕਰਾਂ ਕਿ ਉਹ 8 ਮਿੰਟ ਵਾਸਤੇ ਜੋ ਆਪਣੇ ਵਿਚਾਰ ਹੈ ਸੰਗਤ ਦੇ ਨਾਲ ਸਾਂਝੇ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਇੱਕ ਮੈਸੇਜ ਯੂਥ ਵਾਸਤੇ ਲੈ ਕੇ ਆਣੀ ਆ ਸੋ
ਅੱਜ ਦਾ ਜਿਹੜਾ ਸਪੀਚ ਹੋਗੀ ਅੱਜ ਮੋਸਟਲੀ ਇੰਗਲਿਸ਼ ਦੇ ਵਿੱਚ ਹੋਗੀ ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਮਾੜਾ ਮੋਟਾ ਵਿੱਚ ਪੰਜਾਬੀ ਦੇ ਵੀ ਗੱਲ ਕਰਾਂ ਪਰ ਇਹ ਹੈਗੀ ਆ ਇਹ ਮੈਸੇਜ ਹੈਗਾ ਯੂਥ ਦੇ ਲਈ I want to begin not with statistics or headlines, but with a memory. The last time I was in Punjab, I remember driving through the Pind with the window rolled down, the scent of the earth after rain rising through. I hadn't been back in years, and yet something about it felt like returning to a place I had never fully left. That's what Punjab does. It follows you. It lives under your skin. The Dharti calls out to you because it was blessed by the feet of our gurus and saints and baptized by the blood of shaheeds. But here's the truth I've had to learn and keep learning. Nostalgia is not responsibility. Missing Punjab is not the same as showing up for it. We, the diaspora, have inherited so much from our homeland. Its language, its values, its stories, but inheritance is not enough alone. We have a responsibility to Punjab. Not just the imagined version in our memories, but the one that exists today. Because Punjab is not just a place, it's a people. And our people are still grieving. We often talk about 1984 as if it was a moment. ਜਦੋਂ ਆਪਾਂ 1984 ਦੀ ਗੱਲ ਕਰਦੇ ਆ ਆਪਾਂ ਕਹਿੰਦੇ ਆ 1984 ਦਾ ਘੱਲੂਕਾਰਾ ਜਿਵੇਂ ਉਦੋਂ ਸ਼ੁਰੂ ਹੋਇਆ ਤੇ ਉਦੋਂ ਮੁੱਕਿਆ. But the truth is, the genocide didn't begin and end in 1 year. It continued through the decades that followed. It came in the form of disappearances. In post-84, in the 80s and 90s, the decade of disappearances, it continued in the erasures of names of bodies buried in mass graves, of families left with no answers. And it continues today. ਆਪਾਂ ਕਹਿੰਦੇ ਆਪਾਂ ਘੱਲੂਕਾਰਾ ਖਤਮ ਹੋ ਗਿਆ ਸੀ 84 ਦੇ ਵਿੱਚ ਅੱਜ ਵੀ ਆਪਣਾ ਘੱਲੂਕਾਰਾ ਚੱਲ ਰਿਹਾ. It continues with the funneling of drugs into our state, the deprivation of our river water, and the erasure of our maa boli. If we as a diaspora claim to care about Punjab, ਜਿਹੜੇ ਆਪਾਂ ਇੱਥੇ ਜੰਮੇ ਪਲੇ ਆ ਅਮਰੀਕਾ ਕੈਨੇਡਾ ਦੇ ਵਿੱਚ ਅਸੀਂ ਸੋਚਦੇ ਆ ਵੀ ਅਸੀਂ ਪੰਜਾਬ ਨੂੰ ਪਿਆਰ ਕਰਦੇ ਆ we must ask ourselves, what are we doing beyond remembrance, beyond reposting on social media, beyond aesthetics and trending audios? We must amplify the stories that risk being forgotten. We must teach our children the language they tried to silence. ਆਪਾਂ ਕਹਿੰਦੇ ਆ ਵੀ ਮਾਂ ਬੋਲੀ ਸਿੱਖਣੀ ਬਹੁਤ ਜ਼ਰੂਰੀ ਆ ਕਦੀ ਬੋਲਣੀ ਵੀ ਨਹੀਂ ਸਿੱਖਣੀ ਜ਼ਰੂਰੀ ਇਕੱਲੀ ਲਿਖਣੀ ਤੇ ਪੜ੍ਹਨੀ ਬਹੁਤ ਜ਼ਰੂਰੀ ਆ ਆਪਣੇ ਬੱਚਿਆਂ ਦੇ ਨਾਲ ਪੰਜਾਬੀ ਵਿੱਚ ਗੱਲ ਕਰਨੀ ਕਿਉਂਕਿ the truth is that in the West, even the next generation, they're forgetting Punjabi. We prefer English over Punjabi. But without this language, without the Gurumukhi script, the next generation won't be able to read the words our ancestors left behind. And we must support the movement still fighting to keep Punjab alive, because Punjab is still resisting. ਆਪਾਂ ਨੂੰ ਭੁਲੇਖਾ ਵੀ ਜਿਹੜੇ ਅਸੀਂ ਬਾਹਰ ਆਏ ਵੇ ਆ ਬਾਹਰਲੇ ਮੁਲਕਾਂ ਦੇ ਵਿੱਚ ਅਸੀਂ ਪੰਜਾਬ ਦੀ ਗੱਲ ਕਰਦੇ ਆ ਪਰ ਸਾਡੇ ਵਾਸਤੇ ਤਾਂ ਸੌਖਾ ਜਿਹੜੇ ਉੱਥੇ ਪੰਜਾਬ ਦੇ ਵਿੱਚ ਆਵਾਜ਼ਾਂ ਚੱਕ ਰਹੇ ਨੇ ਉਹ ਸਾਡੇ ਨਾਲੋਂ ਵੀ ਦਲੇਰ ਆ. We saw it during the farmers' protests where elders and youth alike stood up, not just for their land, but their right to exist with dignity. We see it now in the ongoing fight for clean water, for access to rivers, for linguistic and cultural preservation. So our distance from Punjab cannot be an excuse. We, who have the privilege of freedom, of speech, of movement, of safety, owe it to Punjab to use those freedoms with purpose.
That means supporting grassroots organizations on the ground. That means showing up in political conversations, in classrooms, in media, to tell the truth of our history. And that means pushing back against the flattening of our identities, where Punjabi becomes just about Bhangra and our food, and not resistance, not resilience, and not revolution. And if we believe, as many of us do, that Khalistan will be formed one day, and that we'll return to that land with our children, then we must begin acting like future citizens of that place now. We must be conscious and responsible with how we consume Punjab's resources. We must go back not to take, but to build, to buy land, not sell it, to support our people, not just take pictures with them, to treat Punjab more than our playground, to treat it more than a place that we go to do wedding shopping for cheaper and to do aesthetic wedding shoots. We are all guilty of this, myself included. Because every time we land in Punjab and show off our cars, our gold, our designer clothes, we sell a version of the American and Canadian dream that is hollow. ਆਪਾਂ ਪੰਜਾਬ ਜਾ ਕੇ ਬਹੁਤ ਖਾਂਦੇ ਆ ਵੀ ਸਾਡੇ ਕੋਲ ਕਾਰਾਂ ਹੈਗੀਆਂ, ਮਹਿੰਗੇ ਮਹਿੰਗੇ ਕੱਪੜੇ ਹੈਗੇ ਆ। ਆਪਾਂ ਦਿਖਾਉਂਦੇ ਆ ਵੀ ਸਾਡੇ ਕੋਲ ਪੈਸੇ ਬਹੁਤ ਆ, ਫਿਰ ਜਿਹੜੇ ਪੰਜਾਬ ਦੇ ਨੌਜਵਾਨ ਆ ਉਹਨਾਂ ਦੇ ਦਿਲ ਵਿੱਚ ਵੀ ਆਉਂਦਾ ਵੀ ਅਸੀਂ ਵੀ ਜਾ ਕੇ ਇਹੋ ਜਿਹੀ ਚੀਜ਼ਾਂ ਨੂੰ ਪ੍ਰਾਪਤ ਕਰੀਏ। ਪਰ ਜਦੋਂ ਸਾਡੇ ਦੇਸ਼ਾਂ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਆਉਂਦੇ ਨੇ, ਭਾਈ ਸਾਹਿਬ ਨੇ ਦੱਸਿਆ ਸੀ ਮੈਂ ਕੈਨੇਡਾ ਦੀ ਜੰਮ ਪਾਲਾ, ਕੈਨੇਡਾ ਦੇ ਵਿੱਚ ਆਪਣੇ ਹੀ ਲੋਕ ਬਹੁਤ ਗੁੱਸੇ ਹੁੰਦੇ ਆ ਵੀ ਇਹ ਇੰਟਰਨੈਸ਼ਨਲ ਸਟੂਡੈਂਟ ਇੱਥੇ ਆ ਕੇ ਖੱਪ ਪਾਉਂਦੇ ਆ। ਪਰ ਉਹ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਕਿਹਨੇ ਦੱਸਿਆ ਵੀ ਕੈਨੇਡਾ ਜਾਓ? ਆਪਾਂ ਹੀ ਦੱਸਦੇ ਆ। ਜੇ ਆਪਾਂ ਉਹਨਾਂ ਨੂੰ ਸਪੋਰਟ ਕਰੀਏ ਤੇ ਉਹਨਾਂ ਨੂੰ ਦੱਸੀਏ ਵੀ ਤੁਸੀਂ ਪੰਜਾਬ ਵਿੱਚ ਰਹੋ ਤੇ ਅਸੀਂ ਵੀ ਤੁਹਾਡੇ ਕੋਲ ਆਉਂਦੇ ਆ, ਫਿਰ ਹੋ ਸਕਦਾ ਗੱਲ ਡਿਫਰੈਂਟ ਹੋਵੇ। ਸੋ ਵੀ sell them this dream of Canada or America or any country in the West. And when they come here with those same dreams, we get mad at them. Our ancestors did not survive colonization, partition, genocide, and exile so that we could forget. They survived so that we could remember and rebuild. So yes, miss Punjab, long for it, dream of its fields and rivers, but don't stop there. Do the work of remembering that this is not passive but active, because to love Punjab from afar is not enough. We must protect it, we must honor it, we must serve it. And only then, only through responsibility, can we truly say we belong to Punjab and that Punjab still belongs to us. Be a conscious and responsible Punjab, even from afar. Vaheguru Ji Ka Khalsa, Vaheguru Ji Ki Fateh. ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਡੀ ਇਸ ਬੱਚੀ ਹਰਮਨ ਕੌਰ ਦਾ, ਜਿਨ੍ਹਾਂ ਨੇ ਬਹੁਤ ਡੀਟੇਲ ਦੇ ਨਾਲ ਆਪਣਾ ਮੈਸੇਜ ਜਿਹੜਾ ਹੈ ਕਨਵੇ ਕੀਤਾ। ਗੁਰੂ ਪਿਆਰਿਓ, ਹੁਣ ਮੈਂ ਬੇਨਤੀ ਕਰਾਂਗਾ ਵਰਲਡ ਸਿੱਖ ਪਾਰਲੀਮੈਂਟ ਦੇ ਬੁਲਾਰੇ ਭਾਈ ਹਰਵਿੰਦਰ ਸਿੰਘ ਜੀ ਲੰਡਨ, ਜਿਨ੍ਹਾਂ ਨੇ ਆਪਣੀਆਂ ਅੱਖਾਂ ਦੇ ਨਾਲ 1984 ਦਾ ਜਿਹੜਾ 2 ਜੂਨ ਔਰ 3 ਜੂਨ ਨੂੰ ਜਿਹੜਾ ਉਹ ਘੱਲੂਘਾਰਾ ਹੈ ਉਹ ਅੱਖਾਂ ਦੇ ਨਾਲ ਦੇਖਿਆ। ਬਹੁਤੇ ਸਾਡੇ ਵੀਰ ਜਿਹੜੇ ਹਨ ਉਹਨੂੰ ਬਲੂ ਸਟਾਰ ਜਾਂ ਉਹਨੂੰ ਸਾਕਾ ਨੀਲਾ ਤਾਰਾ ਕਹਿ ਦਿੰਦੇ ਆ। ਗੁਰੂ ਪਿਆਰਿਓ, ਬਹੁਤਿਆਂ ਨੂੰ ਤੇ ਇਹ ਵੀ ਨਹੀਂ ਪਤਾ ਹੋਣਾ ਕਿ ਸਾਕਾ ਨੀਲਾ ਤਾਰਾ ਔਰ ਬਲੂ ਸਟਾਰ ਦਾ ਮਤਲਬ ਕੀ ਆ। ਉਹਦਾ ਮਤਲਬ ਇਹ ਸੀ ਕਿ ਜਿਹੜੀਆਂ ਨੀਲੀਆਂ ਪੱਗਾਂ ਆ, ਸਿੱਧੀ ਗੱਲ ਆ ਬਿਲਕੁਲ, ਕਿ ਬਲੂ ਸਟਾਰ ਜਿਹੜੀਆਂ ਨੀਲੀਆਂ ਪੱਗਾਂ ਇਹਨੂੰ ਪੰਜਾਬ ਦੀ ਧਰਤੀ ਤੋਂ ਖਤਮ ਕਰਨਾ ਹਮੇਸ਼ਾ ਹਮੇਸ਼ਾ ਲਈ। ਆਪਣੇ ਆਪ ਕਦੇ ਵੀ ਕਿਸੇ ਸਿੱਖ ਕੌਮ ਦੇ ਕਿਸੇ ਵੀ ਮੈਂਬਰ ਨੂੰ ਇਹ ਘੱਲੂਘਾਰਾ ਜਿਹੜਾ ਹੈ ਗੁਰੂ ਪਿਆਰਿਓ ਕਹਿਣਾ ਚਾਹੀਦਾ, ਨਾ ਕਿ ਸਾਕਾ ਨੀਲਾ ਤਾਰਾ, ਨਾ ਬਲੂ ਸਟਾਰ ਆਪਰੇਸ਼ਨ। ਮੈਂ ਬੇਨਤੀ ਕਰਾਂਗਾ ਸਾਡੇ ਵੀਰ ਹਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਕਾਨਪੁਰ ਦੇ ਦੰਗੇ ਉਹ ਵੀ ਆਪਣੀ ਅੱਖਾਂ ਨਾਲ ਦੇਖੇ ਔਰ ਆਪਣੇ ਪਿਤਾ ਨੂੰ ਸ਼ਹੀਦ ਹੁੰਦਾ ਵੀ ਆਪਣੀ ਅੱਖਾਂ ਨਾਲ ਦੇਖਿਆ। ਗੁਰੂ ਪਿਆਰਿਓ, ਜਿਨਨੇ ਅੱਜ
ਸਨ ਫਰਾਂਸਿਸਕੋ ਦੀ ਧਰਤੀ ਤੇ ਆ ਪਹੁੰਚੇ ਹੋ, ਤੁਹਾਡੇ ਚਰਨਾਂ ਵਿੱਚ ਨਮਸਕਾਰ ਹੈ। ਤੁਹਾਡੇ ਦਿਲ ਦੇ ਵਿੱਚ ਉਹਨਾਂ ਸ਼ਹੀਦਾਂ ਪ੍ਰਤੀ ਹਮਦਰਦੀ ਹੈ। ਤੁਸੀਂ ਅੱਜ ਉਹਨਾਂ ਸ਼ਹੀਦਾਂ ਲਈ ਸਤਿਕਾਰ ਲੈ ਕੇ, ਸ਼ਰਧਾ ਲੈ ਕੇ, ਭਾਵਨਾ ਲੈ ਕੇ ਇੱਥੇ ਪਹੁੰਚੇ ਹੋ। ਇਹ ਇਕੱਠ ਕਿਸੇ ਧੜੇ ਦਾ ਨਹੀਂ, ਕਿਸੇ ਇੱਕ ਜਥੇਬੰਦੀ ਦਾ ਨਹੀਂ, ਇਹ ਸਾਡਾ ਸਾਰਿਆਂ ਦਾ ਫਰਜ਼ ਹੈ। ਮੈਂ ਸਤਿਗੁਰ ਦੇ ਚਰਨਾਂ ਵਿੱਚ ਔਰ ਆਪ ਦੇ ਚਰਨਾਂ ਵਿੱਚ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਦੋਂ ਹੀ ਇਹ ਘੱਲੂਘਾਰੇ ਦਾ ਜਿਹੜੇ ਦਿਨ ਹਨ ਸਨ ਫਰਾਂਸਿਸਕੋ ਦੀ ਧਰਤੀ ਤੇ ਮਨਾਏ ਜਾਣ, ਆਪ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਵੱਧ ਚੜ ਕੇ ਇੱਥੇ ਪਹੁੰਚਿਆ ਕਰੋ, ਕਿਉਂਕਿ ਇਹ ਸ਼ਹੀਦਾਂ ਦੀ ਯਾਦ ਵਿੱਚ ਸ਼ਹੀਦ ਸਾਰਿਆਂ ਦੇ ਸਾਂਝੇ ਹਨ ਔਰ ਸ਼ਹੀਦਾਂ ਦੀ ਯਾਦ ਵਿੱਚ ਇਹ ਕਿਸੇ ਧੜੇ ਦਾ, ਕਿਸੇ ਗਰੁੱਪ ਦਾ ਇਕੱਠ ਨਹੀਂ ਹੈ, ਇਹ ਸਮੁੱਚੇ ਸਿੱਖ ਪੰਥ ਦਾ ਇਕੱਠ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਸਨ ਫਰਾਂਸਿਸਕੋ ਦੀ ਧਰਤੀ ਤੇ ਪਹੁੰਚਣ ਤੇ। ਆਓ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਲੰਡਨ, ਉਹ ਆਪਣੀ ਜਵਾਨੀ ਜੋ ਹੈ ਉਹ ਇਹ ਵਾਰਤਾ ਜੋ ਹੈ ਆਪ ਦੇ ਸਾਹਮਣੇ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦੇ ਨਾਲ ਹੀ ਜਿਹੜਾ ਅਗਲੇ ਭਾਈ ਰੇਸ਼ਮ ਸਿੰਘ ਜੀ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਫੀ ਲੰਮਾ ਸਮਾਂ ਉਹਨਾਂ ਨੇ ਸੇਵਾਵਾਂ ਕੀਤੀਆਂ, ਬਹੁਤ ਬਾਰ-ਬਾਰ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਜਾ ਕੇ ਜੇਲ੍ਹ ਯਾਤਰਾ ਕੀਤੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ। ਉਹਨਾਂ ਨੂੰ ਬੇਨਤੀ ਹੈ ਕਿ ਉਹ ਇਧਰ ਸਟੇਜ ਦੇ ਲਾਗੇ ਪਹੁੰਚਣ ਦੀ ਕਿਰਪਾਲਤਾ ਕਰਨ। ਆਓ ਵਿਚਾਰ ਸੁਣੀਏ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਾਬਕ ਸਿੱਖ ਸ਼ਹੀਦ ਭਰਮ ਪੋ ਖੋਵਨਾ। ਵਾਲੀਏ ਦੋ ਜਹਾਨ ਸ਼ਬਦ ਗੁਰੂ ਸਤਿਗੁਰੂ ਸ੍ਰੀ ਗੁਰੂ ਗਰੀਬ ਨਿਵਾਜ ਮੁਜਸਮੇ ਆਬੇ ਹਯਾਤ ਸਰਵਰੇ ਕਾਇਨਾਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੈ 73 ਹੋਏ ਗਦਰੀ ਬਾਬਿਆਂ ਦੇ ਇਸ ਧਰਤੀ ਤੇ। ਸਭ ਤੋਂ ਪਹਿਲਾਂ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਮੁਕੱਦਸ ਫਤਿਹ ਬੁਲੰਦ ਕਰੀਏ, ਗੱਜ ਕੇ ਬੁਲਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜਿੱਦਾਂ ਮੇਰੇ ਵੀਰ ਨਾਂ ਦੀ ਗੱਲ ਕਰਕੇ ਗਏ ਨੇ ਕਿ ਨਾਂ ਜਿਹੜੇ ਹੁੰਦੇ ਨੇ, ਜੇ ਅਸੀਂ ਕਿਸੇ ਚੀਜ਼ ਨੂੰ ਸੰਬੋਧਿਤ ਕਰਨਾ ਹੋਏ ਤੇ ਉਹਦਾ ਸਹੀ ਨਾਂ ਲਿਆ ਜਾਏ, ਤੇ ਮੈਨੂੰ ਬੜੀ ਖੁਸ਼ੀ ਹੈ ਉਹਨਾਂ ਨੇ ਇਸ ਨੂੰ ਘੱਲੂਘਾਰਾ ਕਿਹਾ ਹੈ। ਤੇ ਘੱਲੂਘਾਰੇ ਦੀ ਡੈਫੀਨੇਸ਼ਨ ਹੁੰਦੀ ਹੈ ਜਦੋਂ ਕਿਸੇ ਹਥਿਆਰਬੰਦ ਮੂਵਮੈਂਟ ਨੂੰ ਖਤਮ ਕਰਨ ਵਾਸਤੇ ਅਟੈਕ ਕੀਤਾ ਜਾਏ ਤੇ ਨਾਲ ਨਿਰਦੋਸ਼ਿਆਂ ਦਾ ਵੀ ਕਤਲ ਕਰ ਦਿੱਤਾ ਜਾਏ, ਉਹਨੂੰ ਘੱਲੂਘਾਰਾ ਕਹਿੰਦੇ ਨੇ। ਤੇ ਉਹਨੂੰ ਘੱਲੂਘਾਰਾ ਕਹਿੰਦੇ ਨੇ। ਪਰ ਜਿਹੜਾ ਨਵੰਬਰ 84 ਚ ਹੋਇਆ ਉਹ ਦੰਗੇ ਨਹੀਂ ਸੀ। ਦੰਗੇ ਦੀ ਡੈਫੀਨੇਸ਼ਨ ਹੁੰਦੀ ਹੈ ਜਦੋਂ ਦੋ ਧੜੇ ਆਪਸ ਚ ਲੜਨ, ਤੇ ਸਿੱਖਾਂ ਨੇ ਕਿਸੇ ਨੇ ਲੜਾਈ ਨਹੀਂ ਕੀਤੀ ਸੀ, ਸਾਨੂੰ ਸ਼ਰੇਆਮ ਕਤਲ ਕੀਤਾ ਗਿਆ ਸੀ। ਸੋ ਇਹ ਕਤਲੇਆਮ ਸੀ, ਜੈਨੋਸਾਈਡ ਜਿਹਨੂੰ ਆਪਾਂ ਅੰਗਰੇਜ਼ੀ ਚ ਕਹਿੰਦੇ ਆ। ਸੋ ਜਦੋਂ ਅਸੀਂ ਕਿਸੇ ਵੀ ਘਟਨਾ ਨੂੰ ਮੁਗਾਫਿਤ ਹੁੰਨੇ ਆ ਤਾਂ ਸਾਨੂੰ ਇਹ ਸਹੀ ਨਾਂ ਲੈਣ ਦੀ ਲੋੜ ਬਹੁਤ ਜ਼ਰੂਰੀ ਹੈ। ਅੱਜ ਆਪਾਂ ਇੱਥੇ ਇਕੱਠੇ ਹੋਏ ਆ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਨੂੰ ਯਾਦ ਕਰਨ ਵਾਸਤੇ, ਤੇ ਜੂਨ 84 ਚ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਆਪਾਂ ਉਹਦੀ ਇਹ ਦੋ ਜਿਹੜੀਆਂ ਘਟਨਾਵਾਂ ਇਹ ਪੰਥ ਦੇ ਵਿੱਚ ਬਹੁਤ ਹੀ ਮੇਨ ਘਟਨਾਵਾਂ ਨੇ ਤੇ ਇਹਨਾਂ ਨੇ ਪੰਥ ਦੇ ਉੱਤੇ ਬਹੁਤ ਉੱਘੀ ਛਾਪ ਛੱਡੀ ਹੈ। ਜੇ ਆਪਾਂ ਗੱਲ ਕਰੀਏ ਪਹਿਲਾਂ ਪੰਜਵੇਂ ਪਾਤਸ਼ਾਹ ਦੀ, 1606 ਚ ਜਦੋਂ ਪੰਜਵੇਂ ਪਾਤਸ਼ਾਹ ਨੂੰ ਗ੍ਰਿਫਤਾਰ ਕਰਕੇ ਲਾਹੌਰ ਵਿਖੇ ਚੰਦੂ ਨੇ ਤੇ ਮੁਰਤਜ਼ਾ ਖਾਨ ਨੇ ਪੰਜਵੇਂ ਪਾਤਸ਼ਾਹ ਤੇ ਤਸੀਹੇ ਕੀਤੇ। ਤੁਹਾਨੂੰ ਸਾਰਿਆਂ ਨੂੰ ਜਾਣੂ ਹੈ ਕਿ ਤੱਤੀ ਤਵੀ ਤੇ ਬਿਠਾਇਆ ਗਿਆ, ਤੱਤੀ ਰੇਤ ਉਹਨਾਂ ਦੇ ਸੀਸ ਚ ਪਾਈ ਗਈ, ਫਿਰ ਉਹਨਾਂ ਨੂੰ ਗਰਮ ਪਾਣੀ ਚ ਉਬਾਲਿਆ ਗਿਆ। ਤੇ ਇਹ ਸਾਰੇ ਤਸੀਹੇ ਸਹਿਣ ਤੋਂ ਬਾਅਦ ਵੀ ਗੁਰੂ ਸਾਹਿਬ ਨੇ ਦੇ ਮੁਖ ਚੋਂ ਕੀ ਨਿਕਲਿਆ? ਤੇਰਾ ਕੀਆ ਮਿੱਠਾ ਲਾਗੇ। ਸੋ ਐਸੇ ਤਦੇ ਅਸੀਂ ਕਹਿੰਦੇ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ, ਧੰਨ ਧੰਨ ਸਾਹਿਬ ਸ਼੍ਰੀ ਅਰਜਨ ਦੇਵ ਜੀ ਮਹਾਰਾਜ। ਸੋ ਉਹਨਾਂ ਦੀ ਸ਼ਹੀਦੀ ਤੋਂ ਸਿੱਖ ਲੈ ਕੇ 1984 ਦਾ ਜਿਹੜੀ ਲੜਾਈ ਸੀ ਉਹ ਲੜੀ ਗਈ। ਉਹਨਾਂ ਦੀ ਸ਼ਹੀਦੀ ਤੋਂ ਸਿੱਖ ਕੀ ਲਈ ਗਈ ਕਿ ਸੱਚਾਈ ਵਾਸਤੇ ਖੜਾ ਹੋਣਾ, ਤੇ ਕਿੰਨਾ ਵੀ ਦੁੱਖ ਆ ਜਾਏ ਗੁਰੂ ਸਾਹਿਬ ਦੀ ਰਜ਼ਾ ਵਿੱਚ ਰਹਿਣਾ। ਤੇ ਤੀਸਰੀ ਗੱਲ ਸੀ ਆਪਣੇ ਧਰਮ ਵਾਸਤੇ ਆਪਣੀ ਜਾਨ ਵੀ ਕੁਰਬਾਨ ਕਰਨ ਤੋਂ ਕੁਤਾਹੀ ਨਹੀਂ ਕਰਨੀ। ਸੋ ਇਹ ਤਿੰਨੋਂ ਗੱਲਾਂ ਸਾਡੇ ਜੂਨ 84 ਦੇ ਸ਼ਹੀਦਾਂ ਨੇ ਆਪਣੀਆਂ ਜਾਨਾਂ ਹੂਲ ਕੇ ਇਹ ਤਿੰਨੋਂ ਗੱਲਾਂ ਨੂੰ ਸਿੱਧ ਕੀਤਾ।
ਮੈਂ ਅੱਜ ਆਪ ਜੀ ਦੇ ਨਾਲ ਜੂਨ 84 ਦੀਆਂ 4 ਘਟਨਾਵਾਂ ਸਾਂਝੀਆਂ ਕਰਨਾ ਚਾਹੁੰਦਾ ਵਾਂ। ਪਹਿਲੀ ਘਟਨਾ ਜਿਹੜੀ ਕਿ ਜੂਨ 84 2 ਤਰੀਕ ਦੀ ਹੈ, ਭਾਈ ਮਹਿੰਗਾ ਸਿੰਘ ਬੱਬਰ ਜਿਹੜੇ ਕਿ 1 ਤਰੀਕ ਨੂੰ ਸ਼ਹੀਦ ਹੋਏ ਸਨ, ਉਹਨਾਂ ਦੇ ਮਾਤਾ ਤੇ ਪਿਤਾ ਜੀ ਜਦੋਂ 2 ਤਰੀਕ ਨੂੰ ਦਰਬਾਰ ਸਾਹਿਬ ਆਏ ਤਾਂ ਸਾਰਿਆਂ ਦੇ ਮਨ ਦੇ ਵਿੱਚ ਇਹ ਗੱਲ ਸੀ, ਜਥੇਬੰਦੀ ਦੇ ਸਿੰਘਾਂ ਦੇ ਵਿੱਚ, ਕਿ ਇਸ ਹਾਲਾਤ 'ਚ ਜਦੋਂ ਮਾਂ ਪੁੱਤ ਦੀ ਮੁਲਾਕਾਤ ਹੋਏਗੀ ਤਾਂ ਫਿਰ ਉਹ ਸੀਨ ਕਿਹੋ ਜਿਹਾ ਹੋਏਗਾ। ਤੇ ਧੰਨ ਉਹ ਸ਼ਹੀਦਾਂ ਦੀ ਮਾਤਾ, ਜਦੋਂ ਮਾਤਾ ਜੀ ਤੇ ਪਿਤਾ ਜੀ ਉੱਤੇ ਆਏ ਤੇ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਬੇਟੇ ਦੀ ਦੇਹ ਪਈ ਹੈ, ਸਭ ਤੋਂ ਪਹਿਲਾਂ ਆ ਕੇ ਮਾਤਾ ਜੀ ਨੇ ਫਤਿਹ ਬੁਲਾਈ। ਗੱਜ ਕੇ ਫਤਿਹ ਬੁਲਾ ਕੇ ਮਾਤਾ ਜੀ ਉਹਨਾਂ ਦੇ ਸਿਰਹਾਣੇ ਬਹਿ ਗਏ। ਸਿਰਹਾਣੇ ਬਹਿ ਕੇ ਉਹਨਾਂ ਨੇ ਉਹਨਾਂ ਦੇ ਜਿਹੜਾ ਉਹਨਾਂ ਦਾ ਫੇਸ ਸੀ ਉਹਨੂੰ ਪਲੋਸਣਾ ਸ਼ੁਰੂ ਕਰਤਾ ਤੇ ਪਲੋਸਦੇ ਸਹਿ ਸੁਭਾਈ ਉਹਨਾਂ ਦੇ ਮੂੰਹ ਇੱਕ ਗੱਲ ਨਿਕਲੀ, ਲੈ ਪੁੱਤਰਾ ਤੂੰ ਆਪਣੇ ਬੋਲ ਪਗਾ ਗਿਓ, ਲੈ ਪੁੱਤਰਾ ਤੂੰ ਸਾਡਾ ਵੀ ਮਾਣ ਵਧਾ ਗਿਓ। ਇਹ ਦੇਖ ਕੇ ਜਥੇਬੰਦੀ ਦੇ ਕਈ ਬੀਬੀਆਂ ਦੇ ਅੱਖਾਂ ਦੇ ਵਿੱਚੋਂ ਹੰਝੂ ਛਲਕ ਗਏ। ਪਰ ਜਦੋਂ ਮਾਤਾ ਤੇ ਪਿਤਾ ਜੀ ਦਾ ਹੌਸਲਾ ਦੇਖਿਆ, ਉਸ ਹੌਸਲੇ ਨੇ ਉਹ ਲੜਾਈ ਲੜਨ ਦਾ ਜਿਹੜਾ ਜਜ਼ਬਾ ਸੀ ਉਹ ਸਿੰਘਾਂ ਵਿੱਚ ਹੋਰ ਪਰਪੱਕ ਕਰਤਾ। ਧੰਨ ਗੁਰੂ, ਧੰਨ ਗੁਰੂ ਦੇ ਸ਼ਹੀਦ, ਧੰਨ ਸ਼ਹੀਦਾਂ ਦੇ ਪਰਿਵਾਰ ਤੇ ਗੁਰੂ ਗੋਬਿੰਦ ਸਿੰਘ ਦਾ ਅੰਸ਼ ਬੰਸ ਖਾਲਸਾ, ਜਿਨ੍ਹਾਂ ਨੇ ਆਪਣੀ ਪੁੱਤਰਾਂ ਦੀ ਮੌਤ ਦਾ ਕਦੀ ਸੋਗ ਨਹੀਂ ਮਨਾਇਆ। ਸੋ ਇਹ ਸੀ ਪਹਿਲੀ ਘਟਨਾ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸੀ। ਦੂਸਰੀ ਘਟਨਾ ਜਿਹੜੀ ਸੀ ਉਹ ਸੀ ਜਨਰਲ ਸੁਬੇਗ ਸਿੰਘ ਦੀ ਸ਼ਹੀਦੀ, ਜਿਹੜੀ 5 ਤੇ 6 ਤਰੀਕ ਦੀ ਰਾਤ ਨੂੰ ਹੋਈ। ਜਦੋਂ ਇੱਕ ਮੋਰਚੇ ਚੋਂ ਦੂਜੇ ਮੋਰਚੇ 'ਚ ਜਾ ਰਹੇ ਸਨ, ਉਦੋਂ ਟੈਂਕ ਅੰਦਰ ਆ ਚੁੱਕੇ ਸਨ ਤੇ ਟੈਂਕ ਦੇ ਉੱਤੇ ਬੀੜੀ ਹੋਈ LMG ਦੀ, ਉਹਨਾਂ ਨੂੰ ਬਰਸਟ ਵੱਜਾ ਤੇ ਭਾਈ ਨਿਰੰਤਰ ਸਿੰਘ ਤੇ ਭਾਈ ਹਰਚਰਨ ਸਿੰਘ ਮੁਕਤਾ ਜਦੋਂ ਜ਼ਖਮੀ ਹੋ ਗਏ, ਉਹਨਾਂ ਨੂੰ ਚੱਕ ਕੇ ਸੰਤ ਜੀ ਜਿਹੜੇ ਕਿ ਉਸ ਵਕਤ ਭੋਰੇ 'ਚ ਸਨ, ਅਕਾਲ ਤਖਤ ਸਾਹਿਬ ਜੀ ਦੇ, ਉਸ ਭੋਰੇ 'ਚ ਲੈ ਗਏ। ਤੇ ਤੁਸੀਂ ਵੇਖੋ ਬਾਹਰ ਟੈਂਕ ਤੇ ਤੋਪਾਂ ਗਰਜਦੀਆਂ, ਅੰਦਰ ਜਿਹੜਾ ਸੰਤ ਜੀ ਤੇ ਸੰਤ ਜਰਨੈਲ ਜੀ ਦੇ ਵਿੱਚ ਜਿਹੜਾ ਵਾਰਤਾਲਾਪ ਹੋਇਆ ਉਹ ਸੁਣਨ ਵਾਲੀ ਗੱਲ ਆ, ਉਹ ਇਨਸਪੀਰੇਸ਼ਨ ਆ, ਉਹ ਸਾਡਾ ਇਤਿਹਾਸ ਹੈ। ਜਦੋਂ ਜਰਨੈਲ ਜੀ ਨੂੰ ਲੈ ਕੇ ਗਿਆ ਸੰਤ ਜੀ ਨੇ ਗੋਦ 'ਚ ਉਹਨਾਂ ਦਾ ਸਿਰ ਰੱਖਿਆ ਤੇ ਜਾਂਦੇ ਹੀ ਸੰਤ ਜੀ ਕਹਿੰਦੇ, ਜਰਨੈਲ ਜੀ ਕਹਿੰਦੇ, ਸੰਤ ਜੀ ਮੈਂ ਤੁਹਾਡੀ ਗੱਲ ਪਕਾਤੀ। ਕਹਿੰਦੇ ਕਿਹੜੀ? ਕਹਿੰਦੇ ਤੁਸੀਂ ਕਹਿੰਦੇ ਸੀ ਕਿ ਕੌਮ ਦਾ ਜਰਨੈਲ ਸ਼ਹੀਦ ਹੋਏ ਤੇ ਉਹਦੇ ਹੱਥੋਂ ਹਥਿਆਰ ਨਹੀਂ ਛੁੱਟਣੇ ਚਾਹੀਦੇ। ਇਹ ਸਾਡਾ ਇਤਿਹਾਸ ਰਿਹਾ। ਸਮਰਾਵਾਂ ਦੀ ਲੜਾਈ ਦੇ ਵਿੱਚ ਸ਼ਿਆਮ ਸਿੰਘ ਅਟਾਰੀ ਜਦੋਂ ਸ਼ਹੀਦ ਹੋਏ ਨੇ, ਉਹਨਾਂ ਦੇ ਹੱਥੋਂ ਇੰਨੀ ਜ਼ੋਰ ਦੀ ਮੁੱਠ ਫੜੀ ਹੋਈ ਸੀ ਕਿ ਪਾਣੀ ਦੀਆਂ ਟਕੋਰਾਂ ਕਰਕੇ ਮੁੱਠ ਛਡਾਉਣੀ ਪਈ ਸੀ। ਇਹ ਸਾਡਾ ਇਤਿਹਾਸ ਹੈ। ਜਰਨੈਲ ਜੀ ਨੇ ਕਿਹਾ ਤੁਸੀਂ ਮੇਰੇ ਵਾਸਤੇ ਅਰਦਾਸ ਕਰਿਓ ਕਿ ਮੈਂ ਹੁਣ ਅਕਾਲ ਚਲਾਣਾ ਕਰਨ ਚੱਲਾਂਗਾ ਤੇ ਮੇਰੀ ਗੁਰੂ ਸਾਹਿਬ ਨਾਲ ਤੋੜ ਨਿਭ ਜਾਵੇ। ਜਦੋਂ ਇਹ ਗੱਲ ਕਹੀ ਤੇ ਸੰਤ ਜੀ ਨੇ ਕਿਹਾ, ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਥਾਨ ਤੇ ਸ਼ਹੀਦੀ ਪਾਉਣ ਲੱਗੇ ਹੋ, ਉਹਦੀ ਰੱਖਿਆ ਵਾਸਤੇ ਤੁਸੀਂ ਲੜਾਈ ਲੜੀ ਆ, ਮੇਰੇ ਵਰਗੇ ਮਾੜੇ ਜਿਹੇ ਸਾਧ ਦੀ ਅਰਦਾਸ ਕੀ ਲੋੜ ਆ। ਫਿਰ ਵੀ ਸੰਤ ਜੀ ਨੇ ਜਰਨੈਲ ਜੀ ਕਹਿੰਦੇ ਅਰਦਾਸ ਜ਼ਰੂਰ ਕਰਿਓ ਜੀ। ਤੇ ਥੋੜੀਆਂ ਬਹੁਤਾਂ ਵਾਰਤਾਲਾਪ ਹੋਣ ਤੋਂ ਬਾਅਦ ਜਰਨੈਲ ਜੀ ਚੜ੍ਹਾਈ ਕਰ ਗਏ ਤੇ ਲਾਗੇ ਇੱਕ ਖੇਸ ਪਿਆ ਸੀ ਡੱਬੀਆਂ ਵਾਲਾ, ਖੇਸ ਨਾਲ ਉਹਨਾਂ ਨੇ ਜਰਨੈਲ ਜੀ ਦੀ ਜਿਹੜੀ ਦੇਹ ਸੀ ਉਹ ਢੱਕਤੀ। ਤੇ ਭਾਈ ਅਮਰੀਕ ਸਿੰਘ ਲਾਗੇ ਬੈਠੇ ਸੀ, ਉਹਨਾਂ ਨੂੰ ਕਹਿੰਦੇ ਆ, ਭਾਈ ਪ੍ਰਧਾਨ ਜੀ ਵੇਖੋ, ਜਿਸ ਫੌਜ ਵਾਸਤੇ ਜਰਨੈਲ ਜੀ ਨੇ ਸਾਰੀ ਜ਼ਿੰਦਗੀ ਲੜਾਈ ਲੜੀ, ਅੱਜ ਉਸੇ ਹੀ ਫੌਜ ਦੇ ਹੱਥੋਂ ਸ਼ਹੀਦ ਹੋ ਗਏ ਹਨ। ਸੋ ਇਹ ਸੀ ਦੂਸਰੀ ਘਟਨਾ ਜਿਹੜੀ ਮੈਂ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ ਸੀ। ਤੀਸਰੀ ਘਟਨਾ ਇਹ ਵੀ 5 ਤੇ 6 ਦੀ ਦਰਮਿਆਨੀ ਰਾਤ ਨੂੰ, ਜਦੋਂ ਸਿੰਘਾਂ ਨੇ ਦੇਖਿਆ ਕਿ ਸਾਡਾ ਗੋਲੀ ਸਿੱਕਾ ਮੁੱਕ ਗਿਆ ਤੇ ਜਥੇਬੰਦੀ ਦੇ ਸਿੰਘਾਂ 'ਚ 5 ਸਿੰਘਾਂ ਨੇ ਇੱਕ ਛੋਟੀ ਜਿਹੀ ਮੀਟਿੰਗ ਕੀਤੀ। ਮੀਟਿੰਗ ਕਰਕੇ ਉਹਨਾਂ ਨੇ ਜਥੇਦਾਰ ਸਾਹਿਬ ਜੀ ਨੂੰ ਹੁਕਮ ਕੀਤਾ, ਜਥੇਦਾਰ ਸੁਖਦੇਵ ਸਿੰਘ ਬੱਬਰ ਨੂੰ, ਕਿ ਤੁਸੀਂ ਇੱਥੋਂ ਨਿਕਲ ਜਾਓ ਤੇ ਬਾਹਰ ਜਾ ਕੇ ਸੰਘਰਸ਼ ਨੂੰ ਜਾਰੀ ਰੱਖੋ। ਤੇ ਮੈਂ ਇੱਕ ਸਪੀਚ, ਜਿਹੜੀ ਛੋਟੀ ਜੀ ਸਪੀਚ ਆ, ਜਿਹੜੀ ਕਿ ਸ਼ਹੀਦ ਸੁਖਦੇਵ ਸਿੰਘ ਬੱਬਰ ਨੇ ਉਦੋਂ ਆਪਣੀ ਜਥੇਬੰਦੀ ਨੂੰ ਮੁਖਾਫਿਤ ਹੋ ਕੇ ਦਿੱਤੀ।
ਸਪੀਚ ਇਸ ਪ੍ਰਕਾਰ ਸੀ, ਉਹਨਾਂ ਨੇ ਸ਼ੁਰੂ ਕੀਤਾ ਕਿ ਆਪ ਜੀ ਨੇ ਪੰਜਾਂ ਦਾ ਹੁਕਮ ਸੁਣ ਲਿਆ ਹੈ ਤੇ ਦਾਸ ਨੇ ਇਹ ਹੁਕਮ ਪੰਜਾਂ ਨੂੰ ਗੁਰੂ ਰੂਪ ਸਮਝ ਕੇ ਸੱਤ ਮੰਨ ਲਿਆ ਹੈ। ਪਰ ਤੁਸੀਂ, ਮੈਂ ਐਜ਼ ਅ ਜਥੇਬੰਦੀ ਦਾ ਜਥੇਦਾਰ ਹੋਣ ਦੇ ਨਾਤੇ ਮੈਂ ਕਹਿੰਦਾ ਕਿ ਹੁਣ ਇਹ ਬਾਹਰ ਜਾ ਕੇ ਨਵੇਂ ਸਿਰਿਓਂ ਜਥੇਬੰਦੀ ਸ਼ੁਰੂ ਕਰਨ ਦਾ ਟਾਈਮ ਨਹੀਂ ਹੈ। ਹੁਣ ਜਿਹੜੀ ਭਾਜੀ ਸਾਡੇ ਤੇ ਸਰਕਾਰ ਨੇ ਪਾਈ ਹੈ, ਪੈਂਤਰਾ ਬਦਲ ਕੇ ਇਸ ਭਾਜੀ ਨੂੰ ਮੋੜਨ ਦਾ ਟਾਈਮ ਹੈ। ਸੋ ਮੈਂ ਤੁਹਾਨੂੰ ਹੁਕਮ ਕਰਦਾ ਹਾਂ ਕਿ ਤੁਸੀਂ ਸਾਰੇ ਜਾਣੇ ਮੇਰੇ ਨਾਲ ਚੱਲੋ, ਪਰ ਇੱਥੋਂ ਨਿਕਲਣ ਤੋਂ ਬਾਅਦ ਅੱਜ ਤੋਂ ਨਹੀਂ, ਹੁਣੇ ਤੋਂ ਹੀ ਤੁਸੀਂ ਆਪਣੀ ਸਰੀਰਕ ਮੌਤ ਹੋ ਗਈ ਸਮਝੋ। ਅੱਜ ਤੋਂ ਬਾਅਦ ਜੇ ਆਪਾਂ ਜੀਵਾਂਗੇ ਤਾਂ ਪੰਥ ਵਾਸਤੇ, ਮਰਾਂਗੇ ਤੇ ਪੰਥ ਵਾਸਤੇ। ਅੱਜ ਤੋਂ ਬਾਅਦ ਤੁਸੀਂ ਆਪਣੇ ਘਰਾਂ 'ਚ ਸਨੇਹ ਭੇਜ ਦਿਓ ਕਿ ਤੁਹਾਡੀ ਉਡੀਕ ਨਾ ਰੱਖਣ ਤੇ ਤੁਹਾਡੇ ਘਰ ਦੇ ਤੁਹਾਡੇ ਭੋਗ ਪਾ ਦੇਣ, ਤਾਂ ਕਿ ਤੁਹਾਡੀ ਵਾਪਸ ਆਉਣ ਦੀ ਕੋਈ ਉਮੀਦ ਨਾ ਰਹੇ ਉਹਨਾਂ ਨੂੰ। ਸੋ ਜਦੋਂ ਇਹ ਗੱਲ ਹੋਈ, ਇਸ ਤੋਂ ਉਪਰੰਤ ਸਾਰੇ ਸਿੰਘਾਂ ਨੇ ਵਾਹਿਗੁਰੂ ਕਿਹਾ ਤੇ ਇਹ ਜਿਹੜੀ ਸਪੀਚ ਸੀ ਇਹ ਸ਼ਹੀਦ ਭਾਈ ਅਨੋਖ ਸਿੰਘ ਬੱਬਰ ਨੇ ਆਪਣੀ ਅਰਦਾਸ 'ਚ ਇਨ ਬਿਨ ਦੁਹਰਾਈ। ਤੇ ਅੱਜ ਵੀ ਜਦੋਂ ਸਰਕਾਰੀ ਲਿਖਾਰੀ ਲਿਖਦੇ ਨੇ ਉਹ ਕਹਿੰਦੇ ਸੇ ਬੱਬਰ ਤੇ ਸੰਘਰਸ਼ ਤੋਂ ਨਿਕਲ ਗਏ। ਮੈਂ ਤਦ ਇਹ ਗੱਲ ਮੰਨਾਂ ਜੇ ਨਿਕਲ ਕੇ ਕੋਈ ਆਪਣੇ ਘਰ ਗਿਆ ਹੋਏ, ਉਹਨਾਂ ਨੇ ਸੰਘਰਸ਼ ਛੱਡ ਦਿੱਤਾ ਹੋਏ ਤੇ ਬਾਅਦ ਚ ਉਹਨਾਂ ਨੇ ਬਿਨਾਂ ਸੰਘਰਸ਼ ਲੜੇ ਸਰਕਾਰ ਦੀ ਈਨ ਮੰਨ ਲਈ ਹੋਏ, ਉਹ ਸਾਰੇ ਸਿੰਘ 99% ਸਿੰਘ ਸਾਰੇ ਜੂਝ ਕੇ ਸ਼ਹੀਦ ਹੋਏ। ਤੇ ਇਹ ਆਪਣਾ ਇਤਿਹਾਸ ਰਿਹਾ ਹੈ, ਪਰ ਸਾਨੂੰ ਇਤਿਹਾਸ ਪੜ੍ਹਨ ਦਾ ਸ਼ੌਂਕ ਨਹੀਂ ਹੈ। ਸਾਡੀ ਪੰਜਾਬੀਆਂ ਦੀ ਆਮ ਗੱਲ ਹੁੰਦੀ ਹੈ ਕਿ ਲੜਾਈ 2.5 ਫੁੱਟ ਦੀ ਹੁੰਦੀ ਹੈ। ਇਹ 2.5 ਫੁੱਟ ਕੀ ਹੁੰਦਾ? ਜੇ ਮੈਂ ਅੱਜ ਇੱਥੇ ਬੈਠੇ ਕਿਸੇ ਨੂੰ ਪੁੱਛ ਲਾਂ, ਸਾਡੇ ਨਵੇਂ ਯੂਥ ਨੂੰ ਤੇ ਬਿਲਕੁਲ ਪਤਾ ਨਹੀਂ, ਜਿਹੜੇ ਪੰਜਾਬੀ ਬਜ਼ੁਰਗ ਆਏ ਆ ਉਹਨਾਂ ਨੂੰ ਫਿਰ ਵੀ ਪਤਾ ਹੋਊਗਾ। ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼, ਉਹਦੇ ਚੋਂ ਵਰਣਨ ਕਰਦੇ ਆ 2.5 ਫੁੱਟ ਕੀ ਹੁੰਦਾ। ਪਹਿਲਾ ਫੁੱਟ ਤੁਸੀਂ ਭੱਜ ਜਾਓ ਮੈਦਾਨ ਚੋਂ, ਤੁਹਾਡੀ ਜਾਨ ਬਚ ਗਈ। ਦੂਜਾ ਫੁੱਟ ਤੁਸੀਂ ਦੁਸ਼ਮਣ ਦੀ ਈਨ ਮੰਨ ਲਓ, ਉਹਦੀ ਅਧੀਨਗੀ, ਤੁਹਾਡੀ ਜਾਨ ਬਚ ਗਈ। ਜਿਹੜਾ ਅੱਧਾ ਫੁੱਟ ਹੈ ਉਹ ਤੁਸੀਂ ਦੁਸ਼ਮਣ ਨਾਲ ਲੜਾਈ ਲੜੋ, ਜਾਂ ਤੁਸੀਂ ਨਹੀਂ ਹੈਗੇ ਤੇ ਜਾਂ ਦੁਸ਼ਮਣ ਨਹੀਂ ਹੈਗਾ। ਇਹ 2.5 ਫੁੱਟ ਦੀ ਹੈ। ਤੇ ਜਦੋਂ ਦੂਜਾ ਘੱਲੂ ਘਰਾ ਹੋਇਆ ਵਾ, ਜਦੋਂ ਪਹਿਲੇ ਦਿਨ 4200 ਤੋਂ ਲੈ ਕੇ 4500 ਦੇ ਸਿੰਘ ਆਪਣੇ ਸ਼ਹੀਦ ਹੋ ਗਏ, ਰਾਤ ਨੂੰ ਜਰਨੈਲ ਬੈਠੇ ਤੇ ਉਹਨਾਂ ਨੇ ਸਲਾਹ ਕੀਤੀ। ਤੇ ਜਦੋਂ ਸਲਾਹ ਦੇ ਵਿੱਚ ਉਹਨਾਂ ਨੇ ਕਿ ਅਸੀਂ ਕੱਲ ਰਾਤ ਨੂੰ 1.5 ਫੁੱਟ ਦੀ ਲੜਾਈ ਲੜਨੀ ਹੈ, ਤੇ ਸਿੰਘਾਂ ਨੇ ਪੁੱਛਿਆ ਭਾਈ ਸਾਹਿਬ ਅਸੀਂ 2.5 ਫੁੱਟ ਦੀ ਲੜਾਈ ਤੇ ਸੁਣੀ ਹੈ, 1.5 ਫੁੱਟ ਦੀ ਲੜਾਈ ਕੀ ਹੁੰਦੀ ਹੈ? ਕਹਿੰਦੇ 1.5 ਫੁੱਟ ਦੀ ਲੜਾਈ ਇਹ ਹੈ ਕਿ ਅੱਜ ਅਸੀਂ ਆਪਣੀ ਜਾਨ ਬਚਾਉਣੀ ਆ, ਪਰ ਜਾਨ ਬਚਾਉਣ ਵਾਸਤੇ ਨਹੀਂ ਬਚਾਉਣੀ, ਸੰਘਰਸ਼ 'ਚ ਲੜ ਕੇ ਸ਼ਹੀਦ ਹੋਣ ਵਾਸਤੇ ਜਾਨ ਬਚਾਉਣੀ। ਸੋ ਉੱਥੇ 2 ਜਥੇਬੰਦੀਆਂ, ਹਥਿਆਰਬੰਦ ਜਥੇਬੰਦੀਆਂ ਲੜ ਰਹੀਆਂ ਸਨ। ਇੱਕ ਨੇ ਇਹ ਫੈਸਲਾ ਕੀਤਾ ਕਿ ਅਸੀਂ ਮਰਦੇ ਦਮ ਤੱਕ ਲੜਨਾ ਹੈ। ਦੂਜੀ ਜਥੇਬੰਦੀ ਨੇ ਇਹ ਫੈਸਲਾ ਕੀਤਾ ਕਿ ਹੁਣ ਸਾਡੇ ਕੋਲ ਗੋਲੀ ਸਿੱਕਾ ਮੁੱਕ ਗਿਆ ਹੈ, ਇੱਥੋਂ ਨਿਕਲ ਕੇ ਅਸੀਂ ਇਸ ਸੰਘਰਸ਼ ਨੂੰ ਲੰਬਾ ਚਲਾਉਣਾ ਹੈ। ਸੋ ਸਰਕਾਰੀ ਜਿਹੜੇ ਲਿਖਾਰੀ ਸਨ ਉਹਨਾਂ ਨੇ ਸਿੱਖਾਂ ਦੇ ਅਕਸ ਨੂੰ ਡਾਊਨ ਕਰਨ ਵਾਸਤੇ ਇਹ ਗੱਲਾਂ ਲਿਖੀਆਂ। ਸੋ ਮੈਂ ਆਖਰੀ ਵਿੱਚ ਜਿਹੜਾ ਸਭ ਤੋਂ ਚੌਥਾ ਇਨਸੀਡੈਂਟ ਹੈ ਮੇਰਾ ਲਾਸਟ, ਉਹ ਮੈਂ ਕਹਿ ਕੇ ਖਿਮਾ ਦਾ ਜਾਚਕ ਹੋਊਂਗਾ। ਇਹ ਗੱਲ ਹੈ 6 ਜੂਨ ਸਵੇਰ ਦੀ, ਜਦੋਂ ਸੰਤ ਜੀ ਨੇ ਇਹ ਡਿਸਾਈਡ ਕੀਤਾ ਕਿ ਹੁਣ ਸ਼ਹੀਦੀ ਦੇਣ ਦਾ ਟਾਈਮ ਆ ਗਿਆ ਹੈ। ਸੰਤ ਜੀ ਨੇ ਇੱਕ ਛੋਟੀ ਜੀ ਅਰਦਾਸ ਕੀਤੀ ਸੀ। ਅਰਦਾਸ ਬਹੁਤ ਲੰਬੀ ਨਹੀਂ ਸੀ। ਅਰਦਾਸ ਇਹ ਸੀ ਕਿ ਹੇ ਹਰਗੋਬਿੰਦ ਪਾਤਸ਼ਾਹ, ਤੇਰੇ ਤਖਤ ਤੇ ਚੜ੍ਹ ਕੇ ਫੌਜਾਂ ਆਈਆਂ ਹਨ, ਤੇਰੇ ਤਖਤ ਦੀ ਅਜ਼ਮਤ ਵਾਸਤੇ ਸ਼ਹੀਦੀਆਂ ਪਾਉਣ ਜਾ ਰਹੇ ਹਾਂ, ਪਰ ਅਸੀਂ ਸਾਰੇ ਜਿਹੜੇ ਅੰਮ੍ਰਿਤਧਾਰੀ ਹਾਂ, ਅਸੀਂ ਅਰਦਾਸ ਦੋਨੋਂ ਟਾਈਮ ਕਰਦੇ ਹਾਂ ਕਿ ਸਾਨੂੰ ਇਸ ਜਨਮ ਮਰਨ ਦੇ ਗੇੜ ਤੋਂ ਮੁਕਤੀ ਦੇ ਦੇ ਗੁਰੂ ਪਾਤਸ਼ਾਹ। ਪਰ ਉਸ ਜਰਨੈਲ ਦੀ ਅਰਦਾਸ ਸੀ ਕਿ ਜਦ ਤੱਕ ਮੇਰੀ ਕੌਮ ਗੁਲਾਮ ਹੈ ਤਦ ਤੱਕ ਮੈਂ ਜੰਮਦਾ ਰਹਾ ਤੇ ਸ਼ਹੀਦੀਆਂ ਪਾਉਂਦਾ ਰਹਾ। ਇਹ ਸਾਡੇ ਕੌਮ ਦੇ ਜਰਨੈਲ ਦੀ ਦ੍ਰਿੜਤਾ ਸੀ। ਸੋ ਅੱਜ ਅਸੀਂ ਸਾਰੇ ਆਪਣੇ ਸ਼ਹੀਦਾਂ ਨੂੰ ਤੇ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਯਾਦ ਕਰਨ ਵਾਸਤੇ ਇਕੱਠੇ ਹੋਏ ਹਾਂ। ਤੇ ਇਹ ਇਤਿਹਾਸ ਸਿਰਫ ਕਹਿਣ ਸੁਣਨ ਦੀ ਗੱਲ ਨਹੀਂ, ਪਰ ਇਹ ਤੋਂ ਸਿੱਖਣਾ ਵੀ ਪੈਂਦਾ ਹੈ। ਜੋ ਸਾਡੇ ਗੁਰੂ ਸਾਹਿਬ ਤੇ ਸਾਡੇ ਸ਼ਹੀਦ ਸਾਡੇ ਵਾਸਤੇ ਇਹ ਰਾਹ
ਦੱਸ ਗਏ ਹਨ। ਸਾਨੂੰ ਸਾਰਿਆਂ ਨੂੰ ਸੱਚਾਈ ਦੇ ਰਾਸਤੇ ਤੇ ਚੱਲਣ ਦੀ ਲੋੜ ਹੈ। ਸਾਨੂੰ ਆਪਣਾ ਕੌਮੀ ਘਰ ਖਾਲਿਸਤਾਨ ਦੀ ਲੜਾਈ ਲੜਨ ਦੀ ਲੋੜ ਹੈ। ਇਹ ਸੱਚਾਈ ਹੈ। ਇਸ ਤੋਂ ਬਗੈਰ ਸਾਡੀ ਕੋਈ ਵੀ ਸਮੱਸਿਆ ਹੱਲ ਨਹੀਂ ਹੋ ਸਕਦੀ। ਸਾਡੀ ਹਰ ਸਮੱਸਿਆ ਦਾ ਇੱਕ ਹੱਲ ਹੈ, ਕੌਮੀ ਘਰ ਖਾਲਿਸਤਾਨ। ਤੇ ਅਸੀਂ ਸਾਰੇ ਇਸ ਵਾਸਤੇ ਜਦੋਜਹਿਦ ਕਰ ਰਹੇ ਹਾਂ ਤੇ ਅਸੀਂ ਸਾਰੇ ਇਸ ਜਦੋਜਹਿਦ ਦੀ ਲੜਾਈ ਵਾਸਤੇ ਆਪਣੀਆਂ ਜਾਨਾਂ ਵੀ ਵਾਰਨ ਨੂੰ ਤਿਆਰ ਹਾਂ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਬੋਲਦੀਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਗੱਜ ਕੇ ਫਤਿਹ ਦਾ ਜਵਾਬ ਫਤਿਹ 'ਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਹਰਵਿੰਦਰ ਸਿੰਘ ਜੀ, ਲੰਡਨ ਵਰਲਡ ਸਿੱਖ ਪਾਰਲੀਮੈਂਟ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਆਪਣੇ ਵਿਚਾਰ ਜਿਹੜੇ ਆ ਸੰਗਤਾਂ ਦੇ ਵਿੱਚ ਰੱਖੇ ਹਨ। ਗੁਰੂ ਪਿਆਰਿਓ, ਜਿਵੇਂ ਆਪ ਜੀ ਨੂੰ ਪਤਾ ਕਿ ਕਿਵੇਂ ਘੱਲੂ ਘਰ ਦੇ ਵਿੱਚ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਹਨ ਉਹਨਾਂ ਨੂੰ ਪਟਕਾ ਕੇ ਹਿੰਦੁਸਤਾਨ ਦੀਆਂ ਫੌਜਾਂ ਨੇ ਕੰਧਾਂ ਦੇ ਵਿੱਚ, ਕੋਲਿਆਂ ਦੇ ਵਿੱਚ ਮਾਰ ਕੇ ਉਹਨਾਂ ਨੂੰ ਮਾਰਿਆ। ਕਿਵੇਂ ਬੱਚਿਆਂ ਦੀਆਂ ਮਾਵਾਂ ਜਿਹੜੀਆਂ ਸ਼ਹੀਦ ਹੋਈਆਂ ਸੀ ਔਰ ਮਾਵਾਂ ਦੇ ਪੁੱਤ ਜਿਹੜੇ ਹਨ ਉਹ ਮਰੀਆਂ ਮਾਵਾਂ ਦੇ ਦੁੱਧ ਚੁੰਘ ਰਹੇ ਸਨ। ਇੰਨਾ ਅਤਿਆਚਾਰ ਹਿੰਦੁਸਤਾਨ ਦੀ ਗਵਰਨਮੈਂਟ ਨੇ, ਭਾਈ ਮਹਿੰਦਰ ਸਿੰਘ ਜੀ ਆਪਣੀ ਬੁੱਕ ਦੇ ਵਿੱਚ ਅੱਖੀਂ ਡਿੱਠਾ ਹਾਲ ਲਿਖਦੇ ਹੈ। ਕਹਿੰਦੇ ਇਦਾਂ ਜਿੱਦਾਂ ਪ੍ਰਕਰਮਾਂ ਦੇ ਵਿੱਚ ਜਿਵੇਂ ਗਾਰਾ ਹੋਇਆ ਹੋਵੇ, ਕਹਾਣੀ ਹੋਈ ਹੋਵੇ, ਇਸ ਤਰ੍ਹਾਂ ਦਾ ਹਾਲ ਜਿਹੜਾ ਪ੍ਰਕਰਮਾਂ ਦੇ ਵਿੱਚ ਉਹ ਹੋਇਆ ਸੀ। ਔਰ ਬਲਿਹਾਰੇ ਜਾਈਏ ਸਾਡੇ ਉਹ ਜਰਨਲ ਸੁਹੇਗ ਸਿੰਘ ਦੇ, ਜਿੱਥੇ ਢਾਡੀ 12 ਗਾਉਂਦੇ ਆ ਨਾ, ਅਕਾਲ ਤਖਤ ਦੇ ਹੇਠਾਂ ਤਹਿਸੀਲ ਦੇ ਥੱਲੇ, ਉੱਥੇ 2-2 ਛੇਕ ਕੱਢੇ ਹੋਏ ਸੀ ਉਸ ਜਰਨੈਲ ਦੇ। ਇੱਕ ਛੇਕ ਦੇ ਵਿੱਚ ਗਨ ਦੀ ਬੈਰਲ ਪਈ ਸੀ ਔਰ ਦੂਜੇ ਛੇਕ ਦੇ ਵਿੱਚ ਸੂਰਮੇ ਦੀ ਅੱਖ ਸੀ। ਜਦੋਂ 2200 ਕਮਾਂਡੋ ਪ੍ਰਕਰਮਾਂ ਦੇ ਵਿੱਚ ਵੜਿਆ, ਜਿਨ੍ਹਾਂ ਨੂੰ 1700 ਫੌਜੀ ਜਿਹੜਾ ਹੈ ਉਹਨਾਂ ਨੂੰ ਕਵਰਿੰਗ ਦੇ ਰਿਹਾ ਸੀ, ਉਹਨਾਂ ਦੇ ਢੇਰ ਜਿਹੜੇ ਹੈ ਉਹਨਾਂ ਮਹਾਨ ਯੋਧਿਆਂ ਨੇ ਫਿਰ ਇਦਾਂ ਲਾਏ ਜਿਵੇਂ ਉਹ ਸੂਰਬੀਰ ਬਚਨ ਕਾ ਵਲੀ ਜਿਵੇਂ ਕਹਿੰਦਾ ਹੁੰਦਾ ਸੀ। ਫਿਰ ਜਿਹੜੀ ਹੈ ਉਹ ਨਾਨੀ ਉਹਨਾਂ ਨੂੰ ਚੇਤੇ ਕਰਾਤੀ। ਮੈਂ ਹਮੇਸ਼ਾ ਹੀ ਇੱਥੇ ਇੱਕ ਵਾਰ ਜਿਹੜੀ ਪੜ੍ਹਦਾ, ਹੁਣ ਵੀ ਮੈਂ ਉਹ ਪੜਾਂਗਾ। ਕਹਿੰਦੇ 3 ਜੂਨ 84 ਨੂੰ ਫੌਜਾਂ ਸਨ ਸਰਕਾਰੀ ਆਈਆਂ, ਉਹਨਾਂ ਲੈ ਪੋਜੀਸ਼ਨਾਂ ਤੇ ਗੋਲੀਆਂ ਸਿੰਘਾਂ ਉੱਤੇ ਭਰਾਈਆਂ। ਕਰ ਅਰਦਾਸਾਂ ਖਾਲਸੇ ਨੇ ਆਸਣ ਮੋਰਚਿਆਂ ਵਿੱਚ ਲਾਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ। ਕਈ ਰੈਂਕ ਵਧਾਉਣ ਲਈ ਜਿਉਂਦੇ ਸੰਤ ਨੂੰ ਫੜਨਾ ਚਾਹੁੰਦੇ, ਫੌਜੀ ਪਹਿਲੀ ਪਲਟਣ ਦੇ ਮਨ ਵਿੱਚ ਇਹ ਵੀ ਬਣਤ ਬਣਾਉਂਦੇ। ਫਿਰ ਜੋ ਅੱਗੇ ਆਏ ਸੀ ਸਿੰਘਾਂ ਨੇ ਸਭ ਦੇ ਰੈਂਕ ਵਧਾਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ। ਕਹਿੰਦੇ ਫੌਜੀ ਦੂਜੀ ਪਲਟਣ ਨੇ ਪੈਰ ਜਦ ਵਿੱਚ ਪ੍ਰਕਰਮਾ ਪਾਇਆ, ਖਾ ਗੋਲੀਆਂ ਸੌ ਗਏ ਸੀ ਉਹਨਾਂ ਨੂੰ ਆਣ ਨਾ ਕਿਸੇ ਜਗਾਇਆ। ਗਏ ਸੰਤ ਨੂੰ ਫੜਨੇ ਸੀ ਜਿਉਂਦੇ ਮੁੜ ਵਾਪਸ ਨਾ ਆਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ। ਕਹਿੰਦੇ ਸਤਵੰਤ ਬੇਅੰਤ ਸਿੰਘ ਜੋ ਛੋਟੀ ਕਰਦਾ ਕਵਿਤਾ, ਤੱਕ ਜ਼ੁਲਮ ਇੰਦਰਾ ਦਾ ਹਰ ਬੰਦਾ ਸੀ ਘਬਰਾਉਂਦਾ, ਕੋਈ ਇਹਨੂੰ ਸੋਧੇ ਬਈ ਇੱਕ ਨੂੰ ਦੂਜਾ ਪਿਆ ਸੁਣਾਉਂਦਾ। ਫਿਰ ਸ਼ੰਮਾਂ ਤੇ ਸਾਣਨੇ ਲਈ 2 ਪਰਵਾਨੇ ਅੱਗੇ ਆਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ। ਸਤਵੰਤ ਬੇਅੰਤ ਸਿੰਘ ਜੋ ਬੋਡੀ ਗਾਰਡ ਹੋਏ ਸੀ, ਭਰਤੀ 4 ਮਹੀਨੇ ਨਹੀਂ ਲੰਘਣ ਦਿੱਤੇ ਉਸ ਹੰਕਾਰੀ ਇੰਦਰਾ ਦੇ। ਇਹ ਹੈ ਖਾਲਸੇ ਦਾ ਸਿਧਾਂਤ। ਕਹਿੰਦੇ ਸਤਵੰਤ ਬੇਅੰਤ ਸਿੰਘ ਜੋ ਬੋਡੀ ਗਾਰਡ ਹੋਏ ਭਰਤੀ, ਸਾਰਾ ਜਗ ਜਾਣਦਾ ਏ ਜੋ ਕਮਾਲ ਉਹਨਾਂ ਨੇ ਕਰਤੀ। ਅਤ ਖੁਦਾ ਦਾ ਬੈਰ ਹੁੰਦਾ ਸਾਡੀ ਬਾਣੀ ਆਖ ਸੁਣਾਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ। ਆਓ ਮੈਂ ਬੇਨਤੀ ਕਰਾਂਗਾ ਡਾਕਟਰ ਅਖਤਿਆਰ ਚੀਮਾ ਜੋ UNO ਦੇ ਗਲੋਬਲ ਸਟੀਅਰਿੰਗ ਕਮੇਟੀ ਦੇ ਮੈਂਬਰ ਹਨ ਔਰ ਉਹ ਇੰਸਟੀਚਿਊਟ ਫਾਰ ਲੀਡਰਸ਼ਿਪ ਐਂਡ ਕਮਿਊਨਿਟੀ ਡਿਵੈਲਪਮੈਂਟ ਦੇ ਵਿੱਚ ਵੀ ਔਰ UK ਦੇ ਵਿੱਚ ਉਹ ਬਰਗਮਨ ਯੂਨੀਵਰਸਿਟੀ ਦੇ ਫੈਲੋ ਹਨ। ਉਹਨਾਂ ਨੇ ਬਹੁਤ ਹੀ ਉਪਰਾਲਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ 3 ਜੋ ਤੁਕਾਂ ਹਨ ਉਹਨਾਂ ਨੂੰ ਰਜਿਸਟਰ ਕਰਾਇਆ। ਬਹੁਤ ਹੀ ਚੰਗੀ ਜੋ ਉਹਨਾਂ ਦੀ ਇਸ ਚੱਲ ਰਹੇ ਸੰਘਰਸ਼ ਤੇ ਪਕੜ ਹੈ।
ਬੜੀ ਵਾਰੀ ਉਹਨੂੰ ਆਪਾਂ ਸੁਣਦੇ ਰਹਿੰਦੇ। ਕੱਲ ਪਰਸੋਂ ਵੀ ਉਹਨਾਂ ਦਾ ਮੈਂ ਉਹ ਉੱਧਰ ਸ਼ਾਇਦ ਵਰਜੀਨੀਆ ਦੇ ਵਿੱਚ ਜਾਂ ਪਤਾ ਨਹੀਂ ਕਿੱਥੇ ਸੀਗਾ, ਮੈਂ ਸੁਣ ਰਿਹਾ ਡਾਕਟਰ ਅਮਰਜੀਤ ਸਿੰਘ ਉਹਨਾਂ ਨੇ ਮੈਨੂੰ ਭੇਜਿਆ ਸੀ ਉਹਨਾਂ ਦਾ ਕਲਿੱਪ। ਉਹਨਾਂ ਦੀ ਬਹੁਤ ਚੰਗੀ ਪਕੜ ਹੈ। ਉਹਨਾਂ ਨੂੰ ਬੇਨਤੀ ਕਰਾਂਗਾ 15 ਮਿੰਟ ਵਾਸਤੇ ਉਹ ਸੰਗਤਾਂ ਦੇ ਸਨਮੁਖ ਹੋਣਗੇ। ਡਾਕਟਰ ਅਖਤਿਆਰ ਚੀਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ। ਮੇਰਾ ਖਿਆਲ ਹੈ ਧੁੱਪ ਨਿਕਲ ਆਈ ਆ, ਠੰਡ ਥੋੜੀ ਘੱਟ ਹੋ ਗਈ ਆ, ਤੇ ਜਿਹੜੀ ਸੰਗਤ ਪਿੱਛੇ ਲੰਗਰ ਛਕਦੀ ਹੈ ਮੈਨੂੰ ਉੱਥੋਂ ਫਤਿਹ ਦੀ ਆਵਾਜ਼ ਨਹੀਂ ਆਈ। ਸੋ ਜਿਹੜੀ ਸੰਗਤ ਪਿੱਛੇ ਇਸ ਸ਼ਹੀਦੀ ਸਮਾਗਮ ਨੂੰ ਲੰਗਰ ਸਮਾਗਮ ਬਣਾਈ ਬੈਠੀ ਆ, ਉਹਨੂੰ ਬੇਨਤੀ ਆ ਕਿ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਨੇ ਮੇਰੇ 15 ਮਿੰਟਾਂ 'ਚ 5 ਮਿੰਟ ਆਪ ਹੀ ਲੈ ਲਏ ਆ। ਸੋ ਮੈਂ ਸਮਝਦਾ ਕਿ ਸ਼ਾਇਦ ਮੇਰੇ ਕੋਲ 20 ਮਿੰਟ ਆ। ਅੱਜ ਈਦ ਦਾ ਦਿਹਾੜਾ ਵਾ। ਮੁਸਲਮਾਨ ਅੱਜ ਪੂਰੀ ਦੁਨੀਆ ਭਰ 'ਚ ਈਦ ਮਨਾ ਰਹੇ ਆ, ਤੇ ਮੇਰੇ ਘਰ ਵਾਲੇ ਕਹਿੰਦੇ ਆ ਵੀ ਤੁਸੀਂ ਪਿਛਲੀ ਈਦ ਤੇ ਵੀ ਘਰ ਨਹੀਂ ਸੀ ਤੇ ਇਸ ਈਦ ਤੇ ਵੀ ਤੁਸੀਂ ਘਰ ਨਹੀਂ ਹੋਣਾ। ਮੈਂ ਕਿਹਾ ਮੇਰੀ ਈਦ ਉਦਣ ਹੋਣੀ ਆ ਜਦੋਂ ਖਾਲਿਸਤਾਨ ਹੋਣ ਚਾਹਣਾ, ਉਨੀ ਦੇਰ ਮੇਰੀ ਈਦ ਕੋਈ ਈਦ ਨਹੀਂ ਹੈਗੀ। ਮੇਰੇ ਕੁਝ ਮਿੱਤਰ ਪੁੱਛਣ ਲੱਗ ਪਏ ਵੀ ਤੁਸੀਂ ਈਦ ਤੇ ਫਿਰ ਚੱਲੇ ਆ। ਮੈਂ ਕਿਹਾ ਅਸੀਂ ਜਿਹੜਾ ਮੁਸਲਮਾਨ ਭਾਈਚਾਰਾ ਉਹ ਈਦ ਕਾਹਦੀ ਮਨਾਉਣਾ? ਕੁਰਬਾਨੀ ਦੀ, ਸ਼ਹਾਦਤ ਦੀ। ਕਿਉਂਕਿ ਜਿਹੜੀ ਸਾਡੀ ਇਬਰਾਹਿਮਿਕ ਫੇਥ ਦੀ ਟ੍ਰੈਡੀਸ਼ਨ ਆ, ਉਹਦੇ ਜਿਹੜੀ ਇਹ ਈਦ ਮਨਾਈ ਜਾਂਦੀ ਆ ਉਹ ਪ੍ਰੋਫਿਟ ਇਬਰਾਹਿਮ ਨੂੰ ਯਾਦ ਕਰਕੇ ਮਨਾਈ ਜਾਂਦੀ ਆ। ਕੁਰਾਨ ਦੇ ਵਿੱਚ ਆ ਤੇ ਇਬਰਾਹਿਮਿਕ ਟ੍ਰੈਡੀਸ਼ਨ 'ਚ ਆ ਵੀ ਰੱਬ ਨੇ ਪੈਗੰਬਰ ਇਬਰਾਹੀਮ ਨੂੰ, ਜਿਹਨੂੰ ਇਬਰਾਹਿਮ ਕਹਿੰਦੇ, ਉਹਨੂੰ ਕਿਹਾ ਵੀ ਜੇ ਤੂੰ ਮੇਰੇ ਨਾਲ ਪਿਆਰ ਕਰਨਾ ਤੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਆਪਣੇ ਮੁੰਡੇ ਨੂੰ ਵਾਰ ਦੇ, ਇਹਨੂੰ ਕੁਰਬਾਨ ਕਰ ਦੇ। ਇਬਰਾਹਿਮ ਨੇ ਜਾਂ ਇਬਰਾਹੀਮ ਨੇ ਉਸ ਗੱਲ ਤੇ ਪਹਿਰਾ ਦਿੱਤਾ ਤੇ ਆਪਣੇ ਪੁੱਤਰ ਇਸਮਾਈਲ ਨੂੰ ਲੈ ਕੇ ਕੁਰਬਾਨ ਕਰਨ ਟੁਰ ਪਿਆ। ਐਜ਼ ਪਰ ਦ ਇਸਲਾਮਿਕ ਟ੍ਰੈਡੀਸ਼ਨ ਵੀ ਰੱਬ ਨੇ ਜਦੋਂ ਉਹ ਛੁਰੀ ਫੇਰਨ ਲਗਾ ਤੇ ਉਹਦੇ ਥਾਂ ਇੱਕ ਬੱਕਰਾ ਰੱਖ ਦਿੱਤਾ ਤੇ ਛੁਰੀ ਬੱਕਰੇ ਦੇ ਗਲ ਤੇ ਫੇਰ ਗਈ, ਤੇ ਉਹਦੀ ਯਾਦ ਮੁਸਲਮਾਨ ਮਨਾਉਂਦੇ। ਮੈਂ ਕਿਹਾ ਤੁਸੀਂ ਤੇ ਇਸ ਗੱਲ ਦੀ ਯਾਦ ਮਨਾਉਂਦੇ ਹੋ, ਮੈਂ ਉਸ ਗੁਰੂ ਨੂੰ ਯਾਦ ਕਰਨ ਚੱਲਾ ਵਾਂ ਜਿਨੇ ਆਮ ਮਨੁੱਖਤਾ ਲਈ ਕੁਰਬਾਨੀ ਦਿੱਤੀ। ਭਾਈ ਸਾਹਿਬ ਮੇਰੇ ਤੋਂ ਪਹਿਲਾਂ ਬੋਲ ਰਹੇ ਸੀ, ਅਸੀਂ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਨੂੰ ਯਾਦ ਕਰਦੇ ਹਾਂ ਤੇ ਅਸੀਂ ਚੰਦੂ ਤੱਕ ਗੱਲ ਸੀਮਤ ਕਰ ਦਿੰਦੇ ਹਾਂ। ਮੈਂ ਇੱਥੇ ਅੱਜ ਕੱਲ੍ਹ ਵੈਸੇ ਕਈ ਬੰਦੇ ਆ ਜਿਨ੍ਹਾਂ ਨਾ ਹਿਸਟਰੀ ਪੜ੍ਹੀ ਨਾ ਕਦੇ ਹਿਸਟੋਰੀਓਗ੍ਰਾਫੀ ਪੜ੍ਹੀ, ਆਪਣੇ ਆਪ ਨੂੰ ਹਿਸਟੋਰੀਅਨ ਕਹਿੰਦੇ। ਮੈਂ ਐਮਫਿਲ ਮੇਰਾ ਹਿਸਟਰੀ 'ਚ ਹੈ, ਕੋਈ ਹਿਸਟਰੀ ਦਾ ਆਪਣੇ ਆਪ ਨੂੰ ਸਟੂਡੈਂਟ ਕਹਿਣਾ। ਗੁਰੂ ਸਾਹਿਬ ਦੀ ਸ਼ਹੀਦੀ ਐਡਾ ਵੱਡਾ ਮੈਸੇਜ ਹੈ ਹਿਊਮੈਨਿਟੀ ਲਈ। ਗੁਰੂ ਸਾਹਿਬ ਦੀ ਸ਼ਹੀਦੀ ਚੰਦੂ ਤੱਕ ਸੀਮਤ ਨਾ ਕਰਿਆ ਕਰੋ। ਮੈਂ ਬਹੁਤ ਪਹਿਲਾਂ ਡਾਕਟਰ ਪ੍ਰੀਤਪਾਲ ਇੱਥੇ ਬੈਠੇ ਆ, ਮਹਾਰਾਜ ਦੇ ਸ਼ਹੀਦੀ ਸਮਾਗਮ 'ਚ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਦੇ ਸਾਹਮਣੇ ਕਿਹਾ ਸੀ, ਉੱਥੇ ਦੀ ਏਜੰਸੀਆਂ ਕਿਹਾ ਵੀ ਇਹ ਪੇਪਰ ਪੜ੍ਹਨ ਨਹੀਂ ਦੇਣਾ, ਕਿਉਂਕਿ ਜਹਾਂਗੀਰ ਨੇ ਆਪਣੀ ਆਤਮ ਕਥਾ ਤੁਸਕੇ ਜਹਾਂਗੀਰੀ 'ਚ ਗੁਰੂ ਸਾਹਿਬ ਦੀ ਸ਼ਹੀਦੀ ਬਾਰੇ ਲਿਖਿਆ ਵਾ। ਉਹਦੇ 'ਚੋਂ ਕਲੀਅਰਲੀ ਲਿਖ ਰਿਹਾ ਵਾ ਕਿ ਸਿਰਫ ਉਸ ਵੇਲੇ ਸਿੱਖ ਤਾਂ ਹੈ ਨਹੀਂ ਸੀ, ਕਿ ਬਹੁਤ ਸਾਰੇ ਹਿੰਦੂ ਜਿੱਥੇ ਗੁਰੂ ਸਾਹਿਬ ਦੇ ਲਈ ਸ਼ਰਧਾ ਰੱਖਦੇ ਉੱਥੇ ਮੁਸਲਮਾਨ ਵੀ ਸ਼ਰਧਾ ਰੱਖਣ ਲੱਗ ਪਏ ਆ। ਜਹਾਂਗੀਰ ਬਾਦਸ਼ਾਹ ਨੂੰ ਆਪਣੀ ਅਥਾਰਟੀ ਗੁਰੂ ਸਾਹਿਬ ਦੀ ਅਥਾਰਟੀ ਦੇ ਸਾਹਮਣੇ ਕਮਜ਼ੋਰ ਹੁੰਦੀ ਨਜ਼ਰ ਆ ਰਹੀ ਹੈ। ਉਹਨੂੰ ਆਪਣਾ ਰਾਜ ਗੁਰੂ ਸਾਹਿਬ ਦੇ ਸਾਹਮਣੇ ਬਹੁਤ ਛੋਟਾ ਨਜ਼ਰ ਆ ਰਿਹਾ, ਕਿਉਂਕਿ ਜਹਾਂਗੀਰ ਬਾਦਸ਼ਾਹ ਜਿਹੜਾ ਵਾ ਉਹ ਜੋਧਾਬਾਈ ਦਾ ਪੁੱਤਰ ਆ। ਜਹਾਂਗੀਰ ਬਾਦਸ਼ਾਹ ਅਕਬਰ ਦਾ ਪੁੱਤਰ ਆ। ਅਕਬਰ ਮੁਸਲਮਾਨ ਨਹੀਂ, ਅਕਬਰ ਨੇ ਆਪਣਾ ਧਰਮ ਚਲਾਇਆ ਹੈ। ਉਸ ਧਰਮ ਦਾ ਨਾਂ ਦੀਨ-ਏ ਇਲਾਹੀ ਹੈ। ਉਹ ਧਰਮ ਇਸਲਾਮ ਦਾ ਪੈਰੋਕਾਰ ਨਹੀਂ। ਉਹਦੀ ਮਾਂ ਹਿੰਦੂ ਆ। ਉਹਦਾ ਪਿਓ ਕਹਿੰਦਾ ਕਿ ਮੈਂ ਜ਼ਿੱਲੇ ਇਲਾਹੀ ਆ, ਮੈਂ ਰੱਬ ਦਾ ਸਾਇਆ ਵਾਂ ਦੁਨੀਆ ਦੇ ਉੱਤੇ। ਤੇ ਜਦੋਂ ਅਕਬਰ ਜਾਂਦਾ ਤੇ ਉਹਦੇ ਬਾਅਦ ਜਹਾਂਗੀਰ ਵੀ ਜ਼ਿੱਲੇ ਇਲਾਹੀ ਬਣ ਕੇ ਬਹਿ ਜਾਂਦਾ ਵੀ ਮੈਂ ਦੁਨੀਆ ਤੇ ਰੱਬ ਦਾ ਸਾਇਆ ਵਾਂ। ਧਰਮ ਇਸਲਾਮ ਨੂੰ ਲੈ ਲਓ, ਤੌਹੀਦ ਦੀ ਗੱਲ ਕਰ ਲਓ, ਕੋਈ ਰੱਬ ਦਾ ਸਾਇਆ ਨਹੀਂ ਬਣ ਸਕਦਾ। ਰੱਬ ਰੱਬ ਹੀ ਹੈ। ਔਰ ਗੁਰੂ ਸਾਹਿਬ ਦੀ ਸ਼ਹੀਦੀ ਨੇ ਸਾਬਤ ਕੀਤਾ ਕਿ ਮੈਂ ਸਿਰਫ ਇੱਕ ਅਕਾਲ ਪੁਰਖ ਦੇ ਸਾਹਮਣੇ ਝੁਕਾਂਗਾ, ਤੇਰੇ ਸਾਹਮਣੇ ਨਹੀਂ ਝੁਕਦਾ, ਨਾ ਹੀ ਤੇਰੀ ਬਾਦਸ਼ਾਹੀ ਨੂੰ ਕੁਝ ਸਮਝਣਾ। ਜਿਹੜਾ ਗੁਰੂ ਸਾਹਿਬ ਨੇ ਕਿਹਾ ਨਾ ਤੇਰਾ ਕੀਆ ਮਿੱਠਾ ਲਾਗੇ, ਉਹਨਾਂ ਦੀ ਇਹ ਸ਼ਹੀਦੀ ਅਕਾਲ ਪੁਰਖ ਨੂੰ ਸਮਰਪਿਤ ਸੀ। ਉਸ ਜ਼ਮਾਨੇ 'ਚ ਜਦੋਂ ਇੱਕ ਹਿੰਦੂ ਮਾਂ ਦਾ ਤੇ ਦੀਨ-ਏ ਇਲਾਹੀ ਦੇ ਪੈਰੋਕਾਰ ਅਕਬਰ ਬਾਦਸ਼ਾਹ ਦਾ ਪੁੱਤਰ ਜਹਾਂਗੀਰ ਹਿੰਦੁਸਤਾਨ ਤੇ ਰਾਜ ਕਰਦਾ ਸੀ। ਇਹਨਾਂ ਸ਼ਹੀਦੀਆਂ ਦਾ ਕੋਈ ਦੇਣ ਦੇ ਸਕਦੇ ਹੋ? ਇੱਥੇ ਕੋਈ ਬੱਕਰਾ ਨਹੀਂ ਆਇਆ ਛੁਰੀ ਦੇ ਥੱਲੇ। ਜਦੋਂ ਮਾਤਾ ਗੁਜਰੀ ਦੇ ਲਾਲ ਪੰਥ ਦੇ ਉੱਤੋਂ ਵਾਰੇ ਗਏ ਉੱਥੇ ਕੋਈ ਬੱਕਰਾ ਨਹੀਂ ਆਇਆ। ਉਹ ਸ਼ਹੀਦੀ ਸੀ ਤੁਹਾਡੇ ਲਈ, ਤੁਹਾਡੀ ਹੋਂਦ ਲਈ ਤੇ ਇਨਸਾਨੀਅਤ ਲਈ। ਇਹੋ ਜਿਹੀ ਸ਼ਹੀਦੀ ਹੋਰ ਇਨਸਾਨਾਂ ਦੇ ਕਿਤੇ ਨਜ਼ਰ ਨਹੀਂ ਆਉਂਦੀ ਇਤਿਹਾਸ ਦੇ ਵਿੱਚ।
ਉਹਨਾਂ ਸ਼ਹੀਦਾਂ ਨੂੰ ਆਪਾਂ ਅੱਜ ਯਾਦ ਕਰਨ ਲਈ ਬੈਠੇ ਹਾਂ। ਔਰ ਉਹਨਾਂ ਸ਼ਹੀਦਾਂ ਦੀ ਰਾਹ ਤੇ ਚੱਲਦਿਆਂ ਹੋਈ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਤੇ ਸਾਡੇ ਸਾਰੇ ਸਿੰਘਾਂ ਨੇ ਦਰਬਾਰ ਸਾਹਿਬ ਤੋਂ ਲਈ ਦਰਬਾਰ ਸਾਹਿਬ ਨੂੰ ਦੁਨੀਆ ਦੇ ਉਸ ਸਥਾਨ ਤੇ ਖੜਾ ਕਰ ਦਿੱਤਾ ਕਿ ਕੱਲ ਅਸੀਂ ਇਸ ਸਮੇਂ ਬਿਲਕੁਲ ਇਸ ਟਾਈਮ ਤੇ ਯੂਨਾਈਟਿਡ ਸਟੇਟਸ ਕਾਂਗਰਸ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰ ਰਹੇ ਸਾਂ। ਯੂਨਾਈਟਿਡ ਸਟੇਟਸ ਕਾਂਗਰਸ ਜਿਹੜਾ ਇਸ ਮੁਲਕ ਦਾ ਪਾਰਲੀਮੈਂਟ ਹੈ, ਇਸ ਮੁਲਕ ਦਾ ਪਾਰਲੀਮੈਂਟ ਜਿਹੜਾ ਦੁਨੀਆ ਦਾ ਸਭ ਤੋਂ ਪ੍ਰਭਾਵਸ਼ਾਲੀ ਪਾਰਲੀਮੈਂਟ ਹੈ, ਜਿੱਥੇ ਦੁਨੀਆ ਦੇ ਫੈਸਲੇ ਹੁੰਦੇ ਨੇ, ਉੱਥੇ ਦੀ ਕਾਂਗਰਸ ਦੇ ਵਿੱਚ ਇਹਨਾਂ ਸਾਰਿਆਂ ਸ਼ਹੀਦਾਂ ਦੀ ਲਈ ਅਰਦਾਸ ਹੋਈ। ਸਮੂਹ ਸ਼ਹੀਦਾਂ ਨੂੰ ਭਾਈ ਸਾਹਿਬ ਨੇ ਸਪੀਕਰ ਦੀ ਮੌਜੂਦਗੀ 'ਚ, ਇਸ ਮੁਲਕ ਦੇ ਕਾਂਗਰਸਮੈਨਾਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਸਭ ਸਮੂਹ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇਹ ਛੋਟੀ ਜਿਹੀ ਗੱਲ ਨਹੀਂ। ਇੱਕ ਕੱਲ ਉਹ ਭਾਰਤ ਸਰਕਾਰ ਜਿਹਨੇ 41 ਸਾਲ ਲਾਏ ਇਹ ਭੰਡੀ ਪ੍ਰਚਾਰ ਕਰਦਿਆਂ ਕਿ ਇਹ ਵੱਖਵਾਦੀ ਸੀ, ਇਹ ਅੱਤਵਾਦੀ ਸੀ, ਇਹ ਟੈਰਰਿਸਟ ਸੀ, ਉਹ ਸਾਰੇ ਦੇ ਸਾਰੇ ਦੇ ਮੂੰਹ ਤੇ ਕੱਲ ਉਸ ਵੇਲੇ ਚੰਡ ਪਈ ਜਦੋਂ ਕੱਲ ਇਸ ਦੇਸ਼ ਦੇ ਕਾਂਗਰਸਮੈਨਾਂ ਨੇ ਸਾਡੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਦੁਨੀਆ ਦੀ ਸਭ ਤੋਂ ਵੱਡੀ ਪਾਰਲੀਮੈਂਟ ਯੂਨਾਈਟਿਡ ਸਟੇਟਸ ਕਾਂਗਰਸ ਦੇ ਵਿੱਚ ਕੱਲ ਤੱਕ ਖਾਲਸਾ ਪੰਥ ਉਸ ਕਾਂਗਰਸ ਦੇ ਬਾਹਰ ਖਾਲਿਸਤਾਨ ਜ਼ਿੰਦਾਬਾਦ ਦਾ ਨਾਰਾ ਲਾਉਂਦਾ ਸੀ। ਅੱਜ ਮਹਾਰਾਜ ਨੇ ਉਹਨਾਂ ਲੋਕਾਂ ਦੀ ਮਿਹਨਤ ਦੀ ਸਦਕਾ ਅਮਰੀਕਨ ਸਿੱਖ ਕਾਕਸ ਈਸਟ ਕੋਸਟ ਕੋਆਰਡੀਨੇਸ਼ਨ ਕਮੇਟੀ ਨੇ ਜਿਹੜੀ 12 ਸਾਲ ਲੌਬਿੰਗ ਕੀਤੀ ਹੈ, 13 ਸਾਲ ਨਿਸ਼ਕਾਮਤਾ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਸਦਕਾ ਕੱਲ ਮੈਂ ਕਾਂਗਰਸ ਖਲੋ ਕੇ ਖਾਲਿਸਤਾਨ ਜ਼ਿੰਦਾਬਾਦ ਦਾ ਨਾਰਾ ਲਾ। ਸਮਾਂ ਦੂਰ ਨਹੀਂ ਜਦੋਂ ਪੂਰੀ ਦੁਨੀਆ 'ਚ ਖਾਲਿਸਤਾਨ ਜ਼ਿੰਦਾਬਾਦ ਹੋਏਗਾ। ਜਿਹੜੇ ਉਹ ਲੋਕ ਜਿਨ੍ਹਾਂ ਨੇ, ਮੈਂ ਅੱਗੇ ਵੀ ਆਪਣੇ ਕਈ ਵਾਰੀ ਆਪ ਜੀ ਨੂੰ ਬੇਨਤੀ ਕੀਤੀ ਹੈ ਵੀ ਜਿਹੜਾ ਝੂਠਾ ਜਿਹਾ ਇੱਕ ਨੈਰੇਟਿਵ ਬਣਿਆ ਹੋਇਆ ਨਾ ਦੁਨੀਆ ਦੇ ਵਿੱਚ ਕਿ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਹਿੰਦੁਸਤਾਨ ਕਦੇ ਆਜ਼ਾਦ ਨਹੀਂ ਸੀ ਹੋਇਆ, ਉੱਥੇ ਸਿਰਫ ਟ੍ਰਾਂਸਫਰ ਆਫ ਪਾਵਰ ਹੋਈ ਸੀ। ਉਹ ਟ੍ਰਾਂਸਫਰ ਆਫ ਪਾਵਰ ਦੁਨੀਆ ਦੇ ਜਿਹੜੇ 100 ਦੇਸ਼ਾਂ 'ਚ ਹੋਈ ਆ ਉਹ ਇਸ ਮੁਲਕ ਨੇ ਕਰਾਈ ਸੀ। ਮਾਰਸ਼ਲ ਪਲਾਨ ਦੇ ਕੇ ਸੈਕੰਡ ਵਰਲਡ ਵਾਰ ਦੇ ਬਾਅਦ ਦੁਨੀਆ ਨੂੰ ਮਜਬੂਰ ਕੀਤਾ ਕਿ ਦੁਨੀਆ ਨੂੰ ਡੀਕਲੋਨਲਾਈਜ਼ ਕਰੋ, ਉੱਥੇ ਨਵੇਂ ਦੇਸ਼ ਹੋਣ ਚਾਹੇ। ਉਹ ਹਿੰਦੁਸਤਾਨ ਦਾ ਬਟਵਾਰਾ ਕਰ, ਉਹ ਜਿਨ੍ਹਾਂ ਨੇ ਪਾਕਿਸਤਾਨ ਬਣਵਾਇਆ, ਉਹ ਜਿਨ੍ਹਾਂ ਨੇ ਅਫਰੀਕਾ 'ਚ ਦੇਸ਼ ਬਣਾਇਆ, ਤੁਹਾਡੇ ਨਾਲ ਖੜੇ ਨੇ। ਔਰ ਉਹ ਸਮਾਂ ਦੂਰ ਕੌਮੀ ਕਾਰ ਖਾਲਿਸਤਾਨ। ਦੂਜਾ ਜਿਹੜੇ ਖਾਲਿਸਤਾਨ ਦੇ ਵਿਰੋਧੀ ਆ, ਉਹਦੇ ਕੋਲ ਆਰਮੀ ਕੰਪਲੈਕਸ, ਇਹਨੇ ਆਪ ਹੀ ਮੰਨ ਲਿਆ ਕਿ ਕਸ਼ਮੀਰ ਦੇ ਬਾਰਡਰ ਤੇ ਇਹਦੀ 90,000 ਫੌਜ ਆ ਗਏ। ਤੇਰੀ 90,000 ਫੌਜ ਆ। ਦੂਜੇ ਪਾਸੇ ਤੂੰ ਕਹਿਣਾ ਮੈਂ 250 ਮੀਲ ਬੰਦੇ ਟੁਰ ਕੇ ਆਏ, ਉਹਨਾਂ ਆਤੰਕਤ ਤੇ ਇੱਥੋਂ ਅੱਜ ਤੱਕ ਉਹਨਾਂ ਦਾ ਪਤਾ ਹੀ ਨਹੀਂ ਚੱਲਿਆ ਕੌਣ ਹੈ। ਤੂੰ ਤੇ ਆਪਣੀ ਹਾਰ ਆਪੀ ਨਾ ਲਿਆ। ਜਿਹੜੇ ਕਹਿੰਦੇ ਸੀ ਵੀ ਅਸੀਂ ਖਾਕ 'ਚ ਮਿਲਾ ਦਿਆਂਗੇ ਮਿੱਟੀ ਨੂੰ, ਮਿੱਟੀ ਨੇ ਹਲ ਵਾਇਆ ਵਾ, ਉਹ ਕਦੇ ਵੀ ਤਬਾਹ ਕੋਈ ਕਬਜ਼ਾ ਨਹੀਂ ਕਰ ਸਕਦਾ। ਉੱਥੇ ਜੇ ਰਾਜ ਆ ਸਕਦਾ ਤੇ ਸਿਰਫ ਖਾਲਸਾ ਪੰਥ ਦਾ ਰਾਜ ਆਏਗਾ, ਹੋਰ ਕਿਸੇ ਦਾ ਰਾਜ ਕਦੇ ਸਥਾਪਿਤ ਨਹੀਂ ਹੋਣਾ। ਆਪਾਂ ਥੋੜਾ ਜਿਹਾ ਇਸ ਪਾਸੇ ਧਿਆਨ ਦਈਏ। ਅੱਜ ਬੰਦੇ ਕਹਿੰਦੇ ਆ ਵੀ ਇੰਡੀਆ ਦੁਨੀਆ, ਦੁਨੀਆ ਮੈਂ ਕੁਛ ਸ਼ਹੀਦੀ ਦੀ ਗੱਲ ਤਾਂ ਮੈਂ ਕੀਤੀ ਆ, ਪਰ ਮੈਂ ਹਾਲ ਦੀ ਘੜੀ 'ਚ ਅਸੀਂ ਕਿੱਥੇ ਖੜੇ ਆ ਇਹਦਾ ਜ਼ਿਕਰ ਕਰਾਂ, ਕਿਉਂਕਿ ਸ਼ਹੀਦੀਆਂ ਬਾਰੇ 84 ਬਾਰੇ ਬਹੁਤ ਕੁਝ ਲਿਖਿਆ ਗਿਆ, ਬਹੁਤ ਕੁਝ ਬੋਲਿਆ ਗਿਆ। ਮੇਰੇ ਬਾਅਦ ਵੀ ਬੁਲਾਰਿਆਂ ਨੇ ਬੋਲਣਾ। ਆਪਣੇ ਮਨ 'ਚ ਅੱਜ ਕੱਲ੍ਹ ਗੋਦੀ ਮੀਡੀਆ ਇਹ ਵੀ ਪਾ ਰਿਹਾ ਵੀ ਇੰਡੀਆ, ਜਾਪਾਨ ਨੂੰ ਅਸਾਂ ਜਿਹੜਾ ਵਾ ਉਹ ਪਿੱਛੇ ਛੱਡ ਦਿੱਤਾ ਵਾ। ਜ਼ਰਾ ਇੰਡੀਆ ਦਾ ਪਾਵਰਟੀ ਇੰਡੈਕਸ ਵੇਖੋ। ਦੁਨੀਆ ਦੇ ਵਿੱਚ ਇੰਡੀਆ ਇਸ ਵੇਲੇ ਜਿੱਥੇ ਲੋਕਾਂ ਦੇ ਕੋਲ ਖਾਣ ਨੂੰ ਨਹੀਂ 5ਵੇਂ ਨੰਬਰ ਤੇ ਆ। ਪਾਵਰਟੀ ਇੰਡੈਕਸ ਦੇ ਵਿੱਚ ਇੰਡੀਆ ਅੱਜ 5ਵੇਂ ਨੰਬਰ ਤੇ ਆ। ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਅਸੀਂ GDP 'ਚ ਦੁਨੀਆ ਦੀ 4ਥੀ ਵੱਡੀ ਇਕਨੋਮੀ ਆ, ਦੂਸਰੇ ਪਾਸੇ ਗੁਰਬਤ ਦੇ ਵਿੱਚ ਤੁਸੀਂ 5ਵੇਂ ਨੰਬਰ ਤੇ ਹੋ। ਉੱਥੇ ਸਿਰਫ ਅੰਬਾਨੀ ਅਡਾਨੀ ਜਿਹੜੇ ਆ ਉਹਨਾਂ ਕੋਲ ਪੈਸਾ ਵਾ।
ਉਹਨਾਂ ਦੇ ਕੋਲ ਪੈਸਾ ਵਾ। ਸਧਾਰਨ ਬੰਦੇ ਦਾ ਜੀਣਾ ਜਿਹੜਾ ਵਾ ਉਹ ਹਰਾਮ ਹੋਇਆ ਉੱਥੇ। ਉਸ ਸਧਾਰਨ ਬੰਦੇ ਨੂੰ ਜੇ ਹਿੰਦੁਸਤਾਨ 'ਚ, ਜੇ ਪੰਜਾਬ 'ਚ ਕੁਛ ਪ੍ਰਾਪਤ ਹੋਣਾ ਵਾ ਤੇ ਉਹ ਖਾਲਸਾ ਰਾਜ ਦੇ ਹੇਠ ਹੋਣਾ, ਕਿਉਂਕਿ ਉਹ ਖਾਲਸਾ ਰਾਜ ਸੀ ਬੰਦਾ ਸਿੰਘ ਬਹਾਦਰ ਦੇ ਹੇਠ, ਜਿਨੇ ਪੰਜਾਬ ਦੇ ਆਮ ਗਰੀਬ ਕਿਸਾਨਾਂ ਦੇ ਵਿੱਚ ਜ਼ਮੀਨਾਂ ਵੰਡੀਆਂ ਸਨ। ਜਦੋਂ ਪੰਜਾਬ ਸੋਨੇ ਦੀ ਚਿੜੀ ਸੀ, ਜਦੋਂ ਪੰਜਾਬ ਦੀ ਇਕਨੋਮੀ ਤੇ ਕਰੰਸੀ ਇੰਗਲੈਂਡ ਦੀ ਕਰੰਸੀ ਨਾਲ ਮੁਕਾਬਲਾ ਕਰਦੀ ਸੀ। ਇਹ ਜਿਹੜੀ ਚੌਥੀ ਇਕਨੋਮੀ ਹੈ, ਇਹਨੇ ਲੋਕਾਂ ਨੂੰ ਭੁੱਖਿਆ ਮਾਰ ਦੇਣਾ, ਕਿਉਂਕਿ ਇਹ ਜਿਹੜੇ ਪੂੰਜੀਵਾਦੀ ਆ ਇਹ ਲੋਕਾਂ ਦੀ ਮਿਜ਼ਰੀਜ਼ ਦੇ ਉੱਤੇ ਲੋਕਾਂ ਕੋਲ ਪੈਸਾ ਖਿੱਚ ਕੇ ਆਪਣੀ ਤਿਜੋਰੀਆਂ 'ਚ ਭਰਨ ਵਾਲੇ ਆ। ਜੇ ਉੱਥੇ ਖਾਲਸਾ ਰਾਜ ਕਾਇਮ ਨਾ ਹੋਇਆ ਤੇ ਇਹ ਲੋਕ ਭੁੱਖੇ ਮਰ ਜਾਣਗੇ। ਫਿਰ ਇਹ ਵੀ ਗੱਲ ਕਰੀਏ ਕਿ ਮੋਦੀ ਨੇ ਸੋਚਿਆ ਵੀ ਅਸੀਂ ਹੁਣ ਇਸਰਾਈਲ ਬਣ ਜਾਈਏ। ਜਿਸ ਤਰ੍ਹਾਂ ਨੇਤਨਯਾਹੂ ਅੱਜ ਕੱਲ੍ਹ ਇੱਧਰ ਉੱਧਰ ਮਿਜ਼ਾਈਲ ਮਾਰੀ ਫਿਰਦਾ ਵਾ, ਮੈਂ ਵੀ ਮਾਰਾਂਗਾ, ਮੈਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਵੈਸੇ ਇਸਰਾਈਲ ਵਾਲਾ ਜਿਹੜਾ ਉਹਨਾਂ ਦਾ ਲੀਡਰ ਆ ਉਹ ਸਿਆਣਾ ਵਾ। ਉਹਨੇ ਪਹਿਲਾਂ ਤੇ ਡੋਨਲਡ ਟਰੰਪ ਨੂੰ ਇਸ ਗੱਲ ਤੇ ਲਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਈਰਾਨ ਦੇ ਪਾਸੇ ਹਮਲਾ ਕਰ ਤਾਂ ਕਿ ਦੁਨੀਆ ਦਾ ਜੋ ਕੁਛ ਮੈਂ ਗਜ਼ਾ 'ਚ ਮੁਸਲਮਾਨਾਂ ਦੀ ਜੈਨੋਸਾਈਡ ਕਰ ਰਿਹਾ ਉਹਨੂੰ ਦੁਨੀਆ ਦੀ ਨਜ਼ਰ ਹਟ ਜਾਏ। ਪਰ ਅਮਰੀਕਨ ਐਸਟੈਬਲਿਸ਼ਮੈਂਟ ਐਡੀ ਮੂਰਖ ਨਹੀਂ ਹੈਗੀ। ਉਹਨਾਂ ਤੇ ਉਹਦੀ ਗੱਲ ਦੇ ਵਿੱਚ ਕੋਈ, ਉਹਨਾਂ ਕਿਹਾ ਵੀ ਤੂੰ ਚੱਲ ਕੇ ਹਮਲਾ ਕਰ, ਅਸੀਂ ਤੇਰਾ ਸਾਥ ਦੇਵਾਂਗੇ। ਆਪ ਹੀ ਇਸ ਪੰਗੇ 'ਚ ਨਹੀਂ ਪਏ। ਪਰ ਇੱਕ ਬਹੁਤ ਹੀ ਸਿਆਣਾ ਵਿਸ਼ਵ ਗੁਰੂ ਜਿਹੜਾ ਭਾਰਤ ਦੇ ਵਿੱਚ ਨਵਾਂ ਜੰਮਿਆ ਵਾ, ਉਹ ਇਸ ਗੱਲ ਤੇ ਖਲੋ ਗਿਆ ਕਿ ਮੈਂ ਪੰਗਾ ਲੈਣਾ ਤਾਂ ਕਿ ਤੇਰੀ ਜੈਨੋਸਾਈਡ ਵੱਲੋਂ ਲੋਕਾਂ ਦੀ ਨਜ਼ਰ ਹਟ ਜਾਏ, ਮੈਂ ਪਾਕਿਸਤਾਨ ਤੇ ਹਮਲਾ ਕਰਨਾ। ਹਮਲਾ ਕੀਤਾ। ਵਿਸ਼ਵ ਗੁਰੂ ਦੇ ਬਾਰੇ ਗੋਦੀ ਮੀਡੀਆ ਕਹਿੰਦਾ ਸੀ ਵੀ ਇਹਨੇ ਯੂਕਰੇਨ ਤੇ ਰੂਸ ਦੀ ਜੰਗ ਰੁਕਵਾ ਦਿੱਤੀ, ਪਰ ਵਿਸ਼ਵ ਗੁਰੂ ਨੇ ਜਿਹੜੀ ਆਪਣੀ ਜੰਗ ਸ਼ੁਰੂ ਕੀਤੀ ਉਹ ਮੁਕਾਉਣ ਲਈ ਟਵੀਟ ਆਇਆ ਵਾਸ਼ਿੰਗਟਨ DC ਤੋਂ। ਆਪਣੀ ਜੰਗ ਦਾ ਫੈਸਲਾ ਨਹੀਂ ਕਰ ਸਕਿਆ, ਲੋਕਾਂ ਦੀ ਜੰਗ ਦਾ ਫੈਸਲਾ ਕਰ ਰਿਹਾ। ਇਹ ਉਹੀ ਵਰਤਾਰਾ ਵਾ ਜਿਹੜਾ ਨਾਜ਼ੀ ਜਰਮਨੀ 'ਚ ਵਰਤਿਆ ਗਿਆ। ਜਦੋਂ ਨਾਜ਼ੀਆਂ ਨੇ ਹਮਲਾ ਸ਼ੁਰੂ ਕੀਤਾ ਨਾ ਰਸ਼ੀਆ ਦਾ, ਤੇ ਜਿਹੜਾ ਉਹਨਾਂ ਦਾ ਪ੍ਰੋਪੋਗੈਂਡਾ ਮਿਸ਼ਨ ਸੀ ਉਹ ਇਹੀ ਕਹਿੰਦਾ ਸੀ ਕਿ ਅਸੀਂ ਇੱਥੇ ਪਹੁੰਚ ਗਏ, ਅਸੀਂ ਰੂਸ ਦੇ ਬਿਲਕੁਲ, ਅਸੀਂ ਰਸ਼ੀਆ ਦੇ ਵਿੱਚ ਸੈਕੰਡ ਵਰਲਡ ਵਾਰ ਦੇ ਬਿਲਕੁਲ ਨੇੜੇ ਪਹੁੰਚ ਗਏ ਆ। ਪਰ ਜਦੋਂ ਉੱਥੋਂ ਜਰਮਨ ਫੌਜੀਆਂ ਦੀਆਂ ਲਾਸ਼ਾਂ ਸ਼ੁਰੂ ਹੋਈਆਂ ਤੇ ਫਿਰ ਜਿਸ ਵੇਲੇ ਜਰਮਨੀ ਦਾ ਕਲੈਪਸ ਹੋਇਆ ਤਾਂ ਲੋਕਾਂ ਨੂੰ ਪਤਾ ਲੱਗਾ ਕਿ ਇਹ ਸਭ ਝੂਠ ਸੀ, ਇਹ ਸਭ ਪ੍ਰੋਪੋਗੈਂਡਾ ਸੀ। ਨਰਿੰਦਰ ਮੋਦੀ ਲੋਕਾਂ ਦੀ ਜੰਗ ਬੰਦ ਕਰਾਂਦਾ ਇੰਨੀਆਂ ਕੋ ਜੰਗਾਂ ਛੇੜ ਬੈਠਾ। ਇਹਨੂੰ ਉਦੋਂ ਪਤਾ ਲੱਗਣਾ ਜਿੱਦਣ 7 ਸਿਸਟਰ ਵੱਖ ਹੋ ਜਾਣੀਆਂ, ਜਦ ਕਸ਼ਮੀਰ ਨੂੰ ਆਜ਼ਾਦੀ ਮਿਲ ਜਾਣੀ, ਔਰ ਜਿੱਦਣ ਖਾਲਿਸਤਾਨ ਬਣ ਜਾਣਾ। ਇਹਨੂੰ ਉਸ ਦਿਨ ਪਤਾ ਚੱਲੇਗਾ ਕਿ ਲੋਕਾਂ ਦੀਆਂ ਜੰਗਾਂ ਬੰਦ ਕਰਾਂਦਾ ਮੈਂ ਹਿੰਦੁਸਤਾਨ ਦੇ ਟੋਟੇ ਕਰਾ ਬੈਠਾ। ਉਸ ਖਿੱਤੇ ਦੀ ਜਿਹੜੀ ਸਿਚੁਏਸ਼ਨ ਆ ਉਹਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਭਾਰਤ ਇਸ ਵੇਲੇ ਪੂਰੀ ਦੁਨੀਆ 'ਚ ਆਈਸੋਲੇਟ ਹੋ ਚੁੱਕਿਆ। ਸਿਰਫ RSS ਦੀ ਜਿਹੜੀ ਆਈਡੀਓਲੋਜੀ ਆ, ਜਿਹੜੀ ਸੋਚ ਆ, ਔਰ ਜਿਹੜੀ BJP ਦੀ ਤੇ ਉੱਥੇ ਦੇ ਸਿਆਸਤਦਾਨਾਂ ਦੀ ਨੀਤੀ ਆ। ਨੇਪਾਲ ਇੱਕੋ ਹੀ ਪੂਰੀ ਦੁਨੀਆ ਦੇ ਵਿੱਚ ਹਿੰਦੂ ਰਾਸ਼ਟਰ ਸੀ, ਉਹ ਹਿੰਦੂ ਰਾਸ਼ਟਰ ਵੀ ਹੁਣ ਕਮਿਊਨਿਸਟ ਰਾਸ਼ਟਰ ਬਣ ਗਿਆ ਵਾ। ਸ੍ਰੀਲੰਕਾ ਵੱਖ ਹੋ ਗਿਆ ਵਾ। ਬੰਗਲਾਦੇਸ਼ ਦੇ ਵਿੱਚ ਇਹਨਾਂ ਨੇ ਜਿਹੜੀ ਇੰਨੀ ਦੇਰ ਜਿਹਨੂੰ ਪਾਲ ਪੋਸ ਕੇ ਵੱਡਾ ਕਰਕੇ ਪ੍ਰਧਾਨ ਮੰਤਰੀ ਬਣਾਇਆ ਸੀ, ਅੱਜ ਭਾਰਤ 'ਚ ਪਨਾਹ ਲਈ ਬੈਠੀ ਆ। ਮਾਲਦੀਵ ਵਰਗਾ ਛੋਟਾ ਜਿਹਾ ਟਾਪੂ, ਉਹਦੀ ਜਿਸ ਲੀਡਰਸ਼ਿਪ ਬਦਲਦੀ ਹੈ ਤੇ ਸਭ ਤੋਂ ਪਹਿਲਾਂ ਛੋਟਾ ਜਿਹਾ ਟਾਪੂ ਆ, ਉਹਨੇ ਸਭ ਤੋਂ ਪਹਿਲਾਂ ਆਰਡਰ ਕੀਤਾ ਕਿ ਇੰਡੀਅਨ ਆਰਮੀ ਨੂੰ ਇੱਥੋਂ ਬਾਹਰ ਕੱਢ ਦਿਓ। ਇੱਥੇ ਕਰਕੇ ਖਲੋਤਾ ਭਾਰਤ। ਤੋ ਜਿਹੜੇ ਬੰਦੇ ਸਾਨੂੰ, ਜਿਹੜੇ ਖਾਲਿਸਤਾਨ ਦੇ ਵਿਰੋਧੀ ਭੈਭੀਤ ਕਰਦੇ ਆ ਨਾ ਵੀ ਭਾਰਤ ਨੇ ਸਾਨੂੰ ਖਾ ਜਾਣਾ ਵਾ, ਇਹ ਹੋ ਜਾਣਾ, ਕੁਛ ਨਹੀਂ ਹੋਣਾ। ਆਪਣੇ ਅੰਦਰੋਂ ਭੈ ਮੁਕਾ ਦਿਓ, ਕੌਮੀ ਘਾਰ ਦੇ ਨਾਲ ਖਲੋਵੋ। ਸਮਾਂ ਬਹੁਤ ਨੇੜੇ ਹੈ ਕਿ ਅਸੀਂ ਸਾਰੇ ਦੇ ਸਾਰੇ ਆਪਣੇ ਅੰਦਰੋਂ ਭੈ ਕੱਢੀਏ। ਪਾਕਿਸਤਾਨ ਵਰਗਾ ਦੇਸ਼, ਮੈਂ ਬੜੀ ਵਾਰੀ ਸਟੇਜਾਂ ਤੇ ਕਿਹਾ, ਬਹੁਤ ਸਾਰੇ ਲੋਕ ਦੁਖੀ ਹੋਏ ਆ ਕਿਉਂਕਿ ਮੈਨੂੰ ਸ਼ੂਗਰ ਕੋਟਿੰਗ ਕਰਨੀ ਨਹੀਂ ਆਉਂਦੀ। ਪਾਕਿਸਤਾਨ ਪਿਛਲੇ 15-20 ਸਾਲਾਂ ਤੋਂ ਭਾਰਤ ਦੇ ਅੱਗੇ ਬਿਲਕੁਲ ਝੁਕਿਆ ਹੋਇਆ ਦੇਸ਼। ਉੱਥੇ ਦੇ ਜਿਹੜੇ ਪ੍ਰਧਾਨ ਮੰਤਰੀ, ਪ੍ਰੈਜ਼ੀਡੈਂਟ ਕੰਜ਼ੈਕਟਿਵਲੀ ਆਉਂਦੇ ਰਹੇ, ਉਹ ਮੋਦੀ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਉਸੇ ਸਮੇਂ 'ਚ ਹੀ ਭਾਰਤ ਨੇ, ਤੁਸੀਂ ਦੇਖਿਆ ਪਿਛਲੇ 10-15 ਸਾਲ ਮੋਦੀ ਨੇ ਪਾਕਿਸਤਾਨ ਦੇ ਬਾਰੇ ਕੋਈ ਸਟੇਟਮੈਂਟ ਨਹੀਂ ਦਿੱਤੀ। ਉਹਦਾ ਕਾਰਨ ਇਹ ਪਾਕਿਸਤਾਨ ਝੁਕ ਕੇ ਰਿਹਾ ਇੰਡੀਆ ਦੇ ਅੱਗੇ। ਇਹਨੂੰ ਉਸ ਜ਼ਮਾਨੇ ਦੀ ਆਦਤ ਪਈ ਹੋਈ ਆ ਜਦੋਂ ਪਾਕਿਸਤਾਨ ਦੇ ਵਿੱਚ ਇੱਕ ਜਰਨੈਲ ਸੀ, ਇੱਕ ਆਰਮੀ ਚੀਫ ਸੀ, ਮੈਂ ਕਿਸੇ ਵੀ ਪਾਰਟੀ ਨੂੰ ਸਪੋਰਟ ਨਹੀਂ ਕਰਦਾ, ਜਿਨੇ ਉੱਥੇ ਦੇ ਲੋਕਾਂ ਨੂੰ ਬੁਲਾ ਕੇ ਬਰੀਫਿੰਗ 'ਚ ਕਿਹਾ ਵੀ ਤੁਸੀਂ ਕਹਿੰਦੇ ਅਸੀਂ ਭਾਰਤ ਨਾਲ ਲੜਾਈ ਕਰੀਏ, ਸਾਡੇ ਟੈਂਕਾਂ 'ਚ ਤਾਂ ਤੇਲ ਹੀ ਨਹੀਂ ਹੈਗਾ। ਉਸ ਵੇਲੇ ISI ਦਾ ਇੱਕ ਅਜਿਹਾ ਚੀਫ ਸੀ ਜਿਹੜਾ ਅਜੀਤ ਡੋਵਲ ਨੂੰ ਜਾ ਕੇ ਦੁਬਈ 'ਚ ਮਿਲਦਾ ਰਿਹਾ, ਔਰ ਉਹਨਾਂ ਮੁਲਾਕਾਤਾਂ ਦੇ ਨਤੀਜੇ 'ਚ ਹੀ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹੀਦੀ ਹੋਈ। ਉਹਨਾਂ ਮੁਲਾਕਾਤਾਂ ਦੇ ਨਤੀਜੇ 'ਚ ਹੀ ਕਸ਼ਮੀਰੀ ਜੁਝਾਰਵਾਂ ਦੀ ਪਾਕਿਸਤਾਨ ਦੇ ਵਿੱਚ ਸ਼ਹੀਦੀ ਹੋਈ। ਉਸ ਸਮੇਂ ਇੱਕ ਪ੍ਰਾਈਮ ਮਿਨਿਸਟਰ ਸੀ
ਜਿਹਨੇ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ, ਤੇ ਜਿਹੜੀਆਂ ਇੱਥੇ ਪੰਥਕ ਜਥੇਬੰਦੀਆਂ ਬੈਠੀਆਂ ਉਹਨਾਂ ਨੂੰ ਪਤਾ ਕਿ ਜਦੋਂ ਪੰਥਕ ਜਥੇਬੰਦੀਆਂ ਵਾਲੇ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਇਨੌਗਰਲ ਤੇ ਗਏ ਤੇ ਉਹਨਾਂ ਨੂੰ ਕਿਹਾ ਪਿੱਛੇ ਜਾ ਕੇ ਬੈਠੋ। ਸਟੇਜ ਤੇ ਬਹਿਣਾ ਇੱਕ ਜੋਕਰ ਨੇ, ਇੱਕ ਹੱਸਣ ਹਸਾਉਣ ਵਾਲੇ ਨੇ, ਇਹਨੂੰ ਅਸਾਂ ਸਿੱਖ ਲੀਡਰਸ਼ਿਪ ਦੇ ਤੌਰ ਤੇ ਪੇਸ਼ ਕਰਨਾ। ਪਰ ਉਹ ਸਮਾਂ ਹੁਣ ਚਲਾ ਗਿਆ ਵਾ। ਹੁਣ ਉੱਥੇ ਵਾਲੇ ਜਵਾਬ ਵੀ ਡਟ ਕੇ ਦੇ ਰਹੇ ਆ। ਅੱਜ ਉੱਥੇ ਉਹ ਲੀਡਰਸ਼ਿਪ ਹੈ, ਮੈਂ ਪੋਲੀਟੀਕਲ ਲੀਡਰਸ਼ਿਪ ਦੀ ਗੱਲ ਨਹੀਂ ਕਰਦਾ, ਅੱਜ ਉੱਥੇ ਉਹ ਲੀਡਰਸ਼ਿਪ ਆ ਕਿ ਜਦੋਂ ਇਹ 3 ਦਿਨ ਦਾ ਤਮਾਸ਼ਾ ਲੱਗਦਾ ਵਾ ਤੇ ਉੱਥੇ ਦੀ ਆਰਮੀ, ਉੱਥੇ ਦਾ ਫੋਰਨ ਆਫਿਸ ਆ ਕੇ ਮੀਡੀਆ 'ਚ ਪ੍ਰੈਸ ਕਾਨਫਰੰਸ ਕਰਕੇ ਕਹਿੰਦਾ ਕਿ ਦਰਬਾਰ ਸਾਹਿਬ ਤੇ ਕਦੇ ਹਮਲਾ ਨਹੀਂ ਹੋਏਗਾ। ਉਹ ਕਹਿੰਦੇ ਇਹ ਚੀਜ਼ਾਂ ਐਵੇਂ ਨਹੀਂ ਹੋ ਜਾਂਦੀਆਂ, ਇਹਦੇ ਵਾਸਤੇ ਬੜੀਆਂ ਰਾਤਾਂ ਜਾਗਣਾ ਪੈਂਦਾ। ਬਹੁਤ ਸਾਰੀਆਂ ਚੀਜ਼ਾਂ ਮੈਂ ਸਟੇਜ ਤੇ ਕਹਿ ਨਹੀਂ ਸਕਦਾ, ਇਹ ਬਹੁਤ ਸਾਰੀਆਂ ਚੀਜ਼ਾਂ ਮੈਂ ਆਪਣੀ ਆਟੋਬਾਇਓਗ੍ਰਾਫੀ ਲਈ ਰੱਖੀਆਂ ਹੋਈਆਂ, ਪਰ ਇਹ ਗੁਰੂ ਦੀ ਕਲਾ ਹੀ ਆ। ਪਾਕਿਸਤਾਨ ਦੀ ਫੌਜ ਨੇ, ਪਾਕਿਸਤਾਨ ਦੇ ਫੋਰਨ ਆਫਿਸ ਨੇ ਇਹ ਨਹੀਂ ਕਿਹਾ ਵੀ ਅਸੀਂ ਕਸ਼ਮੀਰ ਤੇ ਗੋਲਾਬਾਰੀ ਨਹੀਂ ਕਰਾਂਗੇ। ਹਾਲਾਂਕਿ ਕਸ਼ਮੀਰੀ ਮੁਸਲਮਾਨ ਹੈ ਨਾ, ਪਾਕਿਸਤਾਨ ਨਾਲ ਇਲਹਾਕ ਚਾਹੁੰਦੇ ਆ, ਉਹਨਾਂ ਦੇ ਬਾਰੇ ਕਿਸੇ ਨੇ ਸਟੇਟਮੈਂਟ ਨਹੀਂ ਦਿੱਤੀ। ਸਟੇਟਮੈਂਟ ਦਿੱਤੀ ਆ ਤੇ ਦਰਬਾਰ ਸਾਹਿਬ ਦੇ ਬਾਰੇ ਦਿੱਤੀ ਆ, ਸਟੇਟਮੈਂਟ ਦਿੱਤੀ ਆ ਤੇ ਸਿੱਖਾਂ ਦੇ ਬਾਰੇ ਦਿੱਤੀ ਆ। ਗੁਰੂ ਸਾਹਿਬ ਨੇ ਪੰਜਾਬ ਦੀ ਧਰਤੀ ਜਿਹੜਾ ਪਿਆਰ ਬੀਜਿਆ ਹੈ, ਅੱਜ ਉਹਦੇ ਫੁੱਲ ਸਾਹਮਣੇ ਆ ਰਹੇ ਆ। ਦੂਸਰਾ, ਥੋੜਾ ਜਿਹਾ ਚੀਨ ਦੀ ਸੂਰਤ-ਹਾਲ ਦੇਖੀਏ। ਚੀਨ ਦੁਨੀਆ ਦੀ ਸਿਆਸਤ ਦੇ ਵਿੱਚ ਇੰਟਰਫੇਅਰ ਬਹੁਤ ਸਮੇਂ ਤੋਂ ਨਹੀਂ ਕਰਦਾ, ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦਾ, ਪਰ ਜਦੋਂ ਦੀ ਉਹਨਾਂ ਦੀ ਜ਼ੀਰੋ ਕੋਵਿਡ ਪਾਲਿਸੀ ਨੇ ਚੀਨ ਦੀ ਹਾਲਤ ਮਾੜੀ ਕੀਤੀ ਆ ਤੇ ਚੀਨ ਦੀ ਇਕਨੋਮਿਕ ਸਿਚੁਏਸ਼ਨ ਬਹੁਤ ਪੁਅਰ ਆ। ਚੀਨ ਦੇ ਵਿੱਚ ਉਹਨਾਂ ਪਹਿਲਾਂ ਇਹ ਕੋਸ਼ਿਸ਼ ਕੀਤੀ ਕਿ ਇੱਕ ਪ੍ਰੋਪਰਟੀ ਬੂਮ ਲਿਆਇਆ ਜਾਏ, ਉੱਥੇ ਕਈ ਸ਼ਹਿਰ ਵਸਾਏ ਗਏ, ਪਰ ਉਹ ਵੀ ਚੀਨ ਦੀ ਇਕਨੋਮੀ ਰਿਵਾਈਵ ਨਹੀਂ ਕਰ ਸਕੇ। ਹੁਣ ਚੀਨ ਨੇ ਜਿਸ ਤਰ੍ਹਾਂ ਪਹਿਲਾਂ ਚੁੱਪ ਕਰਕੇ ਟੈਮੂ ਰਾਹੀਂ ਚੀਜ਼ਾਂ ਵੇਚ ਕੇ ਦੁਨੀਆ 'ਚ ਆਪਣੇ ਪ੍ਰਭਾਵ ਨਹੀਂ ਬਣਾਉਣਾ, ਚੀਨ ਹੁਣ ਹਥਿਆਰਾਂ ਦੀ ਜੰਗ ਦੇ ਵਿੱਚ ਸ਼ਾਮਲ ਹੋਏਗਾ। ਤੇ ਚੀਨ ਐਡਾ ਮੂਰਖ ਨਹੀਂ ਹੈਗਾ ਵੀ ਉਹਨੇ ਖਰਬਾਂ ਰੁਪਈਏ ਲਾ ਦਿੱਤੇ ਆ ਤੇ ਉਹ ਵੇਟ ਕਰਦਾ ਰਹੇਗਾ ਕਿ ਉਹਦੀ ਜਿਹੜੀ ਸਿਲਕ ਰੂਟ ਆ, 1 ਰੋਡ 1 ਬੈਲਟ ਆ, ਉੱਥੇ ਇੱਕ ਪਾਸੇ ਕਸ਼ਮੀਰ 'ਚ ਰੋਜ਼ ਭਾਰਤ ਤਮਾਸ਼ਾ ਲਾਈ ਜਾਵੇ, ਦੂਸਰੇ ਪਾਸੇ ਪੰਜਾਬ 'ਚੋਂ ਜਿਹੜਾ ਸਿਲਕ ਰੂਟ ਗੁਜ਼ਰ ਰਿਹਾ ਵਾ ਬਾਰਡਰ ਦੇ ਬਿਲਕੁਲ ਨਾਲ, ਉੱਥੇ ਰੋਜ਼ ਤਮਾਸ਼ਾ ਲੱਗਿਆ ਰਹੇ। ਚੀਨ ਹੁਣ ਕੋਸ਼ਿਸ਼ ਕਰੇਗਾ ਕਿ ਉਹ ਸਿਲਕ ਰੂਟ ਨੂੰ ਮਹਿਫੂਜ਼ ਕਰੇ ਤੇ ਉੱਥੇ ਨਵੇਂ ਲੋਕਾਂ ਦੇ ਕੌਮੀ ਕਾਰ ਬਣਨ। ਉਹ ਭਾਵੇਂ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰਦੇ, ਪਰ ਉਹ ਬਹੁਤ ਸਿਆਣੇ ਆ। ਤੁਹਾਡੇ ਵਾਸਤੇ ਨਹੀਂ, ਆਪਣੀ ਇਕਨੋਮੀ ਨੂੰ ਸਟਰੋਂਗ ਕਰਨ ਲਈ ਉਸ ਥਾਂ ਦੇ ਹੁਣ ਟੋਟੇ ਹੋਣਗੇ। ਅਰੁਣਾਚਲ ਪ੍ਰਦੇਸ਼ ਦੇ ਵਿੱਚ ਜਿਹੜੀ ਚਿਕਨ ਨੈਕ ਹੈ ਕੱਟੀ ਜਾਏਗੀ, ਖਾਲਿਸਤਾਨ ਹੋਂਦ ਚਾਹੇਗਾ ਔਰ ਕਸ਼ਮੀਰ ਆਜ਼ਾਦ ਹੋਵੇਗਾ। ਦੁਨੀਆ ਦੀ ਸਿਆਸਤ ਜਿਹੜੀ ਹੈ ਨਾ ਬਹੁਤ ਬਦਲ ਗਈ ਆ। ਆਪਾਂ ਥੋੜਾ ਜਿਹਾ ਸਾਨੂੰ ਐਨਾਲਿਸਿਸ ਦੀ ਪਾਵਰ ਹੋਣੀ ਚਾਹੀਦੀ ਆ। ਇਹ ਤਾਂ ਸਾਰੀਆਂ ਹੈਗੀਆਂ ਚੜ੍ਹਦੀ ਕਲਾ ਦੀਆਂ ਗੱਲਾਂ। ਹੁਣ ਮੈਂ ਕੁਝ ਬੇਨਤੀਆਂ ਕਰਨ ਲੱਗਾ, ਕਿਉਂਕਿ ਮੈਂ ਪਹਿਲਾਂ ਕਿਹਾ ਨਾ ਮੈਨੂੰ ਸ਼ੂਗਰ ਕੋਟਿੰਗ ਕਰਨੀ ਨਹੀਂ ਆਉਂਦੀ। ਹੁਣ ਮੈਂ ਕੁਝ ਬੇਨਤੀਆਂ ਕਰਨ ਲੱਗਾ ਜਿਹੜੀਆਂ ਸ਼ਾਇਦ ਦਿਲ ਨੂੰ ਚੰਗੀਆਂ ਨਾ ਲੱਗਣ, ਪਰ ਮੈਨੂੰ ਕਰਨੀਆਂ ਪੈਣੀਆਂ ਕਿਉਂਕਿ ਮੈਨੂੰ ਤੁਹਾਡਾ ਦੁੱਖ ਆ। ਮੈਂ ਪਹਿਲਾਂ ਲੀਡਰ ਸਾਹਿਬਾਨਾਂ ਨੂੰ ਕਹਿ ਦਿਆਂ ਜਿਨ੍ਹਾਂ ਨੂੰ ਸ਼ਾਇਦ ਬੁਰੀਆਂ ਲੱਗਣ, ਵੀ ਜਦੋਂ ਖਾਲਿਸਤਾਨ ਹੋਂਦ 'ਚ ਆਇਆ ਮੈਂ ਨਾ ਸਰੋਪਾ ਲੈਣਾ, ਨਾ ਮੈਂ ਟਾਈਟਲ ਲਾਣਾ, ਨਾ ਮੈਂ ਕਿਤੇ ਕੁਝ ਹੋਰ ਲੈਣਾ। ਮੈਨੂੰ ਸਿਰਫ ਇੱਕ ਚੀਜ਼ ਚਾਹੀਦੀ ਵੀ ਖਾਲਿਸਤਾਨ 'ਚ ਮੇਰੀ ਕਬਰ ਹੋਵੇ। ਇਹ ਪੰਥ ਨੋਟ ਕਰ ਲੈ, ਜੇ ਮੈਂ ਮਰ ਗਿਆ ਮੈਨੂੰ ਕਿਤੇ ਮੇਰੇ ਘਰ ਵਾਲਿਆਂ ਨੇ ਦਫਨਾਇਆ ਜਦੋਂ ਖਾਲਿਸਤਾਨ ਹੋਂਦ 'ਚ ਆਇਆ ਨਾ, ਤੇ ਮੈਨੂੰ ਮਰੇ ਨੂੰ ਵੀ ਖਾਲਿਸਤਾਨ 'ਚ ਜਾ ਕੇ ਦੱਬਿਓ। ਇੰਨਾ ਹੀ ਚਾਹੀਦਾ। ਬੇਨਤੀਆਂ ਮੇਰੀਆਂ ਲੀਡਰਸ਼ਿਪ ਨੂੰ ਇਹ ਆ ਤੇ ਆਪਣੇ ਮੀਡੀਆ ਤੇ ਕੁਝ ਚੈਨਲਸ ਨੂੰ, ਆਪਾਂ ਬੜਾ ਰੌਲਾ ਪਾਉਂਦੇ ਆ ਗੋਦੀ ਮੀਡੀਆ ਦਾ, ਵੀ ਗੋਦੀ ਮੀਡੀਆ ਇਹ ਕਰ ਰਿਹਾ, ਗੋਦੀ ਮੀਡੀਆ ਉਹ ਕਰ ਰਿਹਾ। ਗੋਦੀ ਮੀਡੀਆ ਨੇ ਕਿਹਾ ਵੀ ਕਰਾਚੀ ਦੀ ਬੰਦਰਗਾਹ ਫੂਕ ਦਿੱਤੀ, ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਚੀਫ ਆਫ ਆਰਮੀ ਸਟਾਫ ਨੂੰ ਅਰੈਸਟ ਕਰ ਲਿਆ। ਇਹ ਕਰਦਾ ਗੋਦੀ ਮੀਡੀਆ, ਪਰ ਸਾਡੇ ਵੀ ਕੁਝ ਚੈਨਲ ਉਹਨੂੰ ਫੋਲੋ ਕਰ ਰਹੇ ਆ ਕਿ ਆਪਾਂ ਫੂਕ ਦਾ ਬਾਟਾ ਇੰਨਾ ਛਕਾ ਦਿੰਦੇ ਆ ਪੰਥ ਨੂੰ ਕਿ ਲੱਗਦਾ ਖਾਲਿਸਤਾਨ ਬਗੈਰ ਕੁਝ ਕੀਤਿਆਂ ਉੱਦਾਂ ਹੀ ਸਾਨੂੰ ਕਿਸੇ ਨੇ ਪਲੇਟ ਕਰ ਰੱਖ ਕੇ ਦੇ ਦੇਣਾ। ਸੋ ਮੇਰੀ ਆਪ ਨੂੰ ਬੇਨਤੀ ਹੈ ਕਿ ਆਪਣਾ ਜਿਹੜੇ ਮੀਡੀਆ ਚੈਨਲ ਆ ਸਾਡੇ ਪੰਥਕ ਖਾਸ ਤੌਰ ਤੇ, ਉਹ ਥੋੜਾ ਜਿਹਾ ਬੈਲੈਂਸ ਪੈਦਾ ਕਰੋ ਆਪਣੇ ਨੈਰੇਟਿਵ 'ਚ। ਫੂਕ ਦਾ ਬਾਟਾ ਨਾ ਛਕਾਓ, ਪੰਥ ਨੂੰ ਚੜ੍ਹਦੀ ਕਲਾ 'ਚ ਰੱਖੋ ਪਰ ਰੀਅਲਿਸਟਿਕ ਰੱਖੋ। ਨਾਲ ਹੀ ਨਾਲ ਮੇਰੀ ਆਪਣੀ ਪੋਲੀਟੀਕਲ ਲੀਡਰਸ਼ਿਪ ਨੂੰ ਬੇਨਤੀ ਆ, ਦੇਸ਼ ਜਿਹੜੇ ਆ ਨਾ ਉਹ ਸਟੇਟਸਮੈਨ ਬਣਾਉਂਦੇ ਆ, ਕਲਟ ਦੇ ਲੀਡਰ ਨਹੀਂ ਬਣਾਉਂਦੇ। ਉਹ ਲੀਡਰਸ਼ਿਪ ਜਿਹਦੀ ਕਪੈਸਿਟੀ ਬਿਲਡਿੰਗ ਹੋਈ ਹੋਵੇ, ਜਿਹੜੀ ਸੜਕਾਂ ਤੇ ਵੀ ਨਜ਼ਰ ਆਵੇ ਪਰ ਜਿਹੜੀ ਟੇਬਲ ਤੇ ਬਹਿ ਕੇ ਵੀ ਆਪਣੀ ਗੱਲ ਕਰ ਸਕੇ, ਉਹ ਲੀਡਰਸ਼ਿਪ ਆ ਜਿਹੜੀ ਦੇਸ਼ ਬਣਾਉਂਦੀ ਆ।
ਤੇ ਜਿਹੜੀ ਲੀਡਰਸ਼ਿਪ ਪੰਥ ਦੇ ਵਿੱਚ ਆ ਕੇ ਬਹਿਣ ਨੂੰ ਤਿਆਰ ਨਾ ਹੋਵੇ, ਪੰਥ ਦੇ ਸਵਾਲਾਂ ਦਾ ਜਵਾਬ ਦੇਣ ਨੂੰ ਤਿਆਰ ਨਾ ਹੋਵੇ, ਜਿਹੜੀ ਲੀਡਰਸ਼ਿਪ ਸਧਾਰਨ ਸਿੱਖ ਤੋਂ ਡਰਦੀ ਹੋਵੇ, ਉਹ ਲੀਡਰਸ਼ਿਪ ਪੰਥ ਦੀ ਲੀਡਰਸ਼ਿਪ ਨਹੀਂ ਹੋ ਸਕਦੀ, ਕਿਸੇ ਕਲਟ ਦੀ ਲੀਡਰਸ਼ਿਪ ਹੋ ਸਕਦੀ ਹੈ, ਕਿਸੇ ਕਰਾਊਡ ਦੀ ਲੀਡਰਸ਼ਿਪ ਹੋ ਸਕਦੀ ਆ, ਭੇਡਾਂ ਦੇ ਕਿਸੇ ਵਾੜੇ ਦੀ ਲੀਡਰਸ਼ਿਪ ਹੋ ਸਕਦੀ, ਕੌਮ ਦੀ ਰਹਿਨੁਮਾਈ ਨਹੀਂ ਕਰ ਸਕਦੀ। ਸੋ ਮੇਰੀ ਆਪ ਜੀ ਨੂੰ ਬੇਨਤੀ ਆ ਕਿ ਪੰਥ ਦੇ ਵਿੱਚ ਵਿਚਰੋ, ਪੰਥ ਦੇ ਵਿੱਚ ਬਹੋ। ਪੰਥ ਹੈ ਤੇ ਤੁਸੀਂ ਹੋ, ਜੇ ਪੰਥ ਨਹੀਂ, ਜੇ ਤੁਹਾਨੂੰ ਇਹਨਾਂ ਤੋਂ ਡਰ ਲੱਗਦਾ ਵਾ ਤੇ ਤੁਹਾਡੀ ਲੀਡਰੀ ਦੀ ਸਾਨੂੰ ਨਹੀਂ। ਫਿਰ ਆਪਾਂ ਜਿਹੜੇ ਬਾਹਰ ਬੈਠਾ ਡਾਇਸਪੋਰਾ ਵਾ, ਇੱਥੇ ਜਿਹੜੀ ਗੱਲ ਚੱਲਦੀ ਆ, ਮੈਂ ਲੀਡਰਾਂ ਨੂੰ ਫਿਰ ਆਪਣੇ ਸਾਰੇ ਲੀਡਰਾਂ ਨੂੰ ਇਹ ਬੇਨਤੀ ਕਰਾਂ ਕਿ ਜਿਹੜੀ ਵੀ ਸਟੇਟਮੈਂਟ ਦਿਓ, ਜਿਹੜੀ ਵੀ ਗੱਲ ਕਰੋ, ਉਹ ਪਹਿਲਾਂ ਤੋਲੋ, ਉਹਦੇ ਇੰਪੈਕਟਸ ਦੇਖੋ ਵੀ ਉਹ ਕਿੱਥੇ ਕਿੱਥੇ ਕਿੱਦਾਂ ਪੈਣੇ, ਉਹਦੇ ਬਾਅਦ ਸਟੇਟਮੈਂਟਾਂ ਦਿਆ ਕਰੋ। ਤੁਸੀਂ ਬੈਠੇ ਹੋ ਆਜ਼ਾਦ ਦੇਸ਼ 'ਚ, ਇੱਥੇ ਆ ਫਰੀडम ਆਫ ਸਪੀਚ। ਤੁਸੀਂ ਕੁੱਤਿਆ ਬਿੱਲਿਆ ਜੋ ਮਰਜ਼ੀ ਕਰੀ ਜਾਓ, ਜਿਹਨੂੰ ਜੋ ਮਰਜ਼ੀ ਆਖੀ ਜਾਓ। ਜਿਹੜਾ ਜਿਹੜਾ ਇਸ ਵੇਲੇ ਭਾਰਤ ਸਿੱਖ ਵਸਦਾ ਵਾ, ਉੱਥੇ ਦੇ ਨਕਸ਼ੇ 'ਚ ਕੈਦ ਆ, ਉਹਦੇ ਆਲੇ ਦੁਆਲੇ ਇੰਡੀਅਨ ਪੁਲਿਸ ਵੀ ਆ, ਉਹਦੇ ਆਲੇ ਦੁਆਲੇ ਹਿੰਦੂਤਵਾ ਵੀ ਆ, ਉਹਦੇ ਆਲੇ ਦੁਆਲੇ ਹੋਰ ਕਮਿਊਨਿਟੀਆਂ ਵੀ ਵਸਦੀਆਂ ਵਾ। ਅਸਾਂ ਦੂਸਰੀਆਂ ਕਮਿਊਨਿਟੀਆਂ ਨੂੰ ਆਪਣੇ ਨਾਲ ਜੋੜਨਾ, ਖਾਲਿਸਤਾਨ ਲਈ ਲੋਕਾਂ ਨੂੰ ਵੱਖ ਨਹੀਂ ਕਰਨਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਸਿਰਫ ਪੰਜਾਬ 'ਚ ਸਿੱਖ ਨਹੀਂ ਸੀ ਵਸਦੇ, ਉਹਦੇ ਵਿੱਚ ਮੁਸਲਮਾਨ ਵੀ ਸੀ, ਉਹਦੇ 'ਚ ਹਿੰਦੂ ਵੀ ਸੀ, ਉਹਦੇ 'ਚ ਦਲਿਤ ਵੀ ਸੀ। ਜੇ ਇਦਾਂ ਦਾ ਖਾਲਿਸਤਾਨ ਲੈਣਾ ਨਾ ਜਿਹਦੇ 'ਚ ਕਿਸੇ ਹੋਰ ਦੀ ਕੋਈ ਥਾਂ ਨਹੀਂ, ਤੇ ਮੈਨੂੰ ਤਾਂ ਤੁਸੀਂ ਮਾਫ ਹੀ ਕਰੋ, ਮੈਂ ਤਾਂ ਫਿਰ ਇਦਾਂ ਦੇ ਖਾਲਿਸਤਾਨ ਦਾ ਪ੍ਰਚਾਰ ਨਹੀਂ ਕਰ ਸਕਦਾ। ਸੋ ਜਦੋਂ ਵੀ ਆਪਾਂ ਕੋਈ ਸਟੇਟਮੈਂਟ ਦਈਏ ਤੇ ਬੜੀ ਰਿਸਪੌਂਸਿਬਲ ਸਟੇਟਮੈਂਟ ਦਈਏ, ਔਰ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਦਈਏ, ਔਰ ਸੋਚ ਕੇ ਦਈਏ ਕਿ ਪੰਜਾਬ ਦੇ ਤੇ ਹਿੰਦੁਸਤਾਨ ਦੇ ਸਿੱਖਾਂ ਤੇ ਉਹਦਾ ਕੀ ਅਸਰ ਪੈਣਾ। ਅੱਜ ਆਪਾਂ ਸ਼ਹੀਦੀ ਦੀ ਗੱਲ ਕਰ ਰਹੇ ਹਾਂ, ਮੈਂ ਕਈ ਵਾਰੀ ਬਹੁਤ ਭਾਵਕ ਹੋ ਜਾਂਦਾ। ਸ਼ਹੀਦੀ ਬਹੁਤ ਉੱਚਾ ਰੁਤਬਾ ਵਾ। ਗੁਰੂ ਸਾਹਿਬ ਨੇ ਦਾ ਫਰਮਾਨ ਆ ਵੀ ਗੁਰਿਆਈ ਦੇ ਬਾਅਦ ਜੇ ਸਭ ਤੋਂ ਵੱਡਾ ਕੋਈ ਉੱਚਾ ਰੁਤਬਾ ਰੱਬ ਦੇ ਸਕਦਾ ਤੇ ਸ਼ਹੀਦੀ ਦਾ ਰੁਤਬਾ ਵਾ। ਆਪਾਂ ਇਸ ਸ਼ਹੀਦੀ ਦੇ ਰੁਤਬੇ ਨੂੰ ਐਵੇਂ ਨਾ ਵੰਡੀ ਜਾਈਏ ਸਰੋਪਿਆਂ ਦੀ ਤਰ੍ਹਾਂ। ਸ਼ਹੀਦ ਦੀ ਇੱਕ ਡੈਫੀਨੇਸ਼ਨ ਆ, ਸੋ ਜ਼ਰਾ ਧਿਆਨ ਨਾਲ ਲੋਕਾਂ ਦੇ ਨਾਂ ਨਾਲ ਸ਼ਹੀਦ ਲਾਇਆ ਕਰੋ। ਤੇ ਜਿਹੜੇ ਸ਼ਹੀਦ ਹੋਏ ਆ 84 'ਚ, ਸਾਡੇ ਕੌਮੀ ਸ਼ਹੀਦ ਆ, ਅੱਜ ਉਹਨਾਂ ਦੇ ਬਾਰੇ ਕਈ ਨਵੇਂ ਪ੍ਰਚਾਰ ਹੋ ਰਹੇ ਆ ਨੇੜੇ ਤੇੜਿਓਂ ਕਿ ਫਲਾਣਾ ਜਿਹੜਾ ਸੀਗਾ ਉਹ ਫਲਾਣੀ ਏਜੰਸੀ ਨਾਲ ਕੰਮ ਕਰਦਾ ਸੀਗਾ, ਉਹ ਸ਼ਾਇਦ ਜਿਹੜਾ ਵਾ ਮਖੌਟਾ ਸੀਗਾ। ਜਿਹੜੇ ਲੋਕ ਇਹ ਭੰਡੀ ਪ੍ਰਚਾਰ ਕਰ ਰਹੇ, ਉਹਨਾਂ ਨੂੰ ਕਨਫਰੰਟ ਕਰਨਾ ਪੈਣਾ, ਕਿਉਂਕਿ ਹੁਣ ਇੰਡੀਆ ਨੇ ਤੁਹਾਡੀ ਵਿਚਾਰਧਾਰਾ ਤੇ ਹਮਲਾ ਕਰਨਾ। ਤੁਹਾਡੇ ਸ਼ਹੀਦਾਂ ਦੇ ਬਾਰੇ ਨਵੇਂ ਨੈਰੇਟਿਵ ਕਰਨੇ ਆ ਤਾਂ ਕਿ ਤੁਹਾਡੇ ਮਨ 'ਚੋਂ ਸ਼ਹੀਦਾਂ ਦਾ ਦਰਦ, ਸ਼ਹੀਦਾਂ ਦਾ ਪਿਆਰ ਮੁੱਕ ਜਾਏ। ਇਹ ਕੰਮ ਆਪਾਂ ਕਦੇ ਨਹੀਂ ਹੋਣ ਦੇਣਾ। ਸੋ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜ਼ਮਾਨਾ ਵਾ। ਭਾਈ ਨਿੱਜਰ ਦੀ ਸ਼ਹੀਦੀ, ਭਾਈ ਖੰਡੇ ਹੋਰਾਂ ਦੀ ਸ਼ਹੀਦੀ, ਭਾਈ ਪਰਮਜੀਤ ਸਿੰਘ ਜੀ ਪੰਜਵੜ ਦੀ ਸ਼ਹੀਦੀ ਦੇ ਬਾਅਦ ਦੁਨੀਆ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਬਹੁਤ ਉੱਭਰ ਕੇ ਸਾਹਮਣੇ ਆਈ ਹੈ। ਦੁਨੀਆ ਇਸ ਵੇਲੇ ਸਿੱਖਾਂ ਦੇ ਨਾਲ ਖੜੀ ਆ, ਪਰ ਆਪਾਂ ਨੂੰ ਇਹ ਫੋਲੋ ਅਪ ਕਰਨਾ ਪੈਣਾ। ਸਾਨੂੰ ਵੱਧ ਤੋਂ ਵੱਧ ਲੌਬਿੰਗ ਕਰਨੀ ਪੈਣੀ ਆਪਣੇ ਕਾਂਗਰਸ ਦੇ ਗਲਿਆਰਿਆਂ 'ਚ, ਕੈਨੇਡਾ ਦੀ ਪਾਰਲੀਮੈਂਟ 'ਚ, ਆਸਟ੍ਰੇਲੀਆ ਦੀ ਪਾਰਲੀਮੈਂਟ 'ਚ। ਮੈਨੂੰ ਆਸਟ੍ਰੇਲੀਆ ਜਾਣ ਦਾ ਵੀ ਮੌਕਾ ਮਿਲਿਆ ਪਿਛਲੇ ਸਮੇਂ 'ਚ। ਉੱਥੇ ਵੀ ਅਸੀਂ ਜਿਹੜੀ ਆਸਟ੍ਰੇਲੀਅਨ ਸੰਗਤ ਹੈ ਉਹਦੇ ਨਾਲ ਰਲ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਜ਼ਿਆਦਾ ਤੋਂ ਜ਼ਿਆਦਾ ਲੈਜਿਸਲੇਸ਼ਨ ਹੋਵੇ। ਇੱਥੇ ਅਮਰੀਕਨ ਸਿੱਖ ਕਾਕਸ ਤੇ ਇਹਦੇ ਸਾਰੇ ਕਾਂਗਰਸਮੈਨ ਇਸ ਯਤਨ 'ਚ ਲੱਗੇ ਆ। ਕੈਲੀਫੋਰਨੀਆ ਦੀ ਅਸੈਂਬਲੀ 'ਚ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮਤਾ ਆ ਰਿਹਾ। ਸੋ ਆਪਣੀ ਜਿਹੜੀ ਲੀਡਰਸ਼ਿਪ ਆ ਉਹ ਇਹ ਨਾ ਕਵੇ ਜਾ ਕੇ ਕਿ ਮੇਰੀ ਜਾਨ ਨੂੰ ਬਹੁਤਾ ਖਤਰਾ ਤੇ ਮੇਰੀ ਜਾਨ ਨੂੰ ਬਹੁਤਾ ਖਤਰਾ। ਮੈਂ ਅੱਜ ਤੱਕ ਨਹੀਂ ਕਿਹਾ ਮੇਰੀ ਜਾਨ ਨੂੰ ਖਤਰਾ, ਮੇਰੀ ਨੂੰ ਤਾਂ ਬਹੁਤ ਪੁਰਾਣਾ ਖਤਰਾ ਵਾ। ਮੈਨੂੰ ਇੱਕ ਸੁਰਿੰਦਰ ਸਿੰਘ ਮੇਰੇ ਨਾਲ ਆ ਰਹੇ ਸੀ ਤੇ ਮੈਂ ਉਹਨਾਂ ਨੂੰ ਕਹਿ ਰਿਹਾ ਵੀ ਬੰਦਾ ਜਿਸ ਵੇਲੇ ਜਨਮ ਲੈਂਦਾ ਤੇ ਖਤਰਾ ਉਸ ਵੇਲੇ ਹੀ ਸ਼ੁਰੂ ਹੋ ਜਾਂਦਾ। ਬੰਦਾ ਹਜੇ ਦੁਨੀਆ 'ਚ ਨਹੀਂ ਆਉਂਦਾ ਤੇ ਖਤਰਾ ਹੀ ਉਹਦੇ ਨਾਲ ਹੀ ਆਉਂਦੇ ਆ। ਉਹ ਭਾਈ ਜੇ ਐਡਾ ਖਤਰਾ ਤੇ ਘਰ ਬਹੁ, ਤੁਹਾਨੂੰ ਪੰਥ ਨੇ ਕਿਹਾ ਤਾਂ ਨਹੀਂ ਕਿ ਆ ਕੇ ਤੁਸੀਂ ਪੰਥ ਦੀ ਗੱਲ ਕਰੋ। ਗੁਰੂ ਸਾਹਿਬ ਜੇ ਸੋਚ ਲੈਂਦੇ ਵੀ ਮੈਂ ਬਾਦਸ਼ਾਹ ਦੇ ਨਾਲ ਮੱਥਾ ਲਾਈ ਬੈਠਾ ਵਾਂ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸੋਚ ਲੈਂਦੇ ਮੇਰੇ ਆਲੇ ਦੁਆਲੇ ਟੈਂਕਾਂ ਤੋਪ ਆ ਗਏ ਆ, ਮੇਰੀ ਜਾਨ ਨੂੰ ਖਤਰਾ ਵਾ, ਤੇ ਅੱਜ ਪੰਥ ਕਿੱਥੇ ਖਲੋਤਾ ਹੁੰਦਾ। ਸਿੱਖ ਕਦੇ ਵੀ ਪਹਾੜੇ ਦੇ ਟੱਟੂ ਨਹੀਂ ਰਹੇ। ਅੱਜ ਆਪਾਂ ਕਹਿੰਦੇ ਆ ਫਲਾਣਾ ਕੰਮ ਕਰਦੇ ਹੋ ਤੁਹਾਨੂੰ ਇਹ ਇਨਾਮ ਦੇਵਾਂਗੇ। ਸਿੱਖ ਲਈ ਇਨਾਮ ਹੈ ਤੇ ਗੁਰੂ ਸਾਹਿਬ ਦੀ ਸ਼ਹੀਦੀ ਇਨਾਮ ਹੈ। ਸਿੱਖ ਕਦੇ ਪੈਸਿਆਂ ਵਾਸਤੇ ਨਹੀਂ ਲੜਿਆ। ਸਿੱਖ ਕਰੈਕਟਰਿਸਟਿਕ ਨੂੰ ਨਾ ਬਦਲੋ। ਇੰਨੀਆਂ ਕੋਈ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਡਾਕਟਰ ਅਖਤਿਆਰ ਸਿੰਘ ਚੀਮਾ ਦਾ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਆਪਣਾ ਮੈਸੇਜ ਜੋ ਕਨਵੇ ਕੀਤਾ। ਸਾਧ ਸੰਗਤ ਨੂੰ ਬੇਨਤੀ ਹੈ ਕਿ ਜਿਹੜੀਆਂ ਬੱਸਾਂ ਹਨ ਉਹ 5 ਵਜੇ ਚੱਲਣੀਆਂ ਹਨ,
ਆਪ ਇੱਥੋਂ ਜਾਣ ਦੀ ਖੇਚਲ ਨਾ ਕਰੋ। 5 ਵਜੇ ਜਿਹੜੀਆਂ ਬੱਸਾਂ ਇੱਥੋਂ ਚੱਲਣਗੀਆਂ, ਆਪ ਆਰਾਮ ਦੇ ਨਾਲ ਜਿਹੜੇ ਬੁਲਾਰੇ ਹਨ ਉਹਨਾਂ ਦੇ ਵਿਚਾਰ ਹਜੇ ਸਰਵਣ ਕਰੋ। ਆਓ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰੇਸ਼ਮ ਸਿੰਘ ਜੀ, ਜਿਨ੍ਹਾਂ ਨੇ ਕਾਫੀ ਲੰਮਾ ਸਮਾਂ ਜਿਹੜੀ ਪਹਿਲਾਂ ਸਿੱਖ ਯੂਥ ਆਫ ਅਮਰੀਕਾ ਦੇ ਵਿੱਚ ਜਿਹੜੀ ਹੈ ਜਥੇਬੰਦੀ ਸਿੱਖ ਯੂਥ ਆਫ ਅਮਰੀਕਾ, ਉਹਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ। ਔਰ ਜਦੋਂ ਚੱਬੇ ਦੀ ਧਰਤੀ ਤੇ ਜਦੋਂ ਖਾਲਸਾ ਪੰਥ ਦਾ ਬਹੁਤ ਵੱਡਾ ਇਕੱਠ ਹੋਇਆ ਸੀ, ਉਦੋਂ ਇਹ ਭਾਈ ਸਾਹਿਬ ਉੱਥੇ ਗਏ, ਇਹਨਾਂ ਦਾ ਉੱਥੇ ਕੇਸ ਬਣਾ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਨੂੰ ਕਾਫੀ ਸਮਾਂ ਜਿਹੜਾ ਹੈ ਉਹ ਅੰਦਰ ਰੱਖਿਆ ਗਿਆ। ਕੇਸ ਆਪਣਾ ਲੜ ਕੇ ਇਹ ਸਾਡਾ ਵੀਰ ਉੱਥੋਂ ਰਿਹਾ ਹੋ ਕੇ ਆਇਆ। ਸਾਰੀ ਉਮਰ ਇਹਨਾਂ ਨੇ ਜਿਹੜੀ ਹੈ ਇਹ ਸੰਘਰਸ਼ ਕਰਦਿਆਂ ਇਹ ਆਪਣੀ ਬਿਤਾਈ ਹੈ। ਉਹਨਾਂ ਨੂੰ ਜੋ AGPC ਦੀ ਜੋ ਟੀਮ ਹੈ ਉਹਨਾਂ ਵੱਲੋਂ ਡਾਕਟਰ ਪ੍ਰਿਤਪਾਲ ਸਿੰਘ ਉਹਨਾਂ ਵੱਲੋਂ ਜੋ ਸਰੋਪਾ ਦਿੱਤਾ ਜਾਏਗਾ। ਸਿੱਖ ਕੌਕਸ ਵੱਲੋਂ ਜੋ ਯਾਦਗਾਰੀ ਪੈਨ ਹੈ ਭਾਈ ਹਰਪ੍ਰੀਤ ਸਿੰਘ ਜੀ ਸੰਧੂ ਦੇਣਗੇ। ਔਰ ਜੋ ਸਿੱਖ ਯੂਥ ਆਫ ਅਮਰੀਕਾ ਵੱਲੋਂ ਭਾਈ ਆਪਣੇ ਜੰਡੀ ਸਾਹਿਬ ਜਸਵਿੰਦਰ ਸਿੰਘ ਜੀ ਜੰਡੀ ਜੋ ਸ੍ਰੀ ਸਾਹਿਬ ਉਹਨਾਂ ਨੂੰ ਭੇਟ ਕਰਨਗੇ। ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ, ਹਾਂ, ਜੋ UN ਦੀਆਂ ਜੋ ਤੁਕਾਂ ਡਾਕਟਰ ਅਖਤਿਆਰ ਸਿੰਘ ਚੀਮਾ ਜੀ ਨੇ ਜੋ ਇੱਕ ਫਰੇਮ ਕਰਕੇ ਜੋ ਲੈ ਕੇ ਆਂਦੀਆਂ ਹਨ, ਉਹ ਭਾਈ ਰੇਸ਼ਮ ਸਿੰਘ ਜੀ ਨੂੰ ਸਮਰਪਿਤ ਕਰਨਗੇ। ਆਓ ਜੋ ਉਹਨਾਂ ਨੂੰ ਦਸਤਾਰ ਹੈ ਉਹ ਸਰਦਾਰ ਜੌਨ ਸਿੰਘ ਗਿੱਲ ਦੇਣਗੇ। ਬਹੁਤ ਹੀ ਸੇਵਾਵਾਂ ਹਨ ਸਾਡੇ ਇਸ ਵੀਰ ਦੀਆਂ, ਦਿਲੋਂ ਧੰਨਵਾਦ ਹੈ ਕਿਉਂਕਿ ਬਹੁਤ ਸੰਘਰਸ਼ ਲੜਿਆ। ਸਮਾਂ ਨਹੀਂ ਅੱਜ ਕੋਈ ਵੀ ਹੋਰ ਗੱਲਾਂ ਕਰਨ ਦਾ ਕਿਉਂਕਿ ਸਮਾਂ ਬਹੁਤ ਥੋੜ੍ਹਾ ਹੈ, ਪਰ ਇਹ ਸਾਡੇ ਵੀਰ ਨੇ ਬਹੁਤ ਆਪਣੇ ਤਨ ਦੇ ਉੱਤੇ ਜੋ ਇਹ ਤਸੀਹੇ ਚੱਲੇ ਔਰ ਸੰਘਰਸ਼ ਦੇ ਵਿੱਚ ਕਦੇ ਵੀ ਉਹਨੂੰ ਪਿੱਠ ਨਹੀਂ ਦਿੱਤੀ। ਬੜੀ ਚੜ੍ਹਦੀ ਕਲਾ ਦੇ ਨਾਲ ਆਪਣਾ ਜੀਵਨ ਜਿਹੜਾ ਬਤੀਤ ਕੀਤਾ। ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਸਾਡੇ ਵੀਰ ਨੂੰ ਚੜ੍ਹਦੀ ਕਲਾ ਦੇ ਅਰੋਗਤਾ ਔਰ ਵੀ ਇਸ ਤਰ੍ਹਾਂ ਜੋ ਸੇਵਾਵਾਂ ਕਰਨ ਦਾ ਬਲ ਉਦਮ ਅਤੇ ਉਤਸ਼ਾਹ ਬਖਸ਼ਦੇ ਰਹਿਣ। ਆਓ ਬੋਲੇ ਸੋ ਨਿਹਾਲ। ਕਾਂਗਰਸ ਵੱਲੋਂ ਵੀ ਭੇਜਿਆ ਗਿਆ ਹਾਂਜੀ, US ਕਾਂਗਰਸ ਵੱਲੋਂ ਵੀ ਜੋ ਮੈਡਲ ਹੈ ਉਹਨਾਂ ਨੂੰ ਉਹ ਵੀ ਦਿੱਤਾ ਜਾ ਰਿਹਾ। ਬੋਲੇ ਸੋ ਨਿਹਾਲ। ਇਹ ਜਿਹੜਾ ਪੈਨ ਹੈ ਇਹ ਜੋ ਸਿੱਖ ਕੌਕਸ ਵੱਲੋਂ ਯਾਦਗਾਰੀ ਪੈਨ ਜਿਹੜਾ ਹੈ ਭਾਈ ਹਰਪ੍ਰੀਤ ਸਿੰਘ ਜੀ ਸੰਧੂ ਉਹਨਾਂ ਨੂੰ ਦੇ ਰਹੇ ਹਨ। ਭਾਈ ਜਸਵਿੰਦਰ ਸਿੰਘ ਜੀ ਜੰਡੀ ਜੋ ਸ੍ਰੀ ਸਾਹਿਬ ਹੈ ਸਿੱਖ ਯੂਥ ਆਫ ਅਮਰੀਕਾ ਵੱਲੋਂ ਉਹਨਾਂ ਨੂੰ ਭੇਟ ਕਰ ਰਹੇ ਹਨ। ਬੋਲੇ ਸੋ ਨਿਹਾਲ। ਭਾਈ ਜੌਨ ਸਿੰਘ ਗਿੱਲ ਜੋ ਹੈ ਉਹਨਾਂ ਨੂੰ ਦਸਤਾਰ ਭੇਟ ਕਰ ਰਹੇ ਹਨ। ਬੋਲੇ ਸੋ ਨਿਹਾਲ। ਡਾਕਟਰ ਅਖਤਿਆਰ ਸਿੰਘ ਜੀ ਚੀਮਾ ਜਿਨ੍ਹਾਂ ਨੇ ਇਹ ਉਹ ਬਾਣੀ ਦੀਆਂ ਤੁਕਾਂ ਜਿਹੜੀਆਂ ਹੈ ਉਹਨਾਂ ਨੂੰ ਯਾਦਗਾਰੀ ਬਣਾ ਕੇ ਫਰੇਮ ਦੇ ਵਿੱਚ ਉਹਨਾਂ ਨੂੰ ਭੇਟਾ ਕਰ ਰਹੇ ਹਨ। ਬੋਲੇ ਸੋ ਨਿਹਾਲ। ਇੱਕ ਵਾਰ ਫਿਰ ਤੋਂ ਇਹਨਾਂ ਦੀ ਬੇਟੀ ਵੀ ਨਾਲ ਆਈ ਹੈ, ਉਹਨਾਂ ਨੂੰ ਵੀ ਜੋ ਸਿਰੋਪਾਉ ਦੀ ਦਾਤ ਹੈ ਉਹ ਦਿੱਤੀ ਜਾਏਗੀ। ਬੱਚੀ ਅੰਮ੍ਰਿਤਪਾਲ ਕੌਰ ਇਹਨਾਂ ਦੀ ਭਾਈ ਰੇਸ਼ਮ ਸਿੰਘ ਜੀ ਦੀ ਜੋ ਬੇਟੀ ਹੈ, ਡਾਕਟਰ ਅਮਰਜੀਤ ਸਿੰਘ ਜੀ ਆਪਣੇ ਜੋ ਉਹ ਇਹਨਾਂ ਨੂੰ ਸਿਰੋਪਾਉ ਦੀ ਦਾਤ ਦੇਣਗੇ। ਬੋਲੇ ਸੋ ਨਿਹਾਲ। ਇੱਕ ਵਾਰ ਫਿਰ ਤੋਂ ਚਲੋ ਮੈਂ ਸਿਰਫ 2 ਮਿੰਟ ਵਾਸਤੇ ਭਾਈ ਸਾਹਿਬ ਕਹਿੰਦੇ ਮੈਂ ਆਪਣੇ ਵਿਚਾਰ ਜਿਹੜੇ ਹੈ ਉਹ ਰੱਖਣੇ ਚਾਹੁੰਦਾ। ਭਾਈ ਸਾਹਿਬ ਬਿਲਕੁਲ ਜਿਹੜੇ 2 ਮਿੰਟ ਕਿਉਂਕਿ ਡਾਕਟਰ ਸਾਹਿਬ ਡਾਕਟਰ ਅਮਰਜੀਤ ਸਿੰਘ ਨੇ ਉਹਨਾਂ ਤੋਂ ਬਾਅਦ ਸਾਡੇ ਪਾਸ ਜੋ ਸਾਡੇ ਬਹੁਤ ਹੀ ਸੁਲਝੇ ਹੋਏ ਵੀਰ ਪੱਤਰਕਾਰ ਸੁਰਿੰਦਰ ਸਿੰਘ ਜੀ ਉਹਨਾਂ ਨੇ ਵੀ ਬੋਲਣਾ ਹੈ। ਡਾਕਟਰ ਆਓ ਭਾਈ ਰੇਸ਼ਮ ਸਿੰਘ ਜੀ 2 ਮਿੰਟ ਵਾਸਤੇ ਸਿਰਫ। ਸਤਿਗੁਰੂ ਦੇ ਹਜ਼ੂਰ ਸਾਜ ਬੈਠੇ ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਮਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਮੈਂ ਮੁਆਫੀ ਚਾਹੁੰਦਾ ਇਸ ਗੱਲ ਦੀ, ਕਿਉਂਕਿ ਤਕਰੀਬਨ 40-42 ਸਾਲ ਤੋਂ ਲਗਾਤਾਰ
ਇਸ ਫੀਲਡ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਅੱਜ ਜਦੋਂ ਅਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਉਹਦੇ ਨਾਲ ਹੀ 1984 'ਚ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਵੱਲੋਂ ਜਿਹੜਾ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਗਿਆ, ਉਹਦੀ ਯਾਦ ਨੂੰ ਵੀ ਤਾਜ਼ਾ ਕਰ ਰਹੇ ਹਾਂ। ਬਹੁਤ ਕੁਛ ਮੇਰੇ ਬਾਰੇ ਕਿਹਾ ਗਿਆ। ਮੈਂ ਸਤਿਗੁਰੂ ਦਾ ਕੋਟਾਨ ਕੋਟ ਸ਼ੁਕਰ ਕਰਦਾ ਹਾਂ ਕਿ ਸ਼ਾਇਦ ਮੇਰੀ ਝੋਲੀ ਓਡੀ ਵੱਡੀ ਨਹੀਂ ਸੀ ਜਿੰਨਾ ਕੁਛ ਇਹਨਾਂ ਨੇ ਮੇਰੇ ਝੋਲੀ 'ਚ ਪਾਤਾ। ਅਤੇ ਦੋ ਚੀਜ਼ਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਆਪਣੇ ਤਜਰਬੇ ਤੋਂ। ਇੱਕ ਤਾਂ ਇਹ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਪਿਛਲੀਆਂ 5 ਪੋਸਟਾਂ ਤੋਂ ਅਸੀਂ ਕੌਮ ਦੀ ਸੇਵਾ 'ਚ ਲੱਗੇ ਹੋਏ ਹਾਂ। ਸਾਡੇ ਬਜ਼ੁਰਗਾਂ ਨੇ, ਦਾਦਾ ਜੀ, ਪੜਦਾਦਾ ਜੀ, ਉਹਨਾਂ ਤੋਂ ਵੱਡੇ ਬਜ਼ੁਰਗ, ਅਸੀਂ ਕੌਮ ਦੇ ਮੋਰਚਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ। ਅਗਲੀ ਗੱਲ ਜਿਹੜੀ ਅੱਜ ਦੇ ਸਮੇਂ ਦੀ ਗੱਲ ਹੈ ਉਹ ਇਹ ਹੈ ਕਿ ਤੁਸੀਂ ਸਾਰੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ ਅਤੇ ਕੌਮ ਇੱਕ ਇਹੋ ਜਿਹੇ ਹਾਲਾਤ 'ਚੋਂ ਲੰਘ ਰਹੀ ਹੈ ਕਿ ਕਿਸੇ ਨੂੰ ਕੁਛ ਨਹੀਂ ਸਮਝ ਆ ਰਿਹਾ ਕਿ ਆਉਣ ਵਾਲਾ ਸਮਾਂ ਜਿਹੜਾ ਕਿੱਧਰ ਨੂੰ ਜਾ ਰਿਹਾ। ਇਹੋ ਜਿਹੇ ਸਿਚੁਏਸ਼ਨ ਦੇ ਵਿੱਚ ਸਾਡੇ ਜਿਹੜੇ ਵਿਦਵਾਨ ਲੋਕ ਹੈ, ਜਿਵੇਂ ਡਾਕਟਰ ਅਮਰਜੀਤ ਸਿੰਘ ਜੀ ਆ, ਸੁਰਿੰਦਰ ਸਿੰਘ ਜੀ ਆ, ਹੋਰ ਬਹੁਤ ਸਾਰੇ ਬੁਲਾਰੇ ਸਾਡੇ ਜਿਹੜੇ ਆ, ਉਹ ਹਮੇਸ਼ਾ ਇਹ ਮੈਸੇਜ ਦਿੰਦੇ ਆ ਵੀ ਇਹਨਾਂ ਹਾਲਾਤਾਂ ਦੇ ਵਿੱਚ ਸਾਤੋਂ ਸੰਜਮ ਤੋਂ ਕੰਮ ਲੈਣਾ ਚਾਹੀਦਾ ਸਾਨੂੰ। ਪਰ ਮੈਂ ਦੇਖ ਰਿਹਾ ਕਿ ਸੋਸ਼ਲ ਮੀਡੀਆ ਦੇ ਵਿੱਚ ਜੋ ਕੁਛ ਚੱਲ ਰਿਹਾ, ਅਸੀਂ ਜ਼ਿਕਰ ਕਰਦੇ ਹਾਂ ਕਿ ਸਿੱਖਾਂ ਦੀਆਂ 12 ਮਿਸਲਾਂ ਵੀ ਰਹੀਆਂ ਜੀ, ਜਿੰਨੀਆਂ ਮਰਜ਼ੀ ਜਥੇਬੰਦੀਆਂ ਬਣ ਜਾਣ। ਪਰ ਇੱਕ ਗੱਲ ਜਿਹੜੇ ਮਨ 'ਚ ਜਿਹਦੇ ਕਰਕੇ ਮੈਂ ਟਾਈਮ ਲਿਆ ਉਹ ਇਹ ਸੀ ਕਿ 12 ਮਿਸਲਾਂ ਦੇ ਵਿੱਚ ਇੰਨੀ ਕੁ ਸਾਂਝਤਾ ਸੀ ਕਿ ਗੁਰੂ ਦੇ ਸਿਧਾਂਤ ਨੂੰ ਮੰਨ ਕੇ ਹੀ ਸਾਰੇ ਕੰਮ ਕੀਤੇ ਜਾਂਦੇ ਸੀ। ਅੱਜ ਜਿਸ ਤਰ੍ਹਾਂ ਭਾਵੇਂ 12 ਮਿਸਲਾਂ ਹੋਣ ਜਾਂ 14 ਹੋਣ ਜਾਂ 2 ਹੋਣ, ਜਿਸ ਤਰੀਕੇ ਨਾਲ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ ਇੱਕ ਦੂਜੇ ਦੀ, ਜਿਸ ਤਰੀਕੇ ਦਾ ਭੰਡੀ ਪ੍ਰਚਾਰ ਦੂਜਿਆਂ ਨੂੰ ਨੀਵਾਂ ਦਿਖਾਉਣ ਵਾਸਤੇ ਕੀਤਾ ਜਾ ਰਿਹਾ, ਅਤੇ ਮੈਂ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਖਾਸ ਕਰ ਨੌਜਵਾਨਾਂ ਅੱਗੇ ਬੇਨਤੀ ਕਰਦਾ ਕਿ ਅਸੀਂ ਅਜੇ ਸੰਘਰਸ਼ ਦੇ ਵਿੱਚ ਹਾਂ। ਸਾਡਾ ਸੰਘਰਸ਼ ਅਜੇ ਕਿਸੇ ਨੂੰ ਲੱਗਿਆ ਨਹੀਂ, ਅਤੇ ਜਦੋਂ ਅਸੀਂ ਸੰਘਰਸ਼ 'ਚ ਹੋਈਏ ਫਿਰ ਅਸੀਂ ਇੰਨੀਆਂ ਹਨੇਰੀਆਂ ਦੇ ਵਿੱਚ ਪਾਣੀ ਨਹੀਂ ਛਿੜਕਦੇ ਹੁੰਦੇ। ਫਿਰ ਅਸੀਂ ਦੇਖਦੇ ਹਾਂ ਕਿ ਝੱਖੜ ਲੰਘ ਜਾਣ, ਅਤੇ ਮੈਂ ਇੰਨੀ ਕੁ ਬੇਨਤੀ ਕਰਦਾ ਕਿ ਬਈ ਇੰਨਾ ਕੁ ਸੰਜਮ ਤੋਂ ਕੰਮ ਲੈ ਲਓ ਕਿ ਹਰ ਬੰਦਾ ਜਿਹੜਾ ਤੁਰਿਆ ਹੋਇਆ ਕੌਮ ਦੇ ਕੰਮ ਲਈ, ਉਹ ਆਪਣੀ ਬੁੱਧੀ ਮੁਤਾਬਕ ਵਧੀਆ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਜਿਹੜੀਆਂ ਚੀਜ਼ਾਂ ਦਾ ਸਾਨੂੰ ਨਹੀਂ ਇਲਮ ਹੈਗਾ, ਮੈਂ ਗੁਰੂ ਦੀ ਹਜ਼ੂਰੀ 'ਚ ਇਹ ਗੱਲ ਕਹਿਣਾ ਕਿ ਬਹੁਤ ਕੁਛ 40-42 ਸਾਲਾਂ 'ਚ ਪ੍ਰਭੋਗ ਵੀ ਕਰਦੇ ਆ, ਗੱਲਾਂ ਵੀ ਕਰਦੇ ਆ। ਜੇ ਤੁਸੀਂ ਇਹਦੇ ਬਾਰੇ ਲਿਖ ਦਿਓ, ਇਹਦੇ ਬਾਰੇ ਸੰਘਰਸ਼ ਦੇ ਵਿੱਚ ਆ, ਸਾਨੂੰ ਕੋਈ ਕਿਸੇ ਬਾਰੇ ਕੁਝ ਬੋਲਣ ਦੀ ਲੋੜ ਨਹੀਂ। ਗੱਲ ਇਹ ਹੈ ਕਿ ਅਸੀਂ ਅਜੇ ਸੰਘਰਸ਼ ਨਹੀਂ ਕਹਿੰਦੇ ਕਿੰਨਾ ਨੁਕਸਾਨ ਕਰਤਾ, ਕੀ ਹੋ ਗਿਆ, ਅੰਦਰ ਬੈਠ ਕੇ ਕਰ ਸਕਦੇ ਨਾ ਕਿ ਸੋਸ਼ਲ ਮੀਡੀਆ 'ਚ। ਅਤੇ ਜੇ ਅਸੀਂ ਆਪਣੇ ਸੰਘਰਸ਼ ਨੂੰ ਜਿੱਤਣਾ ਚਾਹੁੰਦੇ ਹਾਂ, ਜੇ ਸਾਡੇ ਮਨ 'ਚ ਗੁਰੂ ਦਾ ਜਾਂ ਗੁਰੂ ਦੀ ਸਿੱਖੀ ਦਾ ਕੋਈ ਭੈ ਭਾਵਨਾ ਹੈਗੀ ਆ, ਤਾਂ ਮੈਂ ਸਾਰਿਆਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਓ ਇਹਦੇ 'ਚ ਪੋਜ਼ੀਟਿਵ ਆਪਣਾ ਹਿੱਸਾ ਪਾਓ ਜਿੰਨਾ ਪਾ ਸਕਦੇ ਹਾਂ, ਬਜਾਇਸ਼ ਇਹਦੇ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚੀਏ ਜਾਂ ਇੱਕ ਦੂਜੇ ਨੂੰ ਬੁਰਾ ਭਲਾ ਕਰੀਏ, ਕਿਸੇ ਦੀ ਕਿਰਦਾਰਕੁਸ਼ੀ ਕਰੀਏ। ਇੰਨੀਆਂ ਕੁ ਬੇਨਤੀਆਂ ਨਾਲ ਕਿਸੇ ਵੀ ਭੁੱਲ ਚੁੱਕ ਲਿਖੇ ਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਰੇਸ਼ਮ ਸਿੰਘ ਜੀ ਦਾ। ਗੁਰੂ ਪਿਆਰਿਓ, ਹੁਣ ਪ੍ਰਬੰਧਕਾਂ ਨੂੰ ਬੇਨਤੀ ਹੈ ਕਿ 6 ਮਿੰਟ ਦੀ ਇੱਕ ਜਿਹੜੀ ਮੂਵੀ ਹੈ ਉਹ ਸਕਰੀਨ 'ਤੇ ਦਿਖਾਈ ਜਾਏਗੀ। ਨਾਲ ਨਾਲ ਮੈਂ ਬੇਨਤੀ ਕਰਾਂ ਜਿਹੜੇ ਸ਼ਹੀਦ ਪਰਿਵਾਰ ਹਨ ਉਹਨਾਂ ਦੇ ਨਾਂ ਬੋਲਾਂਗਾ, ਉਹ ਸਟੇਜ 'ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਸ਼ਹੀਦ ਭਾਈ ਪੂਰਨ ਸਿੰਘ ਜੀ, ਉਹਨਾਂ ਦੀ ਸਿਸਟਰ ਬੀਬੀ ਕਰਮਜੀਤ ਕੌਰ, ਸ਼ਹੀਦ ਭਾਈ ਬਲਜੀਤ ਸਿੰਘ ਜੀ ਬੱਬਰ, ਉਹਨਾਂ ਦੀ ਸਿਸਟਰ ਬੀਬੀ ਜਸਵਿੰਦਰ ਕੌਰ, ਸ਼ਹੀਦ ਭਾਈ ਜਸਵਿੰਦਰ ਸਿੰਘ ਬੱਬਰ, ਉਹਨਾਂ ਦੇ ਬ੍ਰਦਰ ਬਲਵਿੰਦਰਪਾਲ ਸਿੰਘ ਜੀ ਖਾਲਸਾ, ਸ਼ਹੀਦ ਭਾਈ ਭੁਪਿੰਦਰ ਸਿੰਘ ਜੀ ਅਲੀਪੁਰ, ਉਹਨਾਂ ਦੇ ਫਾਦਰ ਜੋਗਿੰਦਰ ਸਿੰਘ ਜੀ ਟਰਲਕ, ਸ਼ਹੀਦ ਭਾਈ ਅਰਵਿੰਦਰ ਸਿੰਘ ਜੀ ਲਿੱਤਰਾ, ਉਹਨਾਂ ਦੇ ਫਾਦਰ ਬਲਦੇਵ ਸਿੰਘ ਜੀ ਅਤੇ ਉਹਨਾਂ ਦੇ ਬ੍ਰਦਰ ਡਾਕਟਰ ਹਰਿੰਦਰ ਸਿੰਘ ਜੀ, ਸ਼ਹੀਦ ਭਾਈ ਹਰੀ ਸਿੰਘ ਬੱਬਰ, ਉਹਨਾਂ ਦੇ ਕਜ਼ਨ ਕੁਲਦੀਪ ਸਿੰਘ ਜੀ ਬਾਜਵਾ, ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਰਾਹੋਂ, ਉਹਨਾਂ ਦੇ ਗ੍ਰੈਂਡ ਫਾਦਰ ਜੋ ਅਮਨਦੀਪ ਸਿੰਘ, ਸ਼ਹੀਦ ਭਾਈ ਅਮਰੀਕ ਸਿੰਘ ਜੀ ਜੋ ਸਿੱਖ ਸਟੂਡੈਂਟ ਫੈਡਰੇਸ਼ਨ ਦੇ
ਪ੍ਰਧਾਨ ਸਨ ਉਹਨਾਂ ਦੇ ਪੁੱਤਰ ਸਰਦਾਰ ਤਰਲੋਚਨ ਸਿੰਘ ਜੀ, ਸ਼ਹੀਦ ਭਾਈ ਗੁਰਨਾਮ ਸਿੰਘ ਜੀ ਬੱਬਰ ਉਹਨਾਂ ਦੇ ਜੋ ਬੱਚੇ ਆਏ ਹਨ, ਸਰਬਜੋਤ ਸਿੰਘ ਜੀ ਉਹਨਾਂ ਦੇ ਭਤੀਜੇ ਹਨ, ਸ਼ਹੀਦ ਭਾਈ ਸਤਨਾਮ ਸਿੰਘ ਜੀ ਫੌਜੀ ਉਹਨਾਂ ਦੇ ਬ੍ਰਦਰ ਸਰਦਾਰ ਸੀਤਲ ਸਿੰਘ ਜੀ, ਸ਼ਹੀਦ ਭਾਈ ਹਰਜੀਤ ਸਿੰਘ ਜੀ ਉਰਫ ਚਮਕੌਰ ਸਿੰਘ ਬੱਬਰ ਉਹਨਾਂ ਦੇ ਫਾਦਰ ਬਲਦੇਵ ਸਿੰਘ ਜੀ ਚਾਹਲ, ਸ਼ਹੀਦ ਭਾਈ ਸਰਦੇਵ ਸਿੰਘ ਜੀ ਝਾਮਕੇ ਉਹਨਾਂ ਦੇ ਪੁੱਤਰ ਕਾਕਾ ਬਲਕਾਰ ਸਿੰਘ ਜੀ, ਵੀਰ ਕਰਤਾਰ ਸਿੰਘ ਜੀ, ਸ਼ਹੀਦ ਭਾਈ ਨਮਦੀਪ ਸਿੰਘ ਜੀ ਕਾਦੀਆਂ ਉਹਨਾਂ ਦੀ ਸਿਸਟਰ ਨਵਜੋਤ ਕੌਰ ਲਾਸ ਐਂਜਲਸ, ਸ਼ਹੀਦ ਭਾਈ ਸੁਖਦੇਵ ਸਿੰਘ ਬੱਬਰ ਉਹਨਾਂ ਦੇ ਸੁਪੁੱਤਰ ਬਲਵਿੰਦਰ ਸਿੰਘ ਜੀ, ਸ਼ਹੀਦ ਭਾਈ ਮਹਿਲ ਸਿੰਘ ਬੱਬਰ ਉਹਨਾਂ ਦੀ ਧਰਮ ਸੁਪਤਨੀ ਬੀਬੀ ਗੁਰਮੀਤ ਕੌਰ ਜੀ, ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ ਉਹਨਾਂ ਦੀ ਡਾਕਟਰ ਬੀਬੀ ਸਰਬਜੀਤ ਕੌਰ ਅਤੇ ਨੈਫਿਊ ਮਨਵੀਰ ਸਿੰਘ, ਸ਼ਹੀਦ ਭਾਈ ਇਕਬਾਲ ਸਿੰਘ ਬੱਬਰ ਜਿਨ੍ਹਾਂ ਦੇ ਬ੍ਰਦਰ ਕਿਰਪਾਲ ਸਿੰਘ ਜੱਜ, ਸ਼ਹੀਦ ਭਾਈ ਬਲਵਿੰਦਰ ਸਿੰਘ ਬੱਬਰ ਉਹਨਾਂ ਦੇ ਨੈਫਿਊ ਹਰਪ੍ਰੀਤ ਸਿੰਘ, ਸ਼ਹੀਦ ਭਾਈ ਜਸਵਿੰਦਰ ਸਿੰਘ ਜੱਜ ਜੋਹਲ ਉਹਨਾਂ ਦੇ ਪੁੱਤਰ ਜਰਨੈਲ ਸਿੰਘ, ਸ਼ਹੀਦ ਭਾਈ ਬਲਵਿੰਦਰ ਸਿੰਘ ਜੀ ਬੱਬਰ ਮਾਸਟਰ ਜੀ ਉਹਨਾਂ ਦੇ ਪੁੱਤਰ ਪਰਮਜੀਤ ਸਿੰਘ, ਸ਼ਹੀਦ ਭਾਈ ਗੋਪਾਲ ਸਿੰਘ ਜੀ ਜਿੰਦਾ ਸ਼ਹੀਦ ਜੋ ਸਾਡੇ ਸਾਹਮਣੇ ਬੈਠੇ ਹਨ, ਸ਼ਹੀਦ ਭਾਈ ਡਾਕਟਰ ਸ਼ਿਗਾਰਾ ਸਿੰਘ ਜੀ ਪਿੰਡ ਰੋਜ਼ੇ ਗੁਰਦਾਸਪੁਰ ਉਹਨਾਂ ਦੀ ਡਾਕਟਰ ਪ੍ਰਭਜੋਤ ਕੌਰ, ਸ਼ਹੀਦ ਭਾਈ ਗੁਰਚਰਨਜੀਤ ਸਿੰਘ ਜੀ ਕਾਨਪੁਰ ਉਹਨਾਂ ਦੇ ਪੁੱਤਰ ਹਰਵਿੰਦਰ ਸਿੰਘ ਜੀ ਇੰਗਲੈਂਡ। ਜਿਹੜੇ ਸਾਰੇ ਸ਼ਹੀਦ ਪਰਿਵਾਰ ਹਨ ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਜਦ ਤੱਕ ਜਿਹੜੀ ਹੈ ਇਹ ਮੂਵੀ ਹੈ 6 ਮਿੰਟ ਦੀ, ਇਹ ਦੇਖੋ। ਉਸ ਤੋਂ ਨਾਲ ਹੀ ਜੋ ਡਾਕਟਰ ਅਮਰਜੀਤ ਸਿੰਘ ਖਾਲਿਸਤਾਨ ਅਫੇਅਰ ਸੈਂਟਰ ਤੋਂ ਜਿਨ੍ਹਾਂ ਨੇ ਬਹੁਤ ਹੀ ਘਾਲਣਾ ਘਾਲੀ ਆਪਣੀ ਜ਼ਿੰਦਗੀ ਵਿੱਚ, ਉਹ 15 ਮਿੰਟ ਵਾਸਤੇ ਬੋਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਉਹ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਜਦ ਤੱਕ ਜਿਹੜੀ ਹੈ ਇਹ ਮੂਵੀ ਹੈ 6 ਮਿੰਟ ਦੀ, ਇਹ ਦੇਖੋ। ਉਸ ਤੋਂ ਨਾਲ ਹੀ ਜੋ ਡਾਕਟਰ ਅਮਰਜੀਤ ਸਿੰਘ ਖਾਲਿਸਤਾਨ ਅਫੇਅਰ ਸੈਂਟਰ ਤੋਂ ਜਿਨ੍ਹਾਂ ਨੇ ਬਹੁਤ ਹੀ ਘਾਲਣਾ ਘਾਲੀ ਆਪਣੀ ਜ਼ਿੰਦਗੀ ਵਿੱਚ, ਉਹ 15 ਮਿੰਟ ਵਾਸਤੇ ਬੋਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। सरकार ने जून 1984 ਤੋਂ कई साल पहला ही सिखों के श्री दरबार साहिब के हमले की योजना बनानी शुरू कर दी थी। फौजी योजना ने देहरादून विखे श्री दरबार साहिब का पूरा नकली मॉडल तैयार किया गया। इंदिरा गांधी ने मार्गरेट थैचर की ब्रिटेन सरकार को ऑपरेशन ब्लू स्टार में सहयोग की मांग की थी, जिस कारण ब्रिटेन सरकार वालों सेना सामग्री में रणनीतिक सहयोग दिया गया। 1984 एक अजिहा साल से जिसनों सिख इतिहास में कभी भी भुलाया जा माफ नहीं किया जाएगा। इतिहास में पहली बार है कि किसी देश की फौज ने किसी पवित्र धार्मिक स्थान से हमला किया। यह हमला सिखों दियां आनंदपुर के मध्य दियां अधिकारां दियां मंगां नूं कतल करन लई सी ते सिखां दी भावना ते सच मारन ते उन्हां नूं गुलाम बनाए रखण लई सी। ऑपरेशन ब्लू स्टार 1984 को अमृतसर विखे श्री दरबार साहिब को भारतीय फौज वालों घेरा पा लिया गया। दूजे पासे श्री दरबार साहिब के अंदर संत जरनैल सिंह ढिबरा वाले के उन्होंने साथी ने अकाल तख्त उत्ते मोर्चा बंदी की तैयारी कर चुके सी। उन्होंने यह धर्म युद्ध इंसाफ के धर्म की रक्षा लई जंग सी। को भारत सरकार ने पंजाब दियां सारियां मुख्य सड़कों के बॉर्डर सील कर दिते, सब फौजी डिवीजनों को तैनात कर दिता। CRPF की थां हुण पूरी जिम्मेवारी फौज ने संभाल ली। श्रद्धालुओं को दरबार साहिब के अंदर जाने की आज्ञा तां सी, पर जो बाहर निकलने की कोशिश चंगा जून की गर्मी में पानी, बिजली तो मीडिया ब्लैकआउट की पूरी तरह पाबंदी ला दी गई। 3 जून गुरु अर्जन देव जी का शहीदी दिहाड़ा से श्री दरबार साहिब कंपलैक्स में 10,000 ਤੋਂ ਵੱਧ श्रद्धालु मौजूद सी, जिन्होंने रात 10 बजे के बाद बाहर निकलने की इजाजत नहीं दी गई। लेफ्टिनेंट जनरल कुलदीप राज ने जल्दी जीत की उम्मीद करते हुए हमले नहीं फौज ने किया।
4 जून सवेरे 4 बजे हमला शुरू। रामगढ़िया बंगा मानता के ऊंचियां काचा माउटिया पानी पूरा काचा माउटिया पानी पूरा बारी की गई। गवाहां के मुताबिक किसी किस्म की चेतावनी नहीं दी गई सी। परिक्रमा ਵਿੱਚ ਔਰਤਾਂ ਤੇ ਬੱਚਿਆਂ ਦੀਆਂ ਲਾਸ਼ਾਂ ਵੇਖੀਆਂ ਗਈਆਂ ਜਿਨ੍ਹਾਂ ਨੂੰ ਭਾਰਤੀ ਸੈਨਿਕਾਂ ਨੇ ਗੋਲੀਆਂ ਮਾਰੀਆਂ। फौज ने अकाल तख्त उत्ते भी भारी हमला किया पर कई बार भी कोशिशों के बावजूद अंदर दाखिल होना औखा रहा। काफी नुकसान के बाद फौज ने हमला करने लई टैंक भेजे। को 6 जून लगभग 40 तो 50 की कहानी आखिरी साल तक लड़ाई जारी रही। फौज ने अकाल तख्त विचों संत जरनैल सिंह पिंडरांवाले, जनरल शबीक सिंह ते भाई अमरीक सिंह दियां शहीदी सरूप के संस्कार किए गए। सिख रैफरेंस लाइब्रेरी में अग ला दी गई ते इतिहासक खजाने लुटे गए। रामगढ़िया बंगा विच आखिरी टकराव सिंघां वल्लों 10 जून तक चलता रहा। हमले तो बाद परिवारक मैंबरां नूं अपने प्यारिਆਂ ਦੀ ਪਛਾਣ ਉਹਨਾਂ ਦੀ ਖੂਨ ਨਾਲ ਭਰੀ ਕੱਪੜਿਆਂ ਤੋਂ ਕਰਨੀ ਪਈ। चेता रख लियो इस हरमंदर साहब की बाबत चाहे कोई बीबी है, चाहे कोई बच्चा, चाहे गुरु का कोई सिंह है, कुतरा कुतरा हो जाएगा पर हरमंदर साहब की बेअदबी नूं कदे बर्दाश्त नहीं करेगा। चेता रख लियो इस हरमंदर साहब की बाबत चाहे कोई बीबी है, चाहे कोई बच्चा, चाहे गुरु का कोई सिंह है, कुतरा कुतरा हो जाएगा पर हरमंदर साहब की बेअदबी नूं कदे बर्दाश्त नहीं करेगा। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਿਰਫ ਜਿਹੜਾ 15-20 ਮਿੰਟ ਦਾ ਪ੍ਰੋਗਰਾਮ ਜਿਹੜਾ ਸਿਰਫ ਬਾਕੀ ਰਹਿੰਦਾ, ਤੇ ਜਿੱਥੇ ਇੰਨਾ ਲੰਮਾ ਸਮਾਂ ਆਪ ਬੈਠੇ ਹੋ ਉੱਥੇ ਥੋੜਾ ਸਮਾਂ ਜਿਹੜਾ ਹੈ ਹੋਰ ਬੈਠਣ ਦੀ ਕਿਰਪਾਲਤਾ ਕਰੋ। ਨਾਲ ਦੀ ਨਾਲ ਮੈਂ ਹੁਣੇ ਹੀ ਜੋ ਡਾਕਟਰ ਅਮਰਜੀਤ ਸਿੰਘ ਜੀ ਚੀਮਾ ਖਾਲਿਸਤਾਨ ਅਫੇਅਰ ਸੈਂਟਰ ਵਾਸ਼ਿੰਗਟਨ ਤੋਂ ਜੋ ਉਹਨਾਂ ਨੂੰ ਬੇਨਤੀ ਕਰਾਂਗਾ, ਸਾਡੇ ਬਹੁਤ ਹੀ ਜੋ ਧੜੱਲੇ ਨਾਲ ਜੋ ਖਾਲਿਸਤਾਨ ਦੇ ਪ੍ਰਤੀ ਆਪਣੇ ਵਿਚਾਰ ਰੱਖਦੇ ਹਨ, ਉਹ TV 84 ਤੇ ਜੋ ਇਹਨਾਂ ਦਾ ਪ੍ਰੋਗਰਾਮ ਚੱਲਦਾ ਸੱਚੋ ਸੱਚ ਐਵਰੀਡੇ ਦਾ ਸੁਣਦਾ, ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਆਪਣਾ ਪ੍ਰੋਗਰਾਮ ਰੱਖਦੇ ਹਨ। ਉਹਨਾਂ ਨੂੰ ਬੇਨਤੀ ਕਰਾਂ 15 ਮਿੰਟ ਵਾਸਤੇ। ਨਾਲ ਬੇਨਤੀ ਕਰਦਾ ਹਾਂ ਕਿ ਧੰਨਾ ਸਿੰਘ ਪੰਥਕ ਕਮੇਟੀ ਦੇ ਮੈਂਬਰ ਉਹ ਵੀ ਸਟੇਜ ਤੇ ਆ ਜਾਣ। ਉਹਨਾਂ ਨੇ ਵੀ 2 ਮਿੰਟ ਜੋ ਸੰਗਤਾਂ ਦਾ ਧੰਨਵਾਦ ਕਰਨਾ ਹੈ ਬਾਅਦ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। जब लो नहीं भाग लिलार उदय, तब लो भ्रमते फिरते बहुत आयो। कल घोर समुद्र में बूढ़त थे, कब हूँ मिट है नहीं रे पछतायो। तत् विचार यह मथुरा, जग तारन को अवतार बनायो। जप्यो जिन अर्जन देव गुरु, फिर संकट जोन गर्भ नहीं आयो। वाहिगुरु जी का खालसा वाहिगुरु जी की फतेह। सैन फ्रांसिस्को दे सिविक सेंटर दे बाहर हज़ारां दी गिणती दे विच जुड़ बैठे खालसा जी, ये वो
ਇਮਾਰਤ ਹੈ ਜਿੱਥੇ 10 ਦਸੰਬਰ 1948 ਨੂੰ ਜਦੋਂ ਪੋਸਟ ਸੈਕੰਡ ਵਰਲਡ ਵਾਰ, ਅੱਜ ਬਹੁਤ ਸਾਰੀਆਂ ਗੱਲਾਂ ਤੁਸੀਂ ਸੁਣੀਆਂ ਨੇ, ਮੀਡੀਆ ਦੇ ਵਿੱਚ ਵੀ ਇਹ ਚਰਚਾ ਹੁੰਦੀ ਹੈ, ਨਿਊ ਵਰਲਡ ਆਰਡਰ, ਕਿ ਬਹੁਤ ਕੁਝ ਬਦਲ ਰਿਹਾ ਹੈ, ਨਵੀਂ ਮੈਪ ਮੇਕਿੰਗ ਹੋਏਗੀ, ਨਵੇਂ ਨਕਸ਼ੇ ਬਣਨਗੇ, ਨਵੇਂ ਮੁਲਕ ਬਣਨਗੇ, ਨਵੇਂ ਅਲਾਇੰਸ ਹੋਣਗੇ, ਨਵੇਂ ਗੱਠਜੋੜ ਹੋਣਗੇ। 1939 ਤੋਂ 1945 ਤੱਕ ਦੂਸਰਾ ਸੰਸਾਰ ਯੁੱਧ ਚੱਲਿਆ। ਪ੍ਰੈਜ਼ੀਡੈਂਟ ਰੂਜ਼ਵੈਲਟ ਜਿਹੜੇ 4 ਟਰਮ ਪ੍ਰੈਜ਼ੀਡੈਂਟ ਰਹੇ, ਚੌਥੀ ਟਰਮ ਵੇਲੇ ਉਹ ਜ਼ਿਆਦਾ ਬਿਮਾਰ ਸਨ, ਉਹਨਾਂ ਦੀ ਥਾਂ ਪ੍ਰੈਜ਼ੀਡੈਂਟ ਟਰੂਮੈਨ ਜਿਹੜੇ ਵਾਈਸ ਪ੍ਰੈਜ਼ੀਡੈਂਟ ਸਨ ਉਹ ਪ੍ਰੈਜ਼ੀਡੈਂਟ ਬਣੇ। ਉਹਨਾਂ ਦੇ ਵੇਲੇ ਹੀ ਹੀਰੋਸ਼ੀਮਾ ਨਾਗਾਸਾਕੀ ਦੇ ਉੱਤੇ 2 ਬੰਬ ਸੁੱਟੇ ਗਏ। ਜਰਮਨ ਨੇ ਸਰੈਂਡਰ ਕੀਤਾ, ਜਾਪਾਨ ਨੇ ਕੀਤਾ, ਅਲਾਈਡ ਫੋਰਸਿਸ ਨੇ ਕੀਤਾ, ਤੇ 1945 ਤੋਂ ਬਾਅਦ ਇੱਕ ਨਵੇਂ ਵਰਲਡ ਆਰਡਰ ਦੀ ਸ਼ੁਰੂਆਤ ਹੋਈ। ਇਸ ਗੱਲ ਨੂੰ ਵੀ ਸਮਝਿਆ ਗਿਆ ਕਿ ਭਵਿੱਖ ਦੇ ਜੰਗ ਕਿਵੇਂ ਟਾਲੇ ਜਾਣ। ਉਸ ਤੋਂ ਪਹਿਲਾਂ ਲੀਗ ਆਫ ਨੇਸ਼ਨਸ, ਇਹ ਫਸਟ ਵਰਲਡ ਵਾਰ 1914 ਤੋਂ 1918 ਤੱਕ ਸੀ, ਉਦੋਂ ਲੀਗ ਆਫ ਨੇਸ਼ਨਸ ਬਣੀ, ਪਰ ਉਹ ਦੂਸਰੇ ਸੰਸਾਰ ਯੁੱਧ ਨੂੰ ਟਾਲ ਨਹੀਂ ਸਕੀ। ਔਰ 1945 ਤੋਂ ਬਾਅਦ ਇਹ ਮਹਿਸੂਸ ਕੀਤਾ ਗਿਆ ਕਿ ਦੁਨੀਆ ਦੇ ਵਿੱਚ ਦੁਬਾਰਾ ਵਰਲਡ ਵਾਰ ਨਾ ਹੋਏ, ਕੋਈ ਬਾਡੀ ਚਾਹੀਦੀ ਹੈ। ਤੇ ਇਸ ਮੁਕਾਮ ਦੇ ਉੱਤੇ ਹੀ 50 ਮੁਲਕ ਉਦੋਂ ਸਨ, ਉਹਨਾਂ ਨੇ ਮਿਲ ਕੇ UN ਚਾਰਟਰ ਆਫ ਹਿਊਮਨ ਰਾਈਟਸ, ਜਿਸ ਨੂੰ ਅੱਜ ਵੀ 10 ਦਸੰਬਰ 1948 ਦਾ ਦਿਨ ਮਿੱਥ ਕੇ ਦੁਨੀਆ ਭਰ ਦੇ ਵਿੱਚ 10 ਦਸੰਬਰ ਨੂੰ ਹਿਊਮਨ ਰਾਈਟਸ ਡੇ ਦੇ ਤੌਰ ਦੇ ਉੱਤੇ ਸੈਲੀਬ੍ਰੇਟ ਕੀਤਾ ਜਾਂਦਾ ਹੈ। ਉਹਨਾਂ 50 ਮੁਲਕਾਂ ਦੇ ਨੁਮਾਇੰਦਿਆਂ ਨੇ, ਉਸ ਦੇ ਮੇਨ ਲੇਖਕ ਕੈਨੇਡਾ ਦੇ ਵਾਸੀ ਸਨ, ਚਾਰਟਰ ਆਫ ਹਿਊਮਨ ਰਾਈਟਸ ਐਲਾਨਿਆ। ਇਸ ਚਾਰਟਰ ਦੀ ਇੱਕ ਭੂਮਿਕਾ ਹੈ ਪ੍ਰੀਐਂਬਲ, ਜਿਸ ਨੂੰ ਕਹਿੰਦੇ ਨੇ, ਤੇ ਉਸ ਪ੍ਰੀਐਂਬਲ ਦੇ ਅਲਫਾਜ਼ ਨੇ, ਇਫ ਏ ਮੈਨ is not to be compelled as a last resort to rebellion, his human rights must be protected by the rule of the law। ਕਿ ਜੇ ਕਿਸੇ ਇਨਸਾਨ ਨੂੰ ਬਗਾਵਤ ਦੇ ਅਖੀਰਲੇ ਹਥਿਆਰ ਵਾਲੇ ਰਸਤੇ ਤੇ ਜਾਣ ਤੋਂ ਰੋਕਣਾ ਤੇ ਹਰ ਹਾਲਤ ਵਿੱਚ ਉਸ ਦੇ ਮਨੁੱਖੀ ਹੱਕਾਂ ਦੀ ਹਿਫਾਜ਼ਤ ਹੋਣੀ ਚਾਹੀਦੀ ਹੈ। ਇਹ ਚਾਰਟਰ ਆਫ ਹਿਊਮਨ ਰਾਈਟਸ, ਇਸ ਦਾ ਪ੍ਰੀਐਂਬਲ ਇਸ ਧਰਤੀ ਦੇ ਉੱਤੇ ਹੀ 10 ਦਸੰਬਰ 1948 ਨੂੰ 50 ਮੁਲਕਾਂ ਦੇ ਨੁਮਾਇੰਦਿਆਂ ਨੇ ਪ੍ਰਵਾਨਗੀ ਦਿੱਤੀ। ਇਸ ਲਈ ਜਦੋਂ ਕੈਲੀਫੋਰਨੀਆ ਦੇ ਪ੍ਰਮੁੱਖ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਅਸੀਂ ਸੈਨ ਫਰਾਂਸਿਸਕੋ ਦੇ ਅੰਦਰ, ਜਿੱਥੇ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਨ ਵੀ ਯਾਦ ਕਰਨਾ, ਉੱਥੇ ਪਾਤਸ਼ਾਹੀ ਦਾ ਵਾ ਫਰੀडम ਮਾਰਚ ਕਰਨਾ। ਮੈਂ ਸਮਝਦਾ ਕਿ 11ਵਾਂ ਫਰੀडम ਮਾਰਚ ਹੈ। ਔਰ ਅੱਜ ਤੁਸੀਂ ਜਿਸ ਉਤਸ਼ਾਹ ਦੇ ਨਾਲ ਸ਼ਾਮਲ ਹੋਏ ਹੋ, ਔਰ ਸਾਰੇ ਮਾਰਚ ਦੇ ਦੌਰਾਨ ਜਿਵੇਂ ਖਾਲਿਸਤਾਨ ਦੇ ਝੰਡੇ ਲਹਿਰਾਉਂਦੇ ਰਹੇ, ਔਰ ਜਿਹੜੀ ਸਪਿਰਿਟ ਅੱਜ ਦੇ ਇਕੱਠ ਦੇ ਵਿੱਚ ਸੀ, ਇਹ ਸਾਡੀ ਕੌਮ ਦਾ ਰਿਜ਼ੋਲਵ ਹੈ। ਔਰ ਇਸ ਰਿਜ਼ੋਲਵ ਦੇ ਲਈ ਲਗਭਗ 41 ਵਰ੍ਹੇ ਪਹਿਲਾਂ ਜੂਨ ਦੇ ਪਹਿਲੇ ਹਫਤੇ ਜਿਹੜੀ ਜੰਗ ਖਾਲਸੇ ਦੇ ਬਹਾਦਰ ਸਪੁੱਤਰ ਸਪੁੱਤਰੀਆਂ ਨੇ, ਜਿਸ ਨੂੰ ਮਾਰਕ ਟਲੀ ਜਿਹੜਾ BBC ਦਾ ਬਿਊਰੋ ਚੀਫ ਸੀ ਦਿੱਲੀ ਦੇ ਅੰਦਰ, ਉਸ ਨੇ ਜੂਨ 84 ਤੋਂ ਬਾਅਦ ਇੱਕ ਕਿਤਾਬ ਸਤੀਸ਼ ਜੈਕਬ ਨਾਲ ਮਿਲ ਕੇ ਲਿਖੀ, ਜਿਸ ਦਾ ਉਹਨੇ ਟਾਈਟਲ ਦਿੱਤਾ ਹੈ ਅੰਮ੍ਰਿਤਸਰ ਮਿਸਿਸ ਗਾਂਧੀਜ਼ ਲਾਸਟ ਬੈਟਲ। ਇਸ ਗੱਲ ਦਾ ਧਿਆਨ ਰਹੇ, ਬੈਟਲ ਆਫ ਅਕਾਲ ਤਖਤ 3 ਜੂਨ ਨੂੰ ਅਖੀਰਲੀ ਪ੍ਰੈਸ ਕਾਨਫਰੰਸ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੇ ਕੀਤੀ, ਜਿਸ ਦੀ ਹੁਣ ਪਿਕਚਰ ਵੀ ਸਾਹਮਣੇ ਹੈ। ਉਸ ਦੇ ਵਿੱਚ ਮਾਰਕ ਟਲੀ ਵੀ ਬੈਠਾ ਹੈ, ਉਸ ਵਿੱਚ ਸ਼ੇਖਰ ਗੁਪਤਾ ਵੀ ਬੈਠਾ ਹੈ, ਉਸ 'ਚ ਹੋਰ ਵੀ ਜਿਹੜੇ ਨਾਨ ਸਿੱਖ ਰਿਪੋਰਟਰ ਵੀ ਨੇ, ਕੁਝ ਸਿੱਖ ਪੱਤਰਕਾਰ ਵੀ ਨੇ। ਔਰ ਉਸ ਦੇ ਵਿੱਚ ਉਹਨਾਂ ਨੂੰ ਮਾਰਕ ਟਲੀ ਸੰਤਾਂ ਨੂੰ ਸਵਾਲ ਕਰਦਾ ਹੈ, 3 ਜੂਨ 1984 ਦੀ ਗੱਲ ਹੈ ਕਿ 4 ਚੁਫੇਰੇ ਫੌਜ ਪੰਜਾਬ ਦੇ ਵਿੱਚ ਆ ਚੁੱਕੀ ਹੈ, ਕੋਈ ਚਾਂਸ ਨਹੀਂ ਹੈ ਕਿ ਤੁਸੀਂ ਜਿੱਤ ਸਕੋ, ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ। ਤੇ ਜੋ ਜਵਾਬ ਸੰਤਾਂ ਨੇ ਦਿੱਤਾ ਹੈ, ਉਸ ਨੂੰ ਮਾਰਕ ਟਲੀ ਨੇ ਉਸ ਕਿਤਾਬ ਦੇ ਵਿੱਚ ਕੋਟ ਅਨਕੋਟ ਕਰਕੇ ਲਿਖਿਆ, ਇਹ ਸਿੱਖ is not afraid of death and whoever is afraid of death is not a Sikh। ਕਿ ਇੱਕ ਸਿੱਖ ਮੌਤ ਤੋਂ ਨਹੀਂ ਡਰਦਾ, ਤੇ ਜਿਹੜਾ ਮੌਤ ਤੋਂ ਡਰਦਾ ਉਹ ਸਿੱਖ ਨਹੀਂ ਹੈ। ਇਹ ਗੱਲ ਸਾਨੂੰ
419 ਵਰੇ ਪਹਿਲਾਂ ਲੈ ਜਾਂਦੀ ਹੈ 1606 ਵਿੱਚ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ, ਜਿਸ ਨੂੰ ਅਸੀਂ ਜਿਸ ਸਾਰੇ ਵਾਕਿਆ ਨੂੰ ਜੇ ਅਸੀਂ ਦੁਹਰਾਈਏ ਤੇ ਫਿਰ ਇਹੀ ਗੱਲ ਸਾਹਮਣੇ ਆਂਦੀ ਹੈ ਕਿ ਸਾਡੇ ਦੁਸ਼ਮਣ ਨੇ ਵੀ ਉਸ ਦਿਨ ਨੂੰ ਚੁਣਿਆ ਸਾਕਾ 1984 ਦੇ ਲਈ, ਜਿਹੜਾ ਉਸ ਵਰੇ ਦੇ ਅੰਦਰ 3 ਜੂਨ ਨੂੰ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਨ ਸੀ। ਦੁਸ਼ਮਣ ਜਦੋਂ ਜੈਨੋਸਾਈਡ ਦਾ ਸਹਾਰਾ ਲੈਂਦਾ ਹੈ, ਅੱਜ ਉਹਦੇ ਲਈ ਲਫ਼ਜ਼ ਹੋਲੋਕਾਸਟ ਵੀ ਹੈ 20ਵੀਂ ਸਦੀ 'ਚ, ਐਥਨਿਕ ਕਲੀਨਜ਼ਿੰਗ ਵੀ ਕਹਿੰਦੇ ਨੇ। ਜੈਨੋਸਾਈਡ ਲਫ਼ਜ਼ ਯੂਨਾਈਟਿਡ ਨੇਸ਼ਨਸ ਨੇ 10 ਸਟੇजेस ਆਫ ਜੈਨੋਸਾਈਡ ਦੇ ਥੱਲੇ ਇਸ ਨੂੰ ਰੈਕਗਨਾਈਜ਼ ਕੀਤਾ ਹੈ। ਮਕਸਦ ਇਹੀ ਹੁੰਦਾ ਹੈ ਕਿ ਜਿਹੜੀ ਕੌਮ ਅੜਦੀ ਹੈ, ਜਿਹੜੀ ਕੌਮ ਚੈਲੰਜ ਕਰਦੀ ਹੈ, ਉਸ ਨੂੰ ਇੰਨਾ ਕੁ ਡਰਾ ਦਿੱਤਾ ਜਾਏ, ਉਸ ਦੇ ਉੱਤੇ ਇੰਨੇ ਕੁ ਜ਼ੁਲਮ ਕੀਤੇ ਜਾਣ ਕਿ ਉਹ ਆਪਣੇ ਸਟਾਂਸ ਨੂੰ ਛੱਡ ਜਾਏ। ਸਿੱਖਾਂ ਦੇ ਲਈ ਜਦੋਂ ਅਸੀਂ ਲਫ਼ਜ਼ 18ਵੀਂ ਸਦੀ 'ਚ ਘੱਲੂਘਾਰਾ ਘੜਿਆ, ਉਦੋਂ ਇਹ ਲਫ਼ਜ਼ ਕਿਸੇ ਵੀ ਨਾ ਪੰਜਾਬੀ ਲਿਟਰੇਚਰ 'ਚ ਕਿਸੇ ਲਿਟਰੇਚਰ 'ਚ ਐਗਜ਼ਿਸਟ ਨਹੀਂ ਸੀ ਕਰਦਾ। ਅਸੀਂ ਲਗਭਗ 20 ਸਾਲ ਦੇ ਫਰਕ ਦੇ ਵਿੱਚ ਜਿਹੜਾ 2 ਘੱਲੂਘਾਰੇ, ਵੱਡਾ ਘੱਲੂਘਾਰਾ ਤਾਂ ਲਗਭਗ ਅੱਧੀ ਸਿੱਖ ਕੌਮ ਇੱਕ ਦਿਨ ਦੇ ਵਿੱਚ ਜਿਹੜੀ ਹੈ ਉਹ ਸ਼ਹੀਦੀ ਜਾਮ ਪੀਂਦੀ ਹੈ, ਤੇ ਜਿਹੜੇ ਸਰਵਾਈਵ ਕਰਦੇ ਨੇ ਉਹਨਾਂ ਚੋਂ ਵੀ ਕੋਈ ਵੀ ਐਸਾ ਨਹੀਂ ਹੈ ਜਿਹਦੇ ਸਰੀਰ ਤੇ ਜ਼ਖਮ ਨਾ ਹੋਏ। ਉਸ ਵੇਲੇ ਦਲ ਖਾਲਸਾ ਦੇ ਆਗੂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਸਰੀਰ ਤੇ ਵੀ 24 ਫੱਟ ਹੋਣ ਦਾ ਇਤਿਹਾਸਕ ਜ਼ਿਕਰ ਮਿਲਦਾ, ਪਰ ਖਾਲਸੇ ਦਾ ਰਿਜ਼ੋਲਵ ਸੀ ਸ਼ਹੀਦਾਂ ਦੇ ਸਰਤਾਜ ਵੱਲ ਮੁੱਖ ਕਰਕੇ। ਇੱਕ ਬਿਰਧ ਨਿਹੰਗ ਸਿੰਘ ਜਦੋਂ ਸਿੱਖ ਘੇਰੇ ਚੋਂ ਨਿਕਲ ਗਏ ਸ਼ਾਮ ਦੇ ਰਹਿਰਾਸ ਦੇ ਦੀਵਾਨ ਤੋਂ ਬਾਅਦ, ਜਿਹੜਾ ਉਸ ਨੇ ਖਲੋ ਕੇ ਇਹ ਸੰਬੋਧਨ ਕਰਦਿਆਂ ਕਿਹਾ, ਖਾਲਸਾ ਜੀ, ਗੁਰੂ ਨੇ ਕੁਠਾਲੀ ਪ੍ਰੀਖਿਆ ਪਾਈ ਸੀ, ਖੋਟ ਝੜ ਗਿਆ, ਕੁੰਦਨ ਰਹਿ ਗਿਆ। ਖੋਟ ਸ਼ਹੀਦ ਹੋਣ ਵਾਲਿਆਂ ਲਈ ਨਹੀਂ ਹੈ, ਸਿੰਘ ਸਰੀਰ ਨੂੰ ਖੋਟਾ ਕਰਕੇ ਜਾਣਦੇ ਸਨ ਕਿ ਇਸ ਮਨ ਖੁਟਹਰ ਕਾ ਨਹੀਂ ਵਿਸਾਸ, ਕਿ ਇਸ ਨੇ ਪਤਾ ਨਹੀਂ ਕਦੋਂ ਕਿੱਥੇ ਡਿੱਗਣਾ, ਤੇ ਜੇ ਗੁਰੂ ਚਰਨਾਂ 'ਚ ਲੱਗ ਜਾਏ। ਇਹੀ ਦਾਵਾ ਸੀ, ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤ ਕੋ ਜਾਂ ਅਗਲੋ ਪਾਵ, ਕਿ ਜੇ ਅਸੀਂ ਜਿੱਤੇ ਤੇ ਬਾਦਸ਼ਾਹ ਹੋਵਾਂਗੇ, ਸੋਵਰਨ ਹੋਵਾਂਗੇ, ਤੇ ਜੇ ਸ਼ਹਾਦਤ ਮਿਲੀ ਤੇ ਗੁਰੂ ਦੀ ਗੋਦ ਹੈ। ਇਹੀ ਮੈਸੇਜ ਸਾਡੇ ਸਭ ਤੋਂ ਪੁਰਾਣੇ ਇਤਿਹਾਸਕ ਸਰੋਤ ਪ੍ਰਾਚੀਨ ਪੰਥ ਪ੍ਰਕਾਸ਼, ਜਿਸ ਨੂੰ ਭਾਈ ਰਤਨ ਸਿੰਘ ਭੰਗੂ ਲਿਖਦੇ ਨੇ, ਜਿਹੜੇ ਭਾਈ ਮਹਤਾਬ ਸਿੰਘ ਮੀਰਾਂਕੋਟ ਦੇ ਪੋਤਰੇ ਸਨ, ਕਿ ਖਾਲਸੇ ਦਾ ਰਿਜ਼ੋਲਵ ਕੀ ਸੀ? ਰਿਜ਼ੋਲਵ ਸੀ ਰਾਜ ਕਰੇ ਹੈ ਇੱਕ ਹੈ ਲੜ ਮਰੇ ਹੈ, ਕਿ ਜਾਂ ਅਸੀਂ ਰਾਜ ਕਰਾਂਗੇ ਤੇ ਜਾਂ ਇਸ ਰਾਜ ਲਈ ਲੜਦੇ ਹੋਏ ਮਰ ਜਾਾਂਗੇ। ਇਹ ਸਟੇਟਮੈਂਟ 18ਵੀਂ ਸਦੀ ਦੀ ਬਿਗਨਿੰਗ 'ਚ ਹੈ, ਔਰ ਬਹੁਤ ਲੇਟਰ ਜਦੋਂ ਤੁਸੀਂ ਅਮਰੀਕਾ ਦੀ ਫਰੀडम ਦੀ ਗੱਲ, ਰੈਵੋਲੂਸ਼ਨਰੀ ਵਾਰ ਦੀ ਗੱਲ ਦੇਖੋਗੇ ਤੇ ਤੁਹਾਨੂੰ ਨਜ਼ਰ ਆਏਗਾ ਕਿ ਵਰਜੀਨੀਆ ਸਟੇਟ ਦੇ ਇੱਕ ਛੋਟੇ ਜਿਹੇ ਚਰਚ ਦੇ ਵਿੱਚ ਇੱਕ ਮੀਟਿੰਗ ਦੇ ਵਿੱਚ ਇੱਕ ਛੋਟੇ ਜਿਹੇ ਇਕੱਠ 'ਚ ਡੇਵਿਡ ਪੈਟਰਿਕ ਜਿਹੜਾ ਖਲੋ ਕੇ ਉਸ ਇਕੱਠ ਨੂੰ ਕਹਿੰਦਾ, ਉਦੋਂ ਅਜੇ 4 ਜੁਲਾਈ 1776 ਦੀ ਅਮਰੀਕਨਾਂ ਦੀ ਟਾਮਸ ਜੈਫਰਸਨ ਦੀ ਲਿਖੀ ਹੋਈ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਨਹੀਂ ਆਈ। ਉਹ ਹੈਨਰੀ ਪੈਟਰਿਕ ਖਲੋ ਕੇ ਕਹਿੰਦਾ, ਗਿਵ ਮੀ ਲਿਬਰਟੀ ਔਰ ਗਿਵ ਮੀ ਡੈਥ। ਹੁਣ ਇਹ ਮੱਚ ਇਹਦਾ ਪ੍ਰੈਸੀਡੈਂਟ ਹੈ, ਰਾਜ ਕਰੇ ਹੈ ਇੱਕ ਹੈ ਲੜ ਮਰੇ ਹੈ। ਸਿੱਖ ਦੇ ਲਈ ਦੁਨਿਆਵੀ ਸਫ਼ਰ ਉਹ ਧਾਰਮਿਕ, ਸਮਾਜਿਕ, ਆਰਥਿਕ, ਸਿਆਸੀ ਔਰ ਰੂਹਾਨੀ ਸਫ਼ਰ ਹੀ ਹੈ। ਸਾਡੇ ਲਈ ਕੋਈ ਐਸੀ ਸਟੇਜ ਨਹੀਂ ਹੈ ਜਿਹੜੀ ਰੱਬ ਤੋਂ ਵਿਛੋੜੇ ਦੀ ਗੱਲ ਹੋਏ। ਸਾਡਾ ਸੰਘਰਸ਼ ਗੁਰੂ ਕਲਗੀਧਰ ਪਾਤਸ਼ਾਹ ਜਿਨ੍ਹਾਂ ਨੇ ਸੱਚ, ਹੱਕ, ਇਨਸਾਫ ਦੇ ਰਸਤੇ ਤੇ ਤੁਰਦੇ ਆ, ਉਹ ਰਸਤਾ ਜਿਸ ਦੇ ਵਿੱਚ ਸਰਸਾ ਦਾ ਕੰਢਾ ਵੀ ਹੈ, ਪਰਿਵਾਰ ਵਿਛੋੜਾ ਵੀ ਹੈ, ਚਮਕੌਰ ਦੀ ਗੜੀ ਵੀ ਹੈ, ਮਾਛੀਵਾੜੇ ਦਾ ਜੰਗਲ ਵੀ ਹੈ, ਪਰ ਸੱਦ ਇਹੀ ਹੈ ਕਿ ਯਾਰੜੇ ਦਾ ਸਾਨੂੰ 70 ਚੰਗਾ, ਪੱਠ ਖੇੜਿਆਂ ਦਾ ਰਹਿਣਾ। ਇਹ ਲਾਲਚ ਹੋਂ ਗੁਣ ਤੋਂ ਉਚਰੋ, ਇਸ ਗੱਲ ਦੀ ਡਿਜ਼ਾਇਰ ਹੈ ਕਿ ਹੇ ਵਾਹਿਗੁਰੂ ਤੂੰ ਕਦੇ ਨਾ ਭੁੱਲੇ, ਤੈਨੂੰ ਯਾਦ ਰੱਖੀਏ। ਜੇ 18ਵੀਂ ਸਦੀ ਦਾ ਇਤਿਹਾਸ ਸਾਡੇ ਉਹਨਾਂ ਯੋਧਿਆਂ ਨੇ ਸਿਰਜਿਆ ਸੀ ਤੇ ਇਹਨਾਂ 41 ਵਰਿਆਂ ਦੇ ਅੰਦਰ, ਮੈਂ ਵੈਸੇ 13 ਅਪ੍ਰੈਲ 1978 ਨੂੰ ਕੱਟ ਆਫ ਡੇਟ ਮੰਨਦਾ, ਜਿਸ ਦਿਨ ਸ਼ਹੀਦ ਭਾਈ ਫੌਜਾ ਸਿੰਘ ਤੇ ਉਹਨਾਂ ਦੇ ਹੋਰ 12 ਸਾਥੀ ਸਿੰਘਾਂ ਨੇ ਇੰਡੀਅਨ ਹਕੂਮਤ ਦੀ ਗੁਰੂਡਮ ਸਿੱਖਾਂ ਤੇ ਥੋਪਣ ਦੀ ਉਸ ਜੰਗ 'ਚ
ਪਹਿਲੀ ਸ਼ਹਾਦਤ ਆਪਣੇ ਸਾਥੀਆਂ ਨਾਲ ਪਾਈ ਜਦੋਂ ਉਹਨਾਂ ਨੇ ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ 13 ਅਪ੍ਰੈਲ 1978 ਨੂੰ ਸ੍ਰੀ ਅੰਮ੍ਰਿਤਸਰ ਜੀ ਸ਼ਹਿਰ ਦੇ ਅੰਦਰ ਗੁਰੂ ਡੰਮ ਨੂੰ ਚੈਲੰਜ ਕਰਦੇ ਆ ਇਹ ਦੱਸਿਆ ਕਿ ਭਾਈ ਹੁਣ ਲੜਾਈ ਜਿਹੜੇ ਸਾਡੇ ਦੋ ਪਿੱਲਰ ਨੇ ਸਿੱਖੀ ਦੇ ਗੁਰੂ ਗ੍ਰੰਥ ਗੁਰੂ ਪੰਥ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਕਰਦੇ ਆ ਗੁਰੂ ਡੰਮ ਖੜਾ ਕੀਤਾ ਗਿਆ ਜਿਹੜੀ ਜੰਗ ਬਰਾਬਰ ਜਾਰੀ ਹੈ। ਜਦੋਂ ਤੁਸੀਂ ਖਬਰਾਂ ਦੇਖੋਗੇ ਸੌਦਾ ਸਾਧ 8ਵੀਂ ਵਾਰੀ ਪੈਰੋਲ ਤੇ ਆਇਆ 10ਵੀਂ ਵਾਰੀ ਆਇਆ ਫਲਾਣੇ ਕੇਸ ਇਹ ਨਹੀਂ ਹੋਇਆ ਉਹ ਨਹੀਂ ਹੋਇਆ ਤੇ ਇਸ ਗੱਲ ਦਾ ਧਿਆਨ ਰਹੇ ਕਿ ਇਹ ਲੜਾਈ ਇਹਨਾਂ ਦੀ ਹਕੂਮਤ ਦਿੱਲੀ ਦੀ ਹਕੂਮਤ ਜਿਨ੍ਹਾਂ ਨੇ ਸਾਨੂੰ 10 ਅਕਤੂਬਰ 1947 ਨੂੰ ਕ੍ਰਿਮੀਨਲ ਟ੍ਰਾਈਬ ਜਰਾਇਮ ਪੇਸ਼ਾ ਐਲਾਨਿਆ ਸੀ ਇਹਨਾਂ ਨੇ ਸਾਈਮਲਟੇਨੀਅਸਲੀ ਗੁਰੂ ਗ੍ਰੰਥ ਗੁਰੂ ਪੰਥ ਦੋਨੋਂ ਹੀ ਆਪਣੀਆਂ ਗਨ ਸ਼ਾਟਸ ਦੇ ਥੱਲੇ ਲਿਆਂਦੇ ਸੀ ਔਰ 37 ਵਰਿਆਂ ਬਾਅਦ 15 ਅਗਸਤ 1947 ਤੋਂ ਜੂਨ 84 ਦੇ ਪਹਿਲੇ ਹਫਤੇ ਔਰ ਜਦੋਂ ਅਫਜ਼ਲ ਅਹਿਸਨ ਰੰਧਾਵਾ 9 ਜੂਨ ਨੂੰ ਰਾਵੀ ਦੇ ਦੂਸਰੇ ਕੰਢੇ ਬੈਠੇ ਆਪਣੀ ਨਜ਼ਮ ਨਵਾਂ ਘੱਲੂਕਾਰਾ ਲਿਖਦੇ ਨੇ ਤੇ ਕਹਿੰਦੇ ਨੇ ਕਿ ਵੈਰੀਆਂ ਕੱਢ ਵਿਖਾਲਿਆ 5 ਸਦੀਆਂ ਦਾ ਵੈਰ। ਫਿਰ ਇਸ ਗੱਲ ਦਾ ਧਿਆਨ ਰਹੇ ਕਿ ਬ੍ਰਾਹਮਣ ਨੂੰ ਤਕਲੀਫ ਉਸ ਦਿਨ ਹੀ ਹੋ ਗਈ ਸੀ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਨੇ ਪਾਂਦੇ ਦਾ ਹੱਥ ਫੜ ਕੇ ਕਿਹਾ ਸੀ ਕਿ ਇਹ ਜਨੇਊ ਮੈਂ ਨਹੀਂ ਪਾਉਣਾ। ਬਾਕੀ ਇਤਿਹਾਸ ਹੈ ਕਿ ਉਹ ਚੰਦੂ ਕੌਣ ਹੈ ਗੰਗੂ ਕੌਣ ਹੈ ਲੱਖੂ ਕੌਣ ਹੈ ਜੱਸੂ ਕੌਣ ਹੈ ਇੰਦਰਾ ਗਾਂਧੀ ਕੀ ਹੈ ਨਰਿੰਦਰ ਮੋਦੀ ਅਮਿਤ ਸ਼ਾਹ ਅਜੀਤ ਡੋਵਲ ਇਹ ਤਿਕੜੀ ਕੀ ਹੈ। ਜੇ ਤੁਸੀਂ ਸਾਚੀ ਸਾਖੀ ਸਰ ਕਪੂਰ ਸਿੰਘ ਹੋਰਾਂ ਦੀ ਲਿਖਤ ਦੇਖਦੇ ਹੋ ਤੇ ਉਹਨਾਂ ਨੇ ਇਸ ਸਾਰੇ ਵਰਤਾਰੇ ਤੋਂ ਬਾਅਦ ਇਹ ਕਿਹਾ ਸੀ ਕਿ ਮੁਲਕ ਹਿੰਦੂ का ਰਾਜ ਤਿਕੜੀ का ਗੁਰੂ ਰਾਖਾ ਭਾਈ ਸਿਖੜੇ का। ਉਦੋਂ ਤਿਕੜੀ ਨਹਿਰੂ ਪਟੇਲ ਚੰਦੂ ਲਾਲ ਤ੍ਰਿਵੇਦੀ ਪੰਜਾਬ ਦਾ ਗਵਰਨਰ ਸੀ। ਅੱਜ ਇਹ ਤਿਕੜੀ ਉਹ ਮੋਦੀ ਅਮਿਤ ਸ਼ਾਹ ਅਜੀਤ ਡੋਵਲ ਦੀ ਹੈ ਔਰ ਇਹਨਾਂ ਦੇ ਅੰਦਰ ਕੀ ਚੱਲ ਰਿਹਾ। ਪਿਛਲੇ ਦਿਨਾਂ 'ਚ ਅਮਿਤ ਸ਼ਾਹ ਨੂੰ ਕਿਸੇ ਨੇ ਪੁੱਛਿਆ ਕਿ ਜੀ 1927 ਦੀਆਂ ਚੋਣਾਂ ਤੱਕ ਕੀ ਬੀਜੇਪੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਏਗੀ। ਤੁਸੀਂ ਉਹਦੇ ਜਵਾਬ ਤੋਂ ਅੰਦਾਜ਼ਾ ਲਾਓ। वो कहते हैं कि इस सृष्टि को ब्रह्मा ने बनाया है लेकिन ये सृष्टि बनाने वाला ब्रह्मा भी नहीं जानता कि पंजाब किधर को जाएगा। हुण इस तो तुसी दो गल्लां और इस नूं जे तुसी लुधियाने दे अंदर अमित शाह दी वो स्टेटमेंट उस पब्लिक रैली दे विच उदों ये मंग हो रही सी कि भाई तुसी इकरार कीता होया गुरु नानक पातशाह दे 500 साला प्रकाश पुरब दे मौके जिहदे जिस रिहाई च भाई बलवंत सिंह राजोआणा की रिहाई भी शामिल है तो अमित शाह स्टेज तो कहते इन्होंने माफ़ी तो मांगी नहीं अगर ये माफ़ी नहीं मांगे इन्हें कैसे रिहा कर दें। हुण ये बेशक एक दुश्मन वालों लैफ्ट हैंडिड मैं इनू कंप्लीमेंट के तौर पर देखते जदों असीं इन्हां 41 वरियां का इतिहास देखते संत जरनैल सिंह खालसा पिंडां वाले जनरल सुबेग सिंह भाई अमरीक सिंह बाबा ठारा सिंह और उन्होंने साथी सिंघा ने जिवें तेग वाही जिवें शहीदी पाई जे दुश्मन दियां नज़रां 18वीं सदी का इतिहास बयान दे असी खाफी खान नूं कोट करते हैं कि जी अब्दाली दे नाल आया उन्हें ये ट्रिब्यूट दिती। अज जे असी जून 84 के वरतारे नूं देखीए तो दुश्मन का जरनैल मीडिया के सामने खलो के कहंदे गिविंग द एडवर्सरी हिज ड्यू दे फॉट टू द लास्ट ब्रैथ एंड बुलेट कि वो अखीरली गोली ते अखीरले साह तक जूझे। इस तो वड्डी होर की ट्रिब्यूट हो सकती है। और इन्हें सारे वरियां दे अंदर जिथे असी अज याद कर रहे हैं 41वीं घल्लूकारा 84 की याद भी है गुरु अर्जन पातशाह का 419वां शहीदी दिन भी है तो फिर ये रिजोल्व भी याद रखिए संत पिंडा वालियां दे लफ्ज़ां च खालसा जी शहीदां दे खून का हक लेने शहीदां दे खून का हक। पिछले 2 वरियां ने दुनिया दे अंदर भारत नूं पटक के जमीन ते मारिया ते खालसे दा निशान भी खालिस्तान दा मुद्दा भी साडे शहीदां दा मुद्दा भी सामने आया। 6 मई 2023 नूं लाहौर विच भाई परमजीत सिंह पंजवड़ दी शहादत 15 जून 2023 नूं बर्मिंघम यूके के शहर च भाई अवतार सिंह खंडा की शहादत 18 जून 2023 नूं
ਸਰੀ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ, ਖਾਲਿਸਤਾਨ ਰੈਫਰੈਂਡਮ ਕੈਨੇਡਾ ਦੇ ਕਨਵੀਨਰ ਭਾਈ ਹਰਦੀਪ ਸਿੰਘ ਨਿੱਜਰ ਦੀ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਲਾਟ ਦੇ ਅੰਦਰ ਸ਼ਹਾਦਤ, ਜਿਸ ਤੋਂ ਠੀਕ 3 ਮਹੀਨੇ ਬਾਅਦ 18 ਸਤੰਬਰ 2023 ਨੂੰ ਕੈਨੇਡਾ ਦੀ ਪਾਰਲੀਮੈਂਟ 'ਚ ਖਲੋ ਕੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਕਹਿੰਦੇ ਨੇ ਕਿ ਹਰਦੀਪ ਸਿੰਘ ਨਿੱਜਰ ਦੇ ਮਰਡਰ ਲਈ ਇੰਡੀਅਨ ਸਟੇਟ ਜ਼ਿੰਮੇਵਾਰ ਹੈ। 6 ਉਹਨਾਂ ਦੇ ਆਲਾ ਹਾਇਰ ਅਪਸ, ਜਿਨ੍ਹਾਂ ਦੇ ਵਿੱਚ ਉਹਨਾਂ ਦਾ ਹਾਈ ਕਮਿਸ਼ਨਰ ਸੰਜੇ ਵਰਮਾ ਵੀ ਸ਼ਾਮਲ ਹੈ, ਉਹਨਾਂ ਨੂੰ ਪਰਸੋਨਾ ਨੌਨ ਗ੍ਰੇਟਾ ਕਿ ਤੁਹਾਡੀ ਕੈਨੇਡਾ 'ਚ ਕੋਈ ਥਾਂ ਨਹੀਂ, ਇਹ ਕਹਿ ਕੇ ਕੈਨੇਡਾ 'ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਇਹ ਹਰਦੀਪ ਸਿੰਘ ਨਿੱਜਰ ਦਾ ਡੁੱਲਿਆ ਖੂਨ ਇਸ ਨੇ ਸਾਰੇ ਸਿਨੇਰੀਓ ਨੂੰ ਬਦਲਿਆ। ਅਮਰੀਕਾ ਦੇ ਵਿੱਚ ਗੁਰਪਤਵੰਤ ਪੰਨੂ ਮਰਡਰ ਪਲਾਟ ਅਮਰੀਕਨ ਏਜੰਸੀਆਂ ਦੀ ਮੁਸਤੈਦੀ ਨੇ ਫਾਈਲ ਕੀਤਾ ਹੈ ਔਰ ਇਸ ਸਾਰੇ ਦਾ ਨਤੀਜਾ ਹੈ ਕਿ 2 ਕਨਕਲੂਸਿਵ ਪਾਰਟ, ਇੰਡੀਆ ਐਜ਼ ਏ ਰੋਗ ਸਟੇਟ ਟ੍ਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਲਈ ਜ਼ਿੰਮੇਵਾਰ ਹੋਣ ਦੇ ਨਾਤੇ ਨਿਖਿਲ ਗੁਪਤਾ ਨੂੰ 1 ਸਾਲ ਦੀ ਕਾਰਵਾਈ ਬਾਅਦ ਚੈੱਕ ਰਿਪਬਲਿਕ ਤੋਂ ਐਕਸਟ੍ਰਾਡਾਈਟ ਕਰਕੇ ਅਮਰੀਕਾ ਲਿਆਂਦਾ ਜਾਂਦਾ ਹੈ। 3 ਨਵੰਬਰ ਤੋਂ ਉਹਦਾ ਟ੍ਰਾਇਲ ਸ਼ੁਰੂ ਹੋਣਾ ਹੈ। ਅਮਰੀਕਾ ਦੇ ਅੰਦਰ ਤੁਹਾਡੀ ਕੈਲੀਫੋਰਨੀਆ ਸੈਨੇਟ ਨੇ ਵੀ ਪਿਛਲੇ ਦਿਨਾਂ 'ਚ ਟ੍ਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਪਾਸ ਕੀਤਾ ਹੈ। ਅਮਰੀਕਨ ਕਾਂਗਰਸ ਔਰ ਸੈਨੇਟ ਦੇ ਵਿੱਚ ਦੋਨਾਂ ਦੇ ਵਿੱਚ ਬਿੱਲ ਪਏ ਨੇ। ਕੱਲ ਮੈਂ ਵਾਸ਼ਿੰਗਟਨ DC ਸੀ, ਉੱਥੇ ਜਿਵੇਂ US ਹਾਊਸ ਦੇ ਵਿੱਚ ਜੂਨ 84 ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਜਿਹੜੇ ਗ੍ਰੰਥੀ ਸਿੰਘ, ਕਿਉਂਕਿ ਜਿਹੜਾ ਕਾਂਗਰਸਮੈਨ ਸਪਾਂਸਰ ਕਰਦਾ ਹੈ ਇਸ ਕਿਸਮ ਦੀ ਰਿਲੀਜੀਅਸ ਪ੍ਰੇਅਰ ਨੂੰ, ਉਹਨਾਂ ਦੇ ਹਲਕੇ ਦਾ ਹੀ ਗ੍ਰੰਥੀ ਸਿੰਘ ਲਿਆਂਦਾ ਜਾਂਦਾ ਹੈ। ਉਹ ਨਿਊ ਜਰਸੀ ਦੇ ਉਸ ਏਰੀਆ ਤੋਂ ਪੈਨਸਿਲਵੇਨੀਆ ਦੇ ਨਾਲ ਲੱਗਦੇ, ਉਹਨਾਂ ਨੇ ਅਰਦਾਸ ਪ੍ਰਣਾਮ ਸ਼ਹੀਦਾਂ ਨੂੰ, ਔਰ ਬਾਅਦ ਦੇ ਵਿੱਚ ਜਦੋਂ 2 ਘੰਟੇ ਸਮਾਗਮ ਚੱਲਿਆ 16-17 ਕਾਂਗਰਸਮੈਨਾਂ ਨੇ ਆ ਕੇ ਟ੍ਰਿਬਿਊਟ ਦਿੱਤਾ ਹੈ। ਇਹ ਸਾਡੀ ਬਹੁਤ ਵੱਡੀ ਪ੍ਰਾਪਤੀ ਹੈ। ਅੱਜ ਜਦੋਂ ਅਸੀਂ ਨਿਊ ਮੈਪ ਮੇਕਿੰਗ ਦੀ ਗੱਲ ਕਰਦੇ ਹਾਂ, ਦੁਨੀਆ ਬੜੀ ਤੇਜ਼ੀ ਨਾਲ ਬਦਲ ਰਹੀ ਹੈ। ਸਾਡੇ ਖਿੱਤੇ ਦੇ ਅੰਦਰ 7, 8, 9, 10 ਮਈ ਨੂੰ 4 ਦਿਨ ਜਿਹੜੀ ਡਰੋਨ ਤੇ ਮਿਜ਼ਾਈਲ ਜੰਗ ਇੰਡੀਆ ਪਾਕਿਸਤਾਨ ਦੇ ਵਿੱਚ ਹੋਈ, ਸਿੱਖ ਕੌਮ ਇੱਕ ਤੀਸਰੇ ਫੈਕਟਰ ਦੇ ਤੌਰ ਤੇ ਉਭਰੀ। ਅਸੀਂ ਵਾਰ ਨਾ ਕਰਨ ਦਾ ਐਲਾਨ ਕੀਤਾ, ਅਸੀਂ ਇੰਡੀਅਨ ਸਟੇਟ ਨੂੰ ਟੋਟਲੀ ਰਿਜੈਕਟ ਕੀਤਾ। ਇਸ ਦੇ ਲਈ ਅੱਜ ਪਾਕਿਸਤਾਨ ਦੇ ਅੰਦਰ ਵੀ ਬਹੁਤ ਵੱਡੀ ਗੁੱਡਵਿਲ ਹੈ ਸਿੱਖਾਂ ਦੇ ਲਈ, US ਕਾਂਗਰਸ ਦੇ ਵਿੱਚ ਗੁੱਡਵਿਲ ਹੈ। ਔਰ ਇਹ ਵੇਲਾ ਕਿ ਸਿਰ ਜੋੜ ਕੇ ਬੈਠ ਕੇ ਇਸ ਗੱਲ ਦੇ ਉੱਤੇ ਫੋਕਸ ਕਰਨ ਦੀ, ਭਾਈ ਗੁਰਦਾਸ ਜੀ ਦੇ ਲਫ਼ਜ਼ਾਂ 'ਚ, ਕਿਸ ਉਦਮ ਤੇ ਰਾਜ ਮਿਲੇ ਸ਼ਤਰੂ ਤੇ ਸਭ ਹੋਵੇ ਮੀਤਾ, ਆਪਸ 'ਚ ਸਿਰ ਜੋੜ ਕੇ ਬੈਠਣਾ। ਤੇ ਜਿਹੜਾ ਮੈਸੇਜ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਵੱਡੇ ਘੱਲੂਕਾਰੇ ਦੇ ਮੌਕੇ ਸੀ ਮਿਸਲਦਾਰਾਂ ਨੂੰ ਕਿ ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ, ਸਿਰ ਜੋੜ ਕੇ ਬੈਠੀਏ। ਉਹ ਦਿਨ ਦੂਰ ਨਹੀਂ ਜਦੋਂ ਕਿ ਬਹੁਤ ਜਲਦ ਦਰਿਆਏ ਜਮਨਾ ਤੇ ਵਾਘਾ ਦੇ ਵਿਚਕਾਰ ਸਾਡੀ ਖਾਲਸਾਈ ਸੱਭਿਅਤਾ ਦਾ ਕ੍ਰੇਡਲ, ਸਾਡਾ ਉਹ ਪੰਗੂੜਾ ਖਾਲਿਸਤਾਨ ਇੱਕ ਆਜ਼ਾਦ ਮੁਲਕ ਦੇ ਤੌਰ ਦੇ ਉੱਤੇ ਲਿਬਰੇਟ ਹੋਏਗਾ। ਦੁਨੀਆ ਦੇ 193 ਦੇਸ਼ਾਂ ਦੇ ਨਾਲ ਖਾਲਿਸਤਾਨ ਦਾ ਝੰਡਾ ਵੀ ਝੂਲੇਗਾ। ਤੇ ਇਸ ਸਿਵਿਕ ਸੈਂਟਰ ਦੇ ਬਾਹਰ ਅਸੀਂ ਖਾਲਿਸਤਾਨ ਫਰੀडम ਡੇ ਨੂੰ ਜਿਹੜਾ ਸੈਲੀਬ੍ਰੇਟ ਕਰ ਰਹੇ ਹੋਵਾਂਗੇ। ਦਿੱਲੀ ਤਖਤ ਪਰ ਬਹਿਗੀ आप गुरु की फौज, छतर चुलेंगे सीस पर, बड़ी करेगी मौज। किसी भी भुल चुक ਲਈ मुआफ़ी। प्रबंधकों का बहुत धन्यवाद। किसी भी इस लैवल के प्रोग्राम ਨੂੰ ऑर्गेनाइज करना सौखा नहीं हुंदा। किन्ने हफ्ते, किन्ने महीने, किन्नी स्ट्रगल, किन्नियां माइन्यूट डिटेल्स ਨੂੰ ਧਿਆਨ ਵਿੱਚ ਰੱਖ ਕੇ ਇਹ ਸਭ ऑर्गेनाइज ਕੀਤਾ ਜਾਂਦਾ ਹੈ। 11ਵੀਂ ਸਫਲ ਪਰੇਡ ਦੇ ਲਈ ਪ੍ਰਬੰਧਕਾਂ ਨੂੰ ਵੀ ਬਹੁਤ-ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਹਾਲ ਬਹੁਤ ਬਹੁਤ ਧੰਨਵਾਦ ਡਾਕਟਰ ਅਮਰਜੀਤ ਸਿੰਘ ਉਹਨਾਂ ਦਾ। ਗੁਰੂ ਪਿਆਰਿਓ, 1-2 ਸ਼ਹੀਦ ਪਰਿਵਾਰਾਂ ਦੇ ਨਾਂ ਜਿਹੜੇ ਹੈ ਉਹ ਵਿਸਰ ਗਏ ਸਨ। ਇੱਕ ਤੇ ਭਾਈ ਹਰਪਿੰਦਰ ਸਿੰਘ ਜੀ ਦੇ ਬ੍ਰਦਰ ਭਾਈ ਕੁਲਦੀਪ ਸਿੰਘ ਜੀ ਅਲਗੋ ਕੋਠੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਦੂਜਾ ਭਾਈ ਜਗਰਾਜ ਸਿੰਘ ਜੀ ਤੂਫਾਨ, ਤਿੰਨਾਂ ਦੇ ਜਵਾਈ ਭਾਈ ਇੰਦਰਜੀਤ ਸਿੰਘ ਜੀ ਜੋ ਉਹ ਇੱਥੇ ਹਨ, ਉਹ ਵੀ ਇੱਥੇ ਲਾਗੇ ਸਟੇਜ ਤੇ ਪਹੁੰਚ ਜਾਣ। ਭਾਈ ਹਰਭਜਨ ਸਿੰਘ ਜੀ ਮੰਡ, ਤਿੰਨਾਂ ਦੀ ਬੇਟੀ ਕਮਲ ਕੌਰ ਜਿਹੜੀ ਇੱਥੇ ਰਹਿੰਦੀ ਹੈ
ਉਹ ਆਪ ਤੇ ਨਹੀਂ ਆਈ, ਉਹਨਾਂ ਦੇ ਜੋ ਭਾਈ ਹਨ, ਭਾਈ ਅਮਰਜੀਤ ਸਿੰਘ ਜੀ, ਜੋ ਕਾਫੀ ਲੰਮਾ ਸਮਾਂ ਭਾਈ ਹਰਭਜਨ ਸਿੰਘ ਮੰਡ ਉਹਨਾਂ ਦੇ ਨਾਲ ਰਹੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਜੋ 1986 ਦੇ ਸਰਬੱਤ ਖਾਲਸਾ ਦੇ ਵਿੱਚ ਭਾਈ ਧੰਨਾ ਸਿੰਘ ਜੀ ਜੋ ਪੰਥਕ ਕਮੇਟੀ ਦੇ ਮੈਂਬਰ ਵੀ ਰਹੇ ਹਨ, ਉਹ ਨਾਲ ਹੋ ਕੇ, ਭਾਈ ਜਸਵਿੰਦਰ ਸਿੰਘ ਜੀ ਜੰਡੀ ਉਹ ਨਾਲ ਹੋ ਕੇ, ਸਾਡੇ ਐਲਸਵਰਾਟੇ ਗੁਰੂ ਘਰ ਦੇ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ ਤੇ ਫਰੀਮੋਟ ਸੰਘ ਦੇ ਜੋ ਹੈੱਡ ਗ੍ਰੰਥੀ ਹਨ ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਨਾਲ ਹੋ ਕੇ ਜੋ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਿਰੋਪਾਅ ਦੇਣ ਦੀ ਜੋ ਆਓ ਨਾਲ ਹੋ ਕੇ ਬਖਸ਼ਿਸ਼ ਕਰਨ। ਮੈਂ ਬੇਨਤੀ ਕਰਾਂਗਾ, ਸਭ ਤੋਂ ਪਹਿਲਾਂ ਸ਼ਹੀਦ ਭਾਈ ਪੂਰਨ ਸਿੰਘ ਤੇ ਇਹਨਾਂ ਦੀ ਸਿਸਟਰ ਬੀਬੀ ਕਮਲਜੀਤ ਕੌਰ, ਔਰ ਉਹਨਾਂ ਦੇ ਨਾਲ ਹੀ ਭਾਈ ਬਲਜੀਤ ਸਿੰਘ ਜੀ ਬੱਬਰ, ਉਹਨਾਂ ਦੀ ਸਿਸਟਰ ਬੀਬੀ ਜਸਵਿੰਦਰ ਕੌਰ। ਧੰਨਾ ਸਿੰਘ ਆ ਜਾਓ ਜੀ, ਭੈਣ ਜੀ ਇੱਧਰਲੇ ਪਾਸੇ ਚ। ਬੋਲੇ ਸੋ ਨਿਹਾਲ। ਸ਼ਹੀਦ ਭਾਈ ਬਲਜੀਤ ਸਿੰਘ ਜੀ ਬੱਬਰ, ਉਹਨਾਂ ਦੀ ਸਿਸਟਰ ਜਸਵਿੰਦਰ ਕੌਰ। ਬੋਲੇ ਸੋ ਨਿਹਾਲ। ਸ਼ਹੀਦ ਭਾਈ ਜਸਵਿੰਦਰ ਸਿੰਘ ਬੱਬਰ, ਉਹਨਾਂ ਦੇ ਬ੍ਰਦਰ ਭਾਈ ਬਲਵਿੰਦਰਪਾਲ ਸਿੰਘ ਜੀ ਖਾਲਸਾ। ਬੋਲੇ ਸੋ ਨਿਹਾਲ। ਸ਼ਹੀਦ ਭਾਈ ਭੁਪਿੰਦਰ ਸਿੰਘ ਜੀ ਅਲੀਪੁਰ, ਉਹਨਾਂ ਦੇ ਫਾਦਰ ਜੋਗਿੰਦਰ ਸਿੰਘ ਜੀ ਟਰਲਿਕ। ਬੋਲੇ ਸੋ ਨਿਹਾਲ। ਭਾਈ ਰਵਿੰਦਰ ਸਿੰਘ ਜੀ ਲਿਤਰਾ, ਉਹਨਾਂ ਦੇ ਫਾਦਰ ਭਾਈ ਬਲਦੇਵ ਸਿੰਘ ਜੀ ਔਰ ਬ੍ਰਦਰ ਡਾਕਟਰ ਹਰਿੰਦਰ ਸਿੰਘ ਜੀ ਨਹੀਂ ਹੈ। ਅੱਛਾ, ਭਾਈ ਸ਼ਹੀਦ ਭਾਈ ਹਰੀ ਸਿੰਘ ਬੱਬਰ, ਉਹਨਾਂ ਦੇ ਕਜ਼ਨ ਕੁਲਦੀਪ ਸਿੰਘ ਜੀ ਬਾਜਵਾ। ਬੋਲੇ ਸੋ ਨਿਹਾਲ। ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਰਾਹੋਂ, ਇਹਨਾਂ ਦੇ ਗ੍ਰੈਂਡਫਾਦਰ ਅਮਨਦੀਪ ਸਿੰਘ ਜੀ। ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਬੇਟੇ ਉਹ ਵੀ ਨਹੀਂ ਆਏ। ਸ਼ਹੀਦ ਭਾਈ ਗੁਰਨਾਮ ਸਿੰਘ ਬੱਬਰ, ਇਹਨਾਂ ਦੇ ਬ੍ਰਦਰ ਨਿਹਾਲ। ਸ਼ਹੀਦ ਭਾਈ ਗੁਰਨਾਮ ਸਿੰਘ ਬੱਬਰ, ਇਹਨਾਂ ਦੇ ਬ੍ਰਦਰ ਜੋ ਜਗਦੀਸ਼ ਸਿੰਘ ਜੀ ਨੇ ਆਉਣਾ ਸੀ, ਉਹਨਾਂ ਦੀ ਜਗ੍ਹਾ ਕਾਕਾ ਸਰਬਜੋਤ ਸਿੰਘ ਜੀ ਭਤੀਜਾ ਉਹਨਾਂ ਦੇ ਆਏ ਹਨ। ਬੋਲੇ ਸੋ ਨਿਹਾਲ। ਸ਼ਹੀਦ ਭਾਈ ਸਤਨਾਮ ਸਿੰਘ ਜੀ ਫੌਜੀ, ਉਹਨਾਂ ਦਾ ਜੇ ਉਹਨਾਂ ਦੇ ਬ੍ਰਦਰ ਸੀਤਲ ਸਿੰਘ ਜੀ। ਸੋ ਨਿਹਾਲ। ਸ਼ਹੀਦ ਭਾਈ ਹਰਜੀਤ ਸਿੰਘ ਜੀ ਉਰਫ ਚਮਕੌਰ ਸਿੰਘ ਬੱਬਰ, ਇਹਨਾਂ ਦੇ ਫਾਦਰ ਬਲਦੇਵ ਸਿੰਘ ਜੀ ਚਾਹਲ। ਇਹਨਾਂ ਦੀਆਂ ਕੁਰਬਾਨੀਆਂ ਨੂੰ, ਇਹਨਾਂ ਪਰਿਵਾਰਾਂ ਦੀਆਂ ਨੂੰ ਨਮਸਕਾਰ ਹੈ ਗੁਰੂ ਪਿਆਰਿਓ। ਸੋ ਨਿਹਾਲ। ਨਾਲ ਹੀ ਬੇਨਤੀ ਹੈ, ਸ਼ਹੀਦ ਭਾਈ ਸਰਦੇਵ ਸਿੰਘ ਝਮਕਾ ਤੇ ਇਹਨਾਂ ਦੇ ਸੁਪੁੱਤਰ ਕਾਕਾ ਬਲਕਾਰ ਸਿੰਘ ਜੀ, ਕਾਕਾ ਕਰਤਾਰ ਸਿੰਘ ਜੀ। ਬੋਲੇ ਸੋ ਨਿਹਾਲ। ਸ਼ਹੀਦ ਭਾਈ ਨਵਦੀਪ ਸਿੰਘ ਜੀ ਕਾਦੀਆਂ ਤੇ ਇਹਨਾਂ ਦੀ ਸਿਸਟਰ ਬੀਬੀ ਨਵਜੋਤ ਕੌਰ, ਲਾਸ ਐਂਜਲਸ। ਸ਼ਹੀਦ ਭਾਈ ਸੁਖਦੇਵ ਸਿੰਘ ਬੱਬਰ ਤੇ ਇਹਨਾਂ ਦੇ ਜੋ ਭਤੀਜਾ ਕਾਕਾ ਰਮਨਦੀਪ ਸਿੰਘ ਜੀ। ਕੋਈ ਨਹੀਂ। ਸ਼ਹੀਦ ਭਾਈ ਮਹਿਲ ਸਿੰਘ ਬੱਬਰ ਤੇ ਇਹਨਾਂ ਦੀ ਧਰਮ ਸੁਪਤਨੀ ਬੀਬੀ ਗੁਰਮੀਤ ਕੌਰ। ਬੀਬੀ ਗੁਰਮੀਤ ਕੌਰ ਸੀਗੇ। ਬੋਲੇ ਸੋ ਨਿਹਾਲ। ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਤੇ ਇਹਨਾਂ ਦੀ ਡਾਕਟਰ ਬੀਬੀ ਸਰਬਜੀਤ ਕੌਰ ਤੇ ਨੇਫਿਊ ਪਰਮਵੀਰ ਸਿੰਘ।
ਸ਼ਹੀਦ ਭਾਈ ਇਕਬਾਲ ਸਿੰਘ ਬੱਬਰ ਤੇ ਉਹਨਾਂ ਦੇ ਬ੍ਰਦਰ ਕਿਰਪਾਲ ਸਿੰਘ ਜੱਜ। ਸੋ ਨਿਹਾਲ। ਸ਼ਹੀਦ ਭਾਈ ਬਲਵਿੰਦਰ ਸਿੰਘ ਬੱਬਰ ਤੇ ਇਹਨਾਂ ਦੇ ਨੇਪਿਓ ਜੋ ਕਾਕਾ ਗੁਰਪ੍ਰੀਤ ਸਿੰਘ ਜੀ। ਬੋਲੇ ਸੋ ਨਿਹਾਲ। ਸ਼ਹੀਦ ਭਾਈ ਜਸਵਿੰਦਰ ਸਿੰਘ ਜੀ ਜੱਜ ਜੋਹਲ ਤੇ ਇਹਨਾਂ ਦੇ ਪੁੱਤਰ ਜਰਨੈਲ ਸਿੰਘ। ਸੋ ਨਿਹਾਲ। ਸ਼ਹੀਦ ਭਾਈ ਬਲਵਿੰਦਰ ਸਿੰਘ ਜੀ ਬੱਬਰ ਮਾਸਟਰ ਜੀ ਤੇ ਇਹਨਾਂ ਦੇ ਪੁੱਤਰ ਪਰਮਜੀਤ ਸਿੰਘ ਜੀ। ਸ਼ਹੀਦ ਭਾਈ ਗੋਪਾਲ ਸਿੰਘ ਜੀ ਜਿੰਦਾ ਸ਼ਹੀਦ ਔਰ ਨਾਲ ਸ਼ਹੀਦ ਡਾਕਟਰ ਸ਼ਿਗਾਰਾ ਸਿੰਘ ਪਿੰਡ ਰੋਜੇ ਗੁਰਦਾਸਪੁਰ ਤੇ ਇਹਨਾਂ ਦੀ ਡਾਕਟਰ ਪ੍ਰਭਜੋਤ ਕੌਰ। ਸੋ ਨਿਹਾਲ। ਇਹ ਵਚਨ ਕਰਦਾ। ਸ਼ਹੀਦ ਭਾਈ ਗੁਰਚਰਨਜੀਤ ਸਿੰਘ ਕਾਨਪੁਰ ਤੇ ਇਹਨਾਂ ਦੇ ਸਪੁੱਤਰ ਹਰਵਿੰਦਰ ਸਿੰਘ ਜੀ ਇੰਗਲੈਂਡ। ਔਰ ਸ਼ਹੀਦ ਹਰਪਿੰਦਰ ਸਿੰਘ ਤੇ ਇਹਨਾਂ ਦੇ ਭਰਾਤਾ ਭਾਈ ਕੁਲਦੀਪ ਸਿੰਘ ਜੀ ਅਲਗੋ ਕੋਠੀ। ਸ਼ਹੀਦ ਸਾਹਿਬ ਦੇ ਨਾਲ ਇਕੱਠੇ ਹਾਂ ਦੋਵੇਂ ਅਸੀਂ ਦਰਬਾਰ ਸਾਹਿਬ। ਸਤਿ ਸ੍ਰੀ ਅਕਾਲ। ਜਥੇਦਾਰ ਜਗਰਾਜ ਸਿੰਘ ਜੀ ਤੂਫਾਨ ਤੇ ਇਹਨਾਂ ਦੇ ਜਵਾਈ ਇੰਦਰਜੀਤ ਸਿੰਘ ਜੀ। ਸੋ ਨਿਹਾਲ। ਸਤਿ ਸ੍ਰੀ ਅਕਾਲ। ਹਰਭਜਨ ਸਿੰਘ ਜੀ ਮੰਡ ਤੇ ਇਹਨਾਂ ਦੀ ਬੇਟੀ ਜੋ ਕਮਲ ਕੌਰ, ਉਹਨਾਂ ਦਾ ਜੋ ਸਿਰੋਪਾ ਹੈ ਉਹ ਭਾਈ ਅਮਰਜੀਤ ਸਿੰਘ ਜੀ। ਭਾਈ ਅਮਰਜੀਤ ਸਿੰਘ ਜੀ। ਬੋਲੇ ਸੋ ਨਿਹਾਲ। ਜੇ ਕੋਈ ਵੀ ਹੋਰ ਸ਼ਹੀਦ ਪਰਿਵਾਰਾਂ ਦਾ ਕੋਈ ਮੈਂਬਰ ਕੋਈ ਰਹਿ ਗਿਆ ਹੋਵੇ, ਕਿਸੇ ਦਾ ਨਾਮ ਵਿਸਰ ਗਿਆ ਹੋਵੇ, ਉਹ ਜ਼ਰੂਰ ਦਾਸਾਂ ਦੇ ਨਾਲ ਕੰਟੈਕਟ ਕਰਕੇ ਜੋ ਹੈ ਆਪਣਾ ਨਾਮ ਜਿਹੜਾ ਹੈ ਉਹ ਲਿਖਾ ਸਕਦਾ ਹੈ। ਮੈਂ ਉਹ ਬੇਨਤੀ ਕਰਾਂਗਾ ਕਿਉਂਕਿ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਜੋ ਆਖਰੀ ਸਪੀਕਰ ਹਨ ਭਾਈ ਸੁਰਿੰਦਰ ਸਿੰਘ ਜੀ ਜੋ ਪੱਤਰਕਾਰ ਹਨ। ਮੈਂ ਚਾਹੁੰਦਾ ਸੀ ਵੀ ਸਾਰੇ ਪ੍ਰਬੰਧਕਾਂ ਦਾ ਤੇ ਬੇਨਤੀ ਸੀ ਕਿ ਭਾਈ ਧੰਨਾ ਸਿੰਘ ਜੀ ਨੂੰ ਵੀ ਬੁਲਾਇਆ ਜਾਵੇ, ਪਰ 5 ਵਜੇ ਜਿਹੜਾ ਹੈ ਉਹ ਸਾਡਾ ਜਿਹੜਾ ਬੰਦ ਹੋ ਜਾਏਗਾ ਸਾਰਾ ਸਿਸਟਮ। ਬੇਨਤੀ ਕਰਾਂਗਾ ਹੁਣ ਉਹ ਧੰਨਵਾਦ ਜਿਹੜਾ ਹੈ ਧੰਨਾ ਸਿੰਘ ਜੀ ਚਲੋ ਪ੍ਰਬੰਧਕ ਕਹਿੰਦੇ ਕਰ ਦੇਣਗੇ। ਮੈਂ ਭਾਈ ਸੁਰਿੰਦਰ ਸਿੰਘ ਜੀ ਪੱਤਰਕਾਰ ਜਿਨ੍ਹਾਂ ਦੇ ਬਹੁਤ ਦੇਣ ਹੈ, ਬਹੁਤ ਲੰਮੀਆਂ ਉਹਨਾਂ ਦੀਆਂ ਬਾਟਾਂ ਹਨ, ਆਓ ਉਹਨਾਂ ਦੇ ਵਿਚਾਰ ਆਪਾਂ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। 5 ਹੋ ਗਏ ਕਿ ਨਹੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੋਗਰਾਮ ਦੀ ਤਿਆਰੀ ਤਾਂ ਕਰਕੇ ਆਇਆ ਸੀ ਕੁਝ ਬੌਧਿਕ ਪੱਧਰ ਦੀ, ਪਰ ਇਹ ਮੈਂ ਸੋਮਵਾਰ ਨੂੰ ਸਤਲੁਜ ਟੀਵੀ ਤੇ ਪੇਸ਼ ਕਰੂੰਗਾ ਸ਼ਾਮ ਨੂੰ 5:30 ਵਜੇ। ਇਸ ਵੇਲੇ ਜਿਹੜੀ ਸਿੱਖ ਸੰਗਤ ਆ, ਜਿਹੜੇ ਖਾਲਿਸਤਾਨੀ ਨੇ, ਉਹ ਤਾਂ ਸਾਰੇ ਇੱਥੇ ਮੌਜੂਦ ਹੀ ਨੇ। ਸਾਹਿਬ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਅਤੇ ਵਰਤਮਾਨ ਸਮੇਂ ਦੇ ਸਾਡੇ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਜਨਰਲ ਸ਼ਬੇਗ ਸਿੰਘ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਅਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤੇ ਗਏ ਉਹ ਨੌਜਵਾਨ, ਬਜ਼ੁਰਗ, ਬੱਚੇ ਅਤੇ ਬੀਬੀਆਂ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਲਈ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ। ਮੈਂ ਇੱਕ ਵਾਰ ਫੇਰ ਤੁਹਾਨੂੰ ਇਸ ਸ਼ਹਿਰ ਸਨ ਫਰਾਂਸਿਸਕੋ ਤੋਂ ਜੀ ਆਇਆਂ ਨੂੰ ਕਹਿੰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ। ਨਹੀਂ ਆਈ ਆਵਾਜ਼ ਲੰਗਰਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਫਤਿਹ ਸਿਰਫ ਤੁਹਾਡੇ ਆਲੇ ਦੁਆਲੇ ਦੇ ਜਾਂ ਇਸ ਫਿਜ਼ਾ ਦੇ ਆਲੇ ਦੁਆਲੇ ਦੇ ਕੰਨਾਂ ਦੇ ਵਿੱਚ ਨਹੀਂ ਪਈ, ਇਹ ਫਤਿਹ ਉਹਨਾਂ ਦੁਸ਼ਮਣਾਂ ਦੇ ਕੰਨਾਂ ਦੇ ਵਿੱਚ ਵੀ ਗਈ ਆ ਜਿਹੜੇ ਸਾਡੇ ਇੱਥੇ ਮੌਜੂਦ ਡਾਇਰੀਆਂ ਲਿਖ ਰਹੇ ਨੇ, ਟੀਵੀ ਤੇ ਦੇਖ ਰਹੇ ਨੇ, ਅਤੇ ਦਿੱਲੀ ਦੇ ਵਿੱਚ ਬੈਠੇ ਜਿਹੜੇ ਸਾਡੀਆਂ ਡਾਇਰੀਆਂ ਬਣਾ ਰਹੇ ਨੇ। ਸੋ ਉਹਨਾਂ ਸਾਰਿਆਂ ਨੂੰ ਮੈਂ, ਜੋ ਤੁਸੀਂ ਇੱਥੇ ਮੌਜੂਦ ਹੋ, ਤੁਹਾਨੂੰ ਘੱਟ ਦਿੱਲੀ ਨੂੰ ਜ਼ਿਆਦਾ ਸੁਣਾ ਰਿਹਾ ਮੈਂ ਕਿ ਖਾਲਿਸਤਾਨ ਆ ਰਿਹਾ ਹੈ, ਅਸੀਂ ਆ ਰਹੇ ਹਾਂ। ਅਸੀਂ ਉਸ ਧਰਤੀ ਦਾ ਜਿਹੜਾ ਪੰਜਾਬ ਵਸਦਾ ਗੁਰਾਂ ਦੇ ਨਾਂ, ਉਸ ਧਰਤੀ ਦਾ ਕਬਜ਼ਾ ਲੈਣ ਆ ਰਹੇ ਹਾਂ ਅਸੀਂ। ਸਾਡੇ ਚਿੱਤ ਚੇਤਿਆਂ 'ਚ ਉਹ ਖੂਨ ਦੇ ਤੁਪਕੇ, ਉਹ ਖੂਨ ਦੇ ਕਤਰੇ ਹਾਲੇ ਤੱਕ ਖਾਲਿਸਤਾਨ ਜ਼ਿੰਦਾਬਾਦ ਦੀ ਗੱਲ ਕਰ ਰਹੇ ਨੇ। ਅਸੀਂ ਉਹਨਾਂ ਸ਼ਹੀਦਾਂ ਦੇ ਖੂਨ ਨੂੰ ਇਨਸਾਫ ਅਤੇ ਸਚਾਈ ਦੇ ਉੱਤੇ ਪਹਿਰਾ ਦੇ ਕੇ ਉਸ ਮੁਲਕ ਨੂੰ ਆਜ਼ਾਦ ਕਰਵਾ ਕੇ ਤਾਂ ਹੀ ਸੱਚੀ ਸ਼ਰਧਾਂਜਲੀ ਦੇ ਸਕਦੇ ਹਾਂ। ਜੇ ਅਸੀਂ ਇੱਕ ਪਰਨ ਕਰੀਏ ਕਿ ਅਸੀਂ ਆਪਣੇ ਇੰਸਟੀਟਿਊਸ਼ਨਸ ਨੂੰ ਜਿਉਂਦਿਆਂ ਕਰਨਾ, ਅਸੀਂ ਇਕੱਠਿਆਂ ਹੋਣਾ, ਅਸੀਂ ਉਹ ਲੜਾਈ ਜੇ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਤੇ ਅਸੀਂ ਸਮਾਂ ਆਏਗਾ ਕਿ ਅਸੀਂ ਖਾਲਸੇ ਦੀਆਂ ਅਦਾਲਤਾਂ ਦੇ ਵਿੱਚ ਆਪਣੇ ਖਾਲਸਾਈ ਜੱਜ ਬਿਠਾ ਕੇ ਉਸ ਦਾ ਇਨਸਾਫ ਵੀ ਕਰਾਂਗੇ ਤੇ ਉਸ ਮੁਕੱਦਸ ਸਥਾਨ ਨੂੰ ਜਿੱਥੇ ਜਾਣ ਦੇ ਲਈ ਸਾਡਾ ਮਨ ਲਗਾਤਾਰ ਬਹਿਬਲ ਆ, ਉਸ ਸਥਾਨ ਨੂੰ ਜਾ ਕੇ ਉਸ ਮਿੱਟੀ ਨੂੰ ਆਪਣੇ ਮੱਥੇ ਨਾਲ ਛੁਹਾਵਾਂਗੇ। ਇਹ ਸਾਡੀ ਅਸਲ ਤੇ ਸੱਚੀ ਸ਼ਰਧਾਂਜਲੀ ਹੋਵੇਗੀ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਅਤੇ ਹੁਣ ਤੱਕ ਦੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਹੀਦ ਹੋਏ ਸਿੰਘਾਂ ਨੂੰ। ਮੈਨੂੰ ਲੱਗਦਾ ਕਿ ਜਿਹੜੇ ਸਿੰਘਾਂ ਨੇ 6 ਦਿਨ ਤੱਕ ਭਾਰਤੀ ਫੌਜ ਦਾ ਡਟ ਕੇ ਰੋਕ ਕੇ ਮੁਕਾਬਲਾ ਕੀਤਾ ਤੇ ਜੇ ਉਹਨਾਂ ਨੇ ਸਾਡੇ ਲਈ ਸ਼ਹਾਦਤਾਂ ਦਿੱਤੀਆਂ, ਜੇ ਉਹਨਾਂ ਨੇ ਸਿੱਖੀ ਦੀ ਸ਼ਾਨ ਨੂੰ ਉੱਚਾ ਰੱਖਣ ਦੇ ਲਈ ਸ਼ਹਾਦਤਾਂ ਦਿੱਤੀਆਂ, ਤਾਂ ਮੈਨੂੰ ਲੱਗਦਾ ਜੇ ਪ੍ਰਬੰਧਕ 2 ਦਿਨਾਂ ਦਾ ਲਗਾਤਾਰ ਇੱਥੇ ਪ੍ਰੋਗਰਾਮ ਰੱਖ ਲੈਂਦੇ ਫੇਰ ਗੱਲ ਵੱਜ ਗਈ। ਹੁਣ ਸਮਝ ਗਏ ਹੋਵੋਗੇ। ਤੇ ਇਸ ਗੱਲ ਨੂੰ ਲੈ ਕੇ ਅਸੀਂ ਅੱਜ ਜੋ ਇੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਕ ਸੋਵਰੇਨਟੀ ਮਾਰਚ, ਖਾਲਸਾ ਮਾਰਚ, ਆਜ਼ਾਦੀ ਦਾ ਮਾਰਚ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦਾ ਜੋ ਮਾਰਚ ਕੀਤਾ, ਉਸ ਦੇ ਵਿੱਚ ਅਸੀਂ ਮਹਿਸੂਸ ਕਰਦੇ ਹਾਂ ਸਾਡੇ ਧੰਨ ਭਾਗ, ਸਾਡੇ ਚੰਗੇ ਭਾਗ ਨੇ ਕਿ ਅਸੀਂ ਇਸ ਮਾਰਚ ਦੇ ਵਿੱਚ ਹਿੱਸਾ ਲਿਆ। ਜਦੋਂ ਮੈਂ ਮਾਰਚ ਦੇ ਵਿੱਚ ਜਾ ਰਿਹਾ ਸੀ, ਨਗਰ ਕੀਰਤਨ ਦੇ ਵਿੱਚ ਜਾ ਰਿਹਾ ਸੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਦੇ ਪਿੱਛੇ ਪਿੱਛੇ, ਤਾਂ ਇੱਕ ਖਾਲਿਸਤਾਨ ਦਾ ਝੰਡਾ ਮੇਰੀ ਪੱਗ ਨੂੰ, ਮੇਰੇ ਸਿਰ ਨੂੰ ਛੁਹਾਇਆ ਹਵਾ ਦੇ ਨਾਲ, ਤਾਂ ਮੇਰੇ ਧੁਰ ਅੰਦਰ ਤੱਕ ਚਰਨਾਹਟ ਛਿੜ ਗਈ ਕਿ ਤੁਹਾਡੇ ਅੰਦਰ, ਤੁਹਾਡੇ ਮਨਾਂ ਦੇ ਅੰਦਰ, ਤੁਹਾਡੇ ਜਜ਼ਬਿਆਂ ਦੇ ਅੰਦਰ ਤੁਸੀਂ ਇਸ ਤਰ੍ਹਾਂ ਮਹਿਸੂਸ ਕਰਦੇ ਹੋ। ਜੇ ਇਸ ਤਰ੍ਹਾਂ ਹੈ ਤਾਂ ਅਸੀਂ, ਸਾਡੀ ਜੋ ਘਾਲਣਾ ਹੈ, ਜੋ ਸਾਡੀ ਤਪੱਸਿਆ ਹੈ ਖਾਲਿਸਤਾਨ, ਪਵਿੱਤਰ ਖਾਲਿਸਤਾਨ ਦੇ ਲਈ, ਤਾਂ ਫਿਰ ਉਹ ਅਜਾਈ ਨਹੀਂ ਜਾਏਗੀ। ਅਸੀਂ ਆਪਣੇ ਮੁਕੱਦਸ ਸਥਾਨ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉਸ ਗੁਰਾਂ ਦੀ ਧਰਤੀ ਦੇ ਉੱਤੇ ਅਸੀਂ ਜ਼ਰੂਰ ਆਜ਼ਾਦੀ ਦੇ ਪਰਚਮ ਲਹਿਰਾਵਾਂਗੇ। ਇਹ ਸ਼ਹੀਦਾਂ ਦੇ ਜੋ ਪਰਿਵਾਰ ਸਟੇਜ ਦੇ ਉੱਤੇ ਬੈਠੇ ਨੇ, ਕੀ ਤੁਹਾਨੂੰ ਪਤਾ, ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਇਹਨਾਂ ਦੇ ਬੱਚਿਆਂ ਨੇ, ਇਹਨਾਂ ਦੇ ਬਾਪੂਆਂ ਨੇ, ਇਹਨਾਂ ਦੇ ਭਰਾਵਾਂ ਨੇ ਸਾਡੇ ਲਈ, ਤੁਹਾਡੇ ਲਈ ਜਾਨ ਦਿੱਤੀ ਆ। ਇੱਕ ਪਲ ਲਈ ਚੁੱਪ ਕਰਕੇ ਸੋਚ ਕੇ ਦੇਖੋ, ਇਹ ਮਨ ਦੇ ਵਿੱਚ ਮਤਾ ਪਕਾਓ, ਸੱਚਮੁੱਚ ਇਹਨਾਂ ਸ਼ਹੀਦਾਂ ਨੇ ਸਾਡੇ ਲਈ ਜਾਨ ਦਿੱਤੀ ਆ ਤੇ ਇਹਨਾਂ ਦਾ ਜੋ ਖੂਨ ਡੁੱਲਿਆ ਪੰਜਾਬ ਦੀ ਧਰਤੀ ਦੇ ਉੱਤੇ, ਪੰਜਾਬ ਦੇ ਖੇਤਾਂ ਦੀਆਂ ਵੱਟਾਂ ਦੇ ਉੱਤੇ, ਉਹ ਅਜਾਈ ਨਹੀਂ ਜਾਣ ਵਾਲਾ। ਦਿੱਲੀ ਦੇ ਹੁਕਮਰਾਨੋ, ਇਹ ਆਵਾਜ਼ ਤੁਹਾਡੇ ਤੱਕ ਵੀ ਪਹੁੰਚ ਰਹੀ ਆ।
ਉਹ ਖੂਨ ਅਜ਼ਾਈ ਨਹੀਂ ਜਾਣ ਦਿੱਤਾ ਜਾਵੇਗਾ। ਅਕਾਲ ਪੁਰਖ ਵਾਹਿਗੁਰੂ ਦਾ ਓਟ ਆਸਰਾ, ਅਕਾਲ ਪੁਰਖ ਵਾਹਿਗੁਰੂ ਸਾਡੇ ਅੰਗ ਸੰਗ ਹੈ। ਦਸਮੇਸ਼ ਪਾਤਸ਼ਾਹ ਸਾਡੇ ਅੰਗ ਸੰਗ ਨੇ। ਉਹ ਖੂਨ ਅਜ਼ਾਈ ਨਹੀਂ ਜਾਣ ਦਿੱਤਾ ਜਾਵੇਗਾ। ਅਸੀਂ ਹਰ ਹਿੱਲੇ ਹਰ ਹਰਬਾ ਵਰਤ ਕੇ ਉਸ ਧਰਤੀ ਨੂੰ ਆਜ਼ਾਦ ਕਰਾਵਾਂਗੇ। ਜੇਕਰ ਤੁਸੀਂ ਜਿੱਥੇ ਕਿਤੇ ਵੀ ਇਸ ਵੇਲੇ ਸਾਨੂੰ ਸੁਣ ਰਹੇ ਹੋ, ਰਸਤਿਆਂ ਦੇ ਵਿੱਚ ਜਾਂਦੇ ਹੋਏ, ਚਾਹ ਦੀਆਂ ਘੁੱਟਾਂ ਭਰਦੇ ਹੋਏ, ਜਾਂ ਪਕੌੜੇ ਖਾਂਦੇ ਹੋਏ, ਜਾਂ ਬੱਸਾਂ ਦੇ ਵਿੱਚ ਬੈਠਣ ਲੱਗੇ ਹੋ, ਤਾਂ ਇਹ ਗੱਲ ਆਪਣੇ ਚਿੱਤ ਚੇਤਿਆਂ ਵਿੱਚ ਪੱਕੀ ਕਰਕੇ ਨਾਲ ਲੈ ਕੇ ਜਾਇਓ ਕਿ ਖਾਲਿਸਤਾਨ ਬਣੇਗਾ, ਖਾਲਿਸਤਾਨ ਬਣੇਗਾ ਅਤੇ ਖਾਲਿਸਤਾਨ ਬਣੇਗਾ। ਆਪਣੇ ਬੱਚਿਆਂ ਦੇ ਕੰਨਾਂ ਦੇ ਵਿੱਚ ਰਾਤ ਨੂੰ ਸੌਣ ਲੱਗਿਆਂ ਇੱਕ ਗੱਲ ਜ਼ਰੂਰ ਕਰਨੀ ਆ ਅੱਜ ਤੋਂ ਕਿ ਸਵੇਰੇ ਖਾਲਿਸਤਾਨ 'ਚ ਮਿਲਦੇ ਆ। ਕੱਲ ਦਾ ਸੂਰਜ ਖਾਲਿਸਤਾਨ 'ਚ ਚੜ੍ਹੇਗਾ। ਇਹ ਮਤਾ ਪਕਾ ਕੇ ਜਾਇਓ ਅੱਜ ਇੱਥੇ। ਇਹ ਗੱਲ ਆਪਣੇ ਬੱਚਿਆਂ ਨੂੰ ਜ਼ਰੂਰ ਕਹਿਣੀ ਹੈ। ਤੇ ਅੱਜ ਇਸ ਧਰਤੀ ਤੋਂ ਮੈਂ ਵੀ ਇੱਕ ਗੱਲ ਪੱਕੀ ਕਹਿ ਕੇ ਜਾ ਰਿਹਾ ਤੁਹਾਨੂੰ ਕਿ ਕੱਲ ਨੂੰ ਖਾਲਿਸਤਾਨ 'ਚ ਮਿਲਦੇ ਹਾਂ। ਕੱਲ ਦਾ ਸੂਰਜ ਖਾਲਿਸਤਾਨ 'ਚ ਚੜ੍ਹੇਗਾ। ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਾਡੇ ਵੀਰ ਸੁਰਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਜਜ਼ਬਾਤੀ ਤਰੀਕੇ ਦੇ ਨਾਲ ਜੋ ਹੈ ਆਪ ਜੀ ਨੂੰ ਸੰਬੋਧਨ ਕੀਤਾ ਹੈ। ਅਸੀਂ ਸਮੁੱਚੀ ਜੋ ਜਿੰਨੇ ਵੀ ਪ੍ਰਬੰਧਕ ਹਨ ਉਹਨਾਂ ਵੱਲੋਂ ਜਿਹੜੀਆਂ ਸੰਸਥਾਵਾਂ, ਜਿਹੜੇ ਗੁਰੂ ਘਰਾਂ ਨੇ ਇਸ ਪ੍ਰੋਗਰਾਮ ਨੂੰ ਸਫਲ ਕਰਨ ਦਾ ਜੋ ਉਪਰਾਲਾ ਕੀਤਾ, ਸਾਥ ਦਿੱਤਾ, ਸਾਰੀਆਂ ਕਮੇਟੀਆਂ ਨੇ, ਸਾਰੇ ਗੁਰੂ ਘਰਾਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੰਜ ਸਿੰਘ ਸਾਹਿਬਾਨ ਜਿਹੜੇ ਸਤਿਗੁਰੂ ਜੀ ਦੀ ਰਹਿਨਮਾਈ ਕਰਦੇ ਹੋਏ ਉਹਨਾਂ ਨੇ ਸੇਵਾਵਾਂ ਦਿੱਤੀਆਂ, ਉਹਨਾਂ ਦਾ ਧੰਨਵਾਦ। ਔਰ ਜੋ ਪੰਜ ਨਿਸ਼ਾਨਚੀ ਹਨ ਉਹਨਾਂ ਦਾ ਧੰਨਵਾਦ। ਸਮੁੱਚੇ ਗੁਰੂ ਘਰਾਂ ਦੇ ਸਟਾਫ ਜਿਹੜੇ ਹਨ ਉਹਨਾਂ ਦਾ ਧੰਨਵਾਦ। ਗੁਰਦੁਆਰਾ ਫਰੀਮੋਟ ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ। ਗੁਰੂ ਘਰ ਐਲਸਵਰਾਟੇ ਉਹਨਾਂ ਦਾ ਧੰਨਵਾਦ। ਗੁਰੂ ਘਰ ਸਟੋਟਨ ਉਹਨਾਂ ਦੀਆਂ ਕਮੇਟੀ ਦਾ ਧੰਨਵਾਦ। ਗੁਰਦੁਆਰਾ ਸਾਹਿਬ ਸਾਊਥ ਸੈਨ ਫਰਾਂਸਿਸਕੋ ਉਸ ਦਾ ਧੰਨਵਾਦ। ਗੁਰਦੁਆਰਾ ਸਿੰਘ ਸਭਾ ਮਲਪੀਟਸ ਉਹਨਾਂ ਦਾ ਧੰਨਵਾਦ। ਗੁਰਦੁਆਰਾ ਨਾਨਕ ਪ੍ਰਕਾਸ਼ ਟਰੈਸੀ ਦਮਦਮੀ ਟਕਸਾਲ ਉਹਨਾਂ ਦਾ ਧੰਨਵਾਦ। ਗੁਰਦੁਆਰਾ ਦਸ਼ਮੇਸ਼ ਦਰਬਾਰ ਟਰੈਸੀ, ਗੁਰਦੁਆਰਾ ਸਾਹਿਬ ਦਮਦਮੀ ਟਕਸਾਲ ਮੰਟੀਕਾ, ਗੁਰਦੁਆਰਾ ਸਾਹਿਬ ਸਨਹੋਜੇ, ਗੁਰਦੁਆਰਾ ਸਾਹਿਬ ਮੋਡੈਸਟੋ, ਗੁਰਦੁਆਰਾ ਸਾਹਿਬ ਟਰਲੇਕ, ਗੁਰਦੁਆਰਾ ਸਾਹਿਬ ਫੇਅਰਫੀਲਡ, ਗੁਰਦੁਆਰਾ ਸਾਹਿਬ ਵੈਸਟ ਸੈਕਰਾਮੈਂਟੋ, ਗੁਰਦੁਆਰਾ ਸਾਹਿਬ ਸੈਂਟਾ ਕਲਾਰਾ, ਗੁਰਦੁਆਰਾ ਜੂਬਾ ਸਿਟੀ, ਗੁਰਦੁਆਰਾ ਸਾਹਿਬ ਬਰਾੜ ਸ਼ਾਹ, ਗੁਰਦੁਆਰਾ ਸਾਹਿਬ ਰਵਿਦਾਸ ਟੈਂਪਲ ਯੂਨੀਅਨ ਸਿਟੀ, ਗੁਰਦੁਆਰਾ ਸਾਹਿਬ ਹੇਵਰਡ, ਗੁਰਦੁਆਰਾ ਸਾਹਿਬ ਲੋਡਾਈ, ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸੈਕਰਾਮੈਂਟੋ, ਗੁਰਦੁਆਰਾ ਸਾਹਿਬ ਫ੍ਰਿਜਨੋ, ਗੁਰਦੁਆਰਾ ਸਾਹਿਬ ਮੰਡੇਰਾ। ਇਹ ਸਾਰੇ ਗੁਰੂ ਘਰਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਰਿਣੀ ਆ ਇਹਨਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਔਰ ਗੁਰੂ ਘਰ ਦੇ ਮੈਂਬਰਾਂ ਦੇ, ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਹੈ ਇਹ ਚੜ੍ਹਦੀ ਕਲਾ ਦੇ ਨਾਲ ਹੋ ਕੇ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜਾ ਹੈ ਸਫਲ ਬਣਾਉਣ ਦੀ ਜੋ ਕੋਸ਼ਿਸ਼ ਕੀਤੀ ਹੈ। ਇੱਕ ਜਿਹੜੀ ਬਹੁਤ ਜ਼ਰੂਰੀ ਬੇਨਤੀ ਸੀ, ਭਾਈ ਅਵਤਾਰ ਸਿੰਘ ਜੀ ਯੂਕੇ, ਜਿਨ੍ਹਾਂ ਵੱਲੋਂ ਇੱਕ ਬੁੱਕ ਲਿਖੀ ਗਈ ਹੈ, ਉਹ ਪੰਜਾਬੀ ਰੇਡੀਓ USA ਦੇ ਸਟਾਲ ਤੇ ਹੈ। ਜੇ ਮੇਰੇ ਕਿਸੇ ਵੀ ਵੀਰ ਭੈਣ ਭਰਾ ਨੂੰ ਚਾਹੀਦੀ ਹੋਵੇ ਉਹ ਜ਼ਰੂਰ ਉਹਨਾਂ ਦੇ ਪਾਸੋਂ ਪ੍ਰਾਪਤ ਕਰ ਸਕਦੇ ਹੋ। ਆਓ ਮੈਂ ਬੇਨਤੀ ਕਰਾਂਗਾ, ਭਾਈ ਧੰਨਾ ਸਿੰਘ ਜੀ ਪੰਥਕ ਕਮੇਟੀ ਦੇ ਜੋ ਮੈਂਬਰ 1986 ਨੂੰ ਜੋ ਸਰਬੱਤ ਖਾਲਸਾ ਹੋਇਆ ਸੀ, ਉਹ ਸਾਰੀ ਆਈ ਹੋਈ ਸੰਗਤ ਦਾ ਧੰਨਵਾਦ ਕਰਨਗੇ ਔਰ ਨਾਲ ਦੀ ਨਾਲ ਜਿਹੜਾ ਹੈ ਇਸ ਅੱਜ ਦੇ ਸਮਾਗਮ ਦੀ ਜੋ ਹੈ ਉਹਦੇ ਲਈ ਧੰਨਵਾਦ ਕਰਨਗੇ ਸਤਿਗੁਰਾਂ ਦਾ। ਭਾਈ ਸਾਹਿਬ ਭਾਈ ਧੰਨਾ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਿਵਾਜ ਚਬਰ ਛਤਰ ਤਖਤ ਦੇ ਮਾਲਕ ਭਗਤ ਵਛਲ ਕਿਰਪਾ ਦੇ ਖਜ਼ਾਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਗੋਦ ਦੇ ਵਿੱਚ ਗੁਰੂ ਪੰਥ ਖਾਲਸੇ ਦਾ ਦਰਦ ਰੱਖਣ ਵਾਲੇ ਗੁਰੂ ਪਿਆਰੇ ਖਾਲਸਾ ਜੀ,
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਟਾਈਮ ਹੋ ਗਿਆ ਸੰਗਤ ਨੂੰ ਆਈ ਨੂੰ। ਸਭ ਤੋਂ ਪਹਿਲਾਂ ਇਸ ਪ੍ਰਬੰਧ ਕਰਨ ਵਾਲੇ ਸਿੰਘਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਇੱਕ ਇੱਕ ਜੀ ਸ਼ਹੀਦਾਂ ਨੂੰ ਨਮਸਕਾਰ ਕਰਨ ਵਾਸਤੇ, ਆਪਣੇ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ, ਉਸ ਗੰਦੀ ਸੋਚ ਨੂੰ ਹਿੰਦੁਸਤਾਨ ਦੀ ਨੂੰ ਦੱਸਣ ਵਾਸਤੇ ਕੋਨੇ-ਕੋਨੇ ਤੇ ਦੁਨੀਆ ਦੇ ਵਿੱਚ ਸਿੱਖ ਤੈਨੂੰ ਲਾਹਨਤਾਂ ਪਾ ਰਹੇ ਹਨ। ਅਸੀਂ ਆਪਣੀ ਆਜ਼ਾਦੀ ਲਈ, ਜੰਗ ਲਈ ਅੱਗੇ ਵਧ ਰਹੇ ਹਾਂ। ਛੋਟਾ ਜਿਹਾ ਕਰਕੇ ਮੈਂ ਦੱਸ ਦੇਵਾਂ, 84 ਤੋਂ ਮਗਰੋਂ ਮੈਂ ਤੇ ਮਨਵੀਰ ਸਿੰਘ ਬਾਹਰ ਸੀ ਕਿਤੇ, ਸਾਨੂੰ ਆਫਰ ਆਈ ਤੁਸੀਂ ਇੰਗਲੈਂਡ ਆ ਜਾਓ, ਆਪਾਂ ਜੰਗ ਲੜੀਏ। ਕਿ ਨਹੀਂ, ਅਸੀਂ ਪੰਜਾਬ ਦੀ ਧਰਤੀ ਨੂੰ ਚੱਲੇ। ਇੱਕ ਇੱਕ ਸਿੰਘ ਕੋਨੇ-ਕੋਨੇ ਤੋਂ ਇਕੱਠਾ ਕਰਕੇ ਅੰਮ੍ਰਿਤਸਰ ਇਕੱਠੇ ਹੋਏ। ਗੁਰੂ ਦੀ ਕਿਰਪਾ ਦੇ ਨਾਲ ਜਦੋਂ ਜਿੰਦੇ ਹੋਣੀ ਸਾਰੇ ਇਕੱਠੇ ਹੋ ਗਏ ਤੇ ਸਾਨੂੰ ਪੁੱਛਣ ਲੱਗੇ, ਸ਼ਾਮ ਨੂੰ ਕਿਤੇ ਬੈਠੇ ਸੀ, ਮੀਟਿੰਗ ਸੀ, ਵੀ ਭਾਜੀ ਸਾਨੂੰ ਇਹ ਦੱਸੋ ਵੀ ਜੰਗ ਲੜਦੀ ਹੈ ਕਾਹਦੀ ਆ। ਮੈਂ ਕਿਹਾ ਵੀ ਮਹਾਂਪੁਰਖ ਕਹਿ ਗਏ ਵੀ ਖਾਲਿਸਤਾਨ ਦੀ ਜਦੋਂ ਇੱਥੇ ਹਮਲਾ ਹੋ ਗਿਆ, ਕਿ ਪਹਿਲਾਂ ਆਪਾਂ ਅੰਡਰ ਸੰਵਿਧਾਨ ਲੜਦੇ ਸੀ, ਉਹੀ ਸਾਡੀਆਂ 19 ਮੰਗਾਂ ਪਹਿਲਾਂ ਸੀ, ਅੱਜ ਵੀ ਸੀ। ਉਹ ਕਹਿੰਦੇ ਫਿਰ ਸੰਤ ਤੇ ਕਹਿ ਗਏ ਫਿਰ ਇਹਨੂੰ ਉਜਾਗਰ ਕਿਉਂ ਨਹੀਂ ਕਰਦੇ, ਕਿਉਂ ਨਹੀਂ। ਮੇਰੇ ਸਤਿਕਾਰਯੋਗ ਕਮੇਟੀ ਵਿੱਚ ਬਹੁਤ ਸਾਰੇ ਵੀਰ ਮੇਰੇ ਨਾਲ ਵਿਚਰੇ ਨੇ ਪੰਜਾਬ ਦੇ ਵਿੱਚ, ਫੀਲਡ ਦੇ ਵਿੱਚ। ਅਸੀਂ ਕਿਹਾ ਠੀਕ ਆ। ਤੇ ਉਹਨਾਂ ਸਿੰਘਾਂ ਦੇ ਵਿੱਚੋਂ, ਭਗੌੜਿਆਂ ਵਿੱਚੋਂ ਕਹਿ ਲਈਏ, ਜੰਗ ਦੇ ਵਿੱਚ ਕਹਿ ਲਈਏ, ਥੋੜ੍ਹਾ ਜਿਹਾ ਮੈਂ ਪਹਿਲਾਂ ਦਾ ਸੀ। ਜਿਹੜੇ ਨਾਲ ਸਿੰਘ ਸਨ ਆਪਣੇ ਪੰਥ ਕਮੇਟੀ ਦੇ ਬਣੇ, ਮੈਂ ਉਸ ਟਾਈਮ ਵੀ ਬਾਹਰੋਂ ਆਇਆ, ਸਰਦਾਰ ਪ੍ਰਿਤਪਾਲ ਸਿੰਘ ਜੀ ਡਾਕਟਰ ਸਾਹਿਬ ਉੱਥੇ ਸਨ। ਮੈਨੂੰ ਕਹਿੰਦੇ ਇਹਨੂੰ ਨਾਲ ਲਾਓ। ਸਾਰਿਆਂ ਸਿੰਘਾਂ ਨਾਲ ਵਿਚਾਰ ਕਰਕੇ ਇਹ ਗੱਲ ਕੀਤੀ ਕਿ ਪੰਥ ਦਾ ਜੰਗ ਆ ਤੇ ਪੰਥ ਦੀ ਕਮੇਟੀ ਬਣਾਈ ਜਾਵੇ। ਸੋ ਜੋ ਮਹਾਂਪੁਰਖਾਂ ਨੇ ਕਿਹਾ ਸੀ, ਜੋ ਹਿੰਦੁਸਤਾਨ ਨਾਲ ਅਸੀਂ ਬੜੇ ਓਨੈਸਟੀ ਦੇ ਨਾਲ ਅਸੀਂ ਆਜ਼ਾਦ ਕਰਵਾਇਆ, ਕੁਰਬਾਨੀਆਂ ਕੀਤੀਆਂ ਸਾਡੇ ਪੁਰਖਿਆਂ ਨੇ, ਸਾਡੇ ਕੋਲ ਧੋਖੇ ਦੇ ਨਾਲ ਸਾਡਾ ਰਾਜ ਉਹਨਾਂ ਨੇ ਲੈ ਲਿਆ। ਖਾਲਸਾ ਜੀ, ਸਤਿਗੁਰੂ ਜੀ ਨੇ ਸਾਰਾ ਪਰਿਵਾਰ ਵਾਰ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਹੱਕ ਲੈ ਰਾਜ ਕਾਇਮ ਕੀਤਾ। 163 ਸਾਲ ਆਪਾਂ ਜੰਗਲਾਂ ਦੇ ਵਿੱਚ ਰਹੇ, ਰਾਜ ਕਾਇਮ ਕੀਤਾ। ਅੰਗਰੇਜ਼ਾਂ ਨੇ ਧੋਖੇ ਨਾਲ ਰਾਜ ਕਿੱਦਾਂ ਵੀ ਕਰ ਲਿਆ, ਅਸੀਂ ਉੱਥੋਂ ਆਜ਼ਾਦੀਆਂ ਲਈਆਂ। ਪਰ ਇਸ ਬੇਈਮਾਨ ਬਾਹਮਣ ਨੇ ਸਾਡੇ ਨਾਲ ਧੋਖਾ ਕਰਕੇ ਕੁਛ ਆਪਣੀਆਂ ਫੈਕਟਰੀਆਂ, ਆਪਣੇ ਲਾਲਚਾਂ ਨੂੰ ਮੁੱਖ ਰੱਖ ਕੇ ਅਸੀਂ ਵਫਾਦਾਰ ਬਣ ਕੇ ਇਹਨਾਂ ਦੇ ਨਾਲ ਰਲੇ। ਪਰ ਸਾਡੇ ਨਾਲ ਜੋ ਕੀਤਾ ਉਹ ਆਪ ਜੀ ਨੂੰ ਮੇਰੇ ਸਤਿਕਾਰਯੋਗ ਸਾਰੇ ਬੁਲਾਰੇ ਦੱਸ ਕੇ ਗਏ ਹਨ। ਉਸ ਆਜ਼ਾਦੀ ਲਈ 29 ਅਪ੍ਰੈਲ 1986 ਨੂੰ ਐਲਾਨ ਕੀਤਾ। ਕੁਛ ਸਾਨੂੰ ਵਿਅਕਤੀ ਕਹਿੰਦੇ ਸਨ ਕਿਹੜਾ ਖਾਲਿਸਤਾਨ। ਮੈਂ ਉਹਨਾਂ ਵਿਅਕਤੀਆਂ ਨੂੰ ਅੱਜ ਬੇਨਤੀ ਕਰਦਾ, ਆਹ ਦੇਖੋ ਖਾਲਿਸਤਾਨ, ਆਹ ਬਣੂਗਾ ਖਾਲਿਸਤਾਨ। ਮਤਲਬ ਆਪਣੇ ਆਪਣੇ ਜਜ਼ਬਾਤ, ਆਪਣੇ ਆਪਣਾ ਤਰੀਕਾ ਹੁੰਦਾ ਬੋਲਣ ਦਾ। ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ, ਹੋਰ ਬਾਕੀ ਸਭ ਕੁਝ ਸੁਣ ਲਿਆ ਤੁਸੀਂ। ਸਿੰਘੋ, ਕੋਈ ਵੀ ਸਿੰਘ ਆ ਉਹ ਆਪਣੀ ਆਜ਼ਾਦੀ ਨਾਲ ਲੜਦਾ, ਗੋਲੀ ਉਹਦੀ ਕੇਵਲ ਤੇ ਕੇਵਲ ਹਿੰਦੁਸਤਾਨ ਦੀ ਵੱਜਣੀ ਆ। ਤੁਹਾਨੂੰ ਇੱਕ ਦੱਸ ਦਿੰਦੇ ਆ, ਬਹੁਤ ਸਾਰੇ ਸਿੰਘ ਸਨ ਸਾਡੇ ਨਾਲ ਜਿਹੜੇ ਕਹਿੰਦੇ ਸੀ ਅਸੀਂ ਤੁਹਾਡੇ ਨਾਲ ਐਗਰੀ ਨਹੀਂ, ਉਹ ਵੀ ਹਿੰਦੁਸਤਾਨ ਦੀ ਗੋਲੀ ਤੇ ਥਾਣਿਆਂ ਦੇ ਵਿੱਚ ਮਾਰੇ ਗਏ। ਸਿੰਘੋ, ਘਰ ਬੈਠੇ ਇੱਕ ਵਾਰੀ ਵਾਹਿਗੁਰੂ ਕਹਿ ਦਿਆ ਕਰੋ, ਸੱਚੇ ਪਾਤਸ਼ਾਹ ਜਿਹੜਾ ਖਾਲਿਸਤਾਨ ਦਾ ਕਾਫਲਾ ਜਾਂਦਾ ਇਹਦਾ ਭਲਾ ਕਰੀ। ਸਤਿਗੁਰ ਤੁਹਾਡੀ ਸਾਰਿਆਂ ਦੀ ਹਾਜ਼ਰੀ ਲਾਉਣਗੇ। ਸਿੰਘੋ, ਕੋਈ ਦਵਿਆਸ਼ ਨਾ ਕਰੋ, ਆਪਸ ਵਿੱਚ ਇਕਮੁੱਠ ਹੋ ਕੇ ਚੱਲੋ। ਮੈਂ ਹਰ ਜਥੇਬੰਦੀ ਦੇ ਨਾਲ ਰਿਹਾ, ਹਰ ਜਥੇਬੰਦੀ ਦੇ ਨਾਲ ਤੁਰਿਆ। ਅੱਜ ਸਾਰੇ ਜਥੇਬੰਦੀਆਂ ਦੇ ਪਰਿਵਾਰ ਇੱਥੇ ਆਏ ਨੇ। ਮੇਰੀ ਹੱਥ ਜੋੜ ਕੇ ਬੇਨਤੀ, ਇੱਕ ਇੱਕ ਜਿਹੜਾ ਸਿੰਘ ਆਇਆ, ਇਹਨਾਂ ਸ਼ਰਧਾਲੂਆਂ, ਸਤਿਗੁਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਜਜਾਤ 'ਚ ਸ਼ਹੀਦਾਂ ਦੇ, ਉਹਨਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਅਸੀਸ ਦਿਓ। ਪ੍ਰਬੰਧਕਾਂ ਨੂੰ, ਸਾਨੂੰ ਸਾਰਿਆਂ ਨੂੰ, ਤੁਹਾਡੇ ਚੌਕੀਦਾਰ ਅਸੀਂ ਕਿ ਸਤਿਗੁਰ ਸਾਨੂੰ ਬਲ ਬਖਸ਼ੀ। ਜਿੰਨਾ ਚਿਰ ਸਾਡੀ ਜਾਨ ਆ, ਕਹਿਣ ਦੀ ਲੋੜ ਨਹੀਂ। ਪਰ ਮੇਰੇ ਨਾਲ ਦੇ ਸ਼ਹੀਦ ਸਿੰਘ 27 ਕੁੜੀਆਂ ਦੇ ਆਪਣੀ ਕਿਰਤ ਕਰਕੇ ਮੈਂ ਵਿਆਹ ਕੀਤੇ, ਹੋਰ ਕੀਤਾ। ਇਹ ਸਾਡੇ ਫਰਜ਼ ਆ, ਗੁਲਾਮਾਂ ਨਹੀਂ। ਸਿੰਘੋ, ਜਿੱਥੇ ਜਿੱਥੇ ਵੀ ਬੈਠੇ ਆ, ਇੱਕ ਵਾਰੀ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਕੇ ਕਹਿ ਰਹੇ, ਮਹਾਰਾਜ ਸੱਚੇ ਪਾਤਸ਼ਾਹ, ਇਹ ਜਿਹੜਾ ਕਾਫਲਾ ਜਾ ਰਿਹਾ ਤੇਰਾ ਆਪਣਾ, ਜਿਹਦੇ ਵਿੱਚ ਸੇਵਾਦਾਰ ਨੇ, ਆਰੀਆਂ ਫਰਾਉਣ ਵਾਲੇ ਨੇ, ਹਰ ਤਰੀਕੇ ਦੇ ਸਿੰਘ ਜੁਝਾਰੂ ਨੇ, ਮਹਾਰਾਜ ਇਹਨਾਂ ਦਾ ਭਲਾ ਕਰੀ। ਇੰਨੀਆਂ ਬੇਨਤੀਆਂ ਹਰ ਕੋਨੇ ਤੋਂ ਸਿੱਖ ਆਏ ਨੂੰ ਜੀ ਆਇਆਂ। ਪ੍ਰਬੰਧਕਾਂ ਦਾ, ਸਾਰੇ ਵੀਰਾਂ ਦਾ ਧੰਨਵਾਦ। ਲਾਂਗਰੀਆਂ ਦਾ, ਜੋ ਵੀ ਹੈ, ਸਭ ਤੋਂ ਵੱਡਾ ਧੰਨਵਾਦ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਮਿਹਰ ਬਖਸ਼ਿਸ਼ ਕੀਤੀ, ਉਦਮ ਬਖਸ਼ਿਆ, ਅੱਗੇ ਤੋਂ ਕਿਰਪਾ ਕਰਦੇ ਰਹਿਣ। ਇੰਨੀਆਂ ਬੇਨਤੀ ਕਰਦਾ, ਖਿਮਾ ਦਾ ਜਾ ਚੰਗਾ। ਇਹਨਾਂ ਵੀਰਾਂ ਦਾ ਬਹੁਤ ਵੱਡਾ ਉਦਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸਤਿ ਸ੍ਰੀ ਅਕਾਲ। ਗੁਰੂ ਪਿਆਰਿਓ, ਇੱਕ ਗੁਰਮਤਿ ਕੈਂਪ ਹੈ ਆਨੰਦਗੜ੍ਹ, ਜੋ ਜੁਲਾਈ
12 ਤੋਂ 27 ਜੁਲਾਈ ਤੱਕ 2025 ਲੱਗ ਰਿਹਾ ਹੈ। ਉਹਦੀ ਜੋ ਸਾਈਨ ਅਪ ਦੀ ਡੈਡਲਾਈਨ ਹੈ ਉਹ 14 ਜੂਨ ਹੈ। ਆਪ ਜੀ ਜ਼ਰੂਰ ਇੱਧਰ ਜੋ ਲੱਗਾ ਹੋਇਆ ਹੈ ਟੈਂਟ, ਉੱਥੇ ਜਾ ਕੇ ਆਪ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਦੂਸਰਾ ਹੈ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੀ ਯਾਦ ਵਿੱਚ ਐਲੀਮੈਂਟਰੀ ਸਕੂਲ ਜੋ ਹੈ ਰਿਬਨ ਕਟਿੰਗ ਸਕੂਲ ਖੁੱਲ੍ਹ ਰਿਹਾ ਫਰਿਜਨੋ ਵਿਖੇ। ਉਹਦੇ ਵੀ ਉਦਘਾਟਨ ਵਿੱਚ ਆਪ 26 ਜੂਨ ਨੂੰ ਸਵੇਰੇ 9 ਤੋਂ 11 ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜਿੰਨੇ ਵੀ ਬੁਲਾਰੇ ਬੋਲ ਕੇ ਗਏ ਹਨ ਸਟੇਜ ਤੋਂ, ਉਹਨਾਂ ਨੂੰ ਬੇਨਤੀ ਹੈ ਜੇ ਉਹ ਸਟੇਜ ਤੇ ਪਹੁੰਚਣ ਤੇ ਉਹਨਾਂ ਨੂੰ ਸਿਰੋਪਾਓ ਦੀ ਦਾਤ ਜਿਹੜੀ ਦਿੱਤੀ ਜਾਵੇ। ਜਿੰਨੇ ਵੀ ਬੁਲਾਰੇ ਜਿਹੜੇ ਹਨ ਉਹ ਬੋਲ ਕੇ ਗਏ ਹਨ। ਗੁਰੂ ਪਿਆਰਿਓ, ਇਸ ਜੋ ਸਟੇਜ ਦੀ ਸੇਵਾ ਨਿਭਾਉਂਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਬਚਨ ਹੋ ਜਾਂਦੇ ਹਨ। ਅਣਜਾਣ ਬੱਚੇ ਸਮਝ ਕੇ ਆਪਨੇ ਮਾਫ ਕਰਨਾ। ਅੱਗੇ ਤੋਂ ਸਮਤ ਬਖਸ਼ਣੀ ਸਤਿਗੁਰ ਜੀ ਸਮਤ ਬਖਸ਼ਣ। ਆਓ ਭਾਈ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਉਹ ਜੋ ਸਤਿਗੁਰਾਂ ਦਾ ਸ਼ੁਕਰਾਨਾ ਕਰਦੇ ਹੋਏ ਅਰਦਾਸ ਕਰਨਗੇ, ਨਾਲ ਫਿਰ ਜਿਹੜੀ ਦੇਗ ਵਰਤੇਗੀ ਤੇ ਸਮਾਪਤੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਦੇ ਆਗੇ ਅਰਦਾਸ ਹਮਾਰੀ ਜੀਓ ਪਿੰਡ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਬੋਲੋ ਜੀ ਵਾਹਿਗੁਰੂ। ਅਰਦਾਸ ਇੱਕ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਏ। ਅਰਜਨ ਹਰਿ ਗੋਬਿੰਦ ਨਾਉ ਸਿਮਰਾਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, 8 ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ। ਦੇਖ ਚਲਾਈ ਤੇਗ ਵਾਹੀ, ਦੇਖ ਸੁਣ ਕੇ ਅੰਡਿਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇ ਸੀਸ ਦਿੱਤੇ, ਵੰਦ ਵੰਦ ਕਟਵਾਏ, ਖੋਪੜੀਆਂ ਲੋਹਾਈਆਂ, ਚਰਖੜੀਆਂ ਤੇ ਚੜੇ, ਤਾਂ ਨਾਰਿਆਂ ਨਾਲ ਚਰਵਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਵਾਹੀ। ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਾਹਾਂ ਤਾਹਾਂ ਰਚਿਆ ਰਿਆਏ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ। ਖਾਲਸੇ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮਤਿ ਉੱਚੀ, ਮਤ ਪਾਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਜੀ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ ਸੱਚੇ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਓ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।
ਐਸੇ ਦੀਨ ਦਿਆਲ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਓ ਆਪ ਜੀ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਔਰ ਸਮੂਹ 6 ਜੂਨ 1984 ਦੇ ਸਮੂਹ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦਿਆਂ ਹੋਇਆਂ ਸੈਨ ਫਰਾਂਸਿਸਕੋ ਦੀ ਧਰਤੀ ਤੇ ਨਗਰ ਕੀਰਤਨ ਔਰ ਪਾਤਸ਼ਾਹੀ ਰੈਲੀ ਇਸ ਵਕਤ ਸੰਪੂਰਨਤਾ ਹੋਈ ਹੈ। ਪਾਤਸ਼ਾਹ ਜੀਓ ਆਪ ਜੀ ਦੇ ਹਜ਼ੂਰ ਵਿਚਰਦਿਆਂ ਬੋਲਦਿਆਂ ਹੋਇਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਖਾਲਸੇ ਪੰਥ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਪਾਤਸ਼ਾਹ ਜੀਓ ਕਿਰਪਾ ਕਰੋ ਮਹਾਰਾਜ ਜੀਓ, ਪਾਵਨ ਪਿੱਤਰ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ ਕਰੋ ਜੀ। ਉਪਰੰਤ ਆਪ ਜੀ ਦੇ ਪਾਵਨ ਪਿੱਤਰ ਸਰੂਪ ਦੇ ਵਸਤਰਾਂ ਦੀ ਸੇਵਾ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਵਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਪਈ ਅਕਾਲ ਕੀ ਤਵੇ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲੇ ਉਚ ਹੈ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ। ਆਕੀ ਰਹਿ ਨਾ ਖੁਆਰ ਹੋਏ ਸਭ ਮਿਲेंगे, ਵਚੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ ਹੈ। ਚੜੇ ਸੋ ਤਰੇ ਜੋ ਸ਼ਰਦਾ ਕਰ ਸੇਵ ਦੇ, ਗੁਰ ਪਾਰ ਉਤਾਰਨ ਖੰਡਾ ਜਾ ਕੇ ਹੱਥ ਮੈਂ। ਕਲਗੀ ਸੋ ਹੈ ਸੋ ਹਮਰੀ ਰਸ਼ਿਆ ਕਰੇ, ਗੁਰ ਕਲਗੀ ਤਾਰ ਜਗਨ ਸੋ ਹਮਰੀ ਰਸ਼ਿਆ ਕਰੇ, ਗੁਰ ਕਲਗੀ ਤਾਰ ਜਗਨ। ਬੋਲੇ ਸੋ ਨਿਹਾਲ ਸਾ ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਰਨ ਗਗਨ ਨਵਖੰਡ ਮਹਿ ਜੋਤ ਸਭ ਰੂਪੀ ਰਹਿਓ ਭਰ। ਭਨ ਮਥਰਾ ਕਛ ਭੇਦ ਨਹੀਂ, ਗੁਰੂ ਅਰਜੁਨ ਪ੍ਰਤੱਖ ਹਰ। कबीर मोहे मरने का चाव है, मरो तो हर के द्वार। मत हर पूछे कौन है, पर हमारे बार। सो कहो टल गुर सेविए, अहनस सहज सुपाए। दर्शन परसिया गुरु कै, जन्म मरण दुख जाए। सतनाम श्री वाहिगुरु साहिब जी। जात सरी महला पंजवा घर तीजा एक ओंकार। सतगुर प्रसाद कोई जाने कवन इहाँ जग मीत। जिस होए कृपाल सोई बिद बुझै, ताकि निर्मल रीत। कोई जाने कवन इहाँ जग मीत। जिस होए कृपाल सोई बिद बुझै,
ਤਾਕੀ ਨਿਰਮਲ ਰੀਤ ਰਹਾਓ। ਮਾਤ ਪਿਤਾ ਬਨਤਾ ਸੁਤ ਬੰਦਪ ਇਸ਼ਟ ਮੀਤ ਅਰ ਭਾਈ। पूरब जन्म के मिले संजोगी अंत को ना सहाई। मुक्त माल कनक लाल हीरा मनोरंजन की माया। हा हा करत बिहानी अवध है ता मह संतोख ना पाया। हस्त रथ अश्व पवन तेज धनी भूमन चतुरंगा। संग न चालियो इन मह कछु है ऊट सिधायो नांगा। हर के संत प्रिय प्रीतम प्रभ के ताके हर हर गाइए। नानक इहा सुख आगे मुख उजल संग संतन कै पाइए। हर के संत प्रिय प्रीतम प्रभ के ताके हर हर गाइए। नानक इहा सुख आगे मुख उजल संग संतन कै पाइए। वाहिगुरु जी का खालसा वाहिगुरु जी की फतेह। सतनाम श्री वाहिगुरु साहिब जी। ਬੈਂਤ ਜਦੋਂ ਬਣੇ ਸੀ ਉਦਾਸੀ